रिमोट नहीं इधर मैं सेट करके उसको फिर से नहीं, वो सिर्फ इसको एक दफा एडजस्ट करना, बाकी तो वो चलता रहेगा। ਅਸੀਂ ਗੱਲਬਾਤ ਕਰਾਂਗੇ ਨੈਣ ਸੁਖ ਹੋਰਾਂ ਦੀ ਕਿਤਾਬ ਜੋਗੀ ਸਭ ਤਰ੍ਹਾਂ। ਇਸ ਤੋਂ ਪਹਿਲੇ ਵੀ ਇਹਨਾਂ ਦੀਆਂ ਕਹਾਣੀਆਂ ਦੀਆਂ ਕਿਤਾਬਾਂ ਆ ਚੁੱਕੀਆਂ ਨੇ, ਜਿਨ੍ਹਾਂ ਵਿੱਚ ਠੀਕਰੀਆਂ, ਉਥਲ ਪੁਥਲ, ਸ਼ਹੀਦ, ਆਈ ਪੁਰੇ ਦੀ ਵਾਹ ਤੇ ਇਹ ਇੱਕ ਨਾਵਲ ਵੀ ਲਿਖ ਚੁੱਕੇ ਨੇ ਜਿਹਦਾ ਨਾਮ ਮਾਧੂ ਲਾਲ ਹੁਸੈਨ। ਇਸ ਤੋਂ ਇਲਾਵਾ ਤਹਿਕੀਕ ਤੇ ਵੀ ਇਹਨਾਂ ਦੀ ਕਿਤਾਬ ਹੈ ਧਰਤੀ ਪੰਜ ਦਰਿਆਈ, ਜਿਹਦੇ ਵਿੱਚ ਇਹਨਾਂ ਨੇ ਕਦੀਮ ਪੰਜਾਬ ਨੂੰ ਖੋਜਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਦੀ ਇਹ ਜਿਹੜੀ ਕਿਤਾਬ ਜੋ ਕਿ ਸਭ ਤਰ੍ਹਾਂ ਹੈ, ਇਹ ਕਿਤਾਬ ਤਰਿੰਦੇ ਨੇ ਸ਼ਾਇਆ ਕੀਤੀ। ਜੋ ਕਿ ਸਭ ਤਰ੍ਹਾਂ ਡਾਹਾ ਐਵਾਰਡ ਵੀ ਮਿਲ ਚੁੱਕਾ ਹੈ। ਤੇ ਅੱਜ ਦੇ ਇਸ ਸੈਸ਼ਨ ਦੇ ਉੱਤੇ ਅਸੀਂ ਗੁਫ਼ਤਗੂ ਕਰਦੇ ਹਾਂ ਤੇ ਮੇਰੇ ਖਿਆਲ ਗੁਫ਼ਤਗੂ ਦਾ ਜਿਹੜਾ ਆਗਾਜ਼ ਹੈ ਉਹ ਮੈਂ ਕਰਾਂਗਾ ਖੌਲਾ ਚੀਮਾ ਹੋਰਾਂ ਤੋਂ। ਸਭ ਤੋਂ ਪਹਿਲਾਂ ਸਾਨੂੰ ਜ਼ਰਾ ਡਾਹਾ ਐਵਾਰਡ ਬਾਰੇ ਦੱਸੋ ਕਿ ਉਹ ਕੀ ਹੈ, ਉਹਦੇ ਕੀ ਮਕਾਸਦ ਨੇ, ਕੀ ਕਿਸ ਲਈ ਦਿੱਤਾ ਜਾਂਦਾ ਹੈ, ਤੇ ਫਿਰ ਅਸੀਂ ਅੱਗੇ ਗੱਲਬਾਤ ਚਲਾਵਾਂਗੇ। ਹਾਂਜੀ, ਬਹੁਤ ਮਿਹਰਬਾਨੀ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮੈਂ ਇੱਥੇ ਜੋਗੀ ਸਤਰਾ ਦੇ ਸੈਸ਼ਨ ਦੇ ਵਿੱਚ ਬੈਠੀ ਹਾਂ। ਡਾਹਾ ਅਵਾਰਡ ਜਿਹੜਾ 2014 ਤੋਂ ਜਾਰੀ ਹੈ ਪੰਜਾਬੀ ਲਿਟਰੇਚਰ ਨੂੰ ਪ੍ਰਮੋਟ ਕਰਨ ਵਾਸਤੇ ਇਹ ਅਵਾਰਡ ਸ਼ੁਰੂ ਕੀਤਾ ਗਿਆ। ਹੁਣ ਤੱਕ 8 ਅਵਾਰਡ ਜਿਹੜੇ ਨੇ ਉਹ ਮਿਲ ਚੁੱਕੇ ਨੇ, 8 ਸਾਲ ਹੋ ਗਏ ਨੇ ਇਸ ਅਵਾਰਡ ਨੂੰ। ਤੇ ਮੈਨੂੰ ਇਹ ਕਹਿੰਦਿਆਂ ਹੋਇਆਂ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਪਾਕਿਸਤਾਨ ਵੱਲੋਂ ਡਾਹਾ ਪ੍ਰਾਈਜ਼ ਦੀ ਜਿਹੜੀ ਸੈਂਟਰਲ ਜੂਰੀ ਹੈ ਉਹਦੀ ਪਹਿਲੀ ਚੇਅਰ ਸਾਂ, ਤੇ ਇਸ ਦੇ ਨਾਲ ਨਾਲ ਮੈਂ ਪਹਿਲੀ ਹਕੂਮ ਚੇਅਰ ਵੀ ਸਾਂ ਉਸ ਜੂਰੀ। ਡਾਹਾ ਪ੍ਰਾਈਜ਼ ਅਵਾਰਡ ਜਿਹੜਾ ਵੇ ਇਹ ਬੇਸਿਕਲੀ ਬਾਜ ਡਾਹਾ ਹੋਰਾਂ ਨੇ ਤੇ ਬਿੰਦਰ ਡਾਹਾ ਦੋਨਾਂ ਭੈਣਾਂ ਭਰਾਵਾਂ ਨੇ ਸਟਾਰਟ ਕੀਤਾ। ਤੇ ਇਸ ਅਵਾਰਡ ਦਾ ਜਿਹੜਾ ਮਕਸਦ ਸੀ ਉਹ ਪੰਜਾਬੀ ਲਿਟਰੇਚਰ ਨੂੰ ਪ੍ਰਮੋਟ ਕਰਨਾ ਵੇ। ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਅੱਛੀ ਗੱਲ ਜਿਹੜੀ ਹੈ ਉਹ ਇਹ ਵੇ ਕਿ ਉਹਨਾਂ ਨੇ ਪਾਕਿਸਤਾਨੀ ਪੰਜਾਬ, ਇੰਡੀਅਨ ਪੰਜਾਬ ਤੇ ਡਾਇਸਪੋਰਾ ਪੰਜਾਬ ਤਿੰਨਾਂ ਜਗ੍ਹਾ ਤੇ ਜਿਹੜੇ ਪੰਜਾਬੀ ਨੇ ਉਹਨਾਂ ਕੋਲੋਂ ਕਿਤਾਬਾਂ ਲੈਂਦੇ ਨੇ ਜਿਹੜੇ ਰਾਈਟਰਸ ਨੇ ਪੰਜਾਬੀ ਦੇ। ਤੇ ਫਿਰ ਉਹਨਾਂ ਸਾਰੀਆਂ ਕਿਤਾਬਾਂ ਦੇ ਉੱਤੇ ਪੂਰੀ ਇੱਕ ਤਰੀਕੇਕਾਰ ਦੇ ਨਾਲ ਜਿਹੜਾ ਵੀ ਉਹ ਇਸ ਅਵਾਰਡ ਦੀ ਨੋਮੀਨੇਸ਼ਨ ਕੀਤੀ ਜਾਂਦੀ ਹੈ। ਇਸ ਦੇ ਵਿੱਚ ਦੋਨਾਂ ਸਕ੍ਰਿਪਟਸ ਪੰਜਾਬੀ ਦੇ ਸ਼ਾਹਮੁਖੀ ਸਕ੍ਰਿਪਟ ਤੇ ਗੁਰਮੁਖੀ ਸਕ੍ਰਿਪਟ ਦੋਨਾਂ ਦੀਆਂ ਕਿਤਾਬਾਂ ਨੂੰ ਲਿਆ ਜਾਂਦਾ ਹੈ। ਜਿਹੜਾ ਜੂਰੀ ਦੀ ਕੰਸਟਰਕਸ਼ਨ ਉਹ ਕਰਦੇ ਨੇ ਉਹਦੇ ਵਿੱਚ ਸ਼ਾਹਮੁਖੀ ਜੂਰੀ ਅਲੱਗਾ ਤੋਂ ਬਣਾਈ ਜਾਂਦੀ ਹੈ
ਤੇ ਗੁਰਮੁਖੀ ਦੀਆਂ ਕਿਤਾਬਾਂ ਵਾਸਤੇ ਇੱਕ ਅਲੱਗ ਜਿਊਰੀ ਬਣਾਈ ਜਾਂਦੀ ਹੈ ਤੇ ਇਹਨਾਂ ਦੋਨਾਂ ਜਿਊਰੀਜ਼ ਤੋਂ ਜਿਹੜੀਆਂ ਕਿਤਾਬਾਂ ਸਿਲੈਕਟ ਹੋ ਕੇ ਉੱਤੇ ਆਉਂਦੀਆਂ ਨੇ ਉਹ ਫਿਰ ਸੈਂਟਰਲ ਜਿਊਰੀ ਜਿਹੜੀ ਉਹਨੂੰ ਦੇਖਦੀ ਹੈ ਤੇ ਸੈਂਟਰਲ ਜਿਊਰੀ ਦੇ ਵਿੱਚ ਜਿਹੜੇ ਲੋਕਾਂ ਨੂੰ ਜਿਊਰੀ ਮੈਂਬਰ ਦੇ ਤੌਰ ਤੇ ਜਾਂ ਚੇਅਰ ਦੇ ਤੌਰ ਤੇ ਰੱਖਿਆ ਜਾਂਦਾ ਹੈ ਉਹਨਾਂ ਵਾਸਤੇ ਇਹ ਲਾਜ਼ਮ ਹੈ ਕਿ ਉਹ ਗੁਰਮੁਖੀ ਤੇ ਸ਼ਾਹਮੁਖੀ ਦੋਨੋਂ ਸਕ੍ਰਿਪਟਸ ਨੂੰ ਪੜ੍ਹ ਸਕਦੇ ਹੋਣ। ਤੇ ਇੱਕ ਹੋਰ ਵੀ ਬੜੇ ਜਿਹੜੀ ਹੈ ਉਹ ਫਖਰ ਦੀ ਗੱਲ ਹੈ ਕਿ ਪਾਕਿਸਤਾਨ ਵੱਲੋਂ ਪਹਿਲੀ ਸ਼ਾਹਮੁਖੀ ਦੀ ਕਿਤਾਬ ਜਿਹਨੂੰ ਪਹਿਲਾ ਪ੍ਰਾਈਜ਼ ਮਿਲਿਆ ਉਹ ਨੈਣ ਸੁੱਖ ਹੋਰਾਂ ਦੀ ਕਿਤਾਬ ਤੇ ਇਸ ਤੋਂ ਪਹਿਲਾਂ ਜਿੰਨੇ ਵੀ ਫਸਟ ਪ੍ਰਾਈਜ਼ਸ ਸਨ ਉਹ ਸਾਰੇ ਗੁਰਮੁਖੀ ਦੀਆਂ ਕਿਤਾਬਾਂ ਨੂੰ ਮਿਲਦੇ ਰਹੇ ਨੇ। ਸ਼ਾਹਮੁਖੀ ਦੀ ਇਹ ਪਹਿਲੀ ਕਿਤਾਬ ਹੈ ਜਿਹਨੂੰ ਇਹ ਇਨਾਮ ਮਿਲਿਆ ਵੇ। ਤੇ ਇਸ ਦੇ ਨਾਲ ਨਾਲ ਜਿਹੜਾ ਡਾਹਾ ਪ੍ਰਾਈਜ਼ ਵਾਲਿਆਂ ਦਾ ਜਿਹੜਾ ਸਿਸਟਮ ਹੈ ਉਹ ਬਿਲਕੁਲ ਬੜਾ ਨਿਊਟਰਲ ਸਾਰਾ ਸਿਸਟਮ ਹੈ। ਬਹੁਤ ਇੱਕ ਤਰੀਕੇਕਾਰ ਦੇ ਨਾਲ ਉਹਨਾਂ ਨੇ ਸਾਰਾ ਸੈਟਅਪ ਕ੍ਰੀਏਟ ਕੀਤਾ ਹੋਇਆ ਹੈ। ਉਹਦੇ ਵਾਸਤੇ ਟਰਮਸ ਐਂਡ ਕੰਡੀਸ਼ਨਸ ਵੀ ਨੇ ਕਿ ਜਿਸ ਤਰ੍ਹਾਂ ਜਿਹੜਾ ਰਾਈਟਰਸ ਨੇ ਉਹ ਆਪਣੀਆਂ ਕਿਤਾਬਾਂ ਭੇਜਦੇ ਨੇ ਜਿਹੜੇ ਉਹਨਾਂ ਵਿੱਚ ਕੋਈ ਵੀ ਰਾਈਟਰ ਜਿਹੜਾ ਜੇ ਜੂਰੀ ਮੈਂਬਰ ਹੈ ਤੇ ਉਹ ਨਹੀਂ ਭੇਜ ਸਕਦਾ। ਫਿਰ ਉਹਨਾਂ ਦਾ ਇੱਕ ਐਡਵਾਈਜ਼ਰੀ ਬੋਰਡ ਹੈ ਜਿਹੜਾ ਉਹਨਾਂ ਨੂੰ ਸੁਜੈਸਟ ਕਰਦਾ ਵੇ ਕਿ ਕਿਹੜੇ ਲੋਕ ਜਿਹੜੇ ਨੇ ਜੂਰੀ ਮੈਂਬਰ ਹੋ ਸਕਦੇ ਨੇ। ਫਿਰ ਉਹਨਾਂ ਦੀ ਸਾਰੀ ਸਿਲੈਕਸ਼ਨ ਹੁੰਦੀ ਹੈ ਦੋਨਾਂ ਗੁਰਮੁਖੀ ਤੇ ਸ਼ਾਹਮੁਖੀ ਜੂਰੀਜ਼ ਵਾਸਤੇ ਤੇ ਸੈਂਟਰਲ ਜੂਰੀ ਵਾਸਤੇ। ਤੇ ਜਿਹੜੀ ਸੈਂਟਰਲ ਜੂਰੀ ਦੇ ਉਹਦੇ ਵਿੱਚ ਉਹਨਾਂ ਦੇ ਮੈਂਬਰ ਈਸਟ ਤੇ ਵੈਸਟ ਦੋਨਾਂ ਲਹਿੰਦੇ ਚੜ੍ਹਦੇ ਦੋਵਾਂ ਪੰਜਾਬਾਂ ਤੋਂ ਉਹ ਮੈਂਬਰਸ ਨੂੰ ਲੈਂਦੇ ਨੇ। ਤੇ ਇਸ ਦਫਾ ਜਿਹੜਾ 2021 ਦਾ ਪ੍ਰਾਈਜ਼ ਸੀ ਉਹਦੇ ਵਿੱਚ 40 ਦੇ ਕਰੀਬ ਕਿਤਾਬਾਂ ਜਿਹੜੀਆਂ ਨੇ ਉਹ ਆਈਆਂ ਸਨ ਜਿਨ੍ਹਾਂ ਦੇ ਵਿੱਚੋਂ ਸ਼ਾਹਮੁਖੀ ਦੀਆਂ 4 ਕਿਤਾਬਾਂ ਜਿਹੜੀਆਂ ਨੇ ਉਹ ਸੈਂਟਰਲ ਜੂਰੀ ਕੋਲ ਕਲੀਆਂ ਗਈਆਂ। ਇਸ ਦੇ ਨਾਲ ਗੁਰਮੁਖੀ ਦੀਆਂ 7 ਕਿਤਾਬਾਂ ਜਿਹੜੀਆਂ ਨੇ ਉਹ ਸੈਂਟਰਲ ਜੂਰੀ ਦੇ ਕੋਲ ਕਲੀਆਂ ਗਈਆਂ ਸਨ। ਤੇ ਸੈਂਟਰਲ ਜੂਰੀ ਨੇ ਫਿਰ ਜਿਹੜਾ ਵੀ ਇਹਨਾਂ 11 ਕਿਤਾਬਾਂ ਦੇ ਉੱਤੇ ਆਪਣੀ ਇਹਨਾਂ 11 ਕਿਤਾਬਾਂ ਨੂੰ ਅਵੈਲੂਏਟ ਕਰਕੇ ਤੇ ਇੱਕ ਜਿਹੜੇ ਮੈਂਬਰ ਸਨ ਮੇਰੇ ਨਾਲ ਉਹ ਇੰਡੀਅਨ ਪੰਜਾਬ ਦੇ ਜਗਬੀਰ ਸਿੰਘ ਹੋਰੀ ਡਾਕਟਰ ਜਗਬੀਰ ਸਿੰਘ ਜਿਹੜੇ ਕਿ ਸੈਂਟਰਲ ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਨੇ ਉਹ ਸਨ ਤੇ ਦੂਸਰੇ ਬਖਸ਼ੀਸ਼ ਸਿੰਘ ਜੋਹਰ ਜਿਹੜੇ ਨੇ ਉਹ ਸਾਡੇ ਨਾਲ ਬਹੁਤ ਵੱਡੇ ਪੰਜਾਬੀ ਰਾਈਟਰ ਨੇ ਉਹ ਵੀ ਤੇ ਉਹ ਮੇਰੇ ਨਾਲ ਸੈਂਟਰਲ ਜੂਰੀ ਦੇ ਵਿੱਚ ਮੈਂਬਰ ਸਨ। ਤੇ ਉਹਨਾਂ ਸਾਡੇ ਸਭ ਦੇ ਵੱਲੋਂ ਜਦੋਂ ਰਿਕਮੈਂਡੇਸ਼ਨਸ ਹੋ ਕੇ ਫਿਰ ਐਡਵਾਈਜ਼ਰੀ ਬੋਰਡ ਕੋਲ ਜਾਂਦੀਆਂ ਨੇ ਐਡਵਾਈਜ਼ਰੀ ਜਿਹੜੀ ਕਮੇਟੀ ਹੈ ਦਾਹਾਂ ਵਾਲਿਆਂ ਦੀ ਤੇ ਫਿਰ ਸਾਰਿਆਂ ਦੀ ਮੁਤਫਿਕਾ ਰਾਏ ਦੇ ਨਾਲ ਫੈਸਲਾ ਹੁੰਦਾ ਹੈ ਕਿ ਕਿਹੜੀ ਕਿਤਾਬ ਜਿਹੜੀ ਉਹ ਜੇਤੂ ਹੋਏਗੀ ਤੇ ਕਿਹੜੀਆਂ 2 ਕਿਤਾਬਾਂ ਜਿਹੜੀਆਂ ਨੇ ਉਹ ਫਾਈਨਲਿਸਟ ਕਰਾਰ ਪਾਉਣਗੀਆਂ। जी अगला सवाल गल अगर तोड़ते हैं जाहिर किसी एक किताब पढ़ी होनी जो कि सब तरह जी है इहदी जिहड़ियां कहानियां इहदे विच मौजूद ने इन्हां दे ज़्यादातर मौजूआत की ने और किन्हां चीज़ां नूं इन्हां कहानियां दे राहीं नैण सुख होरा हाईलाइट करने की कोशिश की जरा इस ते तुसीं रोशनी पा दो। जी प्रोफेसर साहब बड़ी मेहरबानी जी। सारे मित्रों को सलाम। ਤੇ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਨੈਣ ਸੁਖ ਹੋਰਾਂ ਨੂੰ ਬੜੀ ਮੁਬਾਰਕਬਾਦ ਦੇਣਾ ਹੈ ਕਿ ਇਹਨਾਂ ਨੂੰ ਦਾਹਾ ਪ੍ਰਾਈਜ਼ ਮਿਲਿਆ ਔਰ ਸਾਡੇ ਲਈ ਬੜੇ ਮਾਣ ਸਨਮਾਨ ਦੀ ਗੱਲ ਹੈ ਕਿ ਇਹ ਸ਼ਾਹਮੁਖੀ ਦੀ ਪਹਿਲੀ ਕਿਤਾਬ ਵਿੱਚ ਪਹਿਲਾ ਇਨਾਮ ਮਿਲਿਆ ਤੇ ਮੇਰੀ ਇਹਨਾਂ ਲਈ ਦੁਆਵਾਂ ਨੇ ਕਿ ਇਸੇ ਤਰ੍ਹਾਂ ਹੀ ਸੋਹਣਾ ਲਿਖਦੇ ਰਹਿਣ। ਜਿਹੜਾ ਤੁਸੀਂ ਸਵਾਲ ਕੀਤਾ ਹੈ ਉਹਦੇ ਮੁਤਲਕ ਬੜੀ ਗੁਫ਼ਤਗੂ ਹੋ ਸਕਦੀ ਹੈ ਲੇਕਿਨ ਮੈਂ ਆਪਣੀ ਗੁਫ਼ਤਗੂ ਨੂੰ ਟੂ ਦਾ ਪੁਆਇੰਟ ਰੱਖਣੀ ਛੋਟਾ ਜਿਹਾ ਆਰਟੀਕਲ ਲਿਖਿਆ ਜੀ ਮੈਂ ਤੁਹਾਡੀ ਖਿਦਮਤ ਵਿੱਚ ਉਹ पेश कर देना ठीक है। तो इस तो बाद भी अगर कोई गल रह जाएगी तो फिर ਅਸੀਂ ਮੈਨੂੰ ਜਾਪਦਾ ਹੈ ਕਿ ਜਦੋਂ ਪਹਿਲਾ ਪੁਰਸ਼ ਜੰਮਿਆ ਤੇ ਉਹਦੇ ਨਾਲ ਹੀ ਬੋਲੀ ਤੇ ਕਹਾਣੀ ਵੀ ਜੰਮੇ। ਫਿਰ ਮੈਂ ਕਿਤੇ ਪੜਿਆ ਕਿ ਕਨਫਿਊਸ਼ੀਅਸ ਨੇ ਇੱਕ ਜਗ੍ਹਾ ਆਖਿਆ ਸੀ ਕਿ ਜੇ ਪੜ੍ਹਨਾ ਚਾਹੋ ਤੇ ਹਰ ਬੰਦਾ ਇੱਕ ਕਿਤਾਬ ਹੈ। ਇਹ ਦੋਵੇਂ ਗੱਲਾਂ ਮੇਰੇ ਜ਼ਿਹਨ 'ਚ ਸਨ कि मैं नैन साहब दियां लिखतां पढ़ियां ते मैनूं इंज लगा कि ये दोवें गल्लां अपनी अमली सूरत च मेरे सामने नैन सुख दियां कहानियां रही आ उंज ते इन्हां दी हर कहानी ये दसदी है कि उन्हां बंदियां नूं किताबां वांग पढ़िया है फिर उन्हां बंदियां नूं अपणियां लिखतां राहीं मुड़ किताब दा रूप दे दित्ता है जो कि सब तरह दियां 29 कहानियां इहो जिहियां कहानियां ने कि हर कहानी का एक वक्रा सैशन हो सकता है पर जो मजमूई तौर पर गल करिए तो कहानियां सानू
ਆਪਣੇ ਆਲ ਦੁਆਲੇ ਖਿਲ ਰਹੇ ਉਹ ਲੋਕ ਤੇ ਕਿਰਦਾਰ ਵਿਖਾਉਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਨਿਤ ਵੇਖਦੇ ਹਾਂ, ਪਰ ਸਾਨੂੰ ਖਬਰੇ ਉਹ ਕਿਤੇ ਨਜ਼ਰ ਨਹੀਂ ਆਉਂਦੇ, ਜਾਂ ਅਸੀਂ ਉਹਨਾਂ ਨੂੰ ਰਜਿਸਟਰ ਨਹੀਂ ਕਰਦੇ, ਜਾਂ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਸਕਦੇ। ਸਭ ਜੋਗੀ ਤਰ੍ਹਾਂ ਇਹੋ ਹੀ ਕਿਤਾਬ ਦਾ ਨਾਂ ਹੈ ਤੇ ਇਹੋ ਹੀ ਇਸ ਕਿਤਾਬ ਦੀ ਪਹਿਲੀ ਕਹਾਣੀ ਹੈ। ਜੇ ਇਹਦੀ ਗੱਲ ਕਰੀਏ ਤੇ ਅਸੀਂ ਵੇਖਦੇ ਹਾਂ ਕਿ ਸਾਡੇ ਚੋਂ ਕਿਹੜਾ ਹੈ ਜਿੰਨੇ ਕਦੀ ਸੱਪ, ਸਪੇਰੇ, ਜੋਗੀ ਵੇਖੇ ਨਾ ਹੋਣ, ਜਾਂ ਹਯਾਤੀ ਕਦੀ ਉਹਦਾ ਤਰਾਹ ਨਾ ਨਿਕਲਿਆ ਹੋ। ਪਰ ਸਾਡੇ ਚੋਂ ਕਿੰਨੇ ਲੋਕ ਨੇ ਜਿਨ੍ਹਾਂ ਨੇ ਕਦੀ ਇਹਦੇ ਬਾਰੇ ਸੋਚਣ ਦੀ ਜਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਸਪੇਰੇ ਜਾਂ ਜੋਗੀ ਕੀ, ਅਸੀਂ ਤੇ ਆਪਣੇ ਆਲੇ ਦੁਆਲੇ ਕਈ ਹੁਨਰਮੰਦਾਂ ਜਿਨ੍ਹਾਂ ਦੇ ਕੰਮਾਂ ਕਾਰਾਂ ਤੋਂ ਬਿਨਾਂ ਸਾਡੀ ਯਾਤੀ ਅੱਗੇ ਟੋਰ ਹੀ ਨਹੀਂ ਸਕਦੀ, ਉਹਨਾਂ ਨੂੰ ਕਿੰਨਾ ਮਾਨ ਸਨਮਾਨ ਦਿੰਦੇ ਆ। ਬਲਕਿ ਅਸੀਂ ਤੇ ਕਦੀ ਕੰਮੀ ਕਮੀਨ, ਕਦੀ ਗੈਰ ਕਾਸ਼ਤਕਾਰ, ਕਦੀ ਚੰਗੜ, ਸਾਸੀ, ਮੋਚੀ, ਨਾਈ, ਲੰਦੀ, ਫਕੀਰ ਕਹਿ ਕੇ ਆਪਣੇ ਆਪ ਨੂੰ ਵਡਿਆਰ ਦੀਆਂ ਝੂਠੀਆਂ ਤਸੱਲੀਆਂ ਦਿੰਦੇ ਰਹੇ। ਨੈਣ ਸੁਖੁਰਾ ਆਪਣੀਆਂ ਇਹਨਾਂ ਕਹਾਣੀਆਂ ਰਾਹੀਂ ਇਹਨਾਂ ਸਾਰੇ ਲੋਕਾਂ ਦਾ ਉਹ ਰੂਪ ਸਾਡੇ ਸਾਹਮਣੇ ਲਿਆਂਦਾ ਹੈ ਜਿਹਦੇ ਤੋਂ ਅਸੀਂ ਵਾਕਿਫ ਨਹੀਂ। ਇਹ ਜਿਵੇਂ ਸਾਨੂੰ ਨਜ਼ਰ ਆਉਂਦੇ ਨੇ, ਇਹ ਇਸ ਤੋਂ ਇਲਾਵਾ ਵੀ ਕੁਝ ਹੈ। ਉਹਨਾਂ ਦੀਆਂ ਗੱਲਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਕੋਲ ਵੀ ਇਸ ਧਰਤੀ ਨੂੰ ਜੁੜਨ ਤੇ ਜੁੜੇ ਰਹਿਣ ਦੀਆਂ ਉਮੰਗਾਂ ਨੇ। ਉਹ ਮੇਨ ਸਟ੍ਰੀਮ ਤੋਂ ਭਾਵੇਂ ਕਿੰਨੇ ਹੀ ਵਿਛੜੇ ਨੇ, ਪਰ ਉਹ ਸਾਡੇ ਝੂਠੇ ਮਾਨਾਂ ਵਾਲੇ ਲੋਕਾਂ ਨੂੰ ਕਦੀ ਰਹਿਮ ਦੀ ਅਪੀਲ ਨਹੀਂ ਕਰਦੇ, ਕਦੀ ਸਾਡੇ ਸਾਹਮਣੇ ਮਸਕੀਨ ਬਣ ਕੇ ਨਹੀਂ ਆਉਂਦੇ। ਬਸ ਉਹ ਆਪਣੇ ਇਸ ਮਾਨ ਸਨਮਾਨ ਦੇ ਨਾਲ ਸਾਨੂੰ ਕੁਝ ਨਿਸ਼ਾਨਦੇਹੀਆਂ ਕਰਦੇ ਨੇ, ਤੇ ਜੇ ਉਹਨਾਂ ਨਿਸ਼ਾਨਾਂ ਨੂੰ ਅਸੀਂ ਗੌਰ ਨਾਲ ਵੇਖੀਏ, ਸਾਨੂੰ ਆਪਣਾ ਵਿਰਸਾ ਲੱਭੇਗਾ, ਉਹੀ ਵਿਰਸਾ ਜਿਹਦੇ ਵਾਰਸ ਹੋਣ ਤੋਂ ਅਸੀਂ ਹੁਣ ਇਨਕਾਰੀ ਹਾਂ। ਇਹਨਾਂ ਦੀਆਂ ਕਹਾਣੀਆਂ ਸਾਨੂੰ ਲਹਿੰਦੇ ਚੜ੍ਹਦੇ ਪੰਜਾਬ ਦੀ ਵੰਡ ਚੋਂ ਕੱਢ ਕੇ ਪੰਜਾਬ ਧਰਤੀ ਦੀ ਕਹਾਣੀ ਤੇ ਲੋਕ ਤਵਾਰੀਖ ਸੁਣਾਉਂਦੀਆਂ ਨੇ। ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਨੈਣ ਸੁਖੁਰਾ ਬੰਦੇ ਪੜ੍ਹੇ ਤੇ ਉਹਨਾਂ ਦੀਆਂ ਦੱਸੀਆਂ ਗੱਲਾਂ ਚੋਂ ਆਪਣੇ ਕਿਰਦਾਰ ਲੱਭੇ ਤੇ ਉਹਨਾਂ ਰਾਹੀਂ ਸਾਨੂੰ ਇਸ ਧਰਤੀ ਦਾ ਅਸਲ ਰੂਪ ਵਿਖਾਉਣ ਦਾ ਯਤਨ ਕੀਤਾ, ਤੇ ਇਹਦੇ ਨਾਲ ਨਾਲ ਮੇਰੇ ਵਰਗੇ ਅਨਪੜ੍ਹ ਪੰਜਾਬੀਆਂ ਨੂੰ ਆਪਣੀ ਤਵਾਰੀਖ ਨਾਲ ਵੀ ਆਸ਼ਨਾਈ ਹੁੰਦੀ ਗਈ। ਪੰਜਾਬ ਤੇ ਉਹ ਵੀ ਪੰਜਾਂ ਪਾਣੀਆਂ ਤੇ ਅਣਗਿਣਤ ਕਿਸੇ ਕਹਾਣੀਆਂ ਦੀ ਸਰਜ਼ਮੀਨ ਹੈ। ਹਾਲਾਤ ਭਾਵੇਂ ਕੁਝ ਵੀ ਹੋ, ਪੰਜਾਬ ਕਦੀ ਇਸ ਕਿੱਸਾ ਰੀਤ ਤੋਂ ਬਾਹਰ ਨਹੀਂ ਨਿਕਲ ਸਕਿਆ। ਨੈਣ ਸੁਖੁਰਾ ਪੰਜਾਬ ਦੀ ਇਸੇ ਕਿੱਸਾ ਰੀਤ ਨੂੰ ਅੱਗੇ ਵਧਾਇਆ, ਪਰ ਆਪਣੇ ਢੰਗ ਨਾਲ। ਉਹਨਾਂ ਦੀਆਂ ਕਹਾਣੀਆਂ ਸਾਡੀ ਰਹਿਤਲ ਦੇ ਉਹ ਗੋਸ਼ੇ ਵਾਹ ਕਰਦੀਆਂ ਨੇ ਜਿਨ੍ਹਾਂ ਵੱਲ ਕਦੀ ਕਿਸੇ ਨੇ ਧਿਆਨ ਨਹੀਂ ਸੀ ਮਾਰਿਆ, ਪਰ ਇਹ ਕੰਮ ਬਹੁਤ ਜ਼ਰੂਰੀ ਸੀ। ਜੋ ਕੁਛ ਇਸ ਧਰਤੀ ਤੇ ਰਹਿਣ ਵਾਲੇ ਪੰਜਾਬੀਆਂ ਦੀ ਬੋਲੀ ਨਾਲ ਵਾਪਰਿਆ, ਉਹ ਕੁਝ ਸਾਡੀ ਲੋਕ ਤਵਾਰੀਖ ਨਾਲ ਹੋਇਆ। ਕਿਸੇ ਬੋਲੀ ਖੁਸਨ ਤੇ ਖੱਪ ਪਾਈ ਨਾ ਲੋਕ ਤਵਾਰੀਖ ਨੂੰ ਲਿਖ ਕੇ ਸਾਂਭਣ ਲਈ ਕੋਈ ਯਤਨ ਕੀਤਾ। ਜਿਹੜੇ ਲੋਕਾਂ ਸਾਡੇ ਤੋਂ ਬੋਲੀ ਖੋਈ, ਉਹਨਾਂ ਹੀ ਸਾਡੀ ਤਵਾਰੀਖ ਨਾਲ ਖਿਲਵਾੜ ਵੀ ਕੀਤਾ, ਪਰ ਅਸੀਂ ਚੁੱਪ ਹੀ ਰਹੇ। ਸਰਕਾਰਾਂ ਦਾ ਤਾਂ ਬੋਲੀ ਉਂਝ ਵੀ ਕੋਈ ਮਸਲਾ ਹੀ ਨਹੀਂ, ਲੋਕਾਂ ਵੀ ਕੋਈ ਪਰਵਾਹ ਨਾ ਕੀਤੀ ਕਿ ਅਸਲ ਤਵਾਰੀਖ ਜਿਹੜੀ ਲੋਕਾਂ ਨੂੰ ਜ਼ੁਬਾਨੀ ਯਾਦ ਸੀ, ਲਿਖਤਾਂ 'ਚ ਲਿਆਉਂਦੇ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਸਮਝ ਆਏ। ਇਹ ਤੇ ਭਲਾ ਹੋਵੇ ਨੈਣ ਸੁਖ ਦੇ ਪੰਜਾਬੀ ਕਹਾਣੀਕਾਰਾਂ ਦਾ, ਜਿਨ੍ਹਾਂ ਬੋਲੀ ਤੇ ਲੋਕ ਤਵਾਰੀਖ ਨੂੰ ਬਚਾਉਣ ਲਈ ਆਪਣਾ ਕੰਮ ਕਦੀ ਵੀ ਨਾ ਛੱਡਿਆ, ਤੇ ਇਹਨਾਂ ਕਹਾਣੀਆਂ ਰਾਹੀਂ ਸਾਡੀ ਲੋਕ ਤਵਾਰੀਖ ਦੇ ਮਿਟਦੇ ਤੇ ਮੁੱਕਦੇ ਖਜ਼ਾਨੇ ਨੂੰ ਸਾਂਭਣ ਲਈ ਆਪਣਾ ਵੱਡਾ ਹਿੱਸਾ ਪਾ ਦਿੱਤਾ। ਮਿੱਤਰੋ, ਪੰਜਾਬੀ ਬੋਲੀ ਤੇ ਕਹਾਣੀ ਤੇ ਨੈਣ ਸੁਖੁਰਾ ਦੋ ਤਰ੍ਹਾਂ ਆਪਣਾ ਅਸਰ ਪਾਇਆ। ਪਹਿਲਾ ਇਹ ਕਿ ਉਹਨਾਂ ਦੀਆਂ ਲਿਖਤਾਂ ਤੇ ਕੁਝ ਕਹਾਣੀਆਂ ਦੇ ਲੋਕਾਂ ਕਈ ਇਤਰਾਜ਼ ਕੀਤੇ, ਉਹਦੇ ਨਾਲ ਖੱਪ ਪੈ ਗਈ। ਨੈਣ ਸੁਖੁਰਾ ਉਸ ਸਿਲਸਿਲੇ 'ਚ ਕੁਝ ਪਰੇਸ਼ਾਨੀ ਦਾ ਵੀ ਸਾਹਮਣਾ ਕੀਤਾ ਹੈ, ਪਰ ਬਤੌਰ ਪੰਜਾਬੀ ਤੇ ਪੰਜਾਬੀ ਲਿਖਾਰੀ ਤੇ ਪੰਜਾਬੀ ਪੜ੍ਹਾਰ ਮੈਂ ਸਮਝਦਾ ਕਿ ਬੜੇ ਹੌਸਲੇ ਦੀ ਗੱਲ ਬਣੀ ਕਿ ਉਹਨਾਂ ਦੀ ਇਸ ਪਰੇਸ਼ਾਨੀ ਰਾਹੀਂ ਪੰਜਾਬੀ ਕਹਾਣੀ ਨੂੰ ਵੀ ਅਹਿਮੀਅਤ ਲੱਭੀ ਤੇ ਉਹ ਮੁਤਨਾਜ਼ਿਆ ਹੋਈ ਤੇ ਲੋਕੀ ਉਹਦੇ ਤੇ ਗੱਲਬਾਤ ਕਰਨ ਲੱਗ ਪਏ। ਦੂਜਾ, ਉਹਨਾਂ ਦਾ ਕਹਾਣੀ ਕਹਿਣ ਤੇ ਲਿਖਣ ਦਾ ਤਰੀਕਾ, ਉਹ ਇੱਕ ਜਿਹੜਾ ਲੰਬੇ ਅਰਸੇ ਤੋਂ ਇੱਥੇ ਰਵਾਇਤੀ ਅੰਦਾਜ਼ 'ਚ ਰਾਇਤ ਸੀ, ਉਹਨੂੰ ਛੱਡ ਕੇ ਨੈਣ ਸੁਖੁਰਾ ਆਪਣਾ ਅਸਲੂਬ ਬਣਾਇਆ। ਰਵਾਇਤੀ ਆਗਾਜ਼, ਖਾਤਮਾ ਜਾਂ ਕਲਾਈਮੈਕਸ ਵਾਲੀਆਂ ਕਿਤਾਬੀ ਗੱਲਾਂ ਛੱਡ ਕੇ ਉਹਨਾਂ ਆਪਣੀਆਂ ਕਹਾਣੀਆਂ ਨੂੰ ਲੋਕਾਂ ਦੇ ਜਜ਼ਬਿਆਂ, ਵਰਤੋਂ ਤੇ ਜਿਵੇਂ ਉਹਨਾਂ ਨਾਲ ਵਾਪਰੀ ਉਹਦੇ ਰਾਹੀਂ ਸਾਡੇ ਸਾਹਮਣੇ ਲਿਆਂਦਾ ਕਿ ਲੋਕ ਤਵਾਰੀਖ ਤੇ ਕਹਾਣੀ ਦੋਵਾਂ ਦਾ ਆਨੰਦ ਲੱਭੇ।
ਜੋਗੀ ਸਾਬਤਰਾ ਦੀ ਗੱਲ ਫਿਰ ਕਰਨੇ ਆ ਕਿ ਹਰ ਕਹਾਣੀ ਆਪਣੀ ਥਾਂ ਤੇ ਇੱਕ ਵੱਖਰੀ ਤੇ ਨਿਵੇਕਲੀ ਹੈ। ਇਹ ਕਿਤਾਬ ਸਾਨੂੰ ਜਿੱਥੇ ਮਾਜ਼ੀ 'ਚ ਲੈ ਜਾਂਦੀ ਹੈ ਉੱਥੇ ਹਾਲ ਘੜੀ ਦੇ ਤਮਾਸ਼ੇ ਵੀ ਵਿਖਾਉਂਦੀ ਹੈ। ਸਾਡੀ ਧਰਤੀ ਦੇ ਉਹ ਲੋਕੀ ਜਿਨ੍ਹਾਂ ਵਜੋਂ ਇਸ ਧਰਤੀ ਦੇ ਰੰਗ ਫਿੱਕੇ ਹੋ ਜਾਂਦੇ ਨੇ, ਪਰ ਅਸੀਂ ਉਹਨਾਂ ਦੀ ਕਦਰ ਨਹੀਂ ਪਾ ਰਹੇ। ਉਹਨਾਂ ਨੂੰ ਜਿਸ ਤਰ੍ਹਾਂ ਨੈਣ ਸੁੱਖ ਹੋਰਾਂ ਸਾਨੂੰ ਵਿਖਾਇਆ ਹੈ, ਉਹਨਾਂ ਦੇ ਮਨ ਹੀ ਬਦਲ ਗਏ ਨੇ। ਫਿਰ ਇੱਕ ਹੋਰ ਕੰਮ ਜਿਹੜਾ ਬੜੀ ਸੋਹਣੀ ਵਰਤੋਂ ਨਾਲ ਹੋਇਆ ਹੈ ਕਿ ਅਸੀਂ ਵਰਿਆਂ ਤੋਂ ਜਿਹੜੀਆਂ ਲਾਮਤਾਂ ਤੇ ਇਸ਼ਤਾਰਿਆਂ ਨਾਲ ਬਚੇ ਪਏ ਸਾਂ, ਉਹ ਮਿੱਥ ਵੀ ਤੋੜੀ ਗਈ ਹੈ। ਉਹਦੀ ਇੱਕ ਮਿਸਾਲ ਇਹਨਾਂ ਦੀ ਇੱਕ ਕਹਾਣੀ ਚੇਅਰਮੈਨ ਤੇ ਗੱਡੀ ਹੈ। ਅਸੀਂ ਇਹ ਸਮਝਦੇ ਸਾਂ ਕਿ ਗੱਡੀ ਜਿਹੜੀ ਹੈ ਸਾਡੀ ਸ਼ਾਇਰੀ 'ਚ ਰੇਲ ਗੱਡੀ ਜਿਹੜੀ ਹੈ ਉਹ ਮਲਾਪੜੇ ਦਾ ਤੇ ਮਿਲਣ ਦਾ ਨਿਸ਼ਾਨ ਹੈ। ਪਰ ਜਦੋਂ ਉਸ ਕਹਾਣੀ ਨੂੰ ਪੜ੍ਹੀਏ ਤਾਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਪੰਜਾਬ ਦੀ ਰਹਿਤ ਦੇ ਕੁਝ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਸਾਡਾ ਫੋਟੋ ਹਾਸਾ ਲੱਗਦਾ ਹੈ ਜਿੱਥੇ ਸੋ ਕਾਲਡ ਮਾਰਸ਼ਲ ਰੇਸ ਕਹਿ ਕੇ ਉਹਨਾਂ ਨੂੰ ਵਡਿਆਇਆ ਜਾਂਦਾ ਹੈ, ਪਰ ਉਹ ਵੀ ਪੂਰਾ ਸੱਚ ਨਹੀਂ, ਸਗੋਂ ਕਿਸੇ ਮਾਲੂਮਾਤ ਨੂੰ ਫਾਇਦਾ ਦੇਣ ਲਈ ਘੜੇ ਹੋਏ ਫਿਕਰੇ ਨੇ ਜਾਂ ਟਪੋਸਲੇ ਨੇ। ਤੇ ਉੱਥੇ ਸਾਨੂੰ ਪਤਾ ਲੱਗਦਾ ਹੈ ਕਿ ਉਸ ਇਲਾਕੇ ਦੇ ਲੋਕਾਂ ਲਈ ਉਹ ਮੌਤ ਔਰ ਵਿਛੋੜੇ ਦੀ ਅਲਾਮਤ। ਕਿਹੜੀ ਕਿਹੜੀ ਕਹਾਣੀ ਦਾ ਜ਼ਿਕਰ ਕਰੀਏ? ਜੇ ਜਿਉਂਦੀ ਚੁੱਪ ਸਾਨੂੰ ਵੰਡ ਦੀਆਂ ਦਿੱਤੀਆਂ ਪੀੜਾਂ ਦੀ ਗਾਉਂਦੀ ਹੈ ਤੇ ਮੋਰਨੀ ਨੂੰ ਛੁੱਟੀ ਹੋ ਗਈ, ਸਾਨੂੰ ਜ਼ਿੰਦਾ ਦਿਲਾਂ ਦੇ ਸ਼ਹਿਰ ਲਾਹੌਰ ਨੂੰ ਮੁਰਦਾ ਦਿਲਾਂ ਦਾ ਸ਼ਹਿਰ ਬਣਾਉਂਦਾ ਵਿਖਾਉਂਦੀ। ਵਾਬਰੋਲਾ ਸਾਡੀ ਕਿੱਸਾ ਰੀਤ ਦੇ ਖਾਤਮੇ ਵੱਲ ਜਾਂਦੀ ਰਾਹ ਵਿਖਾਉਂਦੀ ਹੈ ਤੇ ਪਲੇਅਰ ਸਾਨੂੰ ਇਹ ਦੱਸਦੀ ਹੈ ਕਿ ਨਵੇਂ ਨਵੇਂ ਅਮੀਰਾਂ ਦੇ ਚੱਜ ਚਾਲੇ ਕਿਵੇਂ ਬਦਲਦੇ ਨੇ। ਸੋਗ ਸੁਹਾਈ ਤੇ ਜੂਲੇ ਲਾਲ ਸਾਨੂੰ ਸਾਡੇ ਅੱਜ ਦੇ ਸਮਾਜ ਤੇ ਸਵਾਰੀ ਕਰਦੇ ਮੌਲਵੀਆਂ ਤੇ ਮਜ਼ਹਬ ਨੂੰ ਆਪਣੇ ਮਕਸਦ ਲਈ ਵਰਤਣ ਵਾਲੇ ਠੇਕੇਦਾਰਾਂ ਦਾ ਪਤਾ ਦਿੰਦੀ ਹੈ। ਮਿੱਤਰੋ, ਗੱਲਾਂ ਤੇ ਜਿੰਨੀਆਂ ਕਰ ਲਈਏ ਥੋੜੀਆਂ ਨੇ, ਪਰ ਅਸਲ ਗੱਲ ਇਹ ਕਿ ਜੇ ਤੁਸੀਂ ਨੈਣ ਸੁੱਖ ਹੋਰਾਂ ਦੀਆਂ ਕਹਾਣੀਆਂ ਦਾ ਅਸਲ ਸਵਾਦ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਪੜ੍ਹੋ। ਇਹ ਹੀ ਉਹਨਾਂ ਦਾ ਹੱਕ ਹੈ। ਤੇ ਇਸੇ ਨਾਲ ਹੀ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਤੇ ਸ਼ੁਕਰੀਆ ਕਿ ਤੁਸੀਂ ਮੇਰੀ ਗੱਲ ਸੁਣੀ। ਬੜੀ ਨਵਾਜ਼ਿਸ਼। मेरा ख्याल है कि ਹੁਣ ਅਸੀਂ ਨੈਣ ਸੁੱਖ ਆਪਣੇ देखो मेरी इस किताब के सब तो पहला फंक्शन ते कमाल का सरोना किया ते मैनूं अज अवार्ड भी इंज लगदा कि जिवें इन्हां दी वजह तो मिलिया कि इन्हां ने फंक्शन कराया ते लाहौर च होर भी बहुत सारे फंक्शन होए, फिर ऑनलाइन बहुत सारे फंक्शन होए, दिल्ली, लुधियाने और कई शहर दे फंक्शन होए, बाहर दे मुल्कां च होर भी कई मुल्कां दे जिस तरह ऑनलाइन दे फंक्शन। पर जिहड़ा मैनूं खुशी होंदी है फैसलाबाद ਉਹਦਾ ਇੱਕ ਆਪਣਾ ਹੀ ਮਜ਼ਾ ਹੈ। ਮੈਨੂੰ ਕੋਈ ਵੀ ਦੂਜਾ ਸ਼ਹਿਰ ਪੰਜਾਬ ਦਾ ਅਜਿਹਾ ਨਹੀਂ ਨਜ਼ਰ ਆਉਂਦਾ ਕਿ ਜਿਹਦੇ ਵਿੱਚ ਇੰਨਾ ਲਿਬਰਲਿਜ਼ਮ ਇੰਨੇ ਜ਼ਿਆਦਾ ਲੋਕਾਂ 'ਚ ਹੋਵੇ। ਕੱਲ ਮੈਂ ਤੇ ਤੁਸੀਂ ਖੜੇ ਸਾਂ ਬਾਹਰ ਤੇ ਦੋ ਮੌਲਵੀ, ਮੌਲਵੀ ਸ਼ਾਇਦ ਨਾ ਹੋਣ ਲੇਕਿਨ ਉਹਨਾਂ ਦੀਆਂ ਦਾੜੀਆਂ ਦੇ ਸਾਈਜ਼ ਜਿਹੜੇ ਸਨ ਕਾਫੀ ਜ਼ਿਆਦਾ ਸਨ। ਅੱਜ ਸੁਬਾਹ ਵੀ ਸਭ ਤੋਂ ਪਹਿਲਾਂ ਉਹੀ ਆ ਕੇ ਨਾ ਇੱਥੇ ਬੈਠੇ ਸੀ। मैं देख रहा थी ਹੁਣ ਇਸ ਕਰਕੇ तो ਤੁਸੀਂ ਤੇ ਮੈਂ ਖੜੇ ਸੀ तो आके एकदम ਇੱਥੇ ਅੰਦਰ ਮਿਊਜ਼ਿਕ ਦਾ ਪ੍ਰੋਗਰਾਮ ਚੱਲ ਰਿਹਾ ਸੀ। ਉਹ ਦੋਨੋਂ ਆਏ ਤੇ ਉਹ ਤੁਸੀਂ ਨਾਲ ਕਹਿੰਦੇ ਤੁਸੀਂ ਮੇਲਾ ਕਰਾਉਂਦੇ ਤੇ ਮੈਂ ਤਾਂ ਚੰਗਾ ਬੜਾ ਡਰ ਗਿਆ ਕਿ ਇਹ ਹੁਣ ਇਹ ਕਹਿਣਗੇ ਕਿ ਕੰਜਰਖਾਨਾ ਤੁਸੀਂ ਲਾਇਆ ਹੈ ਕੋਈ ਐਂਦੀ ਗੱਲ ਕਰਨਗੇ। तो भी काफी कॉन्शियस हो गया। पर वो थोड़ी देर बाद ਉਹਨਾਂ ਨੇ ਗੱਲ ਸ਼ੁਰੂ ਕਰ ਦਿੱਤੀ ਕਿ ਅਸੀਂ ਤੇ ਆਪਣੀਆਂ ਧੀਆਂ ਨੂੰ ਵੀ ਤੇ ਆਪਣੇ ਪੁੱਤਰਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੈ ਤੇ ਪੰਜਾਬੀ ਅੱਜ ਵੀ ਸਭ ਤੋਂ ਪਹਿਲਾਂ ਉਹ ਗਾਇ ਸੀ। ਕਹਿੰਦਾ ਮੈਂ ਰੂਪ ਨਹੀਂ ਕਿਧਰੇ ਵੇਖਦਾ ਹੋ ਕਿ ਦਾੜੀ ਮਤਲਬ ਕੋਈ ਪੰਜਾਬੀ ਦਾ ਤੇ ਮਤਲਬ ਹੀ ਨਹੀਂ ਵੈਸੇ ਕਿ ਕੋਈ ਨਮਾਜ਼ ਨਾ ਪੜ੍ਹਦਾ ਹੋਵੇ ਜਾਂ ਕੁਝ। ਪਰ ਕੱਲ ਇੱਥੇ ਚੈਂਬਰ ਆਫ ਕਾਮਰਸ ਦੇ ਤੁਹਾਡੇ ਪ੍ਰੈਜ਼ੀਡੈਂਟ ਉਹੀ ਦਾਨਿਸ਼ ਹੋਇਆ ਸੀ, ਉਹਨਾਂ ਦੀ ਬੜੀ ਸ਼ਰੀਅਤ ਵਾਲੀ ਦਾੜੀ, ਉਹਨਾਂ ਨੇ ਵੀ ਬੜੀ ਸੋਹਣੀ मतलब पंजाबी में गल शल की। तो वो जी खुशी इतने आके होती है, फिर एक हिस्ट्री भी है फैसलाबाद बड़ी पुरानी भगत सिंह को लैके मेजर साहब तक और बहुत सारा नजर आता। और मैनूं तो यह भी लगता है इस मेले में वेख के भी हो सकता है आने वाले वक्तां दे विच अगर पंजाबी की कोई सीरीयस लहर चली तो शायद उसका सेंटर भी फैसलाबाद ही हो। तो बाकी जी मेरी एक किताब है, मैं अक्सर ये सोचता सी कि जो असीं कहानियां लिखने हैं तो साडे ज़हन दे विच जिहड़े करैक्टर आते हैं वो
सोहने मुंडे सोहनियां कुड़ियां और खांदे पींदे घरां दे लोग और आम तौर पर क्योंकि सानू निक्कियां होंदियां जिहड़ियां कहानियां सुनाइयां गईयां सानू बादशाह ने जिन्ना पढ़ियां दियां कहानियां ਜਿਹੜਾ ਸਾਡਾ ਵੈਸੇ ਲਿਟਰੇਚਰ ਵੀ ਬਣਿਆ ਸਾਡਾ ਬੜਾ ਸੋਹਣਾ ਲਿਟਰੇਚਰ ਹੈ ਫੋਕ ਲਿਟਰੇਚਰ ਜਾਂ ਸਾਡਾ ਕਿੱਸਾ ਨਹੀਂ ਉਹਦੇ ਵਿੱਚ ਵੀ ਤੁਸੀਂ ਅਗਰ ਵੇਖੋ ਤੇ ਬੇਸਿਕਲੀ ਇਹ ਰਾਠਾ ਚੱਲਦੀ ਹੈ ਜ਼ਮੀਨਦਾਰਾਂ ਦੀਆਂ ਕਹਾਣੀਆਂ ਹੀਰ ਹੋਵੇ ਰਾਂਝਾ ਹੋਵੇ ਮਿਰਜ਼ਾ ਹੋਵੇ ਸਭ ਮੈਂ ਉਹਨਾਂ ਦੇ ਖਿਲਾਫ ਨਹੀਂ ਗੱਲ ਕਰ ਰਿਹਾ ਮੈਂ ਵੈਸੇ ਦੱਸ ਰਿਹਾ ਕਿ ਜਿਹੜਾ ਸਾਡਾ ਬਣਿਆ ਸਿਲਸਿਲਾ ਉਹ ਭਾਵੇਂ ਪੂਰਨ ਭਗਤ ਦਾ ਕਿੱਸਾ ਹੋਵੇ ਰਾਜੇ ਸਲਮਾਨ ਦਾ ਪੁੱਤਰ ਸੀ ਜਾਂ ਰਾਜਾ ਰਸਾਲੂ ਹੋਵੇ ਜਿੰਨੇ ਵੀ ਸਾਡੇ ਕਿੱਸੇ ਨੇ ਉਹਨਾਂ ਸਾਰਿਆਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਰਾਜਿਆਂ ਮਹਾਰਾਜਿਆਂ ਦੇ ਜਾਂ ਖਾਂਦੇ ਪੀਂਦੇ ਇਹਨਾਂ ਦੇ ਅਸੀਂ ਤੋਂ ਕਰੈਕਟਰ ਦੇ ਬਾਰੇ ਵੀ ਲਿਖਦੇ ਹਾਂ ਤੇ ਮੈਂ ਉਸ ਕੁੜੀ ਦੇ ਬਾਰੇ ਜਿਹਦੇ ਲਿਖ ਰਿਹਾ ਤੇ ਮੈਂ ਇੱਕਦਮ ਕਹਾਂਗਾ ਕਿ ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਸਨ ਬੜੀ ਮੁਟਿਆਰ ਬੜੀ ਉਹਦਾ ਜਿਸਮ ਸੀ ਜਾਂ ਮੈਂ ਗੱਭਰੂ ਹੋਵੇ ਤੇ ਬੜਾ ਉਹਦੇ 'ਚ ਬੜੀ ਜਾਨ ਹੈ ਪਰ ਉੱਥੇ ਹੀ ਬਹੁਤ ਮਾੜੇ ਸਰੀਰ ਦੇ ਲੋਕ ਵੀ ਜਾਂ ਉਹ ਲੋਕ ਜਿਹੜਾ ਅਸੀਂ ਇੱਕ ਸਟੈਂਡਰਡ ਬਣਾਇਆ ਹੁਸਨ ਦਾ ਉਹਦੇ ਵਿੱਚ ਪੂਰੇ ਨਹੀਂ ਆਉਂਦੇ ਜਿਨ੍ਹਾਂ ਦੇ ਰੰਗ ਬੜੇ ਡਾਰਕ ਨੇ ਜਾਂ ਤੁਸੀਂ ਇਹਦੀ ਮਿਸਾਲ ਐਂ ਵੀ ਲੈ ਸਕਦੇ ਹੋ ਵੀ ਜਿਵੇਂ ਕਦੀ ਤੁਸੀਂ ਜਿੱਦੋਂ ਆਪਣੇ ਘਰਾਂ 'ਚ ਪੇਂਟਿੰਗ ਕਿਸੇ ਜਾਨਵਰ ਦੀ ਲਾਉਂਦੇ ਹੋ ਘੋੜੇ ਦੀ ਲਾਉਂਦੇ ਹੋ ਖੋਤੇ ਦੀ ਨਹੀਂ ਲਾਉਂਦੇ ਘੋੜੇ ਦੇ ਉੱਤੇ ਤੁਸੀਂ ਕਬਜ਼ੇ ਕਰਦੇ ਹੋ ਘੋੜੇ ਦੇ ਉੱਤੇ ਤੁਸੀਂ ਜੰਗਾਂ ਜਿੱਤਦੇ ਹੋ ਘੋੜੇ ਦੇ ਉੱਤੇ ਤੁਸੀਂ ਲੋਕਾਂ ਨੂੰ ਆਪਣੀ ਰਾਇਆ ਬਣਾਉਂਦੇ ਹੋ ਖੋਤਾ ਜਿਹੜਾ ਸਾਰੀ ਜ਼ਿੰਦਗੀ ਤੁਹਾਡਾ ਪਾਰਟ ਹੁੰਦਾ ਉਹਦੀ ਨਹੀਂ ਤੁਸੀਂ ਤਸਵੀਰ ਬਣਾਉਂਦੇ ਤੇ ਜਿਹੜਾ ਹੁਸਨ ਦੇ ਮਿਆਰ ਅਸੀਂ ਬਣਾਏ ਉਹ ਵੀ ਅਸੀਂ ਇਸ ਤਰ੍ਹਾਂ ਦੇ ਬਣਾ ਲਏ ਕਿ ਜਿਹੜੇ ਇੱਕ ਹਾਕਮ ਤਾਬਰੀ ਜਾਂ ਜਿਹੜੀ ਸਾਡੀ ਅਲੀਟ ਕਲਾਸ ਹੈ ਜਿਹੜੀ ਸਾਡੀ ਅਸ਼ਰਾਫੀ ਹੈ ਤੇ ਇਹਦੇ ਵਿੱਚ ਸਾਰੇ ਉਹ ਕਰੈਕਟਰ ਸਿਰਫ ਗਰੀਬ ਹੀ ਨਹੀਂ ਬਲਕਿ ਉਹ ਵੀ ਜਿਹੜੇ ਤੁਹਾਡੇ ਸਮਾਜ ਨੇ ਐਕਸੈਪਟ ਵੀ ਨਹੀਂ ਕੀਤੇ ਰਿਜੈਕਟਡ ਪੋਰਸ਼ਨ ਬਿਲਕੁਲ ਐਸੇ ਕਿ ਜਿਨ੍ਹਾਂ ਦੇ ਉੱਤੇ ਅਸੀਂ ਕਦੀ ਅਸੈਂਬਲੀਆਂ ਦੇ ਵਿੱਚ ਗੱਲ ਵੀ ਨਹੀਂ ਕੀਤੀ ਜਿਨ੍ਹਾਂ ਨੇ ਕਦੀ ਕੋਈ ਆਪਣੀ NGO ਬਣਾ ਕੇ ਆਪਣੇ ਹੱਕ ਵਾਸਤੇ ਵੀ ਨਹੀਂ ਗੱਲ ਕੀਤੀ ਹੁਣ ਸਪੇਰਿਆਂ ਤੇ ਕਦੀ ਨਹੀਂ ਆਪਣੀ ਗੱਲ ਕੀਤੀ ਵੀ ਅਸੀਂ ਸਾਡੀਆਂ ਬੀਨਾਂ ਟੁੱਟ ਰਹੀਆਂ ਨੇ ਜਾਂ ਸਾਨੂੰ ਕੱਢਿਆ ਜਾ ਰਿਹਾ ਹੈ ਔਰ ਉਹ ਸਾਰੇ ਸਾਡੇ ਜਿਹੜੇ ਨੇ ਹੁਣ ਮੁੱਕਦੇ ਜਾ ਰਹੇ ਨੇ ਸਾਰਾ ਕੁਝ ਕਰਨ ਦੇ ਵਿੱਚ ਮੇਰਾ ਇਹ ਵੀ ਸੀ ਕਿ ਕਿਧਰੇ ਇਹ ਵੀ ਨਾ ਲੱਗੇ ਜਿਹੜੀ ਜਿਸ ਚੀਜ਼ ਤੋਂ ਮੈਂ ਬਚਣਾ ਚਾਹ ਰਿਹਾ ਸਾਂ ਉਹ ਇਹ ਸੀ ਕਿ ਕਿਧਰੇ ਇਹ ਵੀ ਨਾ ਲੱਗੇ ਕਿ ਮੈਂ ਕੋਈ ਤਰਸ ਦਵਾ ਰਿਹਾ ਲੋਕਾਂ ਨੂੰ ਕਿਉਂਕਿ ਉਹ ਉੱਤੇ ਆਪਣੀਆਂ ਜਦੋਂ ਉਹਨਾਂ ਦੇ ਭਾਂਡੇ ਵੀ ਨਹੀਂ ਕਰਦੇ ਪੂਰੇ ਉਹਨਾਂ ਦੀਆਂ ਘਰ ਦੀਆਂ ਕੰਧਾਂ ਵੀ ਢੱਕੀਆਂ ਨੇ ਜਾਂ ਘਰ ਦੀਆਂ ਕੰਧਾਂ ਹੈ ਵੀ ਨਹੀਂ ਮੈਂ ਆਪਣੇ ਅੱਖੀਂ ਵੇਖਿਆ ਔਰ ਕੰਨੀ ਸੁਣਿਆ ਮੇਰੇ ਬਿਲਕੁਲ ਘਰ ਜਿੱਥੇ ਮੇਰਾ ਘਰ ਹੈ ਉੱਥੇ ਇੱਕ ਝੁੱਗੀ ਸੀ ਤੇ ਝੁੱਗੀ 'ਚ ਰੋਜ਼ ਰਾਤ ਨੂੰ ਸਾਰੀ ਰਾਤ ਗਾਣਿਆਂ ਦੀ ਆਵਾਜ਼ ਆਉਂਦੀ ਸੀ ਅਸੀਂ ਘਰ AC ਵੀ ਲੱਗਾ ਸੀ ਸਾਰਾ ਕੁਝ ਕਈ ਦਫਾ ਫਿਕਰਾਂ ਦੇ ਵਿੱਚ ਪਰੇਸ਼ਾਨੀਆਂ ਵਿੱਚ ਨੀਂਦ ਨਹੀਂ ਪੈਣੀ ਮੈਂ ਕਿਹਾ ਯਾਰ ਸਾਰੀ ਰਾਤ ਗਾਉਂਦੇ ਰਹਿੰਦੇ ਨੇ ਖੁਸ਼ ਤੇ ਮੈਂ ਇੱਕ ਦਿਨ ਚਲਾ ਗਿਆ ਉੱਥੇ ਤੇ ਉਹ ਮੈਂ ਉਹਨਾਂ ਨੂੰ ਪੁੱਛਿਆ ਤੁਹਾਡੇ ਸਾਜ਼ ਕਿਹੜੇ ਨੇ ਤੁਸੀਂ ਕੀ ਵਜਾਉਂਦੇ ਹੋ ਤੇ ਯਕੀਨ ਕਰੋ ਉਹਨਾਂ ਦੇ ਕੋਲ ਕੋਈ ਸਾਜ਼ ਨਹੀਂ ਸੀ ਉਹ ਜਿਹੜੀ ਬਰਾਤ ਵਿੱਚ ਆਟਾ ਗੁੰਨਦੇ ਸਨ ਉਹ ਨਹੀਂ ਰਾਤੀ ਵਜਾਉਂਦੇ ਸਨ ਉਹ ਜਿਹੜਾ ਚਿੰਤਾ ਜਿਹਦੇ ਨਾਲ ਲਾ ਕੇ ਰੱਖਦੇ ਸਨ ਉਹੀ ਵਜਾਉਂਦੇ ਸਨ ਉਹ ਘੜਾ ਜਿਹਦੇ ਵਿੱਚ ਪਾਣੀ ਪੀਂਦੇ ਸਨ ਉਹੀ ਵਜਾਉਂਦੇ ਸਨ ਤੇ ਉਹਨਾਂ ਲੋਕਾਂ ਦੀ ਕੋਈ ਤਰਸ ਕਿਉਂ ਕਰੇ ਕਿਉਂਕਿ ਉਹ ਖੁਸ਼ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਬੇਸ਼ੱਕ ਉਹਨਾਂ ਨੂੰ ਮੰਨਿਆ ਜਾਂ ਨਹੀਂ ਮੰਨਿਆ ਤੇ ਇਸ ਕਰਕੇ ਮੇਰੀ ਇਹ ਕੋਸ਼ਿਸ਼ ਰਹੀ ਕਿ ਮੈਂ ਉਹ ਤਸਵੀਰ ਜਿਹੜੀ ਹੈ ਇਹ ਜਿਹੜੇ ਲੋਕ ਜਿਹੜਾ ਉਹ ਸਾਡਾ ਰਿਸ਼ਤਾ ਖਤਮ ਹੋ ਰਿਹਾ ਮੈਂ ਉਹਨੂੰ ਇੱਕ ਮਹਿਫੂਜ਼ ਕਰ ਦਿਆਂ ਬਸ ਇਹ ਸੀ ਮੇਰਾ ਮਕਸਦ ਬਾਕੀ ਇਹ ਕਹਾਣੀਆਂ ਕਿੰਨੀਆਂ ਚੰਗੀਆਂ ਨੇ ਜਾਂ ਕਿੰਨੀਆਂ ਨਹੀਂ ਉਹ ਤਾਂ ਮੈਂ ਨਹੀਂ ਆਪ ਕੁਝ ਕਹਿ ਸਕਦਾ ਅਵਾਰਡ ਮਿਲਿਆ ਉਹ ਬੜੀ ਖੁਸ਼ੀ ਹੋਈ ਹਰ ਬੰਦਾ ਜਦੋਂ ਲਿਖਦਾ ਹੈ ਤਾਂ ਉਹਦਾ ਦਿਲ ਹੈ ਤਾਂ ਜ਼ਰੂਰ ਕਰਦਾ ਹੈ ਕਿ ਮੇਰੀ ਕਿਤਾਬ ਬਹੁਤ ਸਾਰੇ ਲੋਕ ਪੜ੍ਹਨ ਬਹੁਤ ਸਾਰੇ ਲੋਕਾਂ ਨਾਲ ਮੈਂ ਸ਼ੇਅਰ ਕਰਾਂ ਇਵਨ ਸਾਡਾ ਪੰਜਾਬੀਆਂ ਦਾ ਤੇ ਇਹ ਮਸਲਾ ਹੈ ਦੇਖੋ ਬੜੀ ਦੇਰ ਤੱਕ ਮੇਰੀ ਆਪਣੀ ਫੈਮਿਲੀ ਅਕਸਰ ਨਹੀਂ ਸੀ ਕਿਸੇ ਨੂੰ ਦੱਸਦੀ ਕਿ ਸਾਡਾ ਲਿਖਦਾ ਹੈ ਕਿਉਂਕਿ ਮੈਂ ਪੰਜਾਬੀ ਵਿੱਚ ਲਿਖਦਾ ਸੀ ਤੇ ਉਹ ਦੱਸਣਾ ਕੋਈ ਫਖਰ ਦੀ ਗੱਲ ਨਹੀਂ ਸੀ ਵੀ ਇਹ ਤੇ ਲਿਖਦਾ ਹੈ ਤੇ ਪੰਜਾਬੀ ਵਿੱਚ ਹੁਣ ਜਿਸ ਨੂੰ ਤੁਹਾਡੇ ਮੰਨਿਆ ਜਾ ਰਿਹਾ ਹੈ ਤੁਹਾਡੀ ਐਡੇ ਵੱਡੇ ਪੱਧਰ ਦੇ ਉੱਤੇ ਤੁਹਾਨੂੰ ਇੱਕ ਅਵਾਰਡ ਵੀ ਮਿਲਿਆ ਹੈ ਬਟ ਮੈਨੂੰ ਕੀ ਮਿਲਿਆ ਪੰਜਾਬੀ ਨੂੰ ਅਵਾਰਡ ਮਿਲਿਆ ਸਾਡੇ ਸਾਰੇ ਲਿਖਣ ਵਾਲਿਆਂ ਨੂੰ ਅਵਾਰਡ ਮਿਲਿਆ ਕਿ ਬਈ ਇਹ ਪੰਜਾਬੀ ਦੇ ਵਿੱਚ ਕਿੰਝ ਲਿਖਿਆ ਜਾ ਸਕਦਾ ਔਰ ਉਹਨੂੰ ਏਡੇ ਲੈਵਲ ਤੇ ਮੰਨਿਆ ਜਾ ਸਕਦਾ ਤੇ ਫਿਰ ਤੁਹਾਡੀ ਇੱਜ਼ਤ ਜਿਹੜੀ ਹੁੰਦੀ ਹੈ ਵੱਧਦੀ ਹੈ ਔਰ ਇਹ ਚੰਗੀ ਲੱਗਦਾ ਹੈ ਇਹ ਕਿਤਾਬ ਜਿਹਦਾ ਸਰਨਾਮਾ ਜੋਗੀ ਸਾਹਿਬ ਕਰਾ
इसको मैं जब पढ़ा तो मन महसूस होया कि नैन सुख एक ऐसा राइटर है जिहड़ा बड़ा नेशनलिस्ट है और इस धरती के लोगों की जिहड़ी तारीख है 1947 तो पिछा जाके कबल मसीह का जिहड़ा दौर है उत्थे जाके भी वो जोड़न की कोशिश करता। मिसाल के तौर पर तुसीं ना एक मैं इन्हां दी कहानी है उस कहानी दे सिरनामा है सही मैं चन्नड़ पीर। उससे एक इक्तिबास में बड़े सामने पढ़ता फिर तो अंदाजा होगा कि की जाएगा। अच्छा किरदार जड़ा है उसने थोड़ा जो है ना पी ली है भंग पी ली मेले थे तो वो किस तरह गुफ्तगू करे कि सही साड़ी रोही रंगां दी बहार सियासतां ते सियाहतां दी धूड़ विच इहदी असल वजापे ना मैं उठींदे बांदे इहो सुचेंदा रहंदा कि मेरे विच चन्नड़ पीर की रूह आ गई। मैं जलाली थी यूं ते चोलिस्तान विच त्रै धमाके कर दिते। एक धमाका के चोलिस्तान की रैली विच बिया धमाका अरबी शहजादियां दी शिकार गाह दे विचाले ते त्रीजा धमाका फौजी मशकां करे दे वदे टैंक अगे। हुकूमत की दौलत लूट के तालिब इतना ही हरामी जागीरदार ते दल्ले आबादकार इस्लामाबाद ते लाहौर नाल रले मिले इनकलाब के वसेब के दुश्मन अयाश चस्कोरिया कनू अपने चित्कारे हरन ते तिलोर बचावन कीते। मैं दहशतगर्दी करके मफरूर पुलिस मेरे पीछे लगी हुई हिको हल सोच विचारे जे मैं इथा रेता अंदर बोता लावा ते मां दे ढिड विच जा निकला उच्च शरीफ दा पीर जलालुद्दीन सुर बुखारी दुआ देवे ते मैं पाकिस्तान जिंदाबाद दा नारा अलांदियां सच्चा मुसलमान होके वत जमा जिंदियां जड़ा इस वसते विच ना होवन। साईं तुसा चन्नड़ मड़ल जोइए डाहर पनवार जेड़े हसबी नसबी राजपूत मैं पलीत तुहाडे कदमां दी खाक मंडी यजमान दिहाई सकूर विच चपड़ा सी। इन्हां कहानियां दे अगर तुसीं देखो तां जिन्ने किरदार इन्हां खड़े ने उन्हां दा ताल्लुक निचले तबके दे नाल और उन्हां किरदारां दे जरिए उन्हां किरदारां दे राही इन्हां सानू जिहड़ा समाज दा उपरला तबका है उन्हां नूं विखाण दी कोशिश कीती है। यानी एक सबाल्टन नुक्ता नजर दे नाल इन्हां समाज दा वो एक अक्स पेश कीता इन्हां कहानियां दे विच कि जड़ा इसको पहले मेरा ख्याल है कि बहुत रेयर है और सबाल्टन नुक्ता नजर नाल समाज को विखाण दा ये मेरा ख्याल है मुनफरिद तजर्बा है कहानियां दे विच। दूसरा इन्हां ने एक ऐसे समाज दा ख्वाब देखा कि जड़ा एक कदीम हिंदुस्तान दे विच मौजूद है जिहदे विच प्यार है मोहब्बत है और जड़ा तबके तकसीम कीता गया मजहबी और लिसानी सतह ते और इसके अलावा हट के मुख्तलिफ अंदाज में तकसीम करने की समाज में कोशिश की थी। फिर उस तो बाद जब अंग्रेज आ गया और अंग्रेज ने आके ये सारी तकसीमां वड्डा की कि मजहबी बुनियाद ते जुगराफियाई बुनियाद ते लिसानी बुनियाद ते उन्हां जिहड़ियां तकसीम है इन्हां कहानियां दे करैक्टर दे खिलाफ सख्त किस्म की मुजामत करदे एक सख्त मुजामत इन्हां करैक्टर्स दे राही इस दे विच दिखाई गई है। इस तो अलावा और बहुत सारे जिहड़े क़याम पाकिस्तान तो बाद जिहड़ी सूरत हाल पैदा हुई और उन्होंने इत्थे जबर की कैफियत पैदा की थी पाकिस्तानी समाज में खास तौर पर तुहाडी जिहड़ी कहानी धूम है धूम दे विच तुसां जिस तरह एक बड़ा माइक्रो फिक्शन की मैं समझदा एक बेहतरीन मिसाल माइक्रो फिक्शन जिहड़ा बहुत थोड़े लफ्ज़ों विच लिखा जाता है लेकिन उस विच बहुत बड़ा एक पैगाम मौजूद होता है। तो हम एक कहानी इसे पढ़ नहीं सकते क्योंकि एक मिनट ही पढ़ी जा सकती है। अगर तुसी आखो धूम फौजी वर्दी इज्जत ते बेइज्जती फौजी वर्दी चो झाकती आपे देखो होया कितने मदारी बांदर तमाशा लाया होया एक फौजी परेड करते बांदर की वर्दी थवाई हुई कोलो घूर के लंदे सुना कुछ होर अगेरे होके ए तेरी मां दा यार कौन जो हुक्म सरकार यरकिया मदारी हाथ तोड़ खलोता
ਇਹ ਬਾਂਦਰ सूबेदार अपनी तौर दिखा के अगर तुरया कि पिछू बालक किसी आवाज लाई बांदर फौजी सूबेदार तुरंत अपने दुख हाथ पा के परत्या अगे सारे बाला कन्ना हाथ लाए हुए पिंड विच ये गल आम कि सूबेदार हर वेले अपने कोल पिस्तौल रखे के आख्या कौन बोलिया सारे बाल जान खलासी लई रल गए फौजी बांदर काबड़े सूबेदार दा रंग रत्ता लाल ओने पिस्तौल कढ़ लिया बांदर नु छड़ के मदारी ओदे पैरी बैठ गया सरकार माफ कर दो ए बाल बेचारे मेरे बांदर को फौजी फौजी कह रहे दरठे बालन को समझ ना आ रही कि किए कहना वक्त तक अपना बयान बदल गए बांदर फौजी बांदर शुक दे सूबेदार हवाई फायरिंग कर दे अपना पिस्तौल खाली कर ले रौला सुन के पिंड दे सियाणे अपड़ पे उचरा ताई बांदर रुक की टीशी उती चढ़ के लमकिया होया जेदे हेठ खलोता सूबेदार जेड़ा पिंड दी पुरानी पंचायत दे नमन ने सबू रिटायरमेंट मगरू ठिकाने लंबरदारी लई दावेदार होया इस वेले लोकां नूं डरा रिया कि उतले लेवल ते बहुत कुछ पक रिया मुल्क विच मार्शल लॉ किसे वेले भी लग सकदा है सामने हासिल पई हुई पिंड वाले ऊपर के वेखे जिधर ढिली हुई वर्दी दी पतलून इंज खिसकी कि विचों लाल सूए चुत्तड़ दिसण लग मेरा ख्याल है इससे ज्यादा रेजिस्टेंस एक किरदार जेड़ा इन्होंने खड़े नहीं कर सकते या इतनी जुर्रत किसी राइटर दे विच नहीं हो सकती कि वो समाज ने उन्हां पोर्शनस ते गल करे इस गल करने वास्ते मेरा ख्याल है गैर जरूरी जरूरत चाहिए कि वो नैन सुखोरा ने इन्हां कहानियां दे विच कीती है और जो कि सब तरह की सारी कहानियां तुसी पढ़ लो ते इन्हां दे विच एक खास तहसीक मज़ामत दा अंसर जेड़ा है वो सानू नजर आउंदा ते तुसी इस बारे की आखना चाहोगे कि तुसी एक शौरी तौर पे कीता ये ਤੁਹਾਡੇ ਕੋਲ ਲਾਸ਼ੂਰੀ तौर पे ऐसा हो गया ਵੇਖੋ ਜਿਹੜੀ ਇਹ ਨਾ ਜਦੋਂ ਤੁਸੀਂ ਆਪਣੀ ਮਾਂ ਬੋਲੀ ਚ ਲਿਖਦੇ ਹੋ ਉਹ ਜਿਸ ਵੇਲੇ ਤੁਸੀਂ ਇਹ ਫੈਸਲਾ ਕਰਦੇ ਹੋ ਨਾ ਮੈਂ ਆਪਣੀ ਮਾਂ ਬੋਲੀ ਚ ਲਿਖ ਤੇ ਨਾਲ ਹੀ ਫੈਸਲਾ ਹੋ ਜਾਂਦਾ ਕਿ ਮੈਂ ਹੁਣ ਦਲੇਰੀ ਨਾ ਕਰਾਂ ਇਹ ਆਪਣੇ ਆਪ ਫੈਸਲਾ ਤੇ ਕਿਉਂ ਜੇ ਸਾਡੀ ਰੀਤ ਵੀ ਹੈ ਸਾਡੀ ਜਿਹੜੀ ਬਾਬਿਆਂ ਦੀ ਰੀਤ ਹੈ ਉਹ ਜਿੰਨੇ ਵੀ ਸਾਡੇ ਬਾਬੇ ਨੇ ਬੁੱਲੇ ਸ਼ਾਹ ਨਾਨਕ ਕੇ ਬਾਬਾ ਫਰੀਦ ਉਹਨਾਂ ਨੇ ਬਹੁਤ निडर होकर लिखा सारी रीत ही है क्योंकि औरंगजेब आलमगीर जय बादशाह नूं ललकारना वो बाबे बुल्ले शाह दे लिए काम हो सकता है उस शरीयत नूं जिहड़ी जकड़बंद विच बना रिहा सी समाज दे विच जिवें जकड़ रिहा सी लोकां ओनूं जिवें उहने ललकारिया ते इस वास्ते बिल्कुल ही जिहड़ा मैनूं तां इंज लगदा है कि अखिर तुहाडे कंट्रोल विच ही नहीं रहिंदे तुहाडी गल्लां उस सच में तुसी रोक ही नहीं सकते अपनी मां बोली दे विच लिखदे आ तुसी झूठ लिखोगे तो फड़े जाओगे सच लिखोगे कर जाओगे ते ए इंज ही है मैं नहीं मेरे तो होर भी जिन्ने भी तुहाडे इत्थे अफसर हसन रंधावा साहब लिखदे सन और कई राइटर जिहड़े साडे जिन्ने भी तुसी नाम लवो बाबियां तो लैके अज तक दे राइटर वो सारियां दे अंदर ते दूसरा है कि जिहड़ा पंजाबी दा लिखारी है इकबाल कैसा साहब बैठे ने हो रहा है जेडे मेरे तो भी सीनियर जेडे लोग काम करते रहे ने पंजाबी दे विच लिखण वाला बंदा हुंदा ही नजर आती है क्योंकि यह तो नजरिया कम से कम है ना कि भाई मैं अपनी धरती नाल जुड़ना है मैं अपनी मां बोली विच लिखना अब ਇਹਦੇ ਨਾਲ ਕਿਹੜਾ ਹੋਰ ਵੱਡਾ ਨਜ਼ਰੀਆ ਹੋ ਸਕਦਾ ਜਦੋਂ ਤੁਸੀਂ ਆਪਣੀ ਧਰਤੀ ਨਾਲ ਜੁੜਦੇ ਹੋ ਫਿਰ ਤੁਹਾਨੂੰ ਆਪਣੀ ਧਰਤੀ ਦੇ ਸਾਰੇ ਰੰਗ ਹੀ ਚੰਗੇ ਲੱਗਦੇ ਨੇ ਤੁਸੀਂ ਆਪਣੇ ਆਪ ਹੀ ਉਹ ਜਿਹਨੂੰ ਅਸੀਂ ਇਨਕਲਾਬ ਕਹਿੰਦੇ ਆ ਜਾਂ ਛੋਟੇ ਤਬਕਿਆਂ ਦੀ ਜਿਹੜੀ ਹੈ ਗੱਲ ਉਹ ਆਪਣੇ ਆਪ ਹੀ ਤੁਹਾਡੇ ਅੰਦਰੋਂ ਨਿਕਲਦੀ ਹੈ ਫਿਰ ਸਾਡੇ ਤੇ ਜਿਹੜੇ ਬਾਬੇ ਸਨ ਉਹਨਾਂ ਨੇ ਤੇ ਆਪਣੀ ਸ਼ਾਇਰੀ ਨਾਰੀ ਬਣ ਕੇ ਜਾਂ ਸੁਆਣੀ ਬਣ ਕੇ ਨਹੀਂ ਕੀਤੀ ਉਹਨਾਂ ਨੇ ਚੂੜੀ ਬਣ ਕੇ ਵੀ ਕੀਤੀ ਜੀ ਮੈਂ ਚੂੜੀਆਂ ਸੱਚੇ ਸਾਹਿਬ ਦੇ ਦਰਬਾਰ ਤੇ ਉਹ ਜਿਹੜਾ ਆਪਣੇ ਆਪ ਨੂੰ ਹੀਨਾ ਇੱਥੇ ਸੁਬਹ ਗੱਲ ਹੋ ਰਹੀ ਸੀ ਕਰ ਰਹੇ ਸਨ ਕਿ ਆਪਣੀ ਮੈਂ ਨੂੰ ਮਾਰਨਾ अब्दुल कादर मुश्ताक करी कर सके अपनी मां नूं मुंझ वांगू उठना
ਤੇ ਆਪਣੀ ਮੈਂ ਨੂੰ ਤੁਸੀਂ ਮਾਰਦੇ ਹੋ ਔਰ ਜਦੋਂ ਆਪਣੀ ਬੋਲੀ ਦੇ ਵਿੱਚ ਲਿਖਦੇ ਹੋ ਉਹਨਾਂ ਤਬਕਿਆਂ ਦੇ ਨਾਲ ਜੁੜਦੇ ਹੋ ਕਿ ਜਿਹੜੇ ਤਬਕੇ ਮਾਰੇ ਜਾ ਰਹੇ ਨੇ, ਜਿਨ੍ਹਾਂ ਨੂੰ ਮੁਕਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਮੇਰੀ ਇਸ ਕਹਾਣੀ ਦੇ ਵਿੱਚ ਜਿੰਨੇ ਮੈਂ ਕਈ ਕਹਾਣੀਆਂ ਤਾਂ ਐਸੀਆਂ ਨੇ ਜਿਹੜੀਆਂ ਮੈਂ ਲਿਖੀਆਂ ਨਹੀਂ, ਮੈਂ ਜੋੜੀਆਂ ਨੇ ਲੋਕਾਂ ਦੀਆਂ ਹੀ ਗੱਲਾਂ ਨੇ। ਮੈਂ ਉਹਨਾਂ ਨੂੰ ਸਿਰਫ ਜੋੜਨ ਹਾਰ ਹਾਂ, ਮੈਂ ਲਿਖਣ ਹਾਰ ਨਹੀਂ, ਮੈਂ ਉਹਨੂੰ ਜੋੜ ਦਿੱਤਾ ਉਹਦੇ ਵਿੱਚ। ਤੇ ਉਹ ਮਤਲਬ ਮੈਂ ਤੇ ਆਪਣੇ ਵੱਲੋਂ ਇਹ ਕੋਸ਼ਿਸ਼ ਕੀਤੀ। ਫਿਰ ਥਾਂ ਥਾਂ ਤੇ ਮੇਰੇ ਕਿਰਦਾਰਾਂ ਨੂੰ ਕਈ ਦਫਾ ਨਸ਼ਾ ਕਰਨਾ ਪੈਂਦਾ ਜੀ। ਉਹਦੀ ਵਜ੍ਹਾ ਇਹ ਹੈ ਕਿ ਸਾਡੀ ਥੋੜਾ ਅਬਨਾਰਮਲ ਹੋ ਚੁੱਕਾ। ਕਈ ਕਿਰਦਾਰ ਜਿਹੜੇ ਨੇ ਤੁਹਾਡੇ ਕੋ ਪਾਗਲ ਵੀ ਹੋ ਜਾਂਦੇ, ਪਾਗਲ ਆਖਰੀ ਉਮਰੇ ਜਾ ਕੇ ਯਕੀਨਨ ਸੱਚੀਆਂ ਗੱਲਾਂ ਕਰਦੇ। ਜਦੋਂ ਤੁਸੀਂ ਇੰਨੀਆਂ ਗੱਲਾਂ ਕਰੋਗੇ ਔਰ ਇਹਨਾਂ ਲੋਕਾਂ ਦੀਆਂ ਗੱਲਾਂ ਕਰੋਗੇ ਨਾ, ਦੇਖੋ ਬਹੁਤ ਸਾਰੇ ਸਵਾਲ ਕਈ ਲੋਕਾਂ ਨੇ ਮੇਰੇ ਨਾਲ ਕੀਤੇ, ਯਾਰ ਇਹ ਕੀ ਗੱਲਾਂ ਕਰ ਰਹੇ ਹੋ। ਹੁਣ ਜਿਹੜੇ ਪੱਖੀਵਾਸ ਨੇ ਜਾਂ ਜਿਹੜੇ ਸਾਂਸੀ ਨੇ ਜਾਂ ਚੂੜੇ ਨੇ, ਚਮਾਰ ਨੇ, ਚੰਗੜ ਨੇ, ਕਗੜੇ ਨੇ, ਸਾਂਸੀ ਨੇ, ਉਹ ਕਿਉਂ ਉਹਨਾਂ ਦੀਆਂ ਮਤਲਬ ਗੱਲਾਂ। ਔਰ ਫਿਰ ਦੁੱਖ ਇਹ ਵੀ ਹੁੰਦਾ ਹੈ ਕਿ ਇੱਕ ਵਕਤ ਤੱਕ ਤੇ ਸਾਡਾ ਜਿਹੜਾ ਲਾਹੌਰ ਦੀਆਂ ਬਹੁਤ ਸਾਰੀਆਂ ਗਲੀਆਂ ਅੱਜ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਉਹ ਬਹੁਤ ਸਾਰੀਆਂ ਗਲੀਆਂ ਕਾਰੀਗਰਾਂ ਦੇ ਨਾਂ ਤੇ ਸਨ ਔਰ ਲੋਕ ਫਖਰ ਮਹਿਸੂਸ ਕਰਦੇ ਸਨ ਕਿ ਅਗਰ ਉਹ ਤਰਖਾਨ ਹੈ ਤੇ ਬਿਆਨ ਤੇ ਮਾਣ ਕਰਦੇ ਸਨ ਆਪਣੇ ਕੰਮ ਨਾਲ, ਉਹਨਾਂ ਨੂੰ ਇਸ਼ਕ ਸੀ। ਫਿਰ ਇਹ ਵੇਲਾ ਕਿਵੇਂ ਆਇਆ ਕਿ ਉਹ ਕੰਮ ਕਿਉਂ ਕਮੀਨੇ ਹੋ ਰਿਹਾ ਹੈ, ਲੋਕੀ ਕਿਉਂ ਬੇਜ਼ਮੀਨੇ ਹੋ ਰਹੇ, ਉਹਨਾਂ ਦੇ ਘਰ ਨਹੀਂ ਰਹੇ, ਉਹਨਾਂ ਦੇ ਥਾਂ ਨਹੀਂ ਰਹੇ। ਇਹ ਕਿਉਂ ਹੋਇਆ? ਇਹ ਕਿਸ ਵੇਲੇ ਹੋਇਆ? ਜਿਸ ਵੇਲੇ ਨੂੰ ਅਸੀਂ ਕਈ ਦਫਾ ਬਹੁਤ ਵੱਡਿਆਨੇ ਅੰਗਰੇਜ਼ਾਂ ਦਾ ਜ਼ਮਾਨਾ, ਉਹਦੇ ਵਿੱਚ ਡਾਕੂਮੈਂਟਸ ਵਿੱਚ ਲਿਖਿਆ ਹੈ ਕਿ ਉਹਨਾਂ ਕਿਵੇਂ ਇਹਨਾਂ ਲੋਕਾਂ ਨੂੰ ਵਸੇਬ ਵਿੱਚੋਂ ਕੱਢਿਆ। ਜਿਹੜਾ ਉਹਨਾਂ ਨੂੰ ਕਮੀ ਚਾਹੀਦਾ ਸੀ ਤਰਖਾਨ ਤੇ ਲਵਾਰ, ਉਹਨਾਂ ਨੂੰ ਵੱਡੇ ਕਮੀ ਕਿਹਾ, ਬਾਕੀ ਕਮੀਆਂ ਨੂੰ ਕੱਢ ਦਿੱਤਾ। ਫਿਰ ਕੁਝ ਲੋਕ ਐਸੇ ਸਨ ਕਿ ਉਹਨਾਂ ਦਾ ਹੱਕ ਉਹਨਾਂ ਸੁਸਾਇਟੀ ਵਿੱਚ ਸਿਰਫ ਇਹ ਰੱਖਿਆ ਕਿ ਜਦੋਂ ਡੰਗਰ ਮਰ ਜਾਏਗਾ ਤੇ ਜਿਹੜਾ ਉਹਦਾ ਮੁਰਦਾਰ ਹੈ ਬਸ ਉਹਦੇ ਹੱਕਦਾਰ ਨੇ। ਇੰਝ ਵੀ ਉਹ ਤਾਂ ਉਹਨਾਂ ਨੇ ਆਪਣੇ ਡਾਕੂਮੈਂਟਸ ਵਿੱਚ ਲਿਖਿਆ। ਲੇਕਿਨ ਚਲੋ ਅੰਗਰੇਜ਼ ਚਲਾ ਗਿਆ, ਹੁਣ ਉਸ ਤੋਂ ਬਾਅਦ ਵੀ ਤਾਂ ਜਿਹੜਾ ਵੇਲਾ ਆਇਆ ਉਹਦੇ ਵਿੱਚ ਵੀ ਅਸੀਂ ਇਹੀ ਦੇਖ ਰਹੇ ਹਾਂ ਕਿ ਅੱਜ ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਉਹੀ ਸਲੂਕ ਕਰਨੇ ਆ। ਉਹ ਆਪਣੀਆਂ ਜ਼ਾਤਾਂ ਬਦਲਣ ਤੇ ਮਜਬੂਰ ਹੋਏ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰੇ ਲੋਕ, ਕਿਉਂਕਿ ਇਹਦੇ ਵਿੱਚ ਕਿਰਦਾਰ ਹੈ ਮਿੱਟੀ ਦੀ ਮੌਤ। ਮਿੱਟੀ ਦੀ ਮੌਤ ਉਹਦੇ ਵਿੱਚ ਉਹ ਮਸੱਲੀ ਆਪਣੀ ਜ਼ਾਤ ਬਦਲਦੀ, ਉਹ ਇੱਕ ਕਿਸਮ ਦੀ ਮਿੱਟੀ ਦੀ ਮੌਤ ਹੈ ਕਿ ਜਿਹੜਾ ਕਿਸੇ ਵੇਲੇ ਆਪਣੇ ਆਪ ਤੇ ਫਖਰ ਕਰ ਰਿਹਾ ਸੀ ਆਪਣੇ ਮੁਸੱਲੀ ਹੋਣ ਤੇ, ਲਲਕਾਰ ਕੇ ਮੇਰੇ ਹੱਥ 'ਚ ਡਾਂਗ ਹੈ, ਮੈਂ ਮੁਸੱਲੀ ਹਾਂ। ਔਰ ਬੜਾ ਉਹਦੇ ਕੋਲ ਮਾਣ ਸੀ ਕਿ ਮੈਂ ਅੰਗਰੇਜ਼ਾਂ ਨਾਲ ਲੜਿਆ, ਮੈਂ ਇਹਨਾਂ ਨੂੰ ਆਪਣੇ ਆਪ ਨੂੰ ਦਰਾਵੜ ਕਹਿ ਰਿਹਾ। ਉਹ ਦਰਾਵੜ ਕਿ ਜਿਹੜਾ ਰਾਜਾ ਇੰਦਰ ਦੇ ਨਾਲ ਲੜਿਆ, ਜਿਹੜਾ ਦਿਉਤਾ ਬਣ ਗਿਆ ਬਾਅਦ ਵਿੱਚ, ਕਿ ਮੈਂ ਉਹਨੂੰ ਲਲਕਾਰਿਆ, ਮੈਂ ਉਹਦੇ ਨਾਲ ਲੜਿਆ ਤੇ ਅੱਜ ਉਹ ਆਪਣੀ ਜ਼ਾਤ ਬਦਲਣ ਤੇ ਮਜਬੂਰ ਹੋਇਆ। ਤੇ ਉਹ ਅਸੀਂ ਉਹਦਾ ਜ਼ਿੰਮੇਦਾਰ ਹਾਂ, ਸਾਡਾ ਸਮਾਜ ਦਾ ਜ਼ਿੰਮੇਦਾਰ ਹੈ ਕਿ ਜਿਹਨੇ ਉਹਨੂੰ ਇੱਜ਼ਤ ਨਹੀਂ ਦਿੱਤੀ ਉਹਨਾਂ ਮੋਚੀਆਂ ਨੂੰ, ਉਹਨਾਂ ਨਾਈਆਂ ਨੂੰ, ਉਹਨਾਂ ਸਾਰੇ ਲੋਕਾਂ ਨੂੰ। ਤੇ ਅੱਜ ਮਤਲਬ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ। ਜੀ ਸਰ, ਤੁਸੀਂ ਆਪਣੀ ਮਜ਼ਮੂਨ ਦੇ ਵਿੱਚ ਕਹਾਣੀ ਦਾ ਹਵਾਲਾ ਦਿੱਤਾ ਸੀ ਚੇਅਰਮੈਨ ਤੇ ਰੇਲ ਗੱਡੀ। ਚੇਅਰਮੈਨ ਜ਼ਾਹਿਰ ਹੈ ਕਿ ਸਾਂਸੀਆਂ ਦੀ ਕਹਾਣੀ ਹੈ। ਸਾਂਸੀ ਸਾਡੇ ਸਮਾਜ ਨੂੰ ਬਿਲਕੁਲ ਰਿਜੈਕਟਡ ਤਬਕਾ ਕਿ ਜਿਹਨਾਂ ਨਾਲ ਅਸੀਂ ਕਦੇ ਸੋਚਿਆ ਹੀ ਨਹੀਂ, ਤੇ ਉਹ ਕਿਸ ਤਰ੍ਹਾਂ ਰੈਜ਼ਿਸਟ ਕਰ ਰਹੇ। ਮਸਲਨ ਉਹ ਹੁਣ ਬਦਲਾ ਨਹੀਂ ਲੈ ਸਕਦੇ, ਹੁਣ ਆਪਣੇ ਕੁੱਤੇ ਦਾ ਨਾਮ ਚੇਅਰਮੈਨ ਰੱਖਿਆ ਤੇ ਕੁੱਤੇ ਦੀ ਮਾਂ ਜਿਹੜੀ ਹੈ ਉਹਦਾ ਨਾਮ ਹੈ ਚੌਧਰਾਣੀ ਤੇ ਪਿਓ ਜਿਹੜਾ ਉਸ ਚੇਅਰਮੈਨ ਦਾ ਹੈ ਉਹ ਰਾਣਾ ਹੈ। ਤੇ ਚੇਅਰਮੈਨ ਜਿਹੜਾ ਹੈ ਨਾ ਉਹ ਚੌਧਰਾਣੀ ਤੇ ਰਾਣੇ ਦਾ ਪੁੱਤਰ ਹੈ। ਤੇ ਰੇਲ ਗੱਡੀ ਜਦੋਂ ਲੱਗਦੀ ਉਹ ਪਿੱਛੇ ਭੌਂਕਦਾ ਹੈ ਤੇ ਜਦੋਂ ਤੱਕ ਰੇਲ ਗੱਡੀ ਦੂਰ ਨਹੀਂ ਤੁਰ ਜਾਂਦੀ ਉਹ ਭੌਂਕ ਕੇ ਵਾਪਸ ਨਹੀਂ ਆਉਂਦੀ। ਇਸੇ ਤਰ੍ਹਾਂ ਮੇਰਾ ਖਿਆਲ ਹੈ ਕਹਾਣੀ ਹੈ। ਅੱਛਾ, ਨੈਣ ਸੁਪਰ ਜਿਹੜੇ ਕਹਾਣੀ ਤਸ਼ਕੀਲ ਦਿੰਦੇ ਤੇ ਇਹ ਤਾਰੀਖ ਦੇ ਵਿੱਚ ਵੀ ਤੁਰ ਜਾਂਦੇ। ਇਹਨਾਂ ਕਹਾਣੀਆਂ ਦੇ ਵਿੱਚ ਬਹੁਤ ਸਾਰਾ ਤਾਰੀਖੀ ਸ਼ੌਰ ਵੀ ਹੈ। ਉਹ ਕਿਸ ਤਰ੍ਹਾਂ ਚੇਅਰਮੈਨ ਜਿਹੜਾ ਉਹ ਰਜਿਸਟਰ ਕਰ ਰਿਹਾ, ਹੋਰ ਕੋਈ ਕੁੱਤਾ ਭੌਂਕਦਾ ਨਹੀਂ ਹੈ, ਸਾਂਸੀਆਂ ਦਾ ਕੁੱਤਾ ਰੇਲ ਗੱਡੀ। ਉਹ ਰੇਲ ਗੱਡੀ ਇੱਕ ਇਸ਼ਤਿਹਾਰੇ ਦੇ ਤੌਰ ਤੇ ਕਹਾਣੀ ਦੇ ਵਿੱਚ ਸਾਹਮਣੇ। ਤੇ ਇਸ ਕਹਾਣੀ ਦੇ ਬਾਰੇ ਜਰਾ ਤੁਸੀਂ ਥੋੜੀ ਗੱਲਬਾਤ ਕਰੋ ਕਿ ਕੀ ਤੁਸੀਂ ਮਹਿਸੂਸ। ਜੀ ਤੁਸੀਂ ਕਾਫੀ ਭਰਵੀਂ ਗੱਲ ਕੀਤੀ ਇਸ ਕਹਾਣੀ ਤੇ ਮੈਂ ਚੁੱਕੇ ਇੱਥੇ ਜਿਹੜੇ ਮਿੱਤਰ ਸਾਡੇ ਬੈਠੇ ਨੇ ਉਹਨਾਂ ਨੂੰ ਮੈਂ ਦਾਵਤ ਦਿੱਤੀ ਹੈ ਕਿ ਇਹਦਾ ਅਗਰ ਤੁਸੀਂ ਸਹੀ ਤਰ੍ਹਾਂ ਨਾਲ ਮਾਣਨਾ ਚਾਹੁੰਦੇ ਹੋ ਤੇ ਕਿਤਾਬ ਪੜ੍ਹੋ। ਗੁਫ਼ਤਗੂ ਸ਼ਾਇਦ ਇੱਕ ਪਾਸੇ ਵੱਲ ਟੁਰ ਗਈ ਹੈ। ਮੈਂ ਅਰਜ਼ ਕੀਤਾ ਸੀ ਕਿ ਇਸ ਕਿਤਾਬ 'ਚ 29 ਕਹਾਣੀਆਂ ਨੇ ਔਰ ਜਦੋਂ ਤੁਸੀਂ ਕਿਤਾਬ ਪੜ੍ਹੋਗੇ ਤਾਂ ਤੁਸੀਂ ਇਹਨੂੰ ਦੇਖੋਗੇ ਕਿ ਸਿਰਫ ਜਿਹੜੇ ਤਬਕਾਤ ਦੀ ਅਸੀਂ ਗੱਲ ਕਰ ਰਹੇ ਹਾਂ ਸਿਰਫ ਉਹੋ ਹੀ ਮੌਜੂ ਨਹੀਂ ਹੈ।
ਇਹਦੇ 'ਚ ਬੜੀ ਵੈਰਾਈਟੀ ਵੀ, यानी पढ़ियार नूं अपनी पसंद के मुताबिक ਇਹਦੇ 'ਚ कहानी ਲੱਭ सकती है। मसलन निक्के दे कहानी है प्लास्टिक ही प्लास्टिक, वो पंजाब की कहानी है, एक CSP ऑफिसर की कहानी है, खातून ऑफिसर की। यानी नैन सुख जिस तरह प्रोफैसर साहब ने कहा कि जो कहानी लिखते हैं सानू तवारीख दे विच भी लै जाते हैं, और जितों साडी तारीख शुरू होती है साडे तबकात के मुख्तलिफ अंग ने जिन्हां नालों सानू बनाते हैं। लेकिन इहदे नाल खूबी की गल यह है कि जो कुछ अज साडे पंजाब च हो रहा है, जिहड़ी कहानी अज जन्म लै रही है, नैन सुख उहदे तो भी गाफल नहीं, ਉਹਦੀ भी कहानी लिख रहा है और तुहाडे सामने लिया रहा है। ये कंडीशन एक कहानी है, जो तुसीं ओह पढ़ोगे तो तुहानूं मुख्तलिफ टेस्ट मिलणगे ਇਹਦੇ 'ਚ, और सारियां कहानियां एक दूसरे नूं सप्लीमेंट करदियां ने। तुहानूं ਉਹਦੇ 'ਚ बोली का मजा भी आउंदा है, तुहानूं ਉਹਦੇ 'ਚ असलूब का मजा आउंदा है। बल्कि मैं ते कहने की जसारत करांगा कि इस पंजाब ते एक वक्त आएगा कि जो इत्थे पंजाबी इंशाअल्लाह बहुत ज्यादा असी लिखा पढ़ांगे, सिर्फ इन्ने लोगों च बह के गल नहीं होएगी, ते नैन सुख एक असलूब के नाम पहचानिया जाएगा। उस्ताद अपने तालब इल्मां नूं दसणगे कि यह कहानी नैन सुख की असलूब है। ये कहानीकार की खूबी होती है कि वो एक नजरिए नूं फड़ के नहीं बैठा, ਉਹਦੇ ਕੋਲ मौजूआत की भरमार है। जिस तरह मैं कहा कि बोली ते कहानी तो उदों ही जमी जो बंदे जम गए, ते हर वक्त हर बंदा एक कहानी है। साडा सिर्फ काम यो ही है माइकल एंजलो वालों, माइकल एंजलो नूं किसी ने कहा सी ना कि यार तू बड़ा अच्छा मुजस्मा बनाना, उन्हें कहा मैं कितने बनाना, मुजस्मा ते पत्थर च हुंदा है, मैं सिर्फ उहदे फालतू हिस्से ला देना ते उहदे जो तुहानूं मुजस्मा नजर आउण लग पैंदा है। सानूं भी लोड़ इस गल दी कि असीं देखीए साडे इर्द गिर्द जिन्ने लोग ने उन्हां च कहानियां मौजूद ने, बस सानूं लभण वाली अख चाहिए। बड़ी ਉਹਨਾਂ ਚੀਮਾ ਤੁਸੀਂ ਇਹਨਾਂ ਦੀ ਕਿਤਾਬ ਦਾ ਅਵਾਰਡ ਮਿਲਿਆ ਸੀ, ਤੁਸੀਂ ਸਾਰਾ ਉਹ ਤਰੀਕਾਕਾਰ ਦੱਸਿਆ। ਇਹਨਾਂ ਦੀ ਕਿਤਾਬ ਜਦੋਂ ਤੁਸੀਂ ਫੈਸਲਾ ਕੀਤਾ ਕਿ ਇਹਨਾਂ ਨੂੰ ਅਵਾਰਡ ਮਿਲਣਾ ਚਾਹੀਦਾ, ਤੁਹਾਡੇ ਜ਼ਹਿਨ 'ਚ ਕੀ ਸੀ ਜਾਂ ਕਿਹੜਾ ਪ੍ਰੋਸੈਸ ਤੁਸੀਂ ਉਸਨੂੰ ਫੋਲੋ ਕੀਤਾ ਤੇ ਇਹਨਾਂ ਦੀ ਕਿਤਾਬ ਨੂੰ ਸਮਝਿਆ ਕਿ ਇਹਨਾਂ ਨੂੰ ਅਵਾਰਡ ਮਿਲਣਾ ਚਾਹੀਦਾ? जी, अवार्ड का प्रोसेस है, ए कोई एक दिन 2 दिन 4 दिन का प्रोसेस नहीं है। गुरमुख की ज्यूरी के कोलों होके किताबां जो साडे कोल सेंट्रल ज्यूरी के कोल आईयां सन ते सानूं तकरीबन 6 महीने लगे सन। उन्हें 11 किताबां दे विच होया फैसला करन विच कि किहड़ियां किताबां नूं इनाम मिलना चाहिदा। ते उन्हां 6 महीनिਆਂ ਦੇ ਵਿੱਚ ਸਾਡੀਆਂ हरिंदर डाहां दियां बाज डाहां ते साधु बिन्नी होरी ਜਿਹੜੇ कि एडवाइजरी कमेटी ਦੇ चेयरमैन सन, ਤੇ ਸਾਡੀ ਸੈਂਟਰਲ ਜੂਰੀ ਦੀਆਂ ਮੀਟਿੰਗਸ ਜਿਹੜੀਆਂ ਨੇ ਉਹ ਹੁੰਦੀਆਂ ਰਹੀਆਂ, ਜ਼ੂਮ ਮੀਟਿੰਗਸ ਹੁੰਦੀਆਂ ਰਹੀਆਂ, ਈਮੇਲਸ ਬਹੁਤ ਸਾਰੀਆਂ ਆਪਸ ਵਿੱਚ ਐਕਸਚੇਂਜ ਹੁੰਦੀਆਂ ਰਹੀਆਂ। ਸਾਡੇ ਜਿਹੜੇ ਸੈਂਟਰਲ ਜੂਰੀ ਦੇ ਮੈਂਬਰ ਸਨ ਉਹਨਾਂ ਨੇ ਆਪਣੀ ਆਪਣੀ ਇਵੈਲੂਏਸ਼ਨ ਜਿਹੜੀ ਉਹ ਸੈਂਡ ਕੀਤੀ, ਤੇ ਫਿਰ ਉਸ ਇਵੈਲੂਏਸ਼ਨ ਦੀ ਬੇਸ ਤੇ ਫਿਰ ਅਗਲੀ ਡਿਸਕਸ਼ਨ ਜਿਹੜੀ ਉਹ ਸ਼ੁਰੂ ਹੋਈ। ਤਿੰਨ ਕਿਤਾਬਾਂ ਜਿਹੜੀਆਂ ਨੇ ਜਿਹੜੀਆਂ ਕਿ ਜੇਤੂ ਕਿਤਾਬਾਂ ਕਰਾਰ ਪਾਈਆਂ, ਜਿਨ੍ਹਾਂ ਵਿੱਚ ਨੈਨ ਸੁਖ ਹੋਰਾਂ ਦੀ ਕਿਤਾਬ ਤੇ ਬਲਬੀਰ ਮਾਧੋਪੁਰੀ ਹੋਰਾਂ ਦੀ ਕਿਤਾਬ ਮਿੱਟੀ ਬੋਲ ਪਈ ਤੇ ਸੰਗੀ ਹੋਰਾਂ ਦੀ ਕਿਤਾਬ ਮਰਸੀ ਹੈ ਤੇ ਮਰਸੀ ਹੈ। ਇਹ ਤਿੰਨ ਕਿਤਾਬਾਂ ਸਨ ਜਿਹੜੀਆਂ ਕਿ ਟੌਪ ਤੇ ਆ ਗਈਆਂ ਸਨ। ਤੇ ਫਿਰ ਇਹਨਾਂ ਦੇ ਵਿੱਚੋਂ ਇੱਕ ਕਿਤਾਬ ਜਿਹਨੂੰ ਪਹਿਲਾ ਇਨਾਮ ਮਿਲਣਾ ਸੀ, ਉਹਦਾ ਫੈਸਲਾ ਹੋਣਾ ਸੀ। ਇਹਨਾਂ ਕਿਤਾਬਾਂ ਦੇ ਉੱਤੇ ਜਦੋਂ ਡਿਸਕਸ਼ਨ ਹੁੰਦੀ ਸੀ ਕਿ ਜਿਹੜੀ ਮੇਨ ਪੁਆਇੰਟਸ ਤੇ ਡਿਸਕਸ ਕੀਤੇ ਜਾਂਦੇ ਸਨ, ਉਹਨਾਂ ਵਿੱਚ ਇੱਕ ਤੇ ਲਿਟਰੇਚਰ ਦੀ ਡੈਪਥ ਦੇ ਹਵਾਲੇ ਨਾਲ ਹੁੰਦਾ ਸੀ। ਦੂਸਰਾ ਕਿ ਇਹ ਪੰਜਾਬੀ ਲਿਟਰੇਚਰ ਦੇ ਵਿੱਚ ਮਾਈਲਸਟੋਨ ਕਿਵੇਂ ਨੇ, ਕਿਵੇਂ ਤੁਸੀਂ ਇਸ ਕਿਤਾਬ ਨੂੰ ਕਹਿ ਸਕਦੇ ਹੋ ਕਿ ਇਹਨੇ ਇੱਕ ਨਵਾਂ ਮਾਈਲਸਟੋਨ ਸੈੱਟ ਕੀਤਾ ਵੇ ਪੰਜਾਬੀ ਲਿਟਰੇਚਰ ਦੇ ਵਿੱਚ। ਤੇ ਤੀਸਰੀ ਜਿਹੜੀ ਬੜੀ ਇੰਪੋਰਟੈਂਟ ਚੀਜ਼ ਸੀ ਉਹ ਨਿਊਨੈਸ ਤੇ ਗੱਲ ਹੁੰਦੀ ਸੀ ਕਿ ਨਿਊਨੈਸ ਕਿਤਾਬ ਦੀ ਕੀ ਵਜ੍ਹਾ, ਤੁਸੀਂ ਉਹਨੂੰ ਕਿਸ ਤਰ੍ਹਾਂ ਜਸਟੀਫਾਈ ਕਰੋਗੇ ਕਿ ਇੰਨਾ ਪੰਜਾਬੀ ਲਿਟਰੇਚਰ ਜਿਹੜਾ ਇਸ ਤੋਂ ਪਹਿਲੇ ਲਿਖਿਆ ਜਾ ਚੁੱਕਿਆ ਵੇ, ਇਹਦੇ ਵਿੱਚ ਇਹ ਜਿਹੜੀ ਕਿਤਾਬ ਵੇ ਇਹ ਕੋਈ ਨਵਾਂ ਇਜ਼ਾਫਾ ਕਰ ਦਿੱਤੀ ਗਈ। ਸੋ ਜਿਸ ਤਰ੍ਹਾਂ ਖੋਖਰ ਹੋਰਾਂ ਨੇ ਵੀ ਗੱਲ ਕੀਤੀ ਕਿ ਜਿਹੜੀ ਇਹ ਕਿਤਾਬ ਇਹਦੇ ਵਿੱਚ ਤੁਹਾਨੂੰ ਵੈਰਾਈਟੀ ਮਿਲਦੀ ਹੈ ਕਹਾਣੀਆਂ ਦੇ ਹਵਾਲੇ ਨਾਲ, ਤੁਹਾਨੂੰ ਸਿਰਫ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਕਹਾਣੀਆਂ ਨਹੀਂ ਲੱਭਦੀਆਂ, ਬਲਕਿ ਜਿਹੜੀਆਂ ਨਵੇਂ ਸਮਾਜ ਦੀਆਂ ਕਹਾਣੀਆਂ ਨੇ ਉਹ ਵੀ ਲੱਭਦੀਆਂ ਨੇ। ਤੁਹਾਨੂੰ ਸਿਰਫ ਪੰਜਾਬੀ ਲਿਟਰੇਚਰ ਜਾਂ ਪੰਜਾਬੀ ਦੇ ਹਵਾਲੇ ਨਾਲ ਜਿਹੜੀ ਇੱਕ ਪੇਂਡੂ ਸਮਾਜ ਦੇ ਨਾਲ ਜੁੜੀ ਹੋਈ ਚੀਜ਼ ਜਾਂ ਪੇਂਡੂ ਰਹਿਤਲ ਦੇ ਨਾਲ ਜੁੜੀ ਹੋਈ ਚੀਜ਼ ਤੇ ਫੋਕਸ ਕੀਤਾ ਜਾਂਦਾ ਹੈ, ਸਿਰਫ ਉਹ ਹੀ ਨਹੀਂ ਲੱਭਦੀ, ਤੁਹਾਨੂੰ ਸ਼ਹਿਰੀ ਕਹਾਣੀਆਂ ਵੀ ਲੱਭਦੀਆਂ ਨੇ। ਸੋ ਪਲਾਸਟਿਕ ਕਹਾਣੀ ਦਾ ਜਿਸ ਤਰ੍ਹਾਂ ਹਵਾਲਾ ਦਿੱਤਾ ਇਹਨਾਂ ਨੇ, ਤੇ ਨੈਨ ਸੁਖ ਹੋਰਾਂ ਦੀ ਕਿਤਾਬ ਜਿਹੜੀ ਉਹ ਸਿਰਫ ਮਸਲੀ ਚੂੜੇ ਚੰਗੜ ਚਮਾਰ ਨੂੰ ਡਿਸਕਸ ਨਹੀਂ ਕਰਦੀ, ਬਲਕਿ ਉਹ ਜਿਹੜੇ ਨਵੇਂ ਮਸਲੇ ਨੇ
ਫੈਮਿਨਿਜ਼ਮ ਨੂੰ ਕਿਸ ਤਰ੍ਹਾਂ ਇਸ ਕਿਤਾਬ ਦੇ ਵਿੱਚ ਰਿਪਰੈਜ਼ੈਂਟੇਸ਼ਨ ਕੀਤੀ ਗਈ ਹੈ, ਇਹ ਬਹੁਤ ਦੇਖਣ ਵਾਲੀ ਗੱਲ ਹੈ। ਵੂਮਨ ਸੈਕਸੁਅਲਿਟੀ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹਨੂੰ ਇਹ ਕਿਤਾਬ ਕਿਸ ਤਰ੍ਹਾਂ ਉਹਨੂੰ ਰਿਪਰੈਜ਼ੈਂਟ ਕਰਦੀ ਹੈ ਬਈ, ਇਹ ਵੀ ਇੱਕ ਬਹੁਤ ਵੱਡਾ ਨੁਕਤਾ ਵੇ ਜਿਹੜਾ ਕਿ ਪੰਜਾਬੀ ਲਿਟਰੇਚਰ ਦੇ ਵਿੱਚ ਇੱਕ ਨਿਊਨੈਸ ਕਿਤਾਬ ਜਿਹੜੀ ਉਹ ਸਾਨੂੰ ਦਿਖਾਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਸਨ ਜਿਹਨੂੰ ਸਾਹਮਣੇ ਰੱਖਦਿਆਂ ਹੋਇਆਂ ਫਿਰ ਮੁਤਫਿਕਾ ਤੌਰ 'ਤੇ ਇਹ ਫੈਸਲਾ ਹੋਇਆ ਕਿ ਨੈਣ ਸੁੱਖ ਹੋਰਾਂ ਦੀ ਕਿਤਾਬ ਜਿਹੜੀ ਹੈ ਉਹ ਜਿਹੜੀ ਕਿਤਾਬ ਹੋਏਗੀ। जी जाहिर है कि इन्होंने जेडे पहले थोड़ी देर पहले फेमिनिज्म की गल हो रही सी कि हीर वारिस शाह दे विच खवातीन फेमिनिज्म लभण की कोशिश कर रही सी। अच्छा इन्हां दे जेडे किरदार खास तौर पे जेडी कहानी तो बार-बार रेफरेंस आ रहे प्लास्टिक का उन्हां दे विच एक खातून किस तरह खुदलस्ती का शिकार है, और तुसी कहानी जरूर पढ़ लेना। इस तो इलावा इन्हां दा एक किरदार रसूला वाठड़ का किरदार है। मेरे ख्याल उससे अगर गल करिए तो ज्यादा बेहतर होएगा। रसूला वाठड़ बड़ी लिबरल किस्म की खातून है ते छोटे वेले छोटी उम्र ही वक्त पैदा मां बन जाती ते फिर उन्हें तंदूर से बाना पैदा और सारी उम्र तंदूर वादी, फिर शादी हो जाती, फिर उसका बेटा पैदा होता है। बेटा जरा वो मदरसे च पढ़ता तो मौलवी हो जाता, मौलवी होके ना तो वो माज नहीं पूरा कलमा भी नहीं होता, ला इलाहा इल्लल्लाह बस इतना अगे कुछ। तो वो मौलवी साहब जो है बड़े परेशान नहीं कि मेरी मां की सीधा कलमा नहीं पढ़ सकती, तो अगले जमाने के फिर इन्हें दो जख्म जाना, लिहाजा वो कोशिश करके उसको हज कराने ले जाता। कहानी जो शुरू होती है हज का मंजर है, तो रसूला माछड़ जी है उन्होंने उस मक्के मदीने में जाके अपने पेड़ की याद आ गई। उसका शायद मक्का मदीना वही पिंड है जिथे वड्डी हुई, जिथे उसने उम्र गुजारी है, जिथे दे लोगों ने उस खिदमत की है। वो थोड़ा थोड़ा हिस्सा जोड़ के उसने कोई ना एक एकड़ जमीन भी खरीद ली माछिया ते वो उस शहर के चौधरी को जाहिर एक बड़ी गल है कि किस तरह वो जमीन खरीद लेना, वो जी है किस तरह रिएक्ट करती है। वो बड़ा दिलचस्प किरदार में लगा कि पूरे साडे मुआशरे दी रसूला माछे को कासी कर रही है। फिर इसी तरह एक कहानी दे जिदे विच चवानी दा जिक्र है कि नानी चवानी लगदी है कि वो चवानी आपस में खेड दे विच वो जड़ी दोस्तां ने एक दूजे दी बिलाड़ियां बल्कि कहना चाहिए, वो चवानी जड़ी लड़दे खेडदे खुददे थल्ले आ उस उत्ते लत रख ली, तो चवानी बेचारी सौदा लेन आ रही सी, पिछा जाके जब चौधरी दे घर गई तो उन्हें मार पै गई। ते वो जदों उन्हें वापस करने जाए तो उन्हें देखा कि भाई वो ते मार पै गई, वो दसे बगैर ही वापस आ गई। फिर उस चवानी किथे रखती है, किथे संदूक विच रखती है, सारी उम्र वो चवानी जेड़ी है वो सामने गुजर जाती ते वो बड़ा दिलचस्प इस कहानी का किरदार है। नानी चवानी दी रसूला वाठड़ की है और इस तरह दे खातून जड़ियां औरतां दे किरदार बड़े दिलचस्प और लिबरल और मीठी और कम करने वाले और साडे उस समाज जिहड़ा लिबरल समाज सी वो उसको रिप्रेजेंट करदे ते तुसी इन्हां किरदारां बारे की कहना चाहोगे ते इसते सानू दसो। देखो जरा ना कुछ गल्लां विच सेंसिटिव भी आ जांदियां ने कि साडा जिहड़ा बंदा सी मौत कोल नहीं सी डरदा साडा, ते बहुत सारे जिहड़े साडे खौफ ने मौत दे ने ते जो मौत नेड़े आंदी है ते असीं बड़ी तौबा और इस तरह करते हैं, पर साडे बंदे जिहड़े सन ज़्यादा जो मैं अपने बचपन में देखे या जो मैं सुने बहुत सारा वो नहीं सन डरते मौत को। देखो जो किसी का हक ही नहीं खाना, डरना क्यों जी, डरना मल मारी का इत्थे रिवाज ही नहीं सी। मल मारी ते मतलब कोई है नहीं, मतलब पैसा रखने का तो रिवाज ही नहीं सी घरां दे विच ना कि किसी ने काम किया ਉਹਦੇ बदले किसी को दूसरे ने किसी काम कर दिता। ते इस तरह का साडा समाज रहा ते सूफियां और फकीरां नूं असीं मनण वाले लोग सन। हर घर विच कोई फकीर हुंदा सी, किसी दी मां फकीर सी, किसी दा प्यो, किसी दा चाचा, किसी दी मासी, किसी दी नानी, किसी दा दादा, कोई ना कोई फकीर जरूर हुंदा सी। तो हर वेले तुहाडे अंदर फकीरी पांदा रहिंदा सी ते फिर असीं उस फकीरी दे तहत ही जिंदगी गुजारदे सन। ते दूसरा
ਅਸੀਂ ਉਹਨਾਂ ਜਿਹੜਾ ਇਸਲਾਮ ਕਬੂਲ ਕੀਤਾ ਉਹ ਬੇਸਿਕਲੀ ਅਸੀਂ ਉਹ ਫਕੀਰੀ ਵਾਲਾ ਇਸਲਾਮ ਕਬੂਲ ਕੀਤਾ। ਅਸੀਂ ਉਹ ਸਾਊਦੀ ਅਰਬ ਵਾਲਾ ਜਾਂ ਅੱਜ ਜਿਸ ਤਰ੍ਹਾਂ ਟਰਕੀ ਦਾ ਤਸੱਵੁਫ ਇਸ ਤਰ੍ਹਾਂ ਦਾ ਨਹੀਂ ਸਾਡਾ। ਸਾਡੀ ਧਰਤੀ ਦੇ ਹਾਂ, ਸਾਡਾ ਧਰਤੀ ਦੇ ਵਿੱਚੋਂ ਔਰ ਜਿਹੜੀ ਸੁਬਹ ਆਮਰ ਦੀ ਗੱਲ ਕਰ ਰਹੇ ਸਨ ਕਿ ਬੇਸਿਕਲੀ ਜਿਹੜੀ ਸਾਡੀ ਸੂਫੀ ਰੀਤ ਕੀ ਹੈ ਨਾ, ਇਹ ਸਾਡੀ ਉਸ ਜੋਗੀ ਰੀਤ ਦਾ ਹਿੱਸਾ ਹੈ ਜੀ, ਜਿਹੜਾ ਜਿਹੜੀ ਪਹਿਲੇ ਹਾਂ। ਮੌਜੂਦ ਸੀ। ਔਰ ਤੇ ਤੁਸੀਂ ਦੇਖੋ ਅਗਰ ਅੱਜ ਕਿਸੇ ਨੇ ਇਹ ਕਹਿਣਾ ਹੋਵੇ ਕਿ ਪੰਜਾਬ ਦਾ ਮਹਿਬੂਬ ਕੌਣ ਹੈ ਤੇ ਪੰਜਾਬ ਦਾ ਮਹਿਬੂਬ ਜੋਗੀ ਹੈ। ਤੁਸੀਂ ਰੱਬ ਨੂੰ ਵੀ ਜੋਗੀ ਕਹਿ ਕੇ ਮੰਨਦੇ ਹੋ, ਜੋਗੀ ਜਿਹੜਾ ਬਣਾਇਆ। ਫਿਰ ਤੁਸੀਂ ਤੁਹਾਡੇ ਜਿਹੜੇ ਕਹਾਣੀਆਂ ਦੇ ਕਿਰਦਾਰ ਨੇ, ਤੁਹਾਡਾ ਰਾਂਝਾ, ਤੁਹਾਡਾ ਪੂਰਨ ਜੋਗੀ, ਮਤਲਬ ਜੋਗੀ ਤੁਹਾਡੀਆਂ ਕਹਾਣੀਆਂ ਦੇ ਹੀਰੋ ਬਣੇ। ਤੇ ਹੁਣ ਉਹ ਜਿਹੜੇ ਜੋਗੀ ਨੇ ਜਿਹੜੇ ਮੱਲ ਮਾਰੀ ਦੇ ਖਿਲਾਫ ਨੇ, ਜਿਹੜੇ ਮਿੱਤਰਤਾ ਪ੍ਰੇਮ ਦੀ ਗੱਲ ਕਰਦੇ ਨੇ, ਇਸ਼ਕ ਦੀ ਗੱਲ ਕਰਦੇ ਨੇ, ਤੇ ਉਹ ਜਿਹੜੇ ਲੋਕ ਸਾਰੀ ਜ਼ਿੰਦਗੀ ਪ੍ਰੇਮ ਦੀ ਜ਼ਿੰਦਗੀ ਗੁਜ਼ਾਰਦੇ ਰਹੇ, ਉਹਨਾਂ ਨੇ ਮੌਤ ਕੋਲੋਂ ਕਿਉਂ ਡਰਨਾ ਹੈ? ਦੇਖੋ ਜਿਹੜਾ ਡਰ ਤੇ ਪਛਤਾਵੇ ਜਿਹੜੇ ਹੁੰਦੇ ਨੇ ਮੌਤ ਦੇ ਨੇੜੇ ਜਾ ਕੇ, ਇਹ ਹੀ ਪਛਤਾਵੇ ਹੁੰਦੇ ਨੇ ਨਾ ਜਿਹੜੇ ਤੁਸੀਂ ਦੁਨੀਆ ਦੇ ਨਾਲ ਜ਼ਿਆਦਤੀਆਂ ਦੂਜਿਆਂ ਦੇ ਹੱਕ ਖੋਹਦੇ ਹੋ। ਜੀ, ਤੁਸੀਂ ਹੱਕ ਖੋਏ ਹੁੰਦੇ ਨੇ, ਫਿਰ ਮਾਫੀਆਂ ਪੇ ਮੰਗਦੇ ਹੋ ਕਿ ਯਾਰ ਮੈਨੂੰ ਮਾਫ ਕਰ ਦੇ। ਬਈ ਜਦੋਂ ਸ਼ੁਰੂ ਤੋਂ ਕਿਸੇ ਦਾ ਹਿੱਸਾ ਹੀ ਨਾ ਖਾਓ, ਕਿਸੇ ਦਾ ਹੱਕ ਹੀ ਨਾ ਖਾਓ, ਸਬਰ ਸ਼ੁਕਰ ਨਾਲ ਜ਼ਿੰਦਗੀ ਗੁਜ਼ਾਰੋ। ਖੋਹ ਮੋਹ ਤੇ ਸਾਡੇ ਵਿੱਚ ਹੈ ਹੀ ਨਹੀਂ ਸੀ। ਸਾਡੇ ਫਕੀਰਾਂ ਨੇ ਸਾਨੂੰ ਇਹਦੇ ਵੀ ਰੋਕਿਆ ਕਿ ਖੋਹ ਮੋਹ ਨਹੀਂ ਤੁਹਾਡੇ ਚੋਂ, ਕਿਸੇ ਦਾ ਹੱਕ ਨਹੀਂ ਖਾਣਾ। ਇਸ ਵਾਸਤੇ ਫਿਰ ਉਸ ਸਾਰੀ ਫਕੀਰੀ ਨੇ ਸਾਡੇ ਬੰਦੇ ਨੂੰ, ਜਿਹਦੇ ਚ ਰਸੂਲਾ ਮਾਛਣ ਦੀ ਤੁਸੀਂ ਗੱਲ ਕਰ ਰਹੇ ਹੋ, ਕਿ ਉੱਥੇ ਜਾ ਕੇ ਉਹ ਜਿਸ ਤਰ੍ਹਾਂ ਵੇਖ ਰਹੀ ਹੈ ਖਾਨਾ ਕਾਬਾ, ਹੁਣ ਉੱਥੇ ਤੇ ਉਹ ਇਬਾਦਤਾਂ ਕਰਨੀਆਂ ਸਨ, ਇਬਾਦਤਾਂ ਕਰਕੇ ਤੇ ਆਪਣੇ ਆਪ ਵਾਸਤੇ ਜੰਨਤ ਲੈਣੀ ਸੀ ਮਰਨ ਤੋਂ ਬਾਅਦ। ਔਰ ਉਹ ਸਾਰੀ ਜ਼ਿੰਦਗੀ ਤਨੂਰਾਂ ਦੇ ਅੱਗੇ, ਭੱਠੀਆਂ ਦੇ ਅੱਗੇ, ਅੱਗਾਂ ਦੇ ਅੱਗੇ ਬੈਠੀ ਨੇ, ਉਸ ਪਿੰਡ ਨੂੰ ਯਾਦ ਕਰ ਰਹੀ। ਉਸ ਨੂੰ ਜੰਨਤ ਦਾ ਨਹੀਂ ਮਰਨ ਤੋਂ ਬਾਅਦ, ਉਹਨੂੰ ਆਪਣੇ ਪਿੰਡ ਦੇ ਚ ਅੱਗਾਂ ਸੇਕਦੀ ਰਹੀ, ਅੱਗਾਂ ਦੇ ਅੱਗੇ ਬੈਠ ਕੇ ਲੂਸਦੀ ਰਹੀ। ਉਹਨੂੰ ਯਾਦ ਆ ਰਿਹਾ ਆਪਣਾ ਪਿੰਡ, ਕਿਉਂਕਿ ਉਹਦਾ ਉਹੀ ਖਾਨਾ ਕਾਬਾ ਹੈ ਉਹਦਾ ਜਿਹੜਾ। ਔਰ ਬਹੁਤ ਜ਼ਿਆਦਾ ਸੈਂਸਿਟਿਵ ਨਹੀਂ ਹੋ ਜਾਣਾ ਚਾਹੀਦਾ ਬਹੁਤ ਸਾਰੀਆਂ ਕਰਮਾਂ ਤੋਂ ਕਿ ਅਸੀਂ ਆਪਣੇ ਇਸ ਧਰਤੀ ਤੇ ਰਹਿੰਦੇ ਹੋਏ ਆਪਣੀ ਉਸ ਪੀੜੀ ਦੇ ਨਾਲ ਜੁੜੇ ਇਸਲਾਮ ਨੂੰ, ਰੱਬ ਨੂੰ ਅਸੀਂ ਜਿਵੇਂ ਮੰਨਦੇ ਹਾਂ, ਉਹਦੇ 'ਚ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਕਿ ਸਾਨੂੰ ਸਾਊਦੀ ਅਰਬ ਤੋਂ ਫਤਵਾ ਆ ਜਾਏ ਤੇ ਅਸੀਂ ਸਾਰੇ ਡਰ ਜਾਈਏ। ਇੰਝ ਨਹੀਂ ਹੋਣਾ ਚਾਹੀਦਾ। ਸਾਡਾ ਇੱਕ ਆਪਣਾ ਜੀਣ ਦਾ ਢੰਗ ਸੀ, ਇੱਕ ਤਰੀਕਾ ਸੀ। ਅਸੀਂ ਫਕੀਰੀ ਦੇ ਵਿੱਚ, ਫਕੀਰੀ ਸਾਡਾ ਨਜ਼ਰੀਆ ਸੀ ਬੇਸਿਕਲੀ। ਪੰਜਾਬ ਦਾ ਅਗਰ ਅਸੀਂ ਕਹੀਏ ਕਿ ਸਾਡਾ ਨਜ਼ਰੀਆ ਕੀ ਸੀ, ਸਾਡੀ ਸੋਚ ਕੀ ਸੀ, ਸਾਡਾ ਉਹ ਜੋਗ ਸੀ, ਸਾਡਾ ਉਹ ਫਕੀਰੀ ਸੀ। ਹੁਣ ਜਿਹੜੀਆਂ ਅੱਜ ਕੱਲ੍ਹ ਤਸੱਵੁਫ ਦੀਆਂ ਟਰਮਾਂ, ਤਸੱਵੁਫ ਨੂੰ ਜਿਵੇਂ ਸਮਝਾਇਆ ਜਾ ਰਿਹਾ, ਬੇਸਿਕਲੀ ਹੁਣ ਸਾਡੇ ਲਾਹੌਰ ਸ਼ਹਿਰ ਦੇ ਵਿੱਚ GC ਯੂਨੀਵਰਸਿਟੀ ਦੇ ਵਿੱਚ ਕੋਈ ਤਸੱਵੁਫ ਦਾ ਇੱਕ ਇੰਸਟੀਚਿਊਟ ਸ਼ਾਇਦ ਜਾਂ ਕੋਈ ਅਦਾਰਾ ਬਣ ਰਿਹਾ। ਉਹ ਇੱਕ ਐਸੇ ਬਜ਼ੁਰਗ ਤੇ ਰੱਖਿਆ ਗਿਆ, ਹੁਣ ਹਰ ਕੋਈ ਪੁੱਛਦਾ ਉਹ ਕੌਣ ਹੈ ਬਜ਼ੁਰਗ, ਉਹ ਪਤਾ ਨਹੀਂ ਕਿਹੜੇ ਮੁਲਕ ਦਾ ਬਜ਼ੁਰਗ ਹੈ, ਉਹਦੇ ਨਾਮ ਤੇ ਉਹ ਬਾਬਾ ਫਰੀਦ ਦੇ ਨਾਮ ਤੇ ਕਿਉਂ ਨਹੀਂ ਹੋ ਸਕਦਾ, ਉਹ ਬਾਬਾ ਨਾਨਕ ਤੇ ਕਿਉਂ ਨਹੀਂ ਹੋ ਸਕਦਾ, ਉਹ ਬੁੱਲੇ ਸ਼ਾਹ ਤੇ ਕਿਉਂ ਨਹੀਂ ਹੋ ਸਕਦਾ? ਕਿਉਂਕਿ ਅਸੀਂ ਇਹਨਾਂ ਦੇ ਅਸੀਂ ਤੇ ਇਹ ਸਾਡੇ ਧਰਤੀ ਦੇ ਨਾਲ ਜੁੜੇ ਆ। ਜਿਹੜਾ ਸਾਡਾ ਸੂਫੀ ਰੀਤ ਸੀ, ਜਿਹੜੀ ਸਾਡੀ ਫਕੀਰੀ ਦੀ ਰੀਤ ਸੀ, ਔਰ ਸਭ ਤੋਂ ਕਰੀਬ ਧਰਤੀ ਦੇ ਜਿਹੜੇ ਲੋਕ ਸਨ ਉਹ ਇਹ ਖਾਨਾ ਬਦੋਸ਼ ਸਨ, ਪੱਖੀਬਾਜ਼ ਸਨ। ਕਦੀ ਉਹਨਾਂ ਦੇ ਨੇੜੇ ਹੋ ਕੇ ਖੈਰ ਉਹਨੇ ਮਰਦੇ ਜਾ ਰਹੇ ਨੇ, ਮੁੱਕਦੇ ਜਾ ਰਹੇ, ਕੋਈ ਲਾਲਚ ਨਹੀਂ। ਇੱਕ ਬਾਜ਼ੀਗਰਾਂ ਦਾ ਟੱਬਰ ਸੀ, ਉਹ ਰਾਤ ਨੂੰ ਨਾ ਉਹਨਾਂ ਦਾ ਬਜ਼ੁਰਗ ਕਹਾਣੀਆਂ ਸੁਣਾਉਂਦਾ ਸੀ, ਤੇ ਉਹ ਬੜੇ ਧਿਆਨ ਨਾਲ ਮੈਂ ਖੁਦ ਲੁਕ ਕੇ ਉਹਨਾਂ ਦੀਆਂ ਸੁਣੀਆਂ ਕਹਾਣੀਆਂ। ਤੇ ਹੁਣ ਉਹ ਬੱਚਾ ਆਪਣੇ ਜਿਹੜਾ ਬੱਚਿਆਂ ਨੂੰ ਕਹਾਣੀ ਸੁਣਾ ਰਿਹਾ, ਉਹ ਬਿਲਕੁਲ ਇੰਝ ਨੇ ਕਿ ਜਿਵੇਂ ਸਾਰੀ ਧਰਤੀ ਮੇਰੀ ਹੈ ਤੇ ਸਾਡਾ ਬਜ਼ੁਰਗ ਜਿਹੜਾ ਵਾ ਪਰ ਲਾ ਕੇ ਉੱਠਦਾ ਸੀ। ਮਤਲਬ ਜਿਵੇਂ ਉਹ ਸਾਬਤ ਕਰਨਾ ਚਾਹ ਰਿਹਾ ਕਿ ਸਾਰੀ ਧਰਤੀ, ਹਾਲਾਂਕਿ ਉੱਥੇ ਰਹਿਣ ਵਾਸਤੇ ਇੱਕ ਮਰਲਾ ਥਾਂ ਨਹੀਂ ਹੋਣਾ, ਪਰ ਉਹ ਕਹਿ ਰਿਹਾ ਧਰਤੀ ਮੇਰੀ ਹੈ। ਤੇ ਉਹ ਜਿਹੜੇ ਲੋਕ ਨੇ, ਔਰ ਜਿਹੜੇ ਉਹ ਫਕੀਰੀ ਦੇ ਨਾਲ ਜੁੜੇ ਲੋਕ ਸਨ, ਤੇ ਇਹਨੂੰ ਇੱਕ ਨਜ਼ਰੀਆ ਕਹਿ ਲਓ ਜਾਂ ਜੋ ਵੀ ਕਹਿ ਲਓ, ਕਿ ਮੈਂ ਕੋਸ਼ਿਸ਼ ਵੀ ਕੀਤੀ ਕਿ ਇਹਨਾਂ ਲੋਕਾਂ ਦੀਆਂ ਮੈਂ ਕਹਾਣੀਆਂ ਲਿਖਾਂ। ਉਹ ਕਿਵੇਂ ਜਿਉਂਦੇ ਰਹੇ, ਕਿਵੇਂ ਜ਼ਿੰਦਗੀ ਗੁਜ਼ਾਰਦੇ ਰਹੇ, ਖੋਹ ਮੋਹ ਤੋਂ ਬਗੈਰ, ਕੋਈ ਕਿਸੇ ਦਾ ਹੱਕ ਨਹੀਂ ਖਾਧਾ, ਆਪਣੇ ਨਾ ਕੁਝ ਹੋਣ ਦਾ ਗਿਲਾ ਵੀ ਨਹੀਂ ਕਰੀ।
कुदरत का हिस्सा बन जाओ। राती नींदर भी चंगी आएगी, नींदर की गोली भी नहीं खानी पैनी, थोड़ा शुगर भी ठीक हो जाए, ब्लड प्रेशर भी ठीक हो जाए। ये सारियां फिक्र ही सारियां खो मोज ने। जी जी खूब लोग ਤੁਸੀਂ ਇੱਕ ਗੱਲ ਕੀਤੀ ਨਾ ਕਿ ਮੌਤ ਦਾ ਡਰ ਕਿ ਉਹ ਅੱਛਾ ਇਸ ਤੇ ਮੈਨੂੰ ਨਾ ਇੱਕ ਨਾਵਲ ਯਾਦ ਆ ਰਿਹਾ ਇਹ ਪੁਰਤਗੀਜ਼ ਰਾਈਟਰ ਹੈ ਹੋਜ਼ੇ ਸਾਰਾਮਾਗੋ ਦਾ ਨਾਵਲ ਹੈ ਡੈਥ ਵਿਦ ਇੰਟਰਪਸ਼ਨ ਉਸ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ ਕਿ ਕੁਝ ਅਰਸੇ ਲਈ ਉਸ ਖਾਸ ਦਿਨ ਵਿੱਚ ਮੌਤ ਮੁਅੱਤਲ ਹੋ ਯਾਨੀ ਮੌਤ ਦਾ ਤਸੱਵੁਰ ਲੋਕ ਨਹੀਂ ਬਣ ਰਿਹਾ ਤੇ ਸਭ ਤੋਂ ਜ਼ਿਆਦਾ ਉਸ समाज के जिथे मौत नहीं आ रही सब तो ज्यादा नुकसान जड़ा है वो मजहबी तबके का हो क्योंकि मौत का खौफ जड़ा जो नहीं रहता कि असं मरना ही नहीं तो मजहब का जड़ा सारा अमल है वो आखरत के उत्ते जुड़े हुए ते आखरत का तसव्वुर ही खत्म हो गया तो सब तो ज्यादा नुकसान उन्होंने हुआ फिर उस नावल के सब तो जड़ा ज्यादा नुकसान मजहबी तबके तो बाद होता वो होता बीमा कंपनियां कि वो बेचारियां जिहड़ा बीमे करते फिरदे हैं असीं वो उस मौत के मुअत्तल होने दे नाल उनकी परेशानी जिहड़ी है वो ज्यादा बढ़ जाती है तुसीं गल कीती जदों मौत का डर ही नहीं तुसीं कह रहे कि जिहड़े पुराना साडा समाज सी उस विच मौत का डर नहीं सी ते लिहाजा वो तबका जिहड़ा एक्सप्लॉइट करता है डरा के जिस तरह तुसीं इस जोगी साहब तरा तीसरा जिहड़ा अवसर है इस किताब का कि जोगी जिहड़ा है ना उस तो मां अपने बच्चे को डरा दिया नहीं सन कि ਉਹਦੇ ਕੋਲ ਚੁੱਕੇ ਸੱਪ ਜਿਹਾ ਹੁੰਦਾ ਸੀ ਵੱਡਾ ਸਾਰਾ ਉਹ ਸੱਪ ਜਦੋਂ ਨਿਕਲਦਾ ਸੀ ਬੱਚੇ ਡਰਦੇ ਸੀ ਤੇ ਬੱਚੇ ਜਦੋਂ ਸ਼ਰਾਰਤਾਂ ਕਰਦੇ ਨੇ ਨਾ ਤੇ ਫਿਰ ਮਾਵਾਂ ਨੇ ਕੋਈ ਨਾ ਕੋਈ ਕਰੈਕਟਰ ਘੜਿਆ ਹੁੰਦਾ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਫਿਰ ਮਾਵਾਂ ਉਸ ਵੇਲੇ ਜਿਸ ਗਲੀ ਦੇ ਜੋਗੀ ਸਾਹਿਬ ਨੇ ਚੁੱਪ ਕਰ जोगी आ रहे तो बच्चा चुप कर जाता उसके कोल सब सी और खौफ पैदा करके उसनु डराउण की कोशिश करती है मां तो फिर वो ही करदा जेड़ा मां चाह रही है इसी तरह बड़ी ताकत जेड़ी है वो अपनी ऑथेंटिसिटी को कायम रखने वास्ते भी कोई ना कोई खौफ आवाम में पैदा करती है और उस खौफ के राही आवाम को कंट्रोल करने की कोशिश करती है उस छोटे तबके को जिस तरह चाहे वो ले गए यानी असि भेड़ बकरियां बन जाना कि उन्हें साडा चरवाया ते फिर जिसे मर्जी सज्जन को ले जाओ क्योंकि चरवाहा भी डरा के और डराने के दो ही तरीके हो सकते हैं एक तुहाडा अखलाकी निजाम बस चरवाहे ने खास तरह से भेड़ा ले जाना हो ना तो खास तरह की आवाज करता छह छह या इस तरह करिए तो वो उससे लगे होते हैं तो उसे साइड पे तोड़ पाओगे जे इस तरीके दे नाल वो अजड़ काबू ना है तो फिर उहदे कोल एक सोटा होता मजहब जेड़ा सानू या इस तरह का अखलाकी निजाम भी साडे मुआशरे दे विच मौजूद है कि जेड़ा रिप्लेस कर रहा उस छह छह या उस खास साउंड को जिहदे जरिए उस अजड़ को कंट्रोल किया जाए उस अखलाकी निजाम दे रही अगर वो अजड़ काबू नहीं आता तो फिर वो दूसरा तरीका इस्तेमाल करता और वो है सोटा जिस को रिप्लेस कर रहे हैं साडे समाज दे विच कानून या लॉज या जिन्हों असीं ताज़ीरात कह रहे हैं और जो तुसी अमल ना करो तो फिर वो इदारे एक्शन चाह रहे हैं जेड़े उस कानून के उत्ते अमल दरामद करवाना चाहते हैं इस तरह के बहुत सारे खौफ इस कहानियां के अंदर भी मौजूद है जिन्होंने खत्म कर दो तो मुआशरा बड़ा पुरअमन पुरसकून तहम्मुल मिजाज और बुरबार हो जाएगा जे उन्होंने उस उत्ते लागू कर दो तो फिर वो उसी तरह जिस तरह आजकल असीं मुआशरा देख रहे हैं और उहदे विच साडे अंदर फजूल किस्म की लड़ाइयां ने और कोई लिसानी बुनियाद पे लड़ रहे हैं कोई मजहबी बुनियाद पे लड़ रहे हैं कोई जोग्राफियाई बुनियाद पे लड़ रहे हैं कोई किसी और बुनियाद पे लड़ रहे हैं और लड़ा के एक जरा ऊपर तबका है वो साढ़े हुकूमत करी जाए पर इस किताब दे विच इस तरह दी कई कहानियां सबक आमोज कहानियां कि जिन तुसी बहुत बड़े मायूस तरीके नाल बारीक विधि नाल पढ़ो ते सारे सबक इन कहानियों के अंदर मौजूद हैं और मैं समझना कि बहुत शानदार कहानियां और इन कहानियां दिराए ने जिस तरह अपना पैगाम लोगों तक पहुंचाने की कोशिश की है ये उससे काबिल-ए-दाद ये अगर टाइम है ਅਸੀਂ ਲੇਟ ਹੋ ਗਏ तो मेरा ख्याल है कि फिर ऐसे मुबारकबाद थे ਅਸੀਂ अपने सेशन का इख्तिताम करते हैं
मैं सुखों का बहुत शुक्रिया, ਤੁਹਾਡਾ भी बहुत शुक्रिया कि मेरे ने सुनी और इन्होंने कहानियां लिखने की बात की और डाहा अवार्ड आएगा भी बहुत शुक्रिया कि उन्होंने इस खूबसूरत किताब चुनी और उससे अवार्ड का ऐलान किया। लायलपुर दी अवाम वाली मुबारकबाद ते मेरा ख्याल है मुबारकबाद ताड़ियां दे रही जोरदार तालियां। बहुत शुक्रिया डॉक्टर रामदेव रशीद मलिक साहब ਤੁਹਾਡਾ ਵੀ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਸੈਸ਼ਨ ਨੂੰ ਚਲਾਇਆ। ਸਲਾਮਤ ਰਹੋ, ਵਸਦੇ ਰਹੋ ਤੇ ਇੰਤਜ਼ਾਮੀਆਂ ਅੱਗੇ ਗੁਜ਼ਾਰਿਸ਼ ਹੈ ਕਿ ਜਿਹੜੇ ਸਾਡੇ ਪਰੋਣੇ ਨੇ ਉਹਨਾਂ ਦੇ ਕੁਝ ਤੋਹਫਾ ਹੈ ਤੇ ਉਹਨਾਂ ਦੇ ਹਵਾਲੇ ਅਗਰ ਦੋਸਤ ਮੌਜੂਦ ਨੇ ਇੰਤਜ਼ਾਮੀਆਂ ਦੇ ਤੇ ਪਰੋਣਿਆਂ ਦੇ ਨਾਲ ਜਿਹੜੇ ਤੋਹਫੇ ਜਾਣੇ ਨੇ ਉਹ ਦੇ ਦਿੱਤੇ ਜਾਣ ਉਹਨਾਂ ਨੂੰ। एक ग्रुप फोटो सामने देखिए। हाँ जी जी दोस्तों बहुत शुक्रिया। ਅਸੀਂ ਹੁਣ ਆਪਣਾ ਜਿਹੜਾ ਅਗਲਾ ਸੈਸ਼ਨ ਹੈ ਉਹਦੇ ਵੱਲ ਵਧਨੇ ਆ। ਅਗਲਾ ਸੈਸ਼ਨ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਸਿਆਸੀ ਤੇ ਸਮਾਜੀ ਬਣਤਰ ਵਿੱਚ ਜ਼ੁਬਾਨਾਂ ਦੀ ਛਲ ਬਾਰੇ ਪੜਚੋਲ ਤੇ ਇਸ ਹਵਾਲੇ ਦੇ ਨਾਲ ਇਹਦਾ ਇਹ ਮੌਜੂ ਹੈ ਤੇ ਅਸੀਂ ਅਗਲਾ ਜਿਹੜਾ ਆਪਣਾ ਸੈਸ਼ਨ ਹੈ ਉਹਨੂੰ ਸ਼ੁਰੂ ਕਰਨੇ ਤੇ ਅਗਲਾ ਜਿਹੜਾ ਸਾਡਾ ਸੈਸ਼ਨ ਹੈ ਔਰ ਮੇਜਰ ਇਸਾਕ ਮੁਹੰਮਦ ਦੀ ਵੇਲ ਨੇ। ਮੇਜਰ ਸਾਹਿਬ ਅਪ੍ਰੈਲ 1920 ਨੂੰ ਜ਼ਿਲ੍ਹਾ ਜਲੰਧਰ ਵਿੱਚ ਪੈਦਾ ਹੋਏ। ਪੰਜਾਬੀ ਵਿੱਚ ਉਹਨਾਂ ਨਾਟਕ ਵੀ ਲਿਖੇ, ਕੁਕਨਸ, ਮੁਸੱਲੀ, ਇਸ ਤੋਂ ਇਲਾਵਾ ਵਕੀਲ ਵੀ ਸਨ, ਸਹਾਫੀ ਸਨ, ਖੋਜੀ ਸਨ ਔਰ ਉਰਦੂ ਦੇ ਵਿੱਚ ਵੀ ਉਹਨਾਂ ਦਾ ਇੱਕ ਨਾਟਕ ਹੈ ਜਿਹੜਾ ਖਾਨਾ ਆਬਾਦੀ ਦੇ ਨਾਮ ਤੋਂ ਸੀ ਔਰ ਪ੍ਰੋਫੈਸਰ ਸ਼ਾਰਬ ਸਾਹਿਬ ਨੇ ਉਹਦਾ ਤਰਜਮਾ ਜਿਹੜਾ ਖਾਨਾ ਆਬਾਦੀ ਦੇ ਨਾਮ ਤੋਂ ਪੰਜਾਬੀ ਵਿੱਚ ਕੀਤਾ। ਔਰ ਜਿਹੜਾ ਮਸ਼ਹੂਰ ਕੇਸ ਰਾਵਲਪਿੰਡੀ ਸਾਜ਼ਿਸ਼ ਕੇਸ ਜਿਹਦੇ ਵਿੱਚ ਫੈਜ਼ ਅਹਿਮਦ ਸਾਹਿਬ ਵੀ ਉਹਨਾਂ ਦੇ ਨਾਲ ਜੇਲ੍ਹ ਵੀ ਕੱਟੀ, ਕਮਿਊਨਿਸਟ ਜਿਹੜੀ ਪਾਰਟੀ ਹੈ ਮਜ਼ਦੂਰ ਕਮਿਊਨਿਸਟ ਪਾਰਟੀ ਉਹਦੇ ਆਗੂ ਵੀ ਰਹੇ। ਔਰ ਜਿਹੜਾ ਇਸ ਤੋਂ ਬਾਅਦ ਸੈਸ਼ਨ ਹੈ ਜ਼ਮਾਨ ਖਾਨ, ਉਹਨਾਂ ਦਾ ਉਹਨਾਂ ਬਾਰੇ ਕਹਿਣਾ ਸੀ ਮੇਜਰ ਇਸਾਕ ਸਾਹਿਬ ਬਾਰੇ ਕਿ ਉਹਨਾਂ ਦੇ ਕੋਲ ਤੇ ਫੇਲ ਦੇ ਵਿੱਚ ਤਜ਼ਾਦ ਨਹੀਂ ਸੀ ਹੈਗਾ। ਔਰ ਮੇਰੀ ਗੁਜ਼ਾਰਿਸ਼ ਹੈ ਕਿ ਇਸ ਸੈਸ਼ਨ ਦੇ ਜਿਹੜੇ ਸਾਡੇ ਦੋਸਤ ਨੇ, ਮਹਿਮਾਨ ਨੇ, ਉਹਨਾਂ ਨੂੰ ਦਾਵਤ ਦੇਣਾ। ਡਾਕਟਰ ਸੈयद ਅਜ਼ੀਮ ਸਾਹਿਬ ਜਿਹੜੇ ਕਿ ਕਾਨੂੰਨ ਦੇ ਜਿਹੜੇ ਹੈ ਨੇ ਪੜਿਆਰ ਨੇ ਔਰ ਲਮਸ ਦੇ ਵਿੱਚ ਪੜ੍ਹਾ ਰਹੇ ਨੇ, ਕਾਨੂੰਨ ਵੀ ਪੜ੍ਹਾ ਰਹੇ ਨੇ ਔਰ ਖੱਬੇ ਪੱਖ ਦੀ ਜਿਹੜੀ ਸਿਆਸਤ ਹੈ ਉਹਦੇ ਤੋਂ ਬੜਾ ਜਾਣੂ ਤੇ ਮੈਂ ਦਾਵਤ ਦੇਣਾ ਡਾਕਟਰ सैयद अजीम साहब। प्लीज ਤਾਲੀਆਂ ਦੇ ਨਾਲ ਅਗਰ ਦੋਸਤਾਂ ਨਾਲ ਇਸਤਕਬਾਲ ਕਰੋਗੇ ਤੇ ਚੰਗਾ ਲੱਗੇ। ਔਰ ਇਹਦੇ ਨਾਲ ਜਿਹੜੇ ਹੈ ਨੇ ਸਾਡੇ ਦੋਸਤ ਅਮਰ ਰਿਆਜ਼ ਟੂਟੂ ਸਾਹਿਬ, ਉਹਨਾਂ ਨੇ ਸਾਡਾ ਜਿਹੜਾ ਪਹਿਲਾ ਸੈਸ਼ਨ ਸੀ ਪੰਜਾਬ ਦੀ ਸੂਫੀ ਰੀਤ ਉਹਦੇ ਬਤੌਰ ਮੋਡਰੇਟ ਹਿੱਸਾ ਲਿਆ, ਮੋਡਰੇਟਰ ਸਨ ਤੇ ਹੁਣ ਉਹ ਸਾਡੇ ਮਹਿਮਾਨ ਨੇ ਔਰ ਮੈਂ ਚਾਹਾਂਗਾ ਕਿ ਉਹ ਵੀ ਇਸ ਗੱਲਬਾਤ ਦੇ ਵਿੱਚ ਹਿੱਸਾ ਲੈਣ ਤੇ ਔਰ ਇਸ ਸੈਸ਼ਨ ਨੂੰ ਜਿਹੜਾ ਮੋਡਰੇਟ ਕਰ ਰਹੇ ਨੇ ਇਰਫਾਨ ਚੌਧਰੀ ਸਾਹਿਬ ਔਰ ਇਹਨਾਂ ਦੀ ਹੁਣੇ ਹਾਲ ਹੀ ਵਿੱਚ PhD ਮੁਕੰਮਲ ਹੋਈ ਹੈ। NSF ਦੇ ਸਦਰ ਵੀ ਰਹਿ ਚੁੱਕੇ ਨੇ ਇਰਫਾਨ ਚੌਧਰੀ ਸਾਹਿਬ। आमिर साहब ने जरा डिफरेंट करना होता है हमेशा ही। ते माइक हुन इरफान चौधरी साहब के हवाले कि वो सैशन चलान। बहुत शुक्रिया। अच्छा ताड़ा जेड़ा सॉरी दो ते है ताड़ा नाम ओके ओके सॉरी हाँ सॉरी मैं माफी चाहता हूँ
ਕਿ ਆਮਰ ਰਿਆਜ਼ ਸਾਹਿਬ ਜਿਹੜੇ ਨੇ ਮੋਡਰੇਟ ਕਰ ਰਹੇ ਨੇ ਇਸ ਸੈਸ਼ਨ ਨੂੰ। हाँ जी, चलो ठीक है। लो जी, ये जो सैशन है ज़ाहिर है जो असी मेला सजा रहे हैं जो गलबात भी हो रही है सुबह तो वो जबान का जो सवाल है बहुत अहम है। हरे थोड़ी देर पहले एक खबर आई और किसी ने शेयर की हुई थी कि अल्लाह के फजल नाल गवर्नमेंट जी है वो पोठोहारी के नाम से एक होर जबान बनाते जा रही है पाकिस्तान के और असी ये देखने हैं कि पंजाबी के जिन्ने टोटे करने की कोशिश हो रही ने वो पिछे भी सियासत है। बहुत सारे लोगों का ख्याल है कि क्योंकि पंजाब बहुत वड्डा है तो इन्हू टोटे टोटे करना बड़ा जरूरी है। और अगर तुसी नंबर्स के उत्ते जाओ तो ये कोई हकीकत है कि पंजाबी जिहड़े ने अगर 57% पाकिस्तान के सिर्फ पंजाब है तो उस तो इलावा भी 10-12% जो पूरे पाकिस्तान के है हज़ारे के है जिन्होंने असी हिंदको कहते हैं जिन्होंने असी जो सराइकी कहते हैं जिन्होंने असी जो जटकी कहते हैं ये सारे पंजाबी जोड़े ने अगर इन्हों कराची के रहने वाले पंजाबी को काउंट करो तो पंजाबी जोड़े ने वो 70% तक बनते हैं। तो हालांकि दुनिया के अंदर बहुत सारे ऐसे सूबे है ऐसी रियासत है जिन्हों की मतलब जिस अमरीका की 6 रियासत ने पूरे अमरीका के इलैक्शन को डिसाइड कर दी। इसका मतलब यह नहीं है कि उन्होंने तोड़ दोगे तो काम ठीक होएगा। उसका मतलब है कि तुम फैडरेशन को मजबूत करो, फैडरेशन को इख्तियारात दो। तोड़न के नाल चीज़ां ठीक नहीं होंदियां, खराब ही होंदियां ने और साढ़े कोल बहुत सारे तजर्बे मौजूद ने। सो यह सारा कहने का मतलब है कि लैंग्वेज के नाल बहुत सारी पॉलिटिक्स जुड़ी हुई है। लैंग्वेज के नाल जो कुछ जुड़िया है असी अंग्रेज़ों के आने तो बाद भी देखा कि अंग्रेज़ों के आन साढ़े पंजाब से कब्जा जो उन्होंने 1849 किया लेकिन दिल्ली से कब्जा उन्होंने 1803 हो गया और उन्होंने कब्जा करने तो बाद 1835 के फारसी मुकाई और फारसी मुकान का मतलब यह है कि तुसी अपने घट्टो घट भी 700 साल इलम तो महरूम हो जाओ क्योंकि इतने 500-700 साल तो फारसी का इतने सिलसिला है और वो बहुत कामयाब रहे। और उस तो बाद इतने की जबाना के नाल जो खिलवाड़ उन्होंने किया अगर उन्होंने एक जगह पे बंगाली लाई तो उन्होंने कहा बंगाली देवनागरी स्क्रिप्ट लिखी जाएगी, बंगाली फारसी स्क्रिप्ट भी लिखी जाती। अंग्रेज़ों ने उन्होंने प्रमोट नहीं किया। अरबी जी सिंधी है वो देवनागरी स्क्रिप्ट भी लिखी जाती थी लेकिन सिंध उन्होंने कहा नहीं तुम अरबी स्क्रिप्ट नसक लिखोगे। ऐसे तरह पंजाबी उन्होंने किया कि पंजाबी ने गुरमुखी रस्म खत को ज्यादा प्रमोट किया। 1852 कब्जे तो बाद गुरमुखी के अखबार कढ़िया और ना ही पंजाबी है क्योंकि वो कहना यह चाहते सन पंजाबी मुसलमानों कि ताड़ी जबान पंजाबी नहीं हैगी, ताड़ी जबान है तो सिखा की जबान है। और असी यह देखा कि उर्दू और हिंदी को 2 स्क्रिप्ट की बुनियाद के उत्ते उन्होंने 2 अलग जबाना बना दिता जिहदे उर्दू हिंदी तजाद निकलिया। और असी यह भी देखा कि अंग्रेज़ों के ही दौर के खास तौर पर रणजीत सिंह के दौर तो शुरू हुई कैंपेन जी सिख मुस्लिम तजादात को बढ़ा रही और अंग्रेज़ों के पूरे दौर के सिख मुस्लिम तजाद बढ़ाया गया। सो यह सारा कुछ जोड़ा है जबान के नाल जुड़ी चीज़ां है। एक होर हवाला जबान का बहुत अहम है और वो है कि पहले तो जबान ज्यादातर पूरी दुनिया के अंदर जो है वो जबानी इलम के उत्ते बनी हुई, लिखन की रिवायत घट है, बोलन की रिवायत ज्यादा है, याद रखने की रिवायत ज्यादा है। पूरी पूरी किताबां लोगों को याद होंदियां सन, पूरी पूरी महाभारत याद होंदी सी, हीर वारसिया असीं हुण देखिया मजहबी किताबां याद होंदियां सन। तुहानूं पता है कि जो अपना कुरान शरीफ जिहड़ा असीं देखिया भी करदे
बेफर्ज करने की पूरी रिवायत है, ये कुछ पहले की रिवायत है, क्योंकि उसने कलामी जी है, कलामी जबानी कलामी जरा है काम इलम के नाल जुड़िया है। और फिर लिखन का सवाल शुरू हो गया जबान ਇਹ ਹੁਣ ਜ਼ਿਆਦਾਤਰ ਚੀਜ਼ਾਂ ਡਾਕੂਮੈਂਟ ਹੋਣ ਲੱਗ ਗਈਆਂ। ਉਸ ਤੋਂ ਬਾਅਦ ਡਾਕੂਮੈਂਟ ਹੋਣ ਤੋਂ ਬਾਅਦ ਜਿਹੜੀ ਤਾਰੀਖ ਹੈਗੀ ਹੈ ਉਸ ਨੂੰ ਵੀ ਤੁਹਾਨੂੰ ਸਮਝਣਾ ਪਏਗਾ ਕਿ ਜ਼ਬਾਨ ਦਾ ਰੋਲ ਕੁਝ ਹੋਰ ਹੋ ਗਿਆ। ਤੁਸੀਂ ਦੇਖੋ ਕਿ ਬਾਦਸ਼ਾਹਤ ਦੇ ਦੌਰ ਦੇ ਵਿੱਚ ਕੋਈ ਕੌਮੀ ਜ਼ਬਾਨ ਨਹੀਂ ਹੁੰਦੀ ਸੀ। ਇਹ ਜਿਹੜਾ ਕਹਿੰਦੇ ਨੇ ਨਾ ਕਿ ਫਲਾਣਾ ਬਾਦਸ਼ਾਹ ਨੇ ਕੌਣ ਸੀ ਜ਼ਬਾਨ ਲਗਾ ਦਿੱਤੀ ਹੈ ਕੌਣ ਸੀ ਨਹੀਂ ਲਗਾਈ, ਇਹ ਸਵਾਲ ਹੀ ਨਹੀਂ ਬਣਦਾ, ਕਿਉਂ ਬਾਦਸ਼ਾਹ ਨੂੰ ਕਿਸੇ ਜ਼ਬਾਨ ਦੀ ਲੋੜ ਨਹੀਂ। ਬਾਦਸ਼ਾਹ ਦੇ ਦੌਰ ਦੇ ਵਿੱਚ ਲੋਕਾਂ ਦੇ ਧੁੰਨੀ ਤੱਕ ਜਾ ਕੇ ਨਹੀਂ ਉਹਨਾਂ ਦੇ ਕੋਲੋਂ ਕੰਮ ਲੈਣਾ ਹੁੰਦਾ ਸੀ, ਉਹ ਢਿੱਲਾ ਢਾਲਾ ਨਿਜ਼ਾਮ ਹੁੰਦਾ ਸੀ। ਔਰ ਉਸ ਢਿੱਲੇ ਢਾਲੇ ਨਿਜ਼ਾਮ ਦੇ ਅੰਦਰ ਲੋਕ ਆਪਣਾ ਇਨਫਾਰਮਲ ਜਿਹਨੂੰ ਕਹਿੰਦੇ ਨੇ ਸਿਸਟਮ ਚੱਲ ਰਹੇ ਹੁੰਦੇ ਨੇ। ਲੇਕਿਨ ਜਦੋਂ ਇਹ ਮਾਡਰਨ ਨੇਸ਼ਨ ਕੌਮੀ ਜ਼ਬਾਨ, ਇਹ ਉਹਦਾ ਪ੍ਰੋਬਲਮ ਸੀ ਕਿ ਇੱਕ ਲਾਅ ਬਣਾਇਆ ਗਿਆ। ਹਲੇ ਥੋੜੀ ਦੇਰ ਪਹਿਲੇ ਮਲਕ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਕੀਤੀ ਕਿ ਲਾਅ ਬਣਾ ਕੇ ਉਹਨਾਂ ਨੇ ਕੰਟਰੋਲ ਕਰਨਾ ਸੀ ਲੋਕਾਂ ਨੂੰ। ਤਾਲੀਮ ਦੇ ਅੰਦਰ ਵੀ ਜ਼ਬਾਨ ਦਾ ਬਹੁਤ ਵੱਡਾ ਹੱਥ ਹੈ, ਲਾਅ ਦੇ ਅੰਦਰ ਵੀ ਜ਼ਬਾਨ ਦਾ ਬੜਾ ਹੱਥ ਹੈ। ਫਿਰ ਮੀਡੀਆ ਆ ਗਿਆ, ਮੀਡੀਆ ਦੇ ਅੰਦਰ ਜ਼ਬਾਨ ਦਾ ਬੜਾ ਹੱਥ ਹੈ। ਸੋ ਜ਼ਬਾਨ ਦਾ ਜਿਹੜਾ ਰੋਲ ਹੈਗਾ, ਜਿਹੜਾ ਮਾਡਰਨ ਟਾਈਮ ਦੇ ਵਿੱਚ ਹੈਗਾ, ਉਹ ਬਹੁਤ ਖੌਫਨਾਕ ਹੈ। ਔਰ ਉਹਨੂੰ ਰਿਆਸਤ ਦਾ ਆਪਣੀ ਆਵਾਮ ਨੂੰ ਕੰਟਰੋਲ ਕਰਨ ਵਾਸਤੇ ਇਸਤੇਮਾਲ ਕਰਦੀ ਹੈ। ਸੋ ਅਸੀਂ ਇਹ ਸਾਰੀ ਦੇ ਉੱਤੇ ਕੋਸ਼ਿਸ਼ ਕਰਾਂਗੇ ਕਿ ਇਹਦੇ ਤੇ ਗੱਲ ਕਰੀਏ ਇਰਫਾਨ ਚੌਧਰੀ ਸਾਹਿਬ ਨਾਲ ਵੀ ਔਰ ਅਜ਼ੀਮ ਦੇ ਨਾਲ ਵੀ। ਅਜ਼ੀਮ ਸਾਹਿਬ, ਮੇਰਾ ਸਵਾਲ ਤੁਹਾਨੂੰ ਹੈਗਾ ਸੀ ਕਿ ਕਿਉਂਕਿ ਤੁਸੀਂ ਲਾਅ ਪੜ੍ਹਦੇ ਹੋ, ਲਾਅ ਪੜ੍ਹਾਉਂਦੇ ਹੋ, ਤੇ ਇਹ ਜਿਹੜਾ ਲਾਅ ਦਾ ਹਵਾਲਾ ਹੈਗਾ, ਕਿਉਂਕਿ ਬਾਦਸ਼ਾਹਤ ਦੇ ਵਿੱਚ ਉਸ ਤਰ੍ਹਾਂ ਹਵਾਲਾ ਹੈ, ਲੇਕਿਨ लेकिन कल लिखी जिस तरह अगर लोग मकसद उस पीपल्स सवाल है काफी हद तक पंजाब जो मैं लेकिन मैं लॉ जो लिखते लिखे गए नहीं जुबान और
सारे सारी लॉ ਜਿਹਦੇ ਚ ਉਹਨਾਂ ਨੇ ਬਾਅਦ ਦੇ ਵਿੱਚ ਸਾਰੀ ਆ ਗਿਆ ਦਾ ਲਾਅ ਜਿਹੜਾ ਹੈ ਉਹਦੇ ਰਾਹ ਮੈਂ the most effective national law है सारी यूरोप से law दा आपे आरपी आनंद वगैरह आए तो किस एक और मैं तभी 100 साल की साड़ी वो है कि मैं लेबर लॉ भी पढ़ा ह्यूमन राइट्स देखो कि वो बड़े स्टैंडिंग है पूरे फिनोमेनन मैंने वो एक आज जब मैं पोस्ट वो बड़ा पंजाब कॉन्शियसनेस अच्छा यदि एक लोग रियलिटी या colonial political country को important सोनिया थी कि लेकिन हम रिक्वेस्ट करता था इन्होंने तो बहुत बड़ी एक रियलिटी जो नजर ये आती है क्योंकि मुझे देखो कि मैं आपको बड़ी कहेगा तो
लैंग्वेज जी है अगर तुसी किसी को कल्चर खोलो खोल रहे हो कि पंजाब नजर आंदा कि कॉलोनाइज मैं सारे पंजाब ਇਹਦੇ ਰਚਨਾ ਨੇ ਉਹਨਾਂ ਨੂੰ ਲੇਕਿਨ ਉਹਨਾਂ ਨੂੰ ਜਦੋਂ ਬੇਸਿਕਲੀ ਜਿਹੜੀ ਪੰਜਾਬੀ ਨੇਸ਼ਨ ਆ ਉਹ ਵੀ ਹੈ ਤੇ ਮੈਂ ਦੇਖਦਾ ਸੈਂਸ ਨੂੰ ਸਮਝਦੇ ਨੇ और मैं समझा एक कि वो बुनियादी तौर पे लिहाजा संस्कृत तो एक्सप्लाइट लेकिन महसूस होता जितना सारे बिल्कुल सेंस नहीं है बिल्कुल सेंस नहीं है देखो ठीक है लेकिन जो दो तीन चीजें ऐसी चाहिए कि जमाना लहजियां ਦੇ ਨਾਲ ਜਿੱਥੇ ਉਹਨਾਂ ਨੂੰ ਸੂਟ ਉਹਨਾਂ ਦੀ ਜਾ ਰਹੀ ਕਿਉਂਕਿ ਐਜੂਕੇਸ਼ਨ ਦਾ ਕੰਮ ਕਰਨਾ ਦਾ ਬੰਗਾਲ ਦੇ ਵਿੱਚ ਬਾਤ ਆਉਣ ਤੋਂ ਪਹਿਲੇ ਕੰਮ ਕਰਕੇ ਤੇ ਉਹਨਾਂ ਜਾਂ ਸਿੰਧੀਆ देवनाग फारसी रस्म वो खत्म हो चुकी है बनिया या जमाना शुरू ਕੀਤਾ ਹੈ ਹੁਣ ਉਹ ਇਸ ਵਾਸਤੇ ਮੇਰਾ ਕਹਿਣਾ ਇੱਥੇ ਦੀ ਸਾਰੀ ਅਸਰ ਹੋਏ ਹੈ ਤੋਂ ਬਾਅਦ ਪਾਕਿਸਤਾਨ ਬਣਾਉਣੇ ਜਦੋਂ ਬਾਅਦ ਦੀ ਆਨਲਾਈਨ ਪਈਆਂ ब्रिटिश ने कहा कि पंजाब ਅਸੀਂ ਦੁਨੀਆ ਦਾ ਜਿਹੜੀ ਪੂਰੀ ਦੁਨੀਆ ਇੱਕ ਅਜ਼ੀਮ ਪ੍ਰੋਜੈਕਟ ਸ਼ੁਰੂ ਕੀਤਾ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਸਾਰਾ ਪਹਿਲੇ ਤੋਂ ਜਾਏ ਇਸ ਤਰ੍ਹਾਂ ਦੀ ਬਦਲਣਾ ਹੈ ਸਟੇਟ ਦੇ ਤੌਰ ਜ਼ਾਰ ਨਾਲ ਨਹੀਂ ਬਾਤ ਤੁਹਾਨੂੰ और उन्होंने आपके अंदर जो है खासतौर से 1800 में कहता था सिर्फ
ਜਿਹੜੀ ਹਕੀਕਤ ਉਹਦਾ ਇਸ ਐਂਟੀ ਬ੍ਰਿਟਿਸ਼ ਹੈ ਦੇ ਖਿਲਾਫ ਬਜ਼ਾਮਤ ਕਰਨੀ कांग्रेस पार्टी अंग्रेज नहीं की फारसी हीरा पे है पटियाला यूनिवर्सिटी पटियाला प्रीतम सिंह जैसे बंदे तो बाद अपना फारसी क्योंकि उन्होंने पता है कि क्यों मतलब दबाना करना हो जाएगा conscious पंजाब कंस्ट्रक्ट होया किस तरह कंस्ट्रक्ट होया नैरेटिव साडे पंजाब के लोके साडा ते साडा रिश्ता बाहर का जिस तरह साडे लागू साडा आबादी फरमाइश बहुत पा सकते हैं पंजाब पंजाब मूवमेंट किस तरह कर सकते बहुत जरूरी है कि नैरेटिव वो नैरेटिव सानू आपके अंदर ही सरमाया कोई मैं जोड़ सकते किस तरह कर सकते बहुत अहम सबके लिए किसान की सियासत
ਮੁੱਦੇ ਜਿਹੜੀ ਕਿ ਸਾਹਮਣਾ ਦੇ ਨਾਲ ਅਸੀਂ ਕਰ ਸਕਦੇ ਹਾਂ, ਜਿਹਦੇ ਨਤੀਜੇ ਵਿੱਚ ਜਿਹੜੇ ਕੰਸਟਰਕਸ਼ਨ ਨੇ ਉਹ ਵੀ ਨਵਾਂ ਨੈਰੇਟਿਵ ਹੋਣਾ ਚਾਹੀਦਾ, ਪਾਕਿਸਤਾਨ ਦਾ ਹੋਣਾ ਚਾਹੀਦਾ ਤੇ ਉਹਦੇ ਦੀ ਤੁਸੀਂ ਗੱਲ ਕੀਤੀ। ਅਸੀਂ ਸਿਆਸਤ ਦੇ ਨਤੀਜੇ ਨੂੰ ਜਿਸ ਤਰ੍ਹਾਂ ਹੈ ਉਸੇ ਮੁਸ਼ਕਿਲ ਕਰੀ तो तहरीक ने पैदा और लैंग्वेज ਉਹਨਾਂ ਦਾ ਵੀ ਇਹ ਤੁਸੀਂ ਵੀ ਗੱਲ ਕੀਤੀ ਕਿ ਉਹਨਾਂ ਨੇ ਵੀ ਆਪਣੇ ਡਾਕੂਮੈਂਟ ਬਹੁਤ ਸਾਰੇ ਤਾਂ ਹੁਣ ਤਾਂ ਇੰਗਲਿਸ਼ ਚ ਆ ਰਹੇ ਨੇ ਜ਼ਿਆਦਾ ਤੇ ਇਹ ਸਿਆਸੀ ਉਹਨਾਂ ਨੇ ਪਹਿਲੀ ਤਾਂ पंजाबी ਜਿਹੜੇ ਸਿਆਸੀ ਉਹ ਕਿਸ ਤਰ੍ਹਾਂ ਅਸੀਂ ਲੈਂਗੁਏਜ ਉੱਥੇ ਮਸਲਾ ਵੀ ਨਹੀਂ ਓਕੇ ਦੀ ਜ਼ੁਬਾਨ ਕੱਢ ਕੇ ਮਸਲਾ ਹੁੰਦਾ ਟ੍ਰਾਂਸਫਰਾਂ ਵਾਸਤੇ ਕਿ ਜਦੋਂ ਉਹ ਕਿਸਾਨਾਂ ਦੇ ਬੱਚਿਆਂ ਨੂੰ ਜਾਂਦੇ ਨੇ ਤੇ ਉਹਨਾਂ ਨੂੰ ਤਕਰੀਰ ਕਰਨ ਚ ਮਸਲਾ ਆ ਰਿਹਾ ਹੁੰਦਾ ਕਿ ਉਹ ਉਰਦੂ ਚ ਤਕਰੀਰ ਕਰ ਰਹੇ ਹੁੰਦੇ ਤਾਂ ਕਿਸਾਨ ਨਹੀਂ ਸਮਝ ਰਹੇ ਹੁੰਦੇ ਤੇ ਉਹ ਪੰਜਾਬੀ ਚ ਉਹਨਾਂ ਕੋਲ ਤਕਰੀਰ ਹੋ ਨਹੀਂ ਰਹੀ ਹੁੰਦੀ ਉਸ ਰਵਾਨੀ ਦੇ ਨਾਲ, ਜਿਸ ਰਵਾਨੀ ਨਾਲ ਉਰਦੂ ਚ ਤਕਰੀਰ ਕਰਨ ਦੇ ਆਦੀ ਹੁੰਦੇ ਨੇ ਸੈਮੀਨਾਰਾਂ 'ਚ ਬੈਠ ਕੇ। ਤੇ ਉਹ ਅਗਰ ਅਸੀਂ ਉਸ ਵਸੇਬ ਜਾਂ ਉਸ ਸਿਆਸਤ ਜਾਵਾਂਗੇ ਤੇ ਉਸੇ ਲੈਂਗੁਏਜ ਦਾ ਵੀ ਸਾਡੇ ਲਈ ਮਸਲਾ ਨਹੀਂ ਹੈ, ਕਮਿਊਨੀਕੇਸ਼ਨ ਵੀ ਮਸਲਾ ਨਹੀਂ ਹੈ ਤੇ ਅਸੀਂ ਬੜੇ ਬਿਹਤਰ ਤਰੀਕੇ ਨਾਲ ਇਹਨਾਂ ਚੈਲੰਜ ਨਾਲ। ਦੇਖੋ ਇਹ ਗੱਲ ਠੀਕ ਹੈ ਕਿ ਜਦੋਂ ਸਿਆਸੀ ਲਹਿਰਾਂ ਚੱਲਦੀਆਂ ਨੇ, ਜਦੋਂ ਅਯੂਬ ਖਾਨ ਦੇ ਖਿਲਾਫ ਤਹਿਰੀਕ ਚੱਲੀ ਸੀ ਤੇ ਅਸੀਂ ਦੇਖਿਆ ਕਰਾਚੀ ਲਾਹੌਰ ਦੋਨਾਂ ਨੇ ਮਿਲ ਕੇ ਮਤਲਬ ਹੈ ਕਿ ਉਹਦੇ ਖਿਲਾਫ ਜਦੋਜਹਿਦ ਦੀ ਸਾਜ਼ਿਸ਼ ਕੀਤੀ ਔਰ ਉਸ ਤੋਂ ਬਾਅਦ ਵੈਸੇ ਅਗਲਿਆਂ ਨੇ ਕਰਾਚੀ ਲਾਹੌਰ ਨੂੰ ਕਦੀ ਇੱਕ ਪੇਜ ਦੇ ਉੱਤੇ ਆਣ ਨਹੀਂ ਦਿੱਤਾ। ਅੱਜ ਕਰਾਚੀ ਨੇ ਕੈਸੇ ਮਸਲੇ ਖੜੇ ਕਰਤੇ, ਫਸਲ ਖਰਾਬ ਹੋਇਆ। ਇਸੇ ਤਰ੍ਹਾਂ ਹੁਣ ਅਸੀਂ ਪੀਡੀਐਮ ਤੇ ਬਣਨ ਦੇ ਉਸ ਤਰ੍ਹਾਂ ਦੀ ਜਿਹੜੀ ਐਂਟੀ ਪੰਜਾਬ ਜਿਹੜੀ ਪ੍ਰੋਪੇਗੈਂਡਾ ਚੱਲਦਾ ਸੀ ਉਹਦੇ ਕੱਟਾ ਸੀ ਦੇਖਿਆ। ਲੇਕਿਨ ਸਵਾਲ ਹੈ ਕਿ ਇਹ ਜਿਹੜਾ ਲੈਂਗੁਏਜ ਦਾ ਸਵਾਲ ਹੈ ਉਹਦੇ ਉੱਤੇ ਹੁਣ ਅੱਜ ਉਹ ਕਹਿੰਦੇ ਨੇ, ਅੱਜ ਇਸ ਵੇਲੇ ਮੈਂ ਤੁਹਾਨੂੰ ਦੱਸਾਂ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਮਤਲਬ 2010 ਤੋਂ ਮੈਂ ਦੱਸ ਸਕਦਾ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਤੋਂ ਲੈ ਕੇ ਤੇ ਉਹ ਸਿਟੀਜ਼ਨ ਫਾਊਂਡੇਸ਼ਨ ਔਰ ਇਸ ਤਰ੍ਹਾਂ ਦੀ ਕਿੰਨੀ ਆਰਗੇਨਾਈਜੇਸ਼ਨ ਨੇ, ਪ੍ਰਾਈਵੇਟ ਸਕੂਲਾਂ ਨੇ 2010 ਤੋਂ ਕਿਤਾਬਾਂ ਛਾਪ ਰਹੇ ਨੇ ਔਰ ਉਹਨਾਂ ਦੀ ਕਿਤਾਬਾਂ 'ਚ ਪੰਜਾਬੀ ਜ਼ਬਾਨ ਦੇ 6 ਟੋਟੇ ਹੋ ਚੁੱਕੇ ਨੇ। ਉਹ ਪੋਠੋਹਾਰੀ ਨੂੰ ਅਲੱਗ ਜ਼ਬਾਨ ਕਹਿੰਦੇ ਨੇ, ਸਰਾਈਕੀ ਨੂੰ ਅਲੱਗ ਜ਼ਬਾਨ ਕਹਿੰਦੇ ਨੇ, ਪੰਜਾਬੀ ਨੂੰ ਅਲੱਗ, ਹਿੰਦੂ ਨੂੰ ਅਲੱਗ। ਮਤਲਬ ਇਹ ਹੈ ਕਿ ਉਹਦੇ ਟੋਟੇ ਕਰ ਚੁੱਕੇ ਨੇ ਔਰ ਤੁਹਾਨੂੰ ਪਤਾ ਉਹ ਪੰਡਤ ਹੈਗੇ ਨੇ। ਜਿਹੜੀ ਅੰਗਰੇਜ਼ੀ ਮੀਡੀਅਮ ਹੈਗਾ ਨਾ ਉਹ ਪੰਡਤ ਨੇ, ਉਹ ਫੈਸਲੇ ਕਰਨ ਵਾਲੇ ਹੈਗੇ ਨੇ। ਐਨਜੀਓਜ਼ ਦੇ ਅੰਦਰ ਬੇਸ਼ੁਮਾਰ ਐਸੇ ਲੋਕ ਹੈਗੇ ਨੇ ਕਿ ਜਿਹੜਾ ਪੈਦੇ ਪੱਟ ਜਿਹੜਾ ਹੈਗਾ ਉਹਨੂੰ ਮੰਨਦੇ ਨੇ। ਲੈਫਟ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਮੰਨਿਆ ਇਸ ਗੱਲ ਨੂੰ, ਲੇਕਿਨ ਡਿਬੇਟ ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਅਗਰ ਤੁਸੀਂ ਅੱਜ ਇਸ ਗੱਲ ਨੂੰ ਹੋਣ ਦਿਓਗੇ ਬਈ ਕਿਸੇ ਵੀ ਲਹਿਜੇ ਨੂੰ ਜ਼ਬਾਨ ਕਹਿਣਾ ਜਿਹੜਾ ਹੈਗਾ ਉਹਦੇ ਪੈਰਾਮੀਟਰ ਅੱਜ ਬਣਾਓਗੇ ਤੇ ਕੱਲ ਨੂੰ ਪਸ਼ਤੋ ਵੀ ਬਚ ਸਕੇਗੀ, ਕੱਲ ਨੂੰ ਸਿੰਧੀ ਵੀ ਬਚ ਸਕੇਗੀ। ਵਰਨਾ ਜਿਹੜੇ ਅੱਜ ਪੰਜਾਬੀ ਨੂੰ ਤੋੜ ਰਹੇ ਨੇ ਉਹ ਸਿਰਫ ਪੰਜਾਬੀ ਤੱਕ ਗੱਲ ਨਹੀਂ ਰਹੇਗੀ, ਉਹ ਗੱਲ ਅੱਗੇ ਜਾਏਗੀ ਔਰ ਇਹਦਾ ਫਾਇਦਾ ਜਿਹੜਾ ਹੈਗਾ ਉਹ
ਹੁਕਮਰਾਨਾਂ ਨੂੰ ਹੋਏਗਾ ਜਾਂ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਹੋਏਗਾ। ਪਾਕਿਸਤਾਨ ਦੀ ਆਵਾਮ ਦੇ ਵਿੱਚ ਨਫ਼ਰਤਾਂ ਵਧਣਗੀਆਂ, ਲੜਾਈਆਂ ਵਧਣਗੀਆਂ, ਉਹਦਾ ਫਾਇਦਾ ਕੋਈ ਨਹੀਂ ਹੋਏਗਾ। ਤੇ ਮੇਰਾ ਖਿਆਲ ਹੈ ਕਿ ਜਿਹੜਾ ਲੈਂਗੁਏਜ ਦਾ ਪੋਲਿਟਿਕਸ ਨਾਲ ਦੱਸ ਦੋਗੇ, ਮੇਰਾ ਖਿਆਲ ਹੈ ਅਸੀਂ ਥੋੜੀ ਗੱਲ ਕਰਕੇ ਕੁਝ ਜ਼ਰੂਰ ਕਰੀਏ ਤੇ ਉਹ ਜ਼ਰਾ ਤੁਸੀਂ ਉਸ ਦੇ ਉੱਤੇ ਥੋੜੀ ਗੱਲ ਕਰ ਲਓ। मैं जाती तौर पे दसना चाहना कि मुस्तकिल तौर पे सानू जाना पैंदा है दूसरे सूबे के और नेशनल क्वेश्चन पे जाहिर है वो उत्थे मैनू गल करनी पैंदी है। कुछ स्टूडेंट्स ने हुणे कराची यूनिवर्सिटी च मेरा लेक्चर करवाया, इस तो बाद मैं हैदराबाद यूनिवर्सिटी गया, इस्लामिया यूनिवर्सिटी बहावलपुर भी सारे कुछ स्टूडेंट इकट्ठे हो गए ते उन्हां नाल जदों गल करते होए एक ते असीं बड़ी जिस तरह मैनू समझ आ रही है ते बिल्कुल मैं उन्होंने कहना कि जिहड़ा नैशनल लिबरेशन है फिनॉन तो बाद और सानू ये समझ आ गई है कि जिहड़े सैमी कलोनीयल हुंदे ने उन्हां दे विच जिहड़ी लिबरेशन की लड़ाई है, कौमी आज़ादी की लड़ाई है, वो मजदूरां किसानां दे कंधिਆਂ ते आ जाती है ते उन्हां नूं अपनी कौमी आज़ादी की लड़ाई लड़ते हुए अपनी जमहूरी आज़ादी की लड़ाई अपनी लीड नाल लड़नी पैंदी। बड़े आराम नाल उन्हां नाल बड़े कॉन्फिडेंस दे नाल असीं दसदे हैं। लेकिन इंटरेस्टिंग गल है कि फिर जो पंजाब वाल झाती मारी दी है, पिछले दिनों पंजाब काउंसिल ने बुला लिया पंजाब यूनिवर्सिटी कि जी तुसीं सानू भी लैक्चर दिओ, ये जिहड़े सानू दे बलोच और सिंधी स्टूडेंट ये सारा कह रहे हैं ते उत्थे मेरा ख्याल है कि अमर रियाज साहब की गल आ जाती है कि बुनियादी तौर पर मैनूं ते लगदा कि पाकिस्तान के अंदर जिहड़ा अगर डीकॉलोनाइजेशन होनी है इत्थों इंपीरियलिस्ट पावर डिपेंडेंट इकोनॉमी है वन मेरा ख्याल 106 हो गई है जीडीपी टू डेट रेशियो, यानी असं 106 रुपए कर्ज अदा करने मतलब 100 रुपया कमाने दूसरा स्कूल चलाने वास्ते। इस तो अलावा मैं बहुत एग्जाम्पल दे सकता अगर इनू करना तो मेरा ख्याल फिर इहदा वड्डा पार्ट है पंजाब के अंदर और पंजाब का मतलब है पंजाब के लोगों के अंदर। लेकिन पंजाब के लोग उस लड़ाई में लड़न वास्ते तैयार क्या वो इस डिपेंडेंसी को समझते हैं, इस कॉलोनाइजेशन को समझते हो तो उन्होंने तो लैंग्वेज खोली गई क्योंकि फिनॉन बड़ा ही क्लियरली दसदा है कि लैंग्वेज मतलब पंजाबी बुनियादी तौर पर अपने कल्चर तो दूर पाकिस्तान की जिहड़ी डीकॉलोनाइजेशन की लड़ाई है जिहदे च मेरे ख्याल सांझियां ने दूसरियां कौमां भी उन्हां दीयां ज़बानां भी कुछ असीं पिछे और मैं समझदा अमर रियाज साहब की गल नूं अगे वधावां कि मैनूं लगदा है कि असीं वो लड़ाई जिस कार्ड में जितनी चार लहज़ियां नूं कौमां अगर असीं पहले ही लड़ाई लड़ी हुंदी मैं जरा जो डिलीट कर रहे हो जिस तरह नहीं लड़े जबकि दूसरी पाकिस्तान की वस्तु आईयां कौमां नहीं आप समझ ठीक है उन्हां दे अपने मसले ने उन्हां दी लिमिट्स लेकिन मैंने लगदा साडे मोटियां ते बड़ी बड़ी लड़ाई है और ये लड़ाई अगर असीं अपनी लैंग्वेज वापस ना लई अपना कल्चर वापस ना लिया तो मेरा ख्याल है मजीद खुश भी नजर आ रही है। मेरा ख्याल है कि बनना है लहजियां को कौम बनाने वाला काम शायद ना होंदा, असी एक पंजाबी कौम और उसकी जुबान और उसका कल्चर क्लेम कर रहे हैं बट इट इज नेवर टू लेट टू सानू करना पड़ेगा। हाँ जी ठीक है, बड़ी सारी जबाना उन्होंने खत्म कीतियां ने। असी देखने हैं कि आस्ट्रेलिया दे विच जिहड़े उन्हां दी ओरिजिनल जबाना सन ओह खत्म करके उत्थे इंग्लिश नाम फिलहाल बहुत कर लो अगर इन्होंने लेकिन ओहदा भी कसूर असी आस्ट्रेलिया दे जिहड़े असली बशिंदे ने उन्हां दे उत्ते नहीं पा सकते जिन्हां लोगों ने पॉलिसियां बनाई ने। मैं तुहानूं कह रहा कि अंग्रेज़ां दे दौर तो उन्होंने पंजाबी अते खास तौर पर पंजाबी मुसलमान नूं डाल दित्ता खास तौर पर और पंजाबी मुसलमान नूं उर्दू दे उत्ते लाया उन्होंने कहा कि तू जिहड़ा है ना उर्दू वाला हुण ओहदे पिछे जिहड़ी कहानी है उसनूं सानूं समझना चाहिए। और फिर पाकिस्तान बनने तो बाद देखो 71 तो बाद पंजाब की अक्सरियत आई है ना 71 तो पहले तो पंजाब 27% है सो यह कहनी कि जी पहले 23 साल जिहड़ा है उहदे विच भी किहड़ा काम होया। और फिर 1971 तो बाद देखो पाकिस्तान की रियासत 71 तक 1 यूनिट जैसी पॉलिसियां चलती रही यानी वो अक्सरियत तो डरती थी। कलोनीअल लैगेसी है साडी असीं आवाम नूं नहीं मनना असीं आवाम नूं नहीं मनना ते असीं जिहड़ा जबरदस्ती कोई ना कोई 2 नंबरियां करनियां ने 1 यूनिट का मतलब कि 2 नंबरी भी तुसीं मन्नो जिहड़ी अक्सरियत है 71 तो बाद वही काम वो जिहड़े लोग अज कहते हैं बंगालियां ज्यादती की वो पंजाबी अक्सरियत अज वो नहीं मानते जिहड़े सिंध च बैठे ने जिहड़े बलोचिस्तान च बैठे ने जिहड़े केपी च बैठे ने वो पंजाबी अक्सरियत नूं मनण वास्ते तैयार नहीं है। हालांकि असीं ते कहते हैं कि सैनट नूं इख्तियारात ज्यादा दो फेडरेशन नूं मजबूत करो। मैं अगर पंजाबी
ਪਾਕਿਸਤਾਨ ਦੇ ਵਿੱਚ 70% ਹੈਗਾ ਤੇ ਮੇਣਾ ਤੇ ਨਹੀਂ ਹੋਣਾ ਚਾਹੀਦਾ। ਤੂੰ ਤੇ ਮੇਣਾ ਬਣਾਤਾ ਹੈ ਕਿ ਅਸੀਂ 70% ਹੋ ਗਏ ਸਾਨੂੰ ਵੱਢ ਦਿਓ। ਉਹ ਕਹਿੰਦਾ ਤੂੰ ਲੰਮਾ ਹੈ ਤੇਰੇ ਗਿੱਟੇ ਲਾ ਦਿੰਦੇ। ਇਹ ਕੋਈ ਗੱਲ ਨਹੀਂ। ਮਤਲਬ ਤੁਹਾਨੂੰ ਸੋਚਣਾ ਚਾਹੀਦਾ ਕਿ ਨਵੇਂ ਸੂਬੇ ਔਰ ਨਵੀਂ ਜ਼ਬਾਨਾਂ ਦੀ ਅਗਰ ਬਹਿਸ ਸ਼ੁਰੂ ਕਰਨੀ ਹੈ ਤੇ ਕਮਿਸ਼ਨ ਬਣਾਓ, ਪਾਰਲੀਮੈਂਟ ਬੈਠੇ ਉਹਦੇ ਤੇ ਗੌਰ ਕਰੇ। ਕਿਉਂ ਨਹੀਂ ਉਹ ਹੁੰਦਾ? ਤੁਸੀਂ ਆਪਣੇ ਆਪ ਹੀ ਘਰ ਬੈਠੇ ਜ਼ਬਾਨਾਂ ਨਵੀਆਂ ਬਣਾਉਂਦੇ ਰਹਿੰਦੇ ਹੋ। ਉਹ ਅੱਜ ਉਹ ਜਿਹੜਾ ਉਰਦੂ ਕਾਉਂਸਲ 2 ਨੰਬਰ ਦੀ ਉਹ ਇਸਲਾਮਾਬਾਦ ਕਰਦੇ ਨੇ, ਉਹ ਇਦਾਰਾ ਕੀ ਨਾਮ ਉਹਦਾ, ਉਹ ਵੀ ਇਸ ਵਾਰੀ ਸ਼ਾਮਲ ਹੈਗਾ। ਉਹਨਾਂ ਨੇ ਹਰਿਆਣਵੀ ਵੀ ਜ਼ਬਾਨ ਬਣਾ ਦਿੱਤੀ ਹੈ। ਉਹ ਹਰ ਰੋਜ਼ 4 ਜ਼ਬਾਨਾਂ ਬਣਾਈ ਜਾਂਦੇ। ਏਜੰਡਾ ਹੈਗਾ ਉਰਦੂ ਔਰ ਅੰਗਰੇਜ਼ੀ ਦੀ ਹਾਕਮੀਅਤ ਇਸ ਮੁਲਕ ਤੋਂ ਨਾ ਟੁੱਟੇ। ਇਹ ਹੈਗਾ ਏਜੰਡਾ। ਤੇ ਮੈਂ ਇਰਫਾਨ ਸਾਹਿਬ ਕਹਾਂਗਾ ਕਿ ਜਿਹੜਾ ਇੱਕ ਪਾਕਿਸਤਾਨੀ ਤਜਰਬਾ ਸੀ ਸਿੰਧੀ ਜ਼ਬਾਨ ਦਾ, ਕਿ ਜਿਹੜੀ ਅੰਗਰੇਜ਼ਾਂ ਦੇ ਦੌਰ ਤੋਂ ਲੱਗੀ ਹੋਈ, ਲੇਕਿਨ ਅਸੀਂ ਦੇਖਦੇ ਹਾਂ ਕਿ ਪਿਛਲੇ 30-40 ਸਾਲ ਦੇ ਅੰਦਰ ਸਿੰਧੀ ਦਾ ਜਿਹੜਾ ਮਿਆਰੇ ਤਾਲੀਮ ਉਹ ਥੱਲੇ ਗਿਆ ਤੇ ਪੜ੍ਹੋ ਮਾਂ ਬੋਲੀ ਰਹੇ। ਤੇ ਇਹਦੇ ਤੇ ਵੀ ਤੁਸੀਂ ਥੋੜੀ ਰੋਸ਼ਨੀ ਕਰੋ। ਹਾਂ, ਇਹ ਆਮ ਤੌਰ ਤੇ ਬੜਾ ਜਦੋਂ ਅਸੀਂ ਮਾਂ ਬੋਲੀ ਦੇ ਜ਼ਰੀਆ ਤਾਲੀਮ ਦੀ ਡਿਮਾਂਡ ਕਰਦੇ ਤੇ ਇਸ ਆਰਗੂਮੈਂਟ ਨੂੰ ਬੜਾ ਪੇਸ਼ ਕੀਤਾ ਜਾਂਦਾ ਕਿ ਯਾਰ ਤੁਸੀਂ ਕਹਿੰਦੇ ਕਿ ਮਾਂ ਬੋਲੀ ਦੀ ਤਾਲੀਮ ਹੋਏਗੀ ਤੇ ਬੱਚੇ ਦਾ ਕੌਨਸ਼ੀਅਸ ਬਹੁਤ ਅੱਛਾ ਹੋ ਜਾਏਗਾ, ਬੱਚਾ ਬੜਾ ਅੱਛਾ ਚੀਜ਼ਾਂ ਨੂੰ ਕਨਸੈਪਟ ਨੂੰ ਬੜਾ ਅੱਛਾ ਸਮਝੇਗਾ। ਤੇ ਸਿੰਧ ਚ IBA ਨੇ ਇੱਕ ਸਟੱਡੀ ਕਰਵਾਈ ਕਿ ਉਹਨਾਂ ਨੇ ਮੈਥ, ਸਾਇੰਸ ਔਰ ਇਸ ਤੇ ਬੇਸਿਕ ਕਨਸੈਪਟ ਸੀ, ਇਹਦੇ ਤੇ ਉਹਨਾਂ ਨੇ ਪੂਰੇ ਪਾਕਿਸਤਾਨ ਚ ਉਹਨਾਂ ਨੇ ਕੀਤਾ। ਤੇ ਉਹ ਦੇਖਿਆ ਕਿ ਜਿਹੜੇ ਸਿੰਧ ਦਾ ਐਜੂਕੇਸ਼ਨ ਸਿਸਟਮ, ਸਿੰਧ ਦੇ ਅੰਦਰ ਜਿਹੜੇ ਬੱਚੇ ਉਹਨਾਂ ਨੇ ਆਪਣੇ ਸਟੱਡੀ ਪ੍ਰੋਜੈਕਟ ਚ ਲਏ, ਉਹਨਾਂ ਦਾ ਮੈਥ ਔਰ ਫਿਜ਼ਿਕਸ ਔਰ ਸਾਇੰਸ ਔਰ ਇਸ ਤਰ੍ਹਾਂ ਦੇ ਦੂਸਰੇ ਸਬਜੈਕਟਸ ਦੇ ਬੇਸਿਕ ਕਨਸੈਪਟ ਜਿਹੜੇ ਸੀ ਬਹੁਤ ਵੀਕ ਸੀ ਬਾਕੀ ਪ੍ਰੋਵਿੰਸਿਸ ਦੀ ਨਿਸਬਤ। ਤੇ ਉਸ ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਯਾਰ ਦੇਖੋ ਕਿ ਸਿੰਧ ਤੇ 1970 ਤੋਂ ਹੀ ਜ਼ਰੀਆ ਤਾਲੀਮ ਜਿਹੜਾ ਹੈ ਪ੍ਰਾਇਮਰੀ ਔਰ ਕਿਉਂਕਿ ਮੈਥਮੈਟਿਕਲ ਸਾਇੰਸ ਵੀ, ਫਿਜ਼ਿਕਸ ਵੀ, ਕੈਮਿਸਟਰੀ ਵੀ, ਸਾਇੰਸ ਸਿੰਧੀ ਚ ਪੜ੍ਹਾਈ ਜਾਂਦੀ ਹੈ ਤੇ ਇਹਨਾਂ ਦੇ ਕਾਫੀ ਅੱਛੇ ਕਨਸੈਪਟਸ ਹੋਣ। ਤੇ ਇਹ ਬਹੁਤ ਅਹਿਮ ਪ੍ਰੋਜੈਕਟ ਹੈ ਕਿ ਵੀ ਇਹ ਕਾਜ਼ਲ ਰਿਲੇਸ਼ਨ ਬਣਾਉਣ ਦੀ ਕੋਸ਼ਿਸ਼ ਹੈ ਕਿ ਵੀ ਜਿੱਥੇ ਮਾਂ ਬੋਲੀ ਹੈ ਉੱਥੇ ਕਨਸੈਪਟ ਮਾੜੇ ਨੇ, ਜਿੱਥੇ ਇੰਗਲਿਸ਼ ਜਾਂ ਕੁਝ ਪੜ੍ਹਾਇਆ ਜਾ ਰਿਹਾ ਹੈ ਉਹ ਬਹੁਤ ਅੱਛੇ ਨੇ। ਮੇਰਾ ਖਿਆਲ ਹੈ ਕਿ ਇਹਨੂੰ ਸਾਨੂੰ ਇਹ ਕਹਿ ਲਓ ਕਿ ਇੱਕ ਤਰ੍ਹਾਂ ਦਾ ਰੈਡਿਟੀ ਤੇ ਹੈ ਕਿ ਸਿੰਧ ਚ ਸੀ ਲੇਕਿਨ ਉੱਥੇ ਨਹੀਂ ਹੋ ਸਕਿਆ। ਲੇਕਿਨ ਇਹਦੇ ਨਾਲ ਨਾਲ ਮਿਆਰੇ ਤਾਲੀਮ ਜਿਹੜਾ ਹੈ ਉਸ ਨੂੰ ਵੀ ਡਿਸਕਸ ਕਰਨਾ ਚਾਹੀਦਾ ਕਿ ਸਿਰਫ ਜ਼ਬਾਨ ਜਿਹੜੀ ਆ ਉਹਦੇ ਨਾਲ ਹੀ ਕਨਸੈਪਟ ਦਾ ਤਲਕ ਨਹੀਂ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੂਰੇ ਤਾਲੀਮੀ ਨਿਜ਼ਾਮ ਨੂੰ ਬੇਸਿਕਲੀ ਡਿਟਰਮਿਨ ਕਰਦੀਆਂ ਨੇ। ਕਿਸ ਤਰ੍ਹਾਂ ਦਾ ਮਾਸ਼ੀ ਢਾਂਚਾ ਕਿਸ ਤਰ੍ਹਾਂ ਦਾ ਹੈ, ਸਿਆਸੀ ਢਾਂਚਾ ਕਿਸ ਤਰ੍ਹਾਂ ਦਾ ਹੈ, ਔਰ ਐਜੂਕੇਸ਼ਨ ਸਿਸਟਮ ਕਿਸ ਤਰ੍ਹਾਂ ਦਾ ਹੈ, ਐਜੂਕੇਸ਼ਨ ਸਿਸਟਮ ਦੀ ਡਿਊਟੀ ਕਰਨ ਵਾਲੇ ਲੋਕ ਕਿਸ ਤਰ੍ਹਾਂ ਦੇ ਨੇ, ਤਾਲੀਮੀ ਸਿਸਟਮ ਡਿਪਾਰਟਮੈਂਟ ਜਿਹੜਾ ਉਹ ਕਿਸ ਤਰ੍ਹਾਂ ਚੱਲ ਰਿਹਾ ਵਾ। ਇਸ ਤਰ੍ਹਾਂ ਦੇ ਬਹੁਤ ਸਾਰੇ ਇੰਸਟੀਟਿਊਸ਼ਨਲ ਗਵਰਨੈਂਸ ਦੇ ਜਿਹੜੇ ਇਸ਼ੂਜ਼ ਨੇ ਉਹ ਵੀ ਬਹੁਤ ਮੈਟਰ ਕਰਦੇ ਨੇ। ਤੇ ਉਹਨਾਂ ਨੂੰ ਜਦੋਂ ਅਸੀਂ ਵਿੱਚੋਂ ਮਾਈਨਸ ਕਰ ਦਿੰਦੇ ਹਾਂ ਤੇ ਫਿਰ ਉਹ ਇੱਕ ਆਰਗੂਮੈਂਟ ਦੇ ਤੌਰ ਤੇ ਅਸੀਂ ਪੇਸ਼ ਕਰ ਸਕਦੇ ਹਾਂ। ਔਰ ਲੋਕ ਕਰਦੇ ਨੇ ਕਿ ਵੀ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਵੀ ਲੈਂਗੁਏਜ ਮਾਂ ਬੋਲੀ ਚ ਕਰੋ ਤੇ ਤੁਸੀਂ ਦੇ ਬੱਚਿਆਂ ਨੂੰ ਸਾਡਿਆਂ ਨੂੰ ਬੰਦਾ ਬੇਸਿਕਲੀ ਉਹ ਕਹਿੰਦੇ ਜ਼ਾਹਿਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹਾਲਾਂਕਿ ਇਸ ਤਰ੍ਹਾਂ ਨਹੀਂ ਹੈ। ਦੁਨੀਆ ਦੇ ਜਿਹੜੇ ਤਜਰਬੇ ਨੇ, ਜਾਪਾਨ ਦਾ ਹੋਵੇ ਜਾਂ ਚੀਨ ਦਾ ਹੋਵੇ, ਮਤਲਬ ਹੁਣ ਚੀਨੀਆਂ ਨੇ ਕੀ ਨਹੀਂ ਬਣਾਇਆ, ਠੀਕ ਹੈ ਨਾ, ਉਹਨਾਂ ਨੇ ਆਪਣਾ ਗਲੋਬਲ ਪੋਜੀਸ਼ਨਿੰਗ ਸਿਸਟਮ, GPS ਸਿਸਟਮ ਤੋਂ ਲੈ ਕੇ ਪਤਾ ਨਹੀਂ ਹਰ ਚੀਜ਼ ਵੱਖਰੀ ਰੱਖੀ ਹੋਈ ਤੇ ਉਹ ਉਹਨਾਂ ਨੇ ਆਪਣੀਆਂ ਲੈਂਗੁਏਜ ਦੇ ਅੰਦਰ ਹੀ ਡਿਵੈਲਪ ਕੀਤੀ ਔਰ ਉਹ ਸਾਰੇ ਕਨਸੈਪਟ ਜਿਹੜੇ ਨੇ ਕੋਈ ਐਸੀ ਚੀਜ਼ ਨਹੀਂ ਹੈ। ਤੇ ਦੁਨੀਆ ਦੇ ਤਜਰਬੇ ਜਿਹੜੇ ਦੱਸਦੇ ਨੇ ਕਿ ਲੈਂਗੁਏਜ ਜਿਹੜੀ ਹੈ ਉਹ ਬਹੁਤ ਅਹਿਮ ਜ਼ਰੀਆ ਹੈ ਬੱਚੇ ਦੀ ਨਸ਼ੋ ਨੁਮਾ ਵਾਸਤੇ ਔਰ ਬੱਚੇ ਦੇ ਬੇਸਿਕ ਚੀਜ਼ਾਂ ਨੂੰ ਅੰਡਰਸਟੈਂਡ ਕਰਨ ਵਾਸਤੇ, ਸਮਝਣ ਵਾਸਤੇ। ਤੇ ਅਗਰ ਅਸੀਂ ਬਾਕੀ ਚੀਜ਼ਾਂ ਕੰਟਰੋਲ ਕਰ ਲਈਏ, ਇੰਸਟੀਟਿਊਸ਼ਨਲ ਗਵਰਨੈਂਸ ਦੇ ਮਸਲੇ ਔਰ ਜਿਹੜੇ ਸਾਡੀ ਪਸਮਾਨਦਾ ਮੇਸ਼ੇ ਦੇ ਮਸਲੇ ਨੇ ਉਹ ਵੀ ਤੇ ਬੱਚੇ ਦੇ ਉੱਪਰ ਅਸਰਅੰਦਾਜ਼ ਹੁੰਦੇ ਨੇ ਨਾ, ਬੱਚੇ ਦੇ ਕਨਸੈਪਟ ਉਹਦੀ ਤਾਲੀਮੀ ਸਲਾਹੀਅਤਾਂ ਨੂੰ ਮੁਤਾਸਰ ਕਰਦੇ ਨੇ। ਅਗਰ ਉਹਨਾਂ ਨੂੰ ਕੰਟਰੋਲ ਕਰ ਲਈਏ ਤੇ ਲੈਂਗੁਏਜ ਜਿਹੜੀ ਹੈ ਉਹਦਾ ਇੱਕ ਆਪਣਾ ਇੰਪੈਕਟ ਹੈ ਔਰ ਉਹਦਾ ਆਪਣੀ ਕੰਟਰੀਬਿਊਸ਼ਨ ਹੈ, ਉਹਨੂੰ ਅਸੀਂ ਨੇਗੇਟ ਨਹੀਂ ਕਰ ਸਕਦੇ। नहीं नो डाउट ਇਹ ਕੋਈ ਸ਼ੱਕ ਨਹੀਂ, ਲੇਕਿਨ ਉਹੀ कहना ना कि ਸਿੰਧ ਦੀ ਜਿਹੜੀ ਮਈਸ਼ੀਅਤ ਜਿਸ ਤਰ੍ਹਾਂ ਦਾ ਪਸਮਾਨਦਾ ਜਗੀਰਦਾਰੀ ਦਾ ਕਬਾਇਲੀ ਮਤਲਬ ਉੱਤਰ ਸਿੰਧ ਅਗਰ ਤੁਸੀਂ ਦੇਖੋ ਦਰਿਆਈ ਸਿੰਧ ਦੇ ਸੱਜੇ ਪਾਸੇ ਵਾਲਾ ਸਾਰਾ ਸਿੰਧ ਉਤੇ ਹਜੇ ਤੱਕ ਸਾਰਾ ਕਬਾਇਲੀ ਸਟਰਕਚਰ ਪੂਰੀ ਤਰ੍ਹਾਂ ਫਸਿਆ ਹੋਇਆ ਤੇ ਔਰ ਲਾੜ ਵਾਲਾ ਸਿੰਧ ਜਿਹੜਾ ਹੈ ਦਰਿਆਈ ਸਿੰਧ ਦੇ ਖੱਬੇ ਪਾਸੇ ਵਾਲਾ ਉਹਦੇ ਚ ਤੁਹਾਨੂੰ ਥੋੜੀ ਜੀ ਕਹ ਲਓ ਕਿ ਕਨਾਲ ਕਲੋਨਾਈਜੇਸ਼ਨ ਔਰ ਜਿਹੜੀ ਹੈ ਇਰੀਗੇਟਡ ਸਿਸਟਮ ਦੀ ਵਜ੍ਹਾ ਨਾਲ ਅਪਬ੍ਰਿੰਗਿੰਗ ਨਜ਼ਰ ਆਉਂਦੀ ਹੈ, ਉਹ ਸਕੂਲ ਵੀ ਨਜ਼ਰ ਆਉਂਦੇ ਨੇ, ਯੂਨੀਵਰਸਿਟੀਆਂ ਵੀ ਨਜ਼ਰ ਆਉਂਦੀਆਂ ਨੇ,
ਬਾਕੀ ਉੱਤਰ ਸਿੰਘ ਤੇ ਬਲੋਚਿਸਤਾਨ ਔਰ ਉਹਦਾ ਉਸ ਤਰ੍ਹਾਂ ਦੇ ਕਵਾਇਦੀ ਢਾਂਚੇ ਦਾ ਜਿਹੜਾ ਅਸਰ ਹੈ ਉਹਨੂੰ ਵੀ ਤੁਸੀਂ ਨੇਗੇਟ ਨਹੀਂ ਕਰ ਸਕਦੇ। ਉਹ ਸਿਰਫ ਲੈਂਗੁਏਜ ਲਾਉਣ ਦੇ ਨਾਲ ਉਹ ਜਿਹੜੀਆਂ ਉਹ ਖਤਮ ਨਹੀਂ ਹੋਣਗੀਆਂ ਚੀਜ਼ਾਂ। ਦੇਖੋ ਇਹ ਜਿਹੜੇ ਅਜੀਤ ਸਾਹਿਬ ਨੇ ਵੀ ਗੱਲ ਕੀਤੀ, ਬਹੁਤ ਸਾਰੀ ਮਿਸਕਨਸੈਪਸ਼ਨ ਹੈਗੇ ਨੇ ਸਾਡੇ ਇੱਥੇ ਖਾਸ ਤੌਰ ਤੇ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਲਿਆ ਉਸ ਤੋਂ ਬਾਅਦ ਕੁਛ ਦਿਨ ਪਹਿਲੇ ਜਿਹੜਾ ਹੈਗਾ ਨਾ ਸ਼ਬ ਕਦਰ ਤੋਂ ਕੁਝ ਮਜ਼ਦੂਰ ਆਉਂਦੇ ਨੇ ਸਾਡੇ ਉੱਤੇ ਨਾ ਪੱਥਰ ਦੇ ਸਾਹਮਣੇ, ਉਹਨਾਂ ਨੂੰ ਇਹ 2016 ਦੀ ਗੱਲ ਹੈ, ਉਹਨਾਂ ਨੂੰ ਦਿਹਾੜੀ ਤੱਕ ਨਹੀਂ ਮਿਲਦੀ। ਉਹ ਸ਼ਬ ਕਦਰ ਤੋਂ ਇੱਥੇ ਲਾਹੌਰ ਆ ਕੇ ਪੱਥਰ ਮਾਰਬਲ ਦਿੰਦੇ ਨੇ ਔਰ ਉਹਨਾਂ ਨੂੰ ਦਿਹਾੜੀ ਉੱਥੇ ਉਹਨੇ ਕਹਿੰਦੀ ਸਾਨੂੰ ਦਿਹਾੜੀ ਦਾ ਕਨਸੈਪਟ ਨਹੀਂ ਹੈਗਾ, ਅਸੀਂ ਤਾਂ ਦੌੜ ਕੇ ਲਾਹੌਰ ਕਰਾਚੀ ਆ ਗਏ। ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਅਸੀਂ ਇਸ ਨੈਸ਼ਨਲਿਜ਼ਮ ਦਾ ਜਿਹੜਾ ਭਾਰ ਚੁੱਕੇ ਹੋਏ ਨੇ ਸਿਰ ਤੇ ਉਹਦੇ ਤੇ ਅਸੀਂ ਕਰਨਾ ਨਹੀਂ ਚਾਹੁੰਦੇ। ਵਰਨਾ ਜਿਸ ਕਿਸਮ ਦਾ ਜ਼ੁਲਮ ਔਰ ਜ਼ਿਆਦਤੀ ਜਿਹੜੀ ਹੈਗੀ ਹੈ ਉਹ ਬਹੁਤ ਸਾਰੀ ਹੈ ਔਰ ਉਸ ਨੂੰ ਬਚਣ ਵਾਸਤੇ ਸਭ ਤੋਂ ਆਸਾਨ ਕੰਮ ਹੈ ਕਿ ਲੋਕਾਂ ਨੂੰ ਪੰਜਾਬ ਨੂੰ ਗਾਲਾਂ ਕੱਢੋ, ਪੰਜਾਬ ਨੂੰ ਗਾਲਾਂ ਕੱਢੋ ਔਰ ਪਾਓ। ਸੋ ਇਹ ਪੰਜਾਬ ਨੂੰ ਗਾਲਾਂ ਕੱਢਣ ਦਾ ਪ੍ਰੋਜੈਕਟ ਜਿਹੜਾ ਜ਼ਿਆਉਲ ਹਕ ਦੇ ਦੌਰ ਸ਼ੁਰੂ ਹੋਇਆ, 3 ਸੂਬੇ ਵਰਸਸ 1 ਸੂਬਾ। ਵਲੀ ਖਾਨ ਨੇ ਇੱਕ ਦਫਾ ਕਿਹਾ ਸੀ ਔਰ ਲਾਹੌਰ ਕਿਸਾਨ ਹਾਲ ਕਿਹਾ ਸੀ ਕਿ ਅਗਰ ਇਹਨਾਂ ਨੇ ਕਾਲਾਬਾਗ ਡੈਮ ਬਣਾਉਣਾ ਹੁੰਦਾ ਨਾ ਅਗਲੇ ਦਿਨ ਬਣਾ ਲਓ। ਮੇਰੇ ਕਹਿਣ ਦੇ ਉੱਤੇ ਮੈਂ ਤਾਂ 10 ਚੀਜ਼ਾਂ ਕਹਿੰਦਾ ਉਹ ਤੇ ਨਹੀਂ ਕੀਤੀਆਂ ਨੇ। ਮੈਂ ਕਹਿੰਦਾ ਕਾਲਾਬਾਗ ਮੇਰਾ ਚੀਜ਼ਾਂ ਸਾਡੀ ਕੀ ਉਗਾ ਦੇਗੀ, ਅਸਲ ਜੇ ਬਣਾਉਣਾ ਨਹੀਂ ਚਾਹੀਦਾ ਲੇਕਿਨ ਸੂਬਿਆਂ ਨੂੰ ਲੜਾਉਣਾ ਚਾਹੀਦਾ। ਇਹ ਉਹ ਕਲੋਨੀਅਲ ਮਾਈਂਡਸੈਟ ਹੈ ਕਿ ਆਪਣੀ ਆਵਾਮ ਨੂੰ। ਅੱਛਾ ਮੇਰਾ ਕਹਿੰਦਾ ਇਹਦੇ ਵਿੱਚ ਮੈਂ ਇੱਕ ਥੋੜਾ ਜਿਹਾ ਇਹਦੇ ਜਿਹੜੇ ਸਾਡੇ ਬਾਹਰਲੇ ਦੂਸਰੇ ਸੂਬਿਆਂ ਚ ਨੈਸ਼ਨਲਿਸਟ ਪਾਰਟੀਆਂ ਨੇ ਉਹ ਬਹੁਤ ਬੁਰੀ ਤਰ੍ਹਾਂ ਇਸਤੇਮਾਲ ਹੋਈਆਂ ਇਸ ਪ੍ਰੋਜੈਕਟ ਕਿ ਉਹਨਾਂ ਨੇ ਵੀ ਮਤਲਬ 1970 ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਿਆਸਤ ਜਿਹੜੀ ਹੈ ਉਹ ਅਕਸਰੀਅਤ ਤੋਂ ਡਰਦੀ ਸੀ, ਪਹਿਲਾਂ 70 ਤੋਂ ਪਹਿਲਾਂ ਬੰਗਾਲੀ ਤੋਂ ਡਰਦੀ ਸੀ ਤੇ 70 ਤੋਂ ਬਾਅਦ ਰਿਆਸਤੀ ਢਾਂਚਾ ਰਿਆਸਤੀ ਅਫਸਰਸ਼ਾਹੀ ਜਿਹੜੀ ਹੈ ਉਹ ਪੰਜਾਬੀਆਂ ਦੀ ਸਿਰਫ ਕਿਉਂਕਿ ਉਹ ਅਗਰ ਇਹ ਜ਼ੇਰੇ ਅਸਰ ਤੋਂ ਨਿਕਲਦੇ ਨੇ ਪੰਜਾਬ ਤੋਂ ਤੋੜਿਆ ਇਸ ਵਾਸਤੇ ਤੇ ਅਗਰ ਇਹ ਸਾਡੀ ਸਿਆਸਤ ਤੋਂ ਸਾਡੇ ਜ਼ੇਰੇ ਅਸਰ ਤੋਂ ਨਿਕਲੇ ਤੇ ਜ਼ਾਰੀ ਗੱਲ ਸਾਡੀ ਤਖਤ ਵਾਸਤੇ ਸਭ ਤੋਂ ਬੜਾ ਖਤਰਾ ਇਹ ਨੇ ਤੇ ਉਹਨਾਂ ਵਾਸਤੇ ਉਹਨਾਂ ਦਾ ਇੱਕ ਇਮੇਜ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਸੀ ਇਸ ਤਰ੍ਹਾਂ ਦਾ ਕਿ ਤਾਂ ਕਿ ਇਹ ਜੋੜ ਨਾ ਸਕਣ, ਇਹ ਕੋਈ ਐਸੀ ਪੋਲਿਟਿਕਸ ਜਿਹੜੀ ਆ ਬਾਹਰਲੇ ਸੂਬੇ ਦੇ ਨਾਲ ਜੋੜ ਸਕਣ। ਉਹਦੇ ਚ ਉਹ ਨੈਸ਼ਨਲਿਸਟ ਜਿਹੜੇ ਨੇ ਵੀ ਉਹ ਵੀ ਇਸਤੇਮਾਲ ਹੋਏ। ਤੁਸੀਂ ਦੇਖੋ ਕਿ ਉਹਨਾਂ ਨੇ ਪੂਨਮ ਬਣਾਈ, ਪੂਨਮ ਜਿਹੜੀ ਹੈ ਉਹਦੇ ਚ ਉਹਨਾਂ ਨੇ ਹਰ ਨੈਸ਼ਨੈਲਿਟੀ ਜਿਹੜੀ ਹੈ ਉਹਦਾ ਬੰਦਾ ਰੱਖਿਆ। ਇਵਨ ਕਿ ਆਖਰ ਤੇ ਪੁਲਿਸ ਸਾਹਿਬ ਨੇ ਮੁਖਾਲਫਤ ਕੀਤੀ ਤੇ ਫਿਰ ਸ਼ਾਇਦ ਉਹ ਮਸਲਾ ਚੱਲ ਰਿਹਾ ਸੀ ਰੱਖਣਾ ਸੀ ਕਿ ਨਹੀਂ ਰੱਖਣਾ ਤੇ ਉਸ ਤੋਂ ਬਾਅਦ ਪੂਨਮ ਵੀ ਟੁੱਟ ਗਈ, ਲੇਕਿਨ ਉਹਨਾਂ ਨੇ ਸਿਰਫ ਪੰਜਾਬੀਆਂ ਨੂੰ ਨਹੀਂ ਰੱਖਿਆ। ਤੇ ਅੱਛਾ ਇਸੇ ਤਰ੍ਹਾਂ ਦਾ ਰਵੱਈਆ ਹੁਣ ਵੀ ਜਿਹੜੀ ਲੈਂਗੁਏਜ ਦੇ ਹਵਾਲੇ ਨਾਲ ਵੀ ਜਿਹੜੀ ਗੱਲਬਾਤ ਹੁੰਦੀ ਆ ਉਹਦਾ ਮਤਲਬ ਤੁਸੀਂ ਦੇਖੋ ਪੰਜਾਬੀ ਦਾਨਿਸ਼ਵਰ ਜਿਹੜੇ ਨੇ ਜਾਂ ਪੰਜਾਬੀ ਇੰਟੈਲੈਕਚੁਅਲ ਜਾਂ ਲਿਖਾਰੀ ਜਿਹੜੇ ਨੇ ਉਹ ਤੁਹਾਨੂੰ ਸਿੰਧ ਦੇ ਲਿਟਰੇਚਰ ਫੈਸਟੀਵਲਾਂ 'ਚ ਔਰ ਪਖਤੂਨਖਵਾ ਦੇ ਮੁਖਤਲਿਫ ਲਿਟਰੇਚਰ ਫੈਸਟੀਵਲਾਂ 'ਚ ਨਜ਼ਰ ਨਹੀਂ ਆਉਣਗੇ ਕਿਉਂਕਿ ਪੰਜਾਬ ਤੋਂ ਉਹ ਖਾਸ ਅਚੇਚਾ ਕਰਕੇ ਬੁਲਾਉਂਦੇ ਨੇ। ਉਹਦੇ ਬਾਦੀਆਂ ਸਰਾਈਕੀਆਂ ਸਭ ਤੋਂ ਅੱਗੇ ਰੱਖਦੇ ਨੇ ਤੇ ਜਦੋਂ ਵਿਚਾਰੇ ਸਰਾਈਕੀ ਬੋਲਦੇ ਨੇ ਤੇ ਲੋਕੀ ਕਹਿੰਦੇ ਪੰਜਾਬੀ ਬੋਲ ਰਹੇ ਨੇ ਕਰਕੇ ਉਹਨਾਂ ਨੂੰ ਬੁਲਾਉਂਦੇ ਨੇ ਜਿੱਥੇ ਉਹ ਬੇਸਿਕਲੀ ਉਹਨਾਂ ਨੇ ਪੰਜਾਬ ਨੂੰ ਹੋਰ ਤਰ੍ਹਾਂ ਪੇਂਟ ਕਰਨਾ ਹੋਵੇ। ਲੇਕਿਨ ਇਹ ਸਾਰਾ ਜੋ ਵੀ ਪ੍ਰੋਜੈਕਟ ਹੈ ਕਿ ਦੇਸ਼ ਦੀ ਸਿਆਸਤ ਹੈ ਇਹਦਾ ਜਿਹੜਾ ਰਿਸਪੌਂਸ ਆ ਮੈਂ ਉਹਦੇ ਤੇ ਗੱਲ ਕਰ ਰਿਹਾ ਕਿ ਉਹ ਬਹੁਤ ਅਹਿਮ ਹੈ। ਉਹ ਰਿਸਪੌਂਸ ਜਜ਼ਬਾਤੀ ਰਿਸਪੌਂਸ ਔਰ ਗੁੱਸੇ ਵਾਲਾ ਰਿਸਪੌਂਸ ਹੋਣਾ ਚਾਹੀਦਾ ਜਾਂ ਉਹ ਇੱਕ ਜ਼ਿਆਦਾ ਬੜੇ ਵਿਜ਼ਡਮ ਵਾਲਾ ਔਰ ਜ਼ਿਆਦਾ ਬੜੇ ਬਾਸ਼ਊਰ ਹੋਣ ਦਾ ਅਹਿਸਾਸ ਕਰਾਉਂਦਾ ਹੈ। ਕਿਸ ਤਰ੍ਹਾਂ ਇਸ ਸਾਰੀ ਚੀਜ਼ਾਂ ਨੂੰ ਗੈਪ ਉਹ ਜਿਹੜਾ ਅਹਿਸਾਸ ਕਰਨ ਲੱਗਿਆ ਸੀ ਨਾ ਕਿ ਸੁਰਤ ਦੀ ਸੂਈ ਠੀਕ ਨਾ ਸੁਰਤ ਦੀ ਸੂਈ ਤੇ ਟਮਾਟਰ ਲੱਗੇ ਸੱਤ ਰੰਗੇ ਤੇ ਇਹ ਜਿਹੜਾ ਸਾਨੂੰ ਸੋਚਣਾ ਚਾਹੀਦਾ ਕਿ ਕਿਸ ਤਰ੍ਹਾਂ ਅਸੀਂ ਇਹ ਸਾਰੇ ਮੁਖਤਲਿਫ ਰੰਗਾਂ ਨੂੰ ਮੁਖਤਲਿਫ ਆਪਣੇ ਰੰਗਾਂ ਨੂੰ ਆਪਣੀ ਡਾਇਵਰਸਿਟੀ ਨੂੰ ਪੰਜਾਬ ਦੀ ਨੂੰ ਔਰ ਪਾਕਿਸਤਾਨ ਦੀ ਮੁਖਤਲਿਫ ਜਿਹੜੀ ਡਾਇਵਰਸਿਟੀ ਹੈ ਕਲਚਰਲ ਲਿੰਗੁਇਸਟਿਕ ਡਾਇਵਰਸਿਟੀ ਹੈ ਇਹਨੂੰ ਅਸੀਂ ਕਿਸ ਤਰ੍ਹਾਂ ਪਰੋ ਸਕਦੇ ਹਾਂ ਔਰ ਇੱਕ ਖੂਬਸੂਰਤ ਰਲੀ ਬਣਾ ਸਕਦੇ ਹਾਂ ਜਿਹੜੀ ਰਲੀ ਜਿਹੜੀ ਹੈ ਸਾਡੀ ਇੱਥੇ ਦੀ ਰੀਤ ਦੀ ਸਿੰਧ ਦੀ ਰੀਤ ਦੀ ਇੱਕ ਜੋ ਕਿ ਗੱਲ ਬਿਲਕੁਲ ਠੀਕ ਹੈ ਕਿਉਂਕਿ ਅਸਲ ਦੇਖੋ ਉਹ ਅਗਰ ਲੋਕਾਂ ਨੂੰ ਤੋੜ ਰਹੇ ਨੇ ਤੇ ਸਾਨੂੰ ਲੋਕਾਂ ਨੂੰ ਜੋੜਨਾ ਹੈ ਕਿਉਂਕਿ ਪੋਲੀਟੀਕਲ ਗੱਲ ਹੈ ਇਹ ਕਿ ਤੁਹਾਨੂੰ ਜੋੜਨਾ ਹੈ। ਅਗਰ ਤੁਸੀਂ ਨਫ਼ਰਤ ਦਾ ਜਵਾਬ ਨਫ਼ਰਤ ਨਾਲ ਦਿਓਗੇ ਤੇ ਉਹਦੇ ਨਾਲ ਕਦੀ ਵੀ ਜਿਹੜਾ ਹੈਗਾ ਨਾ ਉਹਦੇ ਨਾਲ ਨਫ਼ਰਤ ਫੈਲਾਉਣ ਵਾਲਾ ਜਿੱਤ ਜਾਏ ਉਹਦੀ ਜਿੱਤ ਹੋਈ ਨਾ ਫਿਰ ਇਸ ਵਾਸਤੇ ਸਾਨੂੰ ਜਿਹੜਾ ਹੈਗਾ ਉਹਦਾ ਜਵਾਬ ਸਿਆਸੀ ਤੌਰ ਤੇ ਦੇਣਾ ਔਰ ਗੱਲ ਕਰਨੀ ਹੈ ਔਰ ਉਸ ਸੂਰਤ ਦੀ ਸੂਈ ਤੇ ਪਿਓਨ ਲੱਗੇ ਸਤਰੰਗੇ ਧਾਗੇ ਤੇ ਪਿਓਨ ਲੱਗੇ ਸਤਰੰਗੇ। ਸਵਾਲ ਤੇ ਇਹੀ ਹੈਗਾ ਕਿ ਮਤਲਬ ਇਹ ਸਾਰੀ ਜਿਹੜੀ ਲੈਂਗੁਏਜ ਦੇ ਪਿੱਛੇ ਪੋਲਿਟਿਕਸ ਹੈਗੀ ਹੈ ਅਗਰ ਉਹ ਤੁਹਾਨੂੰ ਸਮਝ ਆਉਂਦੀ ਹੈ ਤੇ ਫਿਰ ਤੁਸੀਂ ਇਸ ਮਸਲੇ ਨੂੰ ਐਡਰੈਸ ਨਹੀਂ ਕਰ ਸਕਦੇ ਔਰ ਕਿਉਂਕਿ ਇਸ ਵੇਲੇ ਅਸੀਂ ਉਹਦੇ ਚੋਂ ਲੰਘ ਰਹੇ ਹਾਂ ਪਾਕਿਸਤਾਨ ਦੇ ਵਿੱਚ ਖਾਸ ਤੌਰ ਤੇ 71 ਤੋਂ ਬਾਅਦ ਸਾਡੇ ਦੋਸਤ ਨੇ ਉਹ
ਮਤਲਬ ਸਾਫੀ ਉੱਥੇ ਦੇ ਫਾਟਾ ਦੇ ਨਾਲ ਤੇ ਉਹ ਇੱਕ ਦਿਨ ਉਹਨਾਂ ਨੇ ਮੈਨੂੰ ਕਿਹਾ ਕਿ ਯਾਰ ਸਾਡੀ ਪਖਤੋ ਜਿਹੜੀ ਹੈ ਨਾ ਕਿਉਂਕਿ ਤੁਸੀਂ ਸਰਾਈਕੀ ਨੂੰ ਅਲੱਗ ਕਰਦਾ ਹੋ ਸਾਡਾ ਪਖਤੋ ਅਲੱਗ ਦਿਮਾਗ ਪਛਤੋ ਤੇ ਮੈਂ ਉਹਨੂੰ ਕਿਹਾ ਕਿ ਯਾਰ ਇਹ ਕੰਮ ਨਾ ਕਰ ਇਹ ਅੱਗੇ ਅਸੀਂ ਇੱਥੇ ਪੰਜਾਬ ਨੂੰ ਭੁਗਤ ਰਹੇ ਹਾਂ ਇੱਕ ਨਵਾਂ ਕੰਮ ਸ਼ੁਰੂ ਕਰ ਲਿਓ ਕਿਉਂਕਿ ਉਹਨੇ ਕਿਹਾ ਜੀ ਮੇਰੀ ਜਿਹੜੀ ਪਛਤੋ ਹੈਗੀ ਹੈ ਉਹ ਤੇ ਬਹੁਤ ਪਿਓਰ ਹੈਗੀ ਔਰ ਜਿਹੜੀ ਪਿਸ਼ਾਵਰ ਚ ਬੋਲੀ ਜਾਂਦੀ ਉਹ ਤੇ ਪੰਜਾਬੀਆਂ ਨਾਲ ਰਲ ਕੇ ਖਰਾਬ ਹੋ ਕਿਉਂਕਿ ਜ਼ਾਹਿਰ ਹੈ ਜੀ लेकिन कहने का मतलब है कि ਜਿਹੜਾ ਦਰਵਾਜ਼ਾ ਖੋਲ ਰਹੇ ਨੇ ਇਹ ਦਰਵਾਜ਼ਾ ਜਿਹੜਾ ਤੇ ਬੰਦ ਨਹੀਂ ਭਾਵੇਂ ਉਹ ਸਿੰਧੀ ਖੋਲ ਰਹੇ ਹੋਏ ਭਾਵੇਂ ਉਹ ਲੈਫਟ ਵਾਲੇ ਨੇ ਖੋਲੇ ਕੋਈ ਲੈਫਟ ਵਾਲੇ ਨੇ ਬੜਾ ਹਿੱਸਾ ਪਾਇਆ ਇਸ ਨੂੰ ਖੋਲਣ ਦੇ ਵਿੱਚ ਕਿਉਂਕਿ ਸਭ ਤੋਂ ਪਹਿਲੇ ਰਿਲੀਜੀਅਸ ਸਾਹਿਬ ਦਿਮਾਗ ਵਿੱਚ ਜਿਹੜਾ ਹੈ ਮੰਨਿਆ ਸੀ ਤੁਸੀਂ ਬਹਿਸ ਕਰ ਲਓ ਔਰ ਹੁਣ ਵੀ ਜਿਹੜਾ ਹੈਗਾ ਅਸੀਂ ਇਹੀ ਕਹਿੰਦੇ ਨੇ ਕਿ ਨਵੇਂ ਸੂਬੇ ਔਰ ਨਵੀਂ ਜਿਹੜੀ ਜ਼ਬਾਨਾਂ ਹੈਗੀਆਂ ਨੇ ਤੁਸੀਂ ਬਣਾਓ लेकिन ਉਹਦੇ ਵਾਸਤੇ ਬਹਿਸ ਕਰੋ ਕਿ ਪੈਰਾਮੀਟਰ ਬਣਾਓ ਉਹ ਪੈਰਾਮੀਟਰ ਪੂਰੇ ਪਾਕਿਸਤਾਨ 'ਚ ਰੱਖੋ ਔਰ ਅਗਰ ਤੁਸੀਂ ਕਹਿੰਦੇ ਹੋ ਕਿ ਲੋਕਾਂ ਦੀ ਉੱਤੇ ਛੱਡਣਾ ਹੈ ਤੇ ਫਿਰ ਲੋਕੀ ਜਦੋਂ ਕਹਿਣਗੇ ਕਿ ਸਾਨੂੰ ਕਰਾਚੀ ਨੂੰ ਅਲੱਗ ਸੂਬਾ ਦਿਓ ਫਿਰ ਉਹ ਵੀ ਮੰਨਦਾ ਤੇ ਸਾਰੀ ਗੱਲ ਮਤਲਬ ਕੋਈ ਇੱਕ ਅਸੂਲ ਤੇ ਬਣਾਓ ਨਾ ਲੇਕਿਨ ਲੋਕਾਂ ਨੂੰ ਲੜਾਉਣਾ ਬੰਦ ਕਰਨਾ ਪੋਲਿਟਿਕਸ ਜਿਹੜੀ ਹੈ ਉਹ ਲੋਕਾਂ ਦੇ ਨਾਲ ਨਫ਼ਰਤਾਂ ਵਧਾਉਣ ਦੇ ਉੱਤੇ ਨਹੀਂ ਹੋਣੀ ਚਾਹੀਦੀ ਜ਼ਬਾਨਾਂ ਜਿਹੜੀਆਂ ਨੇ ਦੇਖੋ ਜ਼ਬਾਨਾਂ ਨੈਸ਼ਨਲਿਸਟ ਵੀ ਹੁੰਦੀਆਂ ਜ਼ਬਾਨਾਂ ਅੰਗਰੇਜ਼ੀ ਦਾ ਲਫ਼ਜ਼ ਪੰਜਾਬੀ 'ਚ ਆ ਜਾਂਦਾ ਪੰਜਾਬੀ ਦਾ ਲਫ਼ਜ਼ ਅੰਗਰੇਜ਼ੀ 'ਚ ਵੀ ਚਲੇ ਜਾਂਦਾ है जी उर्दू हिंदी ये सारी जबाना एक दूसरे को भारतीय चीज़ा लेने नेशनलिस्ट नहीं होती जबाना इस वास्ते जिस तरह जबाना एक प्यार का काम है उस तरह अपनी पॉलिटिक्स होगी प्यार के उत्ते करना चाहिए और अंग्रेज की जी घटिया लैंग्वेज पॉलिसी उस तो उन्होंने रिकनस्ट्रक्ट करके असं अगे बढ़ सकते मैं कहना इसका प्रोग्राम जो जी बहुत शुक्रिया साढ़े प्रोनिया के कुछ तोहफे है ने वो जरूर अपना अपना लेके जाना कार्डियां देख मेरा भी ले लो बूटे ना हथ ला सामने देखिए जी बहुत शुक्रिया सब दोस्तों का ते साडे इस मेले ਨੂੰ सजावट ਲਈ और ਇਹ ਰੰਗ ਭਰਨ ਲਈ ਕੱਲ ਵੀ ਅੱਜ ਵੀ ਸਾਡੇ ਕੁਝ ਸਾਥੀ ਨੇ ਤੇ ਜਿਨ੍ਹਾਂ ਨੂੰ ਅਸੀਂ ਸਰਟੀਫਿਕੇਟ ਦੇਣਾ ਚਾਹੁੰਦੇ ਹਾਂ ਤੇ ਉਹਦੇ ਲਈ ਮੈਂ ਦਾਵਤ ਦੇਣਾ डायरेक्टर आर्ट्स काउंसिल फैसलाबाद ਜ਼ਾਹਿਦ ਇਕਬਾਲ ਸਾਹਿਬ ਅੱਗੇ ਗੁਜ਼ਾਰਿਸ਼ ਹੈ ਕਿ ਉਹ ਸਟੇਜ ਤੇ ਤਸ਼ਰੀਫ ਲਿਆਉਣ ਤੇ ਇਹਨਾਂ ਦਾ ਬਹੁਤ ਸ਼ੁਕਰੀਆ ਇਹਨਾਂ ਦੇ ਤਾਉਨ ਦਾ और इन्होंने साढ़े नाल कल भी बहुत ताउन किया आज भी आप मौजूद रहे इन्होंने एक बारी सालियां ते साढ़े जेडे साथी ने और एक एक करके स्टेज पे आई जान ते अपना सर्टिफिकेट जेड़ा है वो वसूल करते जा प्लीज जरा जल्दी आ जाओ जी आ जाओ इतने लाइन बना के खड़े हो जाओ ताकि
भाई इस नाम तो चैनल है कौन सा वाला? ये वाला जो आप चला रहे हो नहीं समझ यूट्यूब सॉरी यूट्यूब किस नाम से है ये एक तो है लाइफपुर यंग हिस्टोरियन क्लब, अच्छा और तो ही भाई का जो चैनल है वो फेसबुक पेज है वो हुकनेस, और ये लालपुर मेला का जो पेज। बहुत शुक्रिया इन्हां सारे साथियों का जिन्होंने ने साडा साथ दिता आज भी और कल भी, और ए जिहड़ा सर्टिफिकेट है इन्हां दी मेहनत भारे मिल गया, लेकिन ये तो भी बढ़ के कुछ होना चाहिए सी, लेकिन जो भी है इन सारे साथी कबूल करना। टीम ऑफ अस कोरिया के गुजारिश है कि वो भी आज अपने सर्टिफिकेट जिहड़े है वसूल करेंगे, प्लीज जरा जल्दी आ जाए। बहुत शुक्रिया इस टीम की वजह तो जिहड़ा है सोशल मीडिया का महास इन्होंने संभालिया होया सी, और सोशल मीडिया से जिहड़ा सानू दोस्त फॉलो कर रहे हैं, और इस टीम की बदौलत की वजह तो ही तुसीं ये सारा कुछ देख रहे हो। एक बारी तालियां इस टीम दे। जी मैडम सोबिया रेडियो पाकिस्तान तो उन्हें बेनती है कि वो भी आसन अपना सर्टिफिकेट वसूल करें। मैडम सोबिया। बहुत शुक्रिया जाहिद इकबाल साहब, तौहीद चट्ठा साहब और बाकी सब साथियों का, साडी कमेटी का जेडे मेंबर्स ने जी। अगला जेड़ा साडा सैशन है लायलपुर विच तरक्की पसंदां दी लहर अते जथेबंदियां एक चार्ज। यह जेड़ा सैशन है ज़ुबान खान दी वेले, ज़ुबान खान 2 फरवरी 1946 ਨੂੰ अपने नानके घर जलंधर विच पैदा हुए, और उन्हां दे जेड़े अब्बा जान सन उन्हां दा तल्लुक कपूरथला तो सी हिजरत करके पाकिस्तान बनन तो बाद लायलपुर आ गए, बल्कि वो जड़ा जो ਇਹਦਾ नाम बदलिया गया फैसलाबाद रखा गया, उन्होंने बड़ा एहतजाज किया, वो ਇਹਦੇ बड़े खिलाफ सन। और इस तो पहले ਜਿਹੜਾ एक सैशन होया मेजर इसाक साहब ਦਾ, ਉਹਨਾਂ ਦੇ बड़े दोस्त सन अफजल हसन रंधावा साहब ਜਿਹੜੇ ਪੰਜਾਬੀ ਦੇ ਲਿਖਾਰੀ ਨੇ, नावलकार ने, कहानीकार ने, तर्जुमाकार ने,
ਉਹਨਾਂ ਦੇ ਬੜੇ ਦੋਸਤ ਸਨ ਔਰ ਜਿਹੜਾ ਹੈ ਪੇਸ਼ੇ ਦੇ ਬਾਅਦ ਦੇ ਨਾਲ ਵਕੀਲ ਸਨ, ਕਾਲਮ ਵੀ ਲਿਖਦੇ ਸਨ। 1973 ਤੋਂ 1986 ਤੱਕ ਜਿਹੜਾ ਹੈ ਮਜ਼ਦੂਰ ਕਿਸਾਨ ਪਾਰਟੀ ਦੇ ਸੈਂਟਰਲ ਕਮੇਟੀ ਦੇ ਰੁਕਨ ਵੀ ਰਹੇ ਔਰ ਮੇਜਰ ਇਸਾਕ ਸਾਹਿਬ ਤੋਂ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਬਹੁਤ ਮੁਤਾਸਰ ਸਨ ਔਰ ਜਿਹੜੀ ਖੱਬੇ ਪਾਸੇ ਦੀ ਸਿਆਸਤ ਹੈ ਉਹਦੇ ਨਾਲ ਜੁੜੇ ਹੋਏ ਸਨ ਔਰ ਮੇਜਰ ਇਸਾਕ ਸਾਹਿਬ ਦੇ ਨਾਲ ਉਹਨਾਂ ਨੇ ਕੁਝ ਅਰਸਾ ਜੇਲ੍ਹ ਵੀ ਕੱਟੀ ਤੇ ਇਹ ਜਿਹੜਾ ਸੈਸ਼ਨ ਹੈ ਇਹਨੂੰ ਅਸੀਂ ਵਧਾਉਂਦੇ ਹਾਂ ਤੇ ਮੈਂ ਸਭ ਤੋਂ ਪਹਿਲੇ ਜਿਹੜਾ ਹੈ ਉਹ ਦਾਵਤ ਦੇਣਾ ਡਾਕਟਰ ਮੁਸੱਦਿਕ ਹੁਸੈਨ ਸਾਹਿਬ ਨੂੰ ਰਿਫਾ ਯੂਨੀਵਰਸਿਟੀ ਲਾ ਡਿਪਾਰਟਮੈਂਟ ਦੇ ਚੇਅਰਮੈਨ ਨੇ ਉੱਥੇ ਪੜ੍ਹਾਉਂਦੇ ਨੇ ਬਹੁਤ ਹੀ ਪਿਆਰੇ ਇਨਸਾਨ ਨੇ ਡਾਕਟਰ ਮੁਸੱਦਿਕ ਹੁਸੈਨ ਸਾਹਿਬ ਇੱਕ ਵਾਰੀ ਤਾਲੀਆਂ ਵਜਾ ਦਿਓ ਉਹਨਾਂ ਨੇ ਪੂਰੇ ਇਸਤਕਬਾਲ ਸਾਡੇ ਜਿਹੜੇ ਅਗਲੇ ਪਰੋਨੇ ਨੇ ਪ੍ਰੋਫੈਸਰ ਵਕਾਰ ਅਸਗਰ ਫਿਰੋਜ਼ ਸਾਹਿਬ ਸਾਬਕਾ ਪ੍ਰਿੰਸੀਪਲ ਨੇ ਕਾਂਗਰਸ ਕਾਲਜ ਅਬਦੁੱਲਾਪੁਰ ਦੇ ਹਿਸਟੋਰੀਅਨ ਨੇ ਬੇਸਿਕਲੀ ਉਹਨਾਂ ਅੱਗੇ ਬੇਨਤੀ ਹੈ ਕਿ ਉਹ ਇਸ ਸਟੇਜ ਤੇ ਤਸ਼ਰੀਫ ਲੈ ਆਣ ਪ੍ਰੋਫੈਸਰ ਵਕਾਰ ਅਸਗਰ ਫਿਰੋਜ਼ ਸਾਹਿਬ मेरा ख्याल है कि वो मौजूद नहीं सारे जेडे अगले मेहमान ने सईद अहमद साहब वर्कर्स पार्टी फैसलाबाद के सदर ने उन्हें आगे बेनती है कि वो भी स्टेज उते तशरीफ लाए सईद अहमद साहब वो भी नहीं मौजूद और इस सैशन ਨੂੰ ਜਿਹੜਾ ਹੈ ਉਹ ਉਮੀਦ ਹੈ ਕਿ ਥੋੜੀ ਦੇਰ ਤੱਕ ਸਾਡੇ ਜਿਹੜੇ ਦੋਸਤ ਨੇ ਉਹ ਜੁਆਇਨ ਕਰ ਲੈਣਗੇ ਸਾਨੂੰ ਔਰ ਮੈਂ ਦਾਅਵਤ ਦੇਣਾ ਮਲਕ ਅਮਜਦ ਐਡਵੋਕੇਟ ਸਾਹਿਬ ਨੂੰ ਕਿ ਉਹ ਤਸ਼ਰੀਫ ਲੈ ਕੇ ਆਣ ਮਲਕ ਅਮਜਦ ਐਡਵੋਕੇਟ ਜਿਹੜਾ ਹੈ ਸਾਬਕਾ सदर भी ने बाहर दे और बहुत मशहूर वकील ने भी फैसलाबाद दे उन्होंने की बेनती है कोई तशरीफ है मलक अमजद एडवोकेट और इस सेशन ਨੂੰ ਜਿਹੜਾ ਮੋਡरेट कर रहे ने डॉक्टर इरफान मलिक साहब उन्होंने एक बार फिर गुजारिश है कि वो तशरीफ लाएं डॉक्टर इरफान चौधरी साहब से डॉक्टर इरफान चौधरी साहब पिछले दिनों इन्होंने पीएचडी मुकम्मल हुई उन्होंने पीएचडी डॉक्टर बने और एनएसएफ के सदर रह चुके हैं पिछले सैशन से भी गलबात ਲਈ मौजूद सन ਤੇ दूसरे साथी मेरा ख्याल है जिन्ने तक आते ने ਅਸੀਂ ਉਹਨਾਂ ਦਾ ਥੋੜਾ ਜਿਹਾ ਵੇਟ ਕਰ ਲੈਂਦੇ ਪ੍ਰੋਫੈਸਰ ਅਸਗਰ ਫਿਰੋਜ਼ ਸਾਹਿਬ ਸੈਸ਼ਨ ਹੈ ਜਿਹੜਾ ਲਾਲਪੁਰ ਵਿੱਚ ਤਰੱਕੀ ਪਸੰਦਾਂ ਦੀ ਲਹਿਰ ਅਤੇ ਜਥੇਬੰਦੀਆਂ ਇੱਕ ਜਾਤ ਔਰ ਇਸ ਸੈਸ਼ਨ ਨੂੰ ਜਿਹੜਾ ਉਹ ਅਗਾਂਹ ਚਲਾਉਣਗੇ ਡਾਕਟਰ ਇਰਫਾਨ पंजाबी काम करवाया कहानी दरबार फिर
और हर बोला आमिर साहब असल ਵਿੱਚ ਸਾਡੀ ਨਹੀਂ ਆਵਾਮ ਦੀ ਭਰਪੂਰ ਫਰਮਾਇਸ਼ ਤੇ ਤਸ਼ਰੀਫ ਹੈ आमिर रियाज टूटू साहब आ जाओ आमिर साहब बाबर शहीद साहब ਜਿਹੜੇ ਇਹਨਾਂ ਨੇ ਕੰਮ ਕਰਦੇ ਨੇ ਬਕਾਇਦਾ ਅੱਛਾ ਹਾਂਜੀ ਤੇ ਥੋੜੀ ਜਿਹੀ ਚਲੋ ਬਾਬਰ ਸ਼ਹੀਦ ਸਾਹਿਬ ਆ ਜਾਓ ਤੁਸੀਂ ਆ ਜਾਓ ਬਹੁਤ ਤਾਲੀਆਂ ਬਾਬਰ ਸ਼ਹੀਦ ਸਾਹਿਬ ਦਾ ਕਿਉਂਕਿ ਪਹਿਲੇ ਤਾਂ ਉਹਨਾਂ ਨੂੰ ਇਤਲਾਹ ਨਹੀਂ ਸੀ ਦੱਸਿਆ ਨਹੀਂ ਸੀ ਗਿਆ ਔਰ ਇਹਨਾਂ ਦੇ ਹੌਸਲੇ ਨੂੰ ਦਾਤ ਦੇਣੇ ਆ ਵਾਪਸ ਕੈਨੇਡਾ ਚਲੇ ਜਾਣਾ ਤੇਰਾ ਹਾਂ ਕੱਲ ਹੀ ਇਹਨਾਂ ਦੀ ਫਲਾਈਟ ਹੈ ਕੈਨੇਡਾ ਦੀ ਔਰ ਖੈਰੀ ਜਾਓ ਖੈਰੀ ਵਾਪਸ ਫਿਰ ਆਓ ਫਿਰ ਸਾਨੂੰ ਮਿਲੋ बहुत शुक्रिया और माइक जेड़ा हूं डॉक्टर इरफान चौधरी साहब और सेशन ਨੂੰ ਜੀ ਚਲਾਣਗੇ सॉरी इस सेशन में दो लोग ਜਿਹੜੇ ਨੇ ਅੱਜ ਨਹੀਂ ਜੁਆਇਨ ਕਰ ਸਕੇ सही साहब ने अजीज ने कोई कैंसर है तो शायद इस करके ना सके एनीहो ਸਾਡਾ ਅੱਜ ਦਾ ਸੈਸ਼ਨ ਜਿਹੜਾ ਹੈ ਉਹ ਬੇਸਿਕਲੀ ਲਾਇਲਪੁਰ ਦੇ ਵਿੱਚ ਤਰੱਕੀ ਪਸੰਦਾਂ ਦੀ ਜਿਹੜੀ ਤਨਜ਼ੀਮ ਸਾਜ਼ੀ ਹੈ ਉਹ ਉਸ ਤਹਿਰੀਕ ਦੇ ਜਿਹੜੇ ਕਿਰਦਾਰ ਨੇ ਉਹਨਾਂ ਨੂੰ ਯਾਦ ਕਰਨਾ ਹੈ ਉਹਨਾਂ ਦੀ ਉਸ ਜਦੋਜਹਿਦ ਨੂੰ ਰਾਜੀ ਤਹਿਸੀਲ ਪਛਾਣਾ ਹੈ ਔਰ ਉਹਨਾਂ ਦਾ ਕਿਸ ਤਰ੍ਹਾਂ ਰੋਲ ਰਿਹਾ ਉਹਨੂੰ ਦੇਖਣਾ ਹੈ ਤੇ ਲਾਇਲਪੁਰ ਨਾਂ ਤੋਂ ਤੇ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਲਾਇਲਪੁਰ ਸ਼ਹਿਰ ਬਣਿਆ 1906 ਲੇਕਿਨ ਲੋਕ ਇੱਥੇ ਪਹਿਲਾਂ ਵੀ ਰਹਿੰਦੇ ਸੀ ਉਸ ਤੋਂ और उन्होंने मुख्तलिफ शक्लों मुख्तलिफ तहरीकों की रोल सी ते साडे लिए यानी कि असं 3 हिस्सों सैशन में देखांगे कि 1947 तो पहला की जिहड़ी है लायलपुर के अंदर मुख्तलिफ तहरीकों की मौजूदगी और मुख्तलिफ लोगों का जिहड़ा काम रहा शक्लों उन्होंने असीं देखांगे फिर 1947 तो बाद 1970 तक का असीं जिहड़ा पीरियड है उहदे विच देखांगे किस तरह का काम हुआ और 1970 तो बाद मौजूदा दौर तक किस तरह हुआ ते मैं स्टार्ट करांगा डॉक्टर मुसद्दक होना तो कि वो लायलपुर के अंदर 1947 तो पहला 1947 तो पहला दा थोड़ा सा कर लिए ते 1947 तो पहला जिहड़ा है किस तरह ਇੱਥੇ ਦੀ ਕਿਸਾਨ ਮੂਵਮੈਂਟ ਜਿਹੜੀ ਹੈ ਉਹ ਕਿਸ ਤਰ੍ਹਾਂ ਇੰਸਪਾਇਰ ਹੋਈ ਮੁਖਤਲਿਫ ਨਜ਼ਰੀਆਤ ਤੋਂ ਮੁਖਤਲਿਫ ਖਿਆਲਾਤ ਤੋਂ ਨੈਸ਼ਨਲ ਲਿਬਰੇਸ਼ਨ ਦੀ ਸਟਰਗਲਾਂ ਤੋਂ ਔਰ ਉਹਦੇ ਆਪਣੇ ਕਿਸਾਨੀ ਦੇ ਕਿਸ ਤਰ੍ਹਾਂ ਦੇ ਮੁੱਦੇ ਸੀ ਜਿਹਨਾਂ ਦੇ ਉੱਪਰ ਉਹ ਚੱਲਦੀ ਰਹੀ ਔਰ 1900 ਉਸ ਕਿਸਾਨ ਮੂਵਮੈਂਟ ਤੋਂ ਪਹਿਲਾਂ ਇਸ ਖਿੱਤੇ ਕਿਸ ਤਰ੍ਹਾਂ ਦੀਆਂ ਮਜ਼ਾਮਤ ਦੀਆਂ ਸ਼ਕਲਾਂ ਸੀ ਉਹਦੇ ਤੇ ਵੀ ਥੋੜੀ ਜਿਹੀ ਗੱਲ ਜਿਹੜੀ ਹੈ ਅਸੀਂ ਕਰੀਏ ਤੇ ਸਟਾਰਟ ਕਰਾਂਗਾ ਕਿ ਡਾਕਟਰ ਮੁਸਤਫਾ ਸਾਹਿਬ ਜਿਹੜੇ ਨੇ ਉਹ ਇਸ इरफान साहब बहुत शुक्रिया सारे बेटियों ते मित्रों भैनों ते भराओ तुसीं बुलाया है इंतजार किया बड़ी चंगी गल है कि पंजाबी स्लेट मेले दे मुख्तलिफ टॉपिक ने बाएं बाजू दी तहरीकां भी ज़बानां भी काफ़ी कुछ सीखिया है इत्थे तो मेरा हुंदा जिहड़ा टॉपिक है वो फैसलाबाद दी खब्बे पासे की तहरीक ते मजदूर तहरीक ते वो प्रॉब्लम है कि 47 तो पहले दी जिहड़ी है उदों दा थोड़ा जिहा शहर सी ਜਦੋਂ 47 ਚ ਲਾਇਲਪੁਰ ਬਣਿਆ ਇਹਦੀ ਆਬਾਦੀ ਤੋਂ 70,000 ਸੀ ਤੇ ਬਹਿਰਹਾਲ ਆਲ ਇੰਡੀਆ ਦੀਆਂ ਤਹਿਰੀਕਾਂ ਸਨ ਉਹ ਕਾਫੀ ਤਾਕਤ ਪਕੜ ਰਹੀਆਂ ਸਨ ਖਾਸ ਕਰ ਰਸ਼ੀਅਨ 1917 ਦਾ ਅਕਤੂਬਰ ਇਨਕਲਾਬ ਆਇਆ ਉਸ ਤੋਂ ਬਾਅਦ 1925 ਚ ਕਮਿਊਨਿਸਟ ਪਾਰਟੀ ਬਕਾਇਦਾ ਪਾਰਟੀ ਦੀ ਸ਼ਕਲ ਚ ਬਣੀ ਉਸ ਤੋਂ ਪਹਿਲਾਂ 1922 ਚ ਡਾਂਗੇ ਸਨ ਕਮਿਊਨਿਸਟ ਪਾਰਟੀ ਦੇ ਬਾਅਦ ਚ ਲੀਡਰ ਵੀ ਰਹੇ ਉਹ ਕਲਕੱਤੇ ਤੋਂ ਪਹਿਲਾਂ ਉਹਨਾਂ ਨੇ ਕਮਿਊਨਿਸਟ ਮਾਰਕਸਿਸਟ ਅਖਬਾਰ ਕੱਢਿਆ ਜਿਹਦਾ ਨਾਮ ਸੀ ਸੋਸ਼ਲਿਸਟ ਫਿਰ ਬਾਅਦ ਚੋਂ ਮੇਰਠ ਸਾਜ਼ਿਸ਼ ਕੇਸ ਦੇ ਅੰਦਰ ਵੀ ਹੋਏ ਜਿਹੜਾ 20s ਦਾ ਸੀ ਪੀਰੀਅਡ ਉਹਦੇ ਚ ਇੰਡੀਆ ਦੀਆਂ ਕਿਸਾਨ ਤਹਿਰੀਕਾਂ ਬਹੁਤ ਤਾਕਤਵਰ ਸਨ ਓਵਰ ਤੇ ਜਿਹੜਾ ਮੁਤੱਦਾ ਸੂਬਾ ਸੀ ਉਹਦੇ ਚ ਕਿਸਾਨ ਲੀਡਰ ਸੀ ਪਾਸੀ ਉਹਨੇ ਸਭ ਤੋਂ ਪਹਿਲੀ ਕਿਸਾਨ ਸਭਾ ਬਣਾਈ ਪ੍ਰੋਗਰਾਮ ਉਹਦਾ ਬੜਾ ਪ੍ਰੋਗਰੈਸਿਵ ਸੀ
ਮਾਰਕਸਿਸਟਾਂ ਦੀ ਤੇ ਕਮਿਊਨਿਸਟਾਂ ਦੀ ਉਦੋਂ ਖੈਰ ਤਾਦਾਦ ਬੜੀ ਥੋੜੀ ਸੀ, ਪੂਰੀ ਦੁਨੀਆ 'ਚੋਂ ਨਵੇਂ ਗਰੁੱਪ ਨਵੀਆਂ ਪਾਰਟੀਆਂ ਬਣ ਗਈਆਂ ਸੀ। ਮਜ਼ਦੂਰ ਸੰਤੀ ਤਰੱਕੀ ਦੇ ਨਾਲ ਮਜ਼ਦੂਰਾਂ ਦਾ ਵੀ ਜਿਤਮਾਹ ਹੋ ਰਿਹਾ ਸੀ ਮਿਲਾਂ 'ਚ, ਜ਼ਿਆਦਾਤਰ ਟੈਕਸਟਾਈਲ ਮਿਲਾਂ 'ਚ, ਤੇ ਤਹਿਰੀਕਾਂ ਵਧੀਆਂ, ਉਹਨਾਂ ਦੇ ਪਾਬੰਦੀਆਂ ਵੀ ਲੱਗੀਆਂ, ਫਿਰ ਉਹਨਾਂ ਦੇ ਪਾਬੰਦੀਆਂ ਉਠਾਈਆਂ ਵੀ ਗਿਆ। ਕਾਂਗਰਸ ਮੁਸਲਿਮ ਲੀਗ ਦਾ ਵੀ ਭਾਗ ਸੀ, ਕਮਿਊਨਿਸਟ ਪਾਰਟੀ ਦਾ ਵੀ ਮੁਖਤਲਿਫ ਰਵੱਈਆ ਰਿਹਾ। जो पाकिस्तान बनया कि पाकिस्तान की क्यामे पाकिस्तान की हमायत की कम्युनिस्ट पार्टी ने करारदाद पास की थी, बाद जो वैसे वापस ले ली थी, लेकिन पहला लोग की थी। कम्युनिस्ट पार्टी ने अपने काफी नामवर लीडरां या वर्करां मुस्लिम लीग च शामिल होने की भी हिदायत की, जिहदे राही वो होए। सजाद शहीद वगैरह जिहड़े सन उन्होंने हके खुद इरादियत के तहत मुसलमानों की अलहदगी की सपोर्ट काफी आर्टिकल भी लिखे। खैर पाकिस्तान बनया तो 48 च कम्युनिस्ट पार्टी की कांग्रेस हुई कलकत्ते च, तो उन्होंने एक अलहदा सैशन किया कि हुण चूंकि पाकिस्तान अलहदा हो गया तो यह कम्युनिस्ट तहरीक कम्युनिस्ट पार्टी की अलहदा होनी चाहिए। ਉਹਦਾ जनरल सैकटरी सजाद शहीद ਨੂੰ ਬਣਾਇਆ, ਜਿਹੜੇ थोड़े अरसे बाद कुछ साथियों ने अमरा पाकिस्तान आ गए। तो पाकिस्तान आने तो बाद बहरहाल इत्थे चीज़ां मुख्तलिफ सन। शुरू च ही हुक्मराना ने अमरीका नवाज पॉलिसियां अपनाईयां ते स्टालिन की दावत मिली सी वज़ीर आज़म लियाकत अली खान, तो उस दावतनामे को इस्तेमाल करदे होया वो अमरीका चले गए। उस तो बाद फिर होया 1951 च पिंडी साजिश केस होया, और पता ही उहदे च मेजर साहब भी नवाब साहब होए या नवाब किया गया उन्होंने, तो वो कम्युनिस्ट पार्टी के बैन पाबंदी लगा दी गई। लेकिन जो पाकिस्तान बनया सजाद शहीद के आने तो पहले इत्थे कई शहरों च पार्टी के दफ्तर काम कर रहे सन, मतलब पार्टी को उन्होंने नहीं सी बुलाई, वो मुनज़्ज़म करन आए सन। तो वो खैर 51 च जो पकड़ दकड़ शुरू हुई, पिंडी साजिश केस होया, तो ਉਹਦਾ पार्टी को काफी नुकसान पहुंचा। लेकिन उन्होंने हालात भी ਵੱਡੀਆਂ ट्रेड यूनियनां कम्युनिस्ट पार्टी या किसान तहरीकां खासकर पंजाब की किस किसान तहरीक पंजाब की किसान तहरीक मुल्तान फैसलाबाद की किसान तहरीकां कम्युनिस्ट पार्टी के अंदर सन। रेलवे की बहुत वड्डी ट्रेड यूनियन सी मिर्जा इब्राहिम की क्यादत, मिर्जा इब्राहिम भी पार्टी के लीडर सन। तो इस तरह अंजुमन तरकीब सन मुसलमान का बहुत बड़ा रोल सी, जिन्होंने बहुत कुछ लिखा पार्टीशन के उत्ते भी, समाजी के सियासी इशूज के उत्ते भी। तो मेरा उन्होंने कुछ कंट्रीब्यूशन भी है थोड़ा जिहा तुसीं मुल्की हालात और मैं तो फैसलाबाद जायजा ले लिया कि थोड़ा जिहा उस फैसलाबाद च रह के फैसलाबाद च इस सारी लहर दे नाल जुड़े हुए किरदार ने वो कौन ने किस तरह उन्होंने मुतहरक किया है, उन्होंने इत्थे ऑर्गेनाइजेशनल स्ट्रैटेजी किस तरह दी सही समझ तुसीं फैसलाबाद लालपुर का है मसला है कि मर्दम खेज किया बड़े बड़े सलीर के इनकलाबी भी इत्थों पैदा होए। सब तो वड्डा नाम तो मेरा उस दौर च मेरे ख्याल च भगत सिंह दा सी। फिर उस तो बाद भी जिहड़े कम्युनिस्ट लीडर सन पार्टीशन की वजह से बहुत सारे हिंदू सिख लीडर चले गए, लेकिन मुसलमान लीडर कुछ आए वो इत्थे उन्होंने रहे ट्रेड यूनियन एक्टिव होए, किसान सभावां एक्टिव होए। मेजर साहब का तलक भी फैसलाबाद नाल सी, पिछों जो होर तलक सी 47 तो बाद। ते फैसलाबाद के जिहड़े कारकून सन साडी होच मेरा अपने वालद साहब की वजह नाल तरकीब सन तहरीक नाल बचपन के तलक सी, तो वो बचपन च बड़े बड़े नाम सन, मतलब बाबा फतेह चुक सी, सीनियर लोगों को मुझे भी याद होना है, पुन्नू खां सी, गुलाम नबी कल्लू साहब सन। तो इन्हां सारियां को असीं मसलन मेरे दोस्त कई बाहरों आते सन जो मैं बाहर पढ़ रहा सी, ते बाबा फतेह चुक का जो तारा करांदा सी कि बंबई कम्युनिस्ट पार्टी के 1925 मैंबर सन, तो वो भी बड़े आजाद की गल होती सी। फिर है कि लायलपुर एक इंडस्ट्रीयल शहर से बड़िया इंडस्ट्रियां इत्थे सन। साडे बचपन च मतलब 8-10 लाख की आबादी सी, ते कोटूर मिल, रेमानिया मिल, कॉटन मिल, क्यामे पाकिस्तान के वक्त ऐ साडे पूरे पाकिस्तान च 2 मिलां सन, एक काड़ा कॉटन मिल ते एक लायलपुर कॉटन मिल। उहदे मशवरे मुशायरे भी होंदे सन।
ਤੇ ਮਜ਼ਦੂਰਾਂ ਦਾ ਇਹ ਸ਼ਹਿਰ ਸ਼ੁਰੂ ਤੋਂ ਹੀ ਸੈਂਟਰ ਰਿਹਾ। ਬਾਅਦ ਚ ਮਸਲਨ ਜਦੋਂ ਮੁਸਲਿਮ ਲੀਗ ਤੋਂ ਕਾਂਗਰਸ ਪਾਰਟੀ ਵਾਲੇ ਮਜਬੂਤ ਹੋਏ ਤੇ ਸ਼ੁਰੂ ਚ ਇਹਨਾਂ ਨੇ ਆਜ਼ਾਦ ਪਾਕਿਸਤਾਨ ਪਾਰਟੀ ਬਣਾਈ। ਆਜ਼ਾਦ ਪਾਕਿਸਤਾਨ ਪਾਰਟੀ ਚ ਵੀ ਲਾਇਲਪੁਰ ਦੇ ਲੋਕ ਸ਼ਾਮਲ ਸਨ, ਮੇਰਾ ਮਤਲਬ ਵੀ ਸ਼ਾਮਲ ਸੀ। ਤੇ ਆਜ਼ਾਦ ਪਾਕਿਸਤਾਨ ਪਾਰਟੀ ਪਹਿਲੀ ਲੈਫਟ ਦੀ ਜਮਾਤ ਸੀ ਜਿਹੜੀ ਮੁਲਕ ਦੀ ਸੱਤਾ ਤੇ ਬਣੀ। ਉਸ ਤੋਂ ਬਾਅਦ ਖੈਰ ਉਹਦੇ ਚ ਟੁੱਟ ਫੁੱਟ ਹੋਈ, ਮੁਸਲਿਮ ਲੀਗ ਚ ਵੀ ਅਵਾਮੀ ਲੀਗ, ਫਿਰ ਨੈਸ਼ਨਲ ਅਵਾਮੀ ਪਾਰਟੀ ਬਣੀ। ਨੈਸ਼ਨਲ ਅਵਾਮੀ ਪਾਰਟੀ ਦਾ ਬੜਾ ਸਟਰੋਂਗ ਹੋਲਡ ਸੀ ਫੈਸਲਾਬਾਦ ਚ। ਉਹਦੇ ਚ ਜਿਹੜੇ ਮਸ਼ਹੂਰ ਲੋਕ ਸਨ ਮਤਲਬ ਮੀਆਂ ਮਹਿਮੂਦ ਸਾਹਿਬ ਸਨ, ਸੈਫ ਖਾਲਦ ਸਾਹਿਬ ਸਨ। ਸ਼ਹਿਰ ਚ ਇਹਨਾਂ ਦੋਵਾਂ ਦੇ ਘਰ ਲੈਫਟ ਦੇ ਵੱਡੇ ਅੱਡੇ ਸਨ ਜਿਨ੍ਹਾਂ ਚ ਸਟੱਡੀ ਸਰਕਲ ਵੀ ਹੁੰਦੇ ਸਨ, ਬਹਿਸਾਂ ਵੀ ਹੁੰਦੀਆਂ ਸੀ। ਸਟੱਡੀ ਸਰਕਲ ਖੈਰ ਹੋਰ ਜਗ੍ਹਾ ਤੇ ਨਹੀਂ ਹੁੰਦੇ ਸੀ। ਤੇ ਉਹ ਫਿਰ ਫੈਸਲਾਬਾਦ ਹੀ ਉਹ ਸ਼ਹਿਰ ਹੈ ਅਯੂਬ ਖਾਨ ਦੇ ਖਿਲਾਫ ਜਿਹੜੀ ਮੂਵਮੈਂਟ ਚੱਲੀ ਉਹਦਾ ਵੀ ਇੱਥੇ ਬਹੁਤ ਵੱਡਾ ਅਸਰ ਸੀ। ਇਹਦੇ ਚ ਮੈਂ ਸਮਝਦਾ ਕਿ ਇਹ ਵੀ ਕਹਿਣ ਦੀ ਲੋੜ ਹੈ ਕਿ 60s ਦਾ ਜਿਹੜਾ ਐਂਡ ਸੀ 68 69 70 ਪੂਰੀ ਦੁਨੀਆ ਚ ਮਾਰਕਸੀ ਤੇ ਖੱਬੇ ਪਾਸੇ ਬਾएं ਪਾਸੇ ਤੇ ਨਜ਼ਰੀਆਤ ਦੇ ਵਧਣ ਦਾ ਦੌਰ। ਪੂਰੀ ਦੁਨੀਆ ਚ ਸਟੂਡੈਂਟ ਮੂਵਮੈਂਟਾਂ ਵੱਧ ਰਹੀਆਂ ਸਨ, ਕਿਸਾਨ ਮੂਵਮੈਂਟਾਂ ਵੱਧ ਰਹੀਆਂ ਸਨ, ਇੰਡੀਆ ਤੋਂ ਨਿਕਸਲਾਈਟ ਕੰਮ ਕਰ ਰਹੇ ਸਨ। ਲੇਕਿਨ ਜਿਹੜਾ ਜ਼ਿਆਦਾ ਨੁਕਸਾਨ ਚਾਹਿਆ ਉਹ ਚਾਈਨਾ ਤੇ ਰਸ਼ੀਆ ਦੀ ਜਿਹੜੀ ਤਕਸੀਮ ਹੋਈ ਜਾਂ ਇਹਨਾਂ ਦੀ ਜਿਹੜੀ ਮੁਖਾਲਫਤ ਹੋਈ ਉਹਦੀ ਵਜ੍ਹਾ ਨਾਲ ਹੋਈ। ਨੈਬ ਵੀ ਬਚ ਗਈ। ਜਿਹੜੇ ਪੀਕਿੰਗ ਨਵਾਜ਼ ਸਨ ਉਹ ਜ਼ਿਆਦਾਤਰ ਬਿਸ਼ਾਨੀ ਗਰੁੱਪ ਚ ਚਲੇ ਗਏ। ਮਾਸਕੋ ਨਵਾਜ਼ ਜਿਹੜੇ ਸੀ ਉਹ ਵਲੀ ਗਰੁੱਪ ਚ ਚਲੇ ਗਏ। ਫਿਰ ਬਾਅਦ ਕਰ ਉਹਨਾਂ ਚ ਵੀ ਗਰੁੱਪਿੰਗਾਂ ਹੋਈਆਂ ਤੇ ਉਹ ਚੀਜ਼ ਦੇ ਨੁਕਸਾਨ ਪਹੁੰਚਾਇਆ। ਮੀਆਂ ਮਹਿਮੂਦ ਜਿਹੜਾ ਸੀ ਉਹ ਬਿਸ਼ਾਨੀ ਨੈਬ ਚ ਰਿਹਾ, ਸੈਫ ਖਾਲਦ ਵਲੀ ਖਾਨ ਚ ਚਲਾ ਗਿਆ। ਉਹਦੀ ਵਜ੍ਹਾ ਨਾਲ ਵੀ ਮਜਮੂਈ ਤਹਿਰੀਕ ਨੂੰ ਨੁਕਸਾਨ ਪਹੁੰਚਿਆ। ਤੇ ਉਹਦੇ ਵਿੱਚ ਪਾਪੂਲਰ ਲੀਡਰ ਵੀ ਪੈਦਾ ਹੋਏ ਉਸ ਦੌਰ ਚ ਮੁਖਤਾਰ ਰਾਣਾ ਦਾ ਜਿਹੜੇ ਜਿਨ੍ਹਾਂ ਨੂੰ ਅਲਟਰਾ ਇਨਕਲਾਬੀ ਵੀ ਕਿਹਾ ਜਾਂਦਾ। ਤੇ ਮਜ਼ਦੂਰ ਕਿਸਾਨ ਪਾਰਟੀ 1968 ਦੀ ਬਣੀ। ਮਜ਼ਦੂਰ ਕਿਸਾਨ ਪਾਰਟੀ ਦਾ ਵੀ ਕਾਫੀ ਇੱਥੇ ਅਸਰ ਸੀ। 71 ਚ ਜਦੋਂ ਬੰਗਲਾਦੇਸ਼ ਲਹਿਦਾ ਹੋਇਆ ਤੇ ਜਿਹੜੀ ਬਾਕੀ ਮਾਨ ਦਾ ਬਿਸ਼ਾਨੀ ਨੈਬ ਸੀ ਉਹਨੇ ਸੋਸ਼ਲਿਸਟ ਪਾਰਟੀ ਦੀ ਸ਼ਕਲ ਅਖਤਿਆਰ ਕੀਤੀ। ਸੋਸ਼ਲ ਪਾਰਟੀ ਮਜ਼ਦੂਰ ਕਿਸਾਨ ਪਾਰਟੀ ਹੈ ਉਹ ਜ਼ਮਾਨੇ ਦੀਆਂ ਅਫਰਾਦੀ ਕੂਵਤ ਦੇ ਲਿਹਾਜ਼ ਨਾਲ ਵੱਡੀਆਂ ਪਾਰਟੀਆਂ। ਲੇਕਿਨ ਸਭ ਤੋਂ ਜ਼ਿਆਦਾ ਗੜਬੜ ਹੋਈ ਜ਼ਿਆਉਲ ਹਕ ਦੇ ਦੌਰ ਸਾਡੀਆਂ ਕਾਂਗਰਸ ਪਾਰਟੀ ਦੇ ਅੰਦਰ ਜੋ ਸੀ ਤੇ ਉਹ ਇੱਥੇ ਏਦਾਂ ਨਹੀਂ ਸੀ। ਸਿੰਧ ਚ ਉਹਨਾਂ ਦਾ ਜ਼ਿਆਦਾ ਰੋਲ ਸੀ, ਬੰਗਾਲ ਚ ਜ਼ਿਆਦਾ ਰੋਲ ਸੀ। ਤੇ ਉਹਦੀਆਂ ਤਕਸੀਮਾਂ ਹੋਈਆਂ, ਜ਼ਿਆਦਾ ਤਕਸੀਮਾਂ ਹੋਈਆਂ ਜਨਰਲ ਜ਼ਿਆਦਤ यार आज मैं फैसला बात किया मैं तो फैसला मैं क्या एक उसी इस वगैरह बात डिस्कस करते हैं कि पहले मैं थोड़ा या शरीर साथ को थोड़ी ये ताकि नाल चीज़ां चलती हैं ना ते ये इनके 80 तो बाद गड़बड़ जेडी है और जिस तरह प्रोटोकॉल होई है ਉਹਨੂੰ ਸੀ ਰਾਤ ਬਾਅਦ ਡਿਸਕਸ ਕਰਾਂਗੇ ਦੂਸਰੇ ਰਾਉਂਡ। ਹਾਂ ਤੇ ਸ਼ਹੀਦ ਸਾਹਿਬ ਤੁਸੀਂ ਥੋੜੀ ਜਿਹੀ ਰੋਸ਼ਨੀ ਪਾਓ ਕਿ ਤੁਸੀਂ ਨਾਈਟ ਕੋਰਟ ਚ ਕਿਸ ਤਰ੍ਹਾਂ ਇਸ ਤਰਕੀਬ ਸਾਂ ਤਨਜ਼ੀਮਾਂ ਨੂੰ ਦੇਖਿਆ, ਉਹ ਕਿਹੜੇ ਕਿਸ ਤਰ੍ਹਾਂ ਦੇ ਲੋਕ ਸੀ, ਉਹਨਾਂ ਦੀ ਕਮਿਟਮੈਂਟ ਕਿਸ ਤਰ੍ਹਾਂ ਦੀ ਸੀ ਤੇ ਤੁਹਾਡੇ ਕੀ ਤਾਸਰਾਤ ਨੇ ਤੁਸੀਂ ਆਪਣੇ? जी बिल्कुल बहुत सब तो पहले तो बहुत शुक्रिया। मैं एक पार्टिसिपेंट के तौर पर इतने आया सी और सुन रहे हैं सुबह, लेकिन एक अमन रियाज की साजिश की उन्हें मैंने इतने बता दिया कोई है नहीं। एनीवे जिस तरह डॉक्टर साहब 71 तक आ गए ने ते 1976 च मैं प्राइमरी की थी और उस तो बाद 82 ਦੇ ਵਿੱਚ ਜਿਹੜਾ ਨਾ ਜੀ ਮੈਟ੍ਰਿਕ ਕੀਤਾ ਤੇ ਮੈਟ੍ਰਿਕ ਕਰਨ ਤੋਂ ਦੇ ਨਾਲ ਹੀ ਜਿਹੜਾ ਨਾ ਜੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਤਰਕੀਬ ਤਹਿਰੀਕ ਹੈ ਉਹਦੇ ਨਾਲ ਮੇਰਾ ਆਗਾਜ਼ ਹੋ ਗਿਆ ਤੇ ਸਟੂਡੈਂਟ ਲੀਡਰ ਦੇ ਤੌਰ ਤੇ ਉੱਪਰ ਵੀ ਅਸੀਂ ਉਸ ਜ਼ਮਾਨੇ ਦੇ ਵਿੱਚ ਜਿਹੜਾ ਕਮਿਊਨਿਸਟ ਪਾਰਟੀ ਦੀ ਇੱਕ ਜ਼ੈਲੀ ਤਨਜ਼ੀਮ ਸੀ DSF ਉਹਦੇ ਵਿੱਚ ਉਹਦੇ ਨਾਲ ਮੇਰਾ ਇੱਕ ਤਾਲੁਕ ਰਿਹਾ। ਅਸੀਂ ਜਦੋਂ ਆਏ ਸੀ ਉਦੋਂ ਤੇ ਸਾਨੂੰ ਨਹੀਂ ਸੀ ਪਤਾ ਕਿ DSF ਜਿਹੜੀ ਹੈ ਕਮਿਊਨਿਸਟ ਪਾਰਟੀ ਹੈ, ਲੇਕਿਨ ਸ਼ਹਿਰ ਦੀ ਜਿਹੜੀ ਪ੍ਰੋਗਰੈਸਿਵ ਤਹਿਰੀਕ ਸੀ ਉਸ ਵੇਲੇ ਜਿਹੜੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਵੱਡਾ ਜਿਹੜਾ ਸੀਗਾ ਉਹ ਸੈਫ ਖਾਲਦ ਸਾਹਿਬ ਜਿਹੜੇ ਸੀਗੇ ਉਹ ਪੈਰਾਲਾਈਜ਼ ਹੋ ਕੇ ਕਰਾਚੀ ਚਲੇ ਗਏ ਸੀ, ਲੇਕਿਨ ਉਹਨਾਂ ਦਾ ਨਾਂ ਜਿਹੜਾ ਸੀ ਉਹ ਬਹੁਤ ਵੱਡਾ ਸੀ ਕਿ ਸੈਫ ਖਾਲਦ ਸਾਹਿਬ ਜਿਹੜੇ ਪ੍ਰੋਗਰੈਸਿਵ ਤਹਿਰੀਕ ਦੇ ਸੀ ਔਰ ਸ਼ਹਿਰ ਦੇ ਵਿੱਚ ਜਿਹੜੀ ਤਹਿਰੀਕ ਦੇ ਬੁਨਿਆਦੀ ਮਾਖਜ਼ ਸੀਗੇ ਉਹ ਸੀਗੇ ਕਹਿਵਾ ਖਾਨੇ ਜਿਹੜੇ
ਤੇ ਉਹਦੇ ਵਿੱਚ ਜਿਹੜੇ ਵਕੀਲ ਸੀਗੇ ਜਾਂ ਬਾਹਰ ਦੇ ਵਿੱਚ ਵੀ ਇੱਕ ਗਰੁੱਪ ਸੀਗਾ ਪ੍ਰੋਗਰੈਸਿਵ ਲੋਕਾਂ ਦਾ ਜਿਹੜਾ ਸਾਰੇ ਉੱਥੇ ਬੈਠਦੇ ਸੀ। ਔਰ ਮਲਕ ਅਮਜਦ ਸਾਹਿਬ ਤੋਂ ਪਹਿਲੇ ਸੈਫ ਖਾਲਦ ਸਾਹਿਬ ਬੜੇ ਐਕਟਿਵਲੀ ਉਹਨਾਂ ਨੇ ਬਾਹਰ ਦੀ ਪੋਲਿਟਿਕਸ ਦੇ ਵਿੱਚ ਇਹਨਾਂ ਦਾ ਇੱਕ ਗਰੁੱਪ ਸੀ ਜਿਹੜੇ ਵਕੀਲਾਂ ਨੂੰ ਸਾਰੇ ਆਰਗੇਨਾਈਜ਼ ਕਰਦੇ ਸੀ, ਕਿਉਂਕਿ ਇੱਕ ਮਜਮੂਈ ਜਿਹੜੀ ਫਜ਼ਾ ਹੈ ਬਰਾਦਰੀਜ਼ਮ ਦੀ ਉਹ ਬਾਹਰ ਦੇ ਵਿੱਚ ਤੇ ਹੁੰਦੀ ਸੀ, ਲੇਕਿਨ ਜਿਹੜਾ ਪ੍ਰੋਗਰੈਸਿਵ ਫੈਕਟਰ ਹੈ ਜਿਸ ਤਰ੍ਹਾਂ ਮਲਕ ਅਮਜਦ ਸਾਹਿਬ ਆਏ ਸਨ ਇੱਥੇ, ਲੇਕਿਨ ਇਹ ਕਿ ਪਤਾ ਨਹੀਂ ਉਹਨਾਂ ਕੋਈ ਐਮਰਜੈਂਸੀ ਬਣ ਗਈ ਵੈਕੈਂਸੀ ਵਾਪਸ ਚਲੇ ਗਏ ਨੇ, ਲੇਕਿਨ ਉਹ 2 ਵਾਰੀ ਬਾਹਰ ਦੇ ਸਦਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਗਰੁੱਪ ਹੈ ਉਹ ਹਮੇਸ਼ਾ ਹੀ ਹੋਲਡ ਕਰਦਾ ਰਿਹਾ। ਇਸੇ ਤਰ੍ਹਾਂ ਥੋੜੀ ਜਿਹੀ ਮੈਂ ਹੋਰ ਗੱਲ ਕਰਨਾ ਚਾਹੁੰਦਾ ਕਿ ਅਦਬੀ ਹਵਾਲੇ ਨਾਲ ਅਗਲਾ ਸੈਸ਼ਨ ਜਿਹੜਾ ਸਾਡੇ ਕਈ ਦੋਸਤ ਬੈਠੇ ਨੇ ਉਹਨਾਂ ਚ ਰੰਧਾਵਾ ਸਾਹਿਬ ਇੱਕ ਪ੍ਰੋਗਰੈਸਿਵ ਐਲੀਮੈਂਟ ਤੇ ਹੈ ਹੀ ਉਹਨਾਂ ਦੀਆਂ ਕਹਾਣੀਆਂ ਦੇ ਹਵਾਲੇ ਨਾਲ ਵੀ, ਜਾਂ ਇੱਕ ਹੋਰ ਸਾਡੇ ਬੜੇ ਅੱਛੇ ਦੋਸਤ ਸੀ ਜਿਹੜੇ ਪੋਲੀਟੀਕਲ ਵਰਕਰ ਵੀ ਸਨ, ਉਹਨਾਂ ਦਾ ਨਾਂ ਸੀ ਨੇਮਤ ਆਹਮਦ, ਜਿਨ੍ਹਾਂ ਦੀ ਕਿਤਾਬ ਬਸੰਤੀ ਦੇ ਜਿਹੜੀ ਹੈ ਉਹ 26 ਕਹਾਣੀਆਂ ਦੀ ਕਿਤਾਬ, ਉਹ ਪੋਲੀਟੀਕਲ ਵਰਕਰ ਵੀ ਸੀ। ਉਹਨਾਂ ਦਾ ਪ੍ਰੋਫੈਸਰ ਗਰੁੱਪ ਦੇ ਨਾਲ ਵੀ ਤਲਕ ਰਿਹਾ, ਫਿਰ ਉਹਦੇ ਨਾਲ ਉਹ ਮਜ਼ਦੂਰ ਕਿਸਾਨ ਪਾਰਟੀ ਦੇ ਨਾਲ ਵੀ ਕੰਮ ਕਰਦੇ ਰਹੇ, ਗੁਲਾਮ ਨਬੀ ਕੱਲੂ ਸਾਹਿਬ ਦੇ ਨਾਲ ਵੀ। ਤੇ ਲੇਕਿਨ ਉਹਨਾਂ ਦਾ ਆਪਣਾ ਵੀ ਇੱਕ ਗਰੁੱਪ ਸੀਗਾ ਜਿਹੜਾ ਚੌਧਰੀ ਨੂਰ ਮੁਹੰਮਦ ਸਾਹਿਬ ਸਨ, ਇੱਥੇ ਉਹਨਾਂ ਦੇ ਜਿਹੜੀ ਟ੍ਰੇਡ ਯੂਨੀਅਨਿਸਟ ਸੀਗੇ ਪੁਰਾਣੇ ਕਾਰਪੋਰੇਸ਼ਨ ਦੇ ਹਵਾਲੇ ਨਾਲ ਕੰਮ ਕਰਦੇ ਰਹੇ, ਔਰ ਸਾਰਾ ਗਰੁੱਪ ਸੀ। ਆਸ਼ਿਕ ਹੁਸੈਨ ਰੇਲਵੇ ਦੇ ਵਿੱਚ ਸਨ। ਤੇ ਇਸ ਤਰ੍ਹਾਂ ਜਿਹੜਾ ਸ਼ਹਿਰ ਦਾ ਬਹੁਤ ਸਾਰੀਆਂ ਪਾਰਟੀਆਂ ਸੀ ਜਿਨ੍ਹਾਂ 'ਚ ਆਪਣੇ ਨੈਸ਼ਨਲ ਅਵਾਮੀ ਪਾਰਟੀ ਵੀ ਰਹੀ, ਫਿਰ PNP ਵੀ ਰਹੀ, ਕਮਿਊਨਿਸਟ ਪਾਰਟੀ ਵੀ ਅੰਡਰਗਰਾਊਂਡ ਕੰਮ ਕਰਦੀ ਰਹੀ। ਤੇ ਫਿਰ ਬਹੁਤ ਸਾਰੇ ਲੀਡਰ ਵੀ ਉਸ ਜ਼ਮਾਨੇ 'ਚ ਆਉਂਦੇ ਰਹੇ। ਮੈਨੂੰ ਯਾਦ ਹੈ ਕਿ ਮੁਰਾਜ ਮੁਹੰਮਦ ਖਾਨ ਦੀ ਇੱਥੇ ਬੜੀ ਅੱਛਾ ਰਿਸੈਪਸ਼ਨ ਹੋਇਆ, ਕੌਮੀ ਮਹਾਜ਼ ਆਜ਼ਾਦੀ ਦੇ ਸੀ। ਫਿਰ ਜਾਮ ਸਾਕੀ ਸਾਹਿਬ ਵੀ ਇੱਥੇ ਆਉਂਦੇ ਰਹੇ, ਪ੍ਰੋਫੈਸਰ ਜਮਾਲ ਨਕਵੀ ਸਾਹਿਬ ਵੀ ਇੱਥੇ ਆਉਂਦੇ ਰਹੇ, ਫਿਰ ਹੋਰ ਵੀ ਡਾਕਟਰ ਆਜ਼ਾਦ ਵਜ਼ੀਰ ਸਾਹਿਬ ਵੀ ਇੱਥੇ ਆਉਂਦੇ ਰਹੇ। ਲੇਕਿਨ ਇਹ ਹੈ ਕਿ ਮਜਮੂਈ ਤੌਰ ਦੇ ਉੱਪਰ ਜਿਹੜਾ ਹਮੇਸ਼ਾ ਹੀ ਭਰਪੂਰ ਲਾਇਕਪੁਰ ਦੀ ਪਾਰਟੀਸਪੇਸ਼ਨ ਰਹੀ। ਔਰ 2002 ਤੋਂ ਮੈਂ ਇਸ ਮੁਲਕ 'ਚ ਨਹੀਂ ਰਿਹਾ, ਲੇਕਿਨ ਹਾਂ ਥੋੜੀ ਜਿਹੀ ਮੈਂ ਗੱਲ ਕਰਨਾ ਕਿ ਜਰਨਲਿਸਟਿਕ ਅਤਬਾਰ ਦੇ ਨਾਲ ਵੀ ਜਿਸ ਤਰ੍ਹਾਂ ਜ਼ਮਾਨ ਸਾਹਿਬ ਦਾ ਤੁਸੀਂ ਰੱਖਿਆ, ਮੇਰੇ ਉਸਤਾਦ ਵੀ ਰਹੇ ਨੇ, ਉਹ ਵੀ ਇੱਕ ਸਹਾਫਤ ਦੇ ਵਿੱਚ ਵੀ ਇੱਕ ਪ੍ਰੋਗਰੈਸਿਵ ਐਲੀਮੈਂਟ ਜਿਹੜਾ ਰਿਹਾ, ਉਹਦੀ ਸ਼ਕਲ ਦੇ ਵਿੱਚ ਉਹਦੇ ਸਫੇਲ ਜਿਹੜੇ ਸੀ ਜ਼ਮਾਨ ਖਾਨ ਸਾਹਿਬ ਵੀ ਸੀ। ਮੈਂ ਉਹਨਾਂ ਦੇ ਨਾਲ ਵੀ ਕੰਮ ਕੀਤਾ, ਉਹਨਾਂ ਦਾ ਸ਼ਾਗਿਰਦ ਵੀ ਰਿਹਾ ਫਰੰਟਰੀ ਕੋਰਸ ਦੇ ਵਿੱਚ, 2-3 ਸਾਲ ਅਸੀਂ ਇਕੱਠੇ ਕੰਮ ਵੀ ਕੀਤਾ। ਫਿਰ ਇਸੇ ਹਵਾਲੇ ਨਾਲ ਜਿਸ ਤਰ੍ਹਾਂ ਲਿਬਰਲ ਜਿਹੜੀ ਤਹਿਰੀਕ ਹੈ ਉਹ HRCP ਵੀ ਇੱਥੇ ਐਕਟਿਵ ਰਹੇ, ਉਹਦੇ ਵੀ ਉਹ ਰਹੇ ਨੇ, ਆਸਮਾ ਵੀ ਇੱਥੇ ਆਉਂਦੀ ਰਹੇ। ਫਿਰ ਅਮਨੈਸਟੀ ਇੰਟਰਨੈਸ਼ਨਲ 'ਚ ਮੈਂ ਖੁਦ ਕੰਮ ਕਰਦਾ ਰਿਹਾ, ਅਮਨੈਸਟੀ ਇੰਟਰਨੈਸ਼ਨਲ ਦਾ ਵੀ ਇੱਥੇ ਗਰੁੱਪ ਰਿਹਾ, ਉਹਨੂੰ ਸਟੂਡੈਂਟਸ ਨੂੰ, ਵਕੀਲਾਂ ਨੂੰ ਸਾਰਿਆਂ ਉਧਰ ਕਰੇ। ਫਿਰ ਇਸ ਤਰ੍ਹਾਂ ਹਲਕੇ ਅਰਬਾਬੇ ਜ਼ੌਕ ਦੀ ਵੀ ਜਿਹੜੀ ਤਹਿਰੀਕ ਹੈ ਉਰਦੂ ਦੇ ਔਰ ਪੰਜਾਬੀ ਦੇ ਸ਼ਾਇਰਾਂ ਦੀ, ਉਹ ਵੀ ਬੜੀ ਸਿਰ ਕੱਢਵੀਂ ਹੈ। ਪੰਜਾਬੀ ਦੇ ਜਿਹੜੇ ਸਾਰੇ ਸ਼ਾਇਰ ਨੇ ਜਿਨ੍ਹਾਂ 'ਚ ਮੁਮਤਾਜ਼ ਕਮਲ ਸਾਹਿਬ, ਉਹਨਾਂ ਦੀ ਕਿਤਾਬ ਬੰਦੇ ਛਪੀ ਸੀ ਉਸੇ ਜ਼ਮਾਨੇ 'ਚ 80s ਦੇ ਦਹਾਕੇ 'ਚ, ਤੇ ਨਿਮਤ ਅਮਨ ਜ਼ਿਕਰ ਅਫਜ਼ਲ ਸਾਹਿਬ ਪਾਰਟੀਮੈਂਟ ਅੱਗੇ ਲੜੀਆਂ ਵੀ ਜਿਹੜੀਆਂ ਨੇ ਉਹ ਵੀ ਚੱਲ ਰਹੀਆਂ ਨੇ। ਔਰ ਮੇਰੇ ਹਿਸਾਬ 'ਚ ਹੁਣ ਤੇ ਕਾਫੀ ਹੈ NGOs ਦੇ ਬਾਰੇ ਮੇਰਾ ਘੱਟਾ ਸਾਹਮਣਾ ਕਰਨ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉਦਾਹਰਣ ਨੇ। ਤੇ ਅਸੀਂ ਜਿਸ ਤਰ੍ਹਾਂ ਕੱਲ ਡਾਕਟਰ ਸਾਹਿਬ ਨੇ, ਸਦਰ ਸਾਹਿਬ ਨੇ, ਸ਼ਹੀਦ ਸਾਹਿਬ ਨੇ 47 ਤੋਂ ਬਾਅਦ 70 ਤੋਂ ਬਾਅਦ ਦੇ ਬਹੁਤ ਸਾਰੇ ਤਨਜ਼ੀਮਾਂ ਦੇ ਨਾਮ ਔਰ ਤਨਜ਼ੀਮਾਂ 'ਚ ਲੋਕ ਅੱਗੇ ਬੜੇ ਲੋਕ ਹੋਏ ਉਹਨਾਂ ਜ਼ਿਕਰ ਕੀਤਾ। ਤੇ ਸਾਡੇ ਅੱਜ ਸੈਸ਼ਨ ਦੇ ਦੋਸਤ ਕਿਸੇ ਕਿਤੇ ਵਿਜ਼ਿਟ ਕੀਤੇ, ਮੈਂ ਉਹਨਾਂ ਦੀ ਥੋੜੀ ਜਿਹੀ ਕਮੀ ਪੂਰੀ ਕਰਾਂਗਾ। ਅਗਲੀ ਲੜੀ ਸੇ ਵੱਡੇ ਹੋਏ ਸੀ ਤੇ ਉਹ ਅੱਜ ਉਹਨਾਂ ਨੂੰ ਮੈਂਬਰ ਦੇ ਨਿਕਲਣਾ ਪਿਆ। ਤੇ ਸਿਰਫ ਰਾਏਪੁਰ ਦੇ ਅੰਦਰ ਇਹ ਜਿਹੜੀ ਤਰਕੀਬ ਸਨ ਲੈ ਕੋਈ ਪਾਕਿਸਤਾਨ ਬਣਨ ਤੋਂ ਬਾਅਦ ਜਾਂ ਇੱਥੇ ਮਿਲਾਂ ਇੰਡਸਟਰੀ ਦੇ ਵਾਲੇ ਨਾਲ ਨਹੀਂ ਰਹੀ, ਬਲਕਿ ਰਾਏਪੁਰ ਦਾ ਇੱਕ ਮਜ਼ਬੂਤ ਹਵਾਲਾ ਜਿਹੜਾ ਹੈ ਤਰਕੀਬ ਸੰਦ ਸਿਆਸਤ ਦੇ ਵਿੱਚ ਉਹ ਕਿਸਾਨ ਮੂਵਮੈਂਟ ਦਾ ਰਿਹਾ। ਤੇ ਇੱਥੇ ਜਦੋਂ ਅੰਗਰੇਜ਼ਾਂ ਨੇ ਕਨਾਲ ਕਲੋਨੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਔਰ ਇਹ ਸਾਰਾ ਚਨਾਬ ਕਲੋਨੀ ਜਿਹੜੀ ਹੈ ਚਨਾਬ ਨਾਲ ਆਬਾਦ ਹੋਇਆ,
ਤੇ ਉਹਦੇ 'ਚ ਜਦੋਂ ਮਸ਼ਰਕੀ ਪੰਜਾਬ ਤੋਂ ਉਸ ਹਿੱਸੇ 'ਚੋਂ ਲੋਕ ਇੱਥੇ ਲਿਆ ਕੇ ਆਬਾਦ ਕੀਤੇ ਗਏ ਔਰ ਇੱਥੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ। ਉਹ ਜ਼ਮੀਨਾਂ ਸ਼ੁਰੂ 'ਚ ਜਿਹੜੀਆਂ ਸੀਗੀਆਂ ਉਹ ਬੇਸਿਕਲੀ ਮਾਲਕਾਨਾ ਹਕੂਕ ਤੇ ਨਹੀਂ ਸੀਗੀਆਂ, ਉਹ ਪੱਟੇ ਤੇ ਸੀਗੀਆਂ ਔਰ ਉਹਦੇ ਮਾਮਲੇ ਵਗੈਰਾ ਦੇ ਮਾਮਲਾਤ ਵੀ ਬਹੁਤ ਸੰਜੀਦਾ ਸੀਗੇ। ਤੇ ਉਹ ਪਹਿਲੇ ਲਹਿਰ ਜਿਹੜੀ ਸੀ ਪਗੜੀ ਸਵਾਲ ਜੱਟਾਂ ਦੇ ਹਵਾਲੇ ਨਾਲ ਅਸੀਂ ਦੇਖੀਏ ਤੇ ਉਹ ਪਗੜੀ ਸਵਾਲ ਜੱਟਾ ਔਰ ਇਸ ਤਰ੍ਹਾਂ ਜਿਹੜੀ ਕਿਸਾਨ ਮੂਵਮੈਂਟ ਦੀ ਜਿਹੜੀ ਲਹਿਰ ਹੈ ਉਹ ਬੇਸਿਕਲੀ ਇਕਨੋਮਿਕ ਔਰ ਮਾਸ਼ੀ ਮੁੱਦਿਆਂ ਦੇ ਸਟਾਰਟ ਹੋਈ, ਜਿਨ੍ਹਾਂ ਦੀ ਡਿਮਾਂਡਾਂ ਇਹ ਸੀ ਕਿ ਵੀ ਇਹ ਮਾਮਲਾ ਜਿਹੜਾ ਹੈ ਘਟਾਇਆ ਜਾਏ ਔਰ ਸਾਨੂੰ ਜ਼ਮੀਨਾਂ ਦੇ ਜਿਹੜੇ ਮਾਲਕਾਨਾ ਹਕੂਕ ਜਿਹੜੇ ਨੇ ਉਹ ਵੀ ਦਿੱਤੇ ਜਾਣ। ਤੇ ਉਸ ਕਿਸਾਨ ਲਹਿਰ ਦੇ ਅੰਦਰ ਜਿਹੜੀਆਂ ਮੁਖਤਲਿਫ ਕਹਿ ਲਓ ਕਿ ਉਸ ਕਿਸਾਨ ਲਹਿਰ ਦਾ ਆਗਾਜ਼ ਮਾਸ਼ੀ ਜਦੋਜਹਿਦ ਤੋਂ ਹੋਇਆ, ਮਾਸ਼ੀ ਨੁਕਤਿਆਂ ਤੋਂ ਹੋਇਆ, ਲੇਕਿਨ ਉਹਦੇ ਫਿਰ ਸਿਆਸੀ ਕਨੈਕਸ਼ਨ ਜਿਹੜੇ ਨੇ ਉਹ ਅਸੀਂ ਦੇਖਦੇ ਹਾਂ ਕਿ ਨੈਸ਼ਨਲ ਲਿਬਰੇਸ਼ਨ ਦੀਆਂ ਜਿਹੜੀਆਂ ਸਟਰਗਲ ਨੇ ਕਾਂਗਰਸ ਔਰ ਇਸ ਤਰ੍ਹਾਂ ਦੇ ਦੂਸਰੇ ਜਿਹੜੇ ਬੜੇ ਹਵਾਲੇ ਨੇ ਉਹਨਾਂ 'ਚ ਮਿਲਦੇ ਨੇ। ਔਰ ਉਸ ਤੋਂ ਇਲਾਵਾ ਜਿਹੜੀ ਰੈਜ਼ਿਸਟੈਂਸ ਮੂਵਮੈਂਟ ਹੈ ਭਗਤ ਸਿੰਘ ਔਰ ਇਸ ਤਰ੍ਹਾਂ ਦੇ ਜਿਹੜੇ ਦੂਸਰੇ ਫਰੀडम फाइटर्स ने वो भी उसे किसान मूवमेंट चो किसी ना किसी शक्ल में पड़ते हैं। ते उस किसान मूवमेंट का जरा डिस्कस करना बहुत जरूरी है कि किसान मूवमेंट जड़ी है ਉਹਨੂੰ ਕਿੱਥੋਂ ਇਹ ਸਾਰੀ ਪੂਰ ਮਿਲਦੀ ਆ। ਕਿਸਾਨ ਜਿਹੜੇ ਨੇ ਉਹ ਇਸ ਮਸ਼ਰਕੀ ਪੰਜਾਬ ਦੇ ਜ਼ਿਲ੍ਹਿਆਂ ਤੋਂ ਆਏ ਇੱਥੇ ਲਾਇਕਪੁਰ ਰੋਹਿਲਾ ਸਾਰਿਆਂ ਇਲਾਕਿਆਂ ਤੇ ਉਹਨਾਂ ਇਲਾਕਿਆਂ ਚੋਂ ਹੀ 1885 ਔਰ 1886 ਦੇ ਵਿੱਚ ਮਜ਼ਦੂਰ ਜਿਹੜੇ ਨੇ ਉਹ ਅਮਰੀਕਾ ਔਰ ਕੈਨੇਡਾ ਔਰ ਇਹਨਾਂ ਇਲਾਕੇ 'ਚ ਜਾਣਾ ਸ਼ੁਰੂ ਹੁੰਦੇ ਨੇ ਤੇ ਉੱਥੇ ਰੇਲਵੇ ਦਾ ਨਿਜ਼ਾਮ ਅਮਰੀਕਾ 'ਚ ਵਿਛਣਾ ਸ਼ੁਰੂ ਹੁੰਦਾ ਤੇ ਉੱਥੇ ਜਿਹੜੇ ਰੇਲਵੇ ਦੀ ਮਜ਼ਦੂਰੀ 'ਚ ਮਜ਼ਦੂਰ ਜਾਂਦੇ ਉਹ ਉੱਥੇ ਦੀ ਮਜ਼ਦੂਰ ਮੂਵਮੈਂਟ ਦੇ ਨਾਲ ਵੀ ਜੁੜਦੇ ਤੇ ਉਹ ਉੱਥੇ ਉਹਨਾਂ ਨੇ ਗਦਰ ਪਾਰਟੀ ਵੀ ਬਣਾਈ। ਗਦਰ ਪਾਰਟੀ ਬਹੁਤ ਬੜਾ ਹਵਾਲਾ ਹੈ ਔਰ ਉਸ ਗਦਰ ਪਾਰਟੀ ਦੇ ਨਾਲ ਜਿਹੜੇ ਜੁੜੇ ਹੋਏ ਮਜ਼ਦੂਰ ਸੀ ਕਿਉਂਕਿ ਉਹ ਵੀ ਉਹਨਾਂ ਜ਼ਿਲ੍ਹਿਆਂ 'ਚ ਗਏ ਹੋਏ ਸੀ, ਹੁਸ਼ਿਆਰਪੁਰ, ਜਲੰਧਰ ਔਰ ਜਿਹੜੇ ਜ਼ਿਲ੍ਹੇ ਸੀ ਸਾਡੇ ਲੁਧਿਆਣਾ, ਉਹਨਾਂ ਦਾ ਇੱਕ ਬਹੁਤ ਬੜਾ ਹਿੱਸਾ ਉਹਨਾਂ ਜ਼ਿਲ੍ਹਿਆਂ 'ਚੋਂ ਉਹਨਾਂ ਮਜ਼ਦੂਰਾਂ ਦਾ ਲਿਆ ਹੋਇਆ ਸੀ। ਤੇ ਕਿਸਾਨ ਜਿਹੜੇ ਕਨਾਲ ਕਲੋਨੀਆਂ 'ਚ ਆਏ ਉਹ ਵੀ ਉਹਨਾਂ ਜ਼ਿਲ੍ਹਿਆਂ 'ਚੋਂ ਹੀ ਆਏ ਸੀ। ਉਹ ਰਿਸ਼ਤੇਦਾਰੀਆਂ ਕਨੈਕਸ਼ਨ ਬਰਾਦਰੀਆਂ ਦੇ ਕਾਫੀ ਸਾਰੇ ਇਸ ਤਰ੍ਹਾਂ ਕਰਕੇ ਉਹ ਕਿਸਾਨ ਮੂਵਮੈਂਟ ਜਿਹੜੀ ਹੈ ਔਰ ਇੰਟਰਨੈਸ਼ਨਲ ਦੀ ਜਿਹੜੀ ਗਦਰ ਮੂਵਮੈਂਟ ਮਜ਼ਦੂਰਾਂ ਦੀ ਵਾਇਬ ਬਣਨਾ ਸ਼ੁਰੂ ਹੋਈ। ਹਿੰਦੁਸਤਾਨ ਦੇ ਮਜ਼ਦੂਰਾਂ ਦੀ ਐਸੋਸੀਏਸ਼ਨ ਜਿਹੜੀ ਸੀ ਉਹਦੇ ਅਸਰਾਤ ਔਰ ਉਹਦੇ ਖਿਆਲਾਤ ਉਹਨਾਂ ਕਿਸਾਨਾਂ ਦੇ ਵਿੱਚ ਆਉਣਾ ਸ਼ੁਰੂ ਹੋਏ। ਉਹ ਕਿਸਾਨ ਜਿਹੜੀ ਮੂਵਮੈਂਟ ਹੈ ਉਹ ਕਿਸਾਨ ਤਹਿਰੀਕ ਦੇ ਅੰਦਰ ਸਿਆਸਤ ਦੀ ਜਿਹੜੀ ਜ਼ਰੂਰਤ ਹੈ ਉਹ ਬਣਨਾ ਸ਼ੁਰੂ ਹੋਈ ਤੇ ਇਸ ਕਰਕੇ ਇਹ ਕਨੈਕਸ਼ਨ ਜਿਹੜਾ ਹੈ ਜਿਹਨੂੰ ਕਿ ਬਿਲਡ ਕਰਨਾ ਤੇ ਦੱਸਣਾ ਇਸ ਲਈ ਜ਼ਰੂਰੀ ਸੀਗਾ ਕਿ ਕੋਈ ਵੀ ਜਿਹੜੀ ਤਹਿਰੀਕ ਹੈ ਉਹ ਇਸ ਤਰ੍ਹਾਂ ਕਿਸੇ ਖਿਲਾਫ ਤੋਂ ਨਹੀਂ ਆਉਂਦੀ। ਉਹਦੇ ਹਵਾਲੇ ਅਗਰ ਇਸ ਤੋਂ ਵੀ ਥੋੜਾ ਜਿਹਾ ਪਿੱਛੇ ਜਾਈਏ ਤੇ ਅਸੀਂ ਕਨਾਲ ਕਲੋਨੀ ਤੋਂ ਇਸ ਗੱਲ ਕੀਤੀ, ਇਸ ਤੋਂ ਪਿੱਛੇ ਜਾਈਏ ਤੇ ਲਾਇਕਪੁਰ ਨੂੰ ਥੋੜਾ ਜਿਹਾ ਵਸੀਹ ਕਰ ਲਈਏ ਕਿ ਜਿਹੜੀਆਂ ਪੁਰਾਣੀਆਂ ਇੱਥੇ ਵਾਦੀਆਂ ਸੀਗੀਆਂ ਚਰਾਗਾਹਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਸੀ ਉਹਨਾਂ ਦੀ ਸਟਰਗਲ ਜਿਹੜੀ ਹੈ ਜਦੋਂ ਅੰਗਰੇਜ਼ ਆਏ ਤੇ ਹੋਏ ਜਾਂ ਉਹ ਦੂਸਰੇ ਲੋਕ ਜਿਹੜੇ ਉਸ ਤੋਂ ਪਹਿਲਾਂ ਅਗਰ ਅਸੀਂ ਉਹਨੂੰ ਬਾਹਰ ਨੂੰ ਲੈ ਲਈਏ ਉਸ ਲਾਇਕਪੁਰ ਦੇ ਹਵਾਲੇ ਨਾਲ ਤੇ ਦੁੱਲਾ ਭੱਟੀ ਜਿਹੜਾ ਹੈ ਕਹ ਲਓ ਸਾਂਦਲ ਬਾਗ ਦੇ ਵਿੱਚ ਸਾਂਦਲ ਖੁਦ ਜਿਹੜਾ ਇੱਕ ਬਹੁਤ ਅਹਿਮ ਕਰੈਕਟਰ ਹੈ ਜਿਹਨੂੰ ਖੋਜਣਾ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਇੱਥੇ ਮਾੜੇ ਜਿਹੜੀਆਂ ਛੋਟੀਆਂ ਜ਼ਾਤਾਂ ਛੋਟੀਆਂ ਕਾਸਟਾਂ ਦੇ ਲੋਕ ਸੀ ਉਹਨਾਂ ਦੀ ਜਿਹੜੀ ਸਟਰਗਲ ਦਾ ਇੱਕ ਸਿੰਬਲ ਹੈ ਸਾਂਦਲ। ਤੇ ਇਹ ਕਨੈਕਸ਼ਨ ਜਿਹੜਾ ਹੈ ਇਹ ਲਾਇਕਪੁਰ ਦੀ ਜ਼ਰਖੇਜ਼ੀ ਜ਼ਾਹਿਰ ਕਰਦਾ ਕਿ ਲਾਇਕਪੁਰ ਜਿਹੜਾ ਹੈ ਉਹਦੇ 'ਚ ਮੁਖਤਲਿਫ ਤਹਿਰੀਕਾਂ ਬਹੁਤ ਸਾਰੇ ਡਾਕਟਰ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 47 ਤੋਂ ਬਾਅਦ ਬਹੁਤ ਸਾਰੇ ਆਗੂ ਲੋਕ ਜਿਹੜੇ ਨੇ ਉਹ ਸ਼ਾਮਲ ਰਹੇ ਤੇ 47 ਤੋਂ ਪਹਿਲਾਂ ਵੀ ਬੜੀ ਸਕੀਮ ਦੇ ਅੰਦਰ ਆਜ਼ਾਦੀ ਦੀ ਜਿਹੜੀ ਲੋ ਆ ਉਹਦੇ 'ਚ ਭਗਤ ਸਿੰਘ ਤੋਂ ਵੀ ਪਹਿਲਾਂ ਉਹਦੇ ਚਾਚੇ ਅਜੀਤ ਸਿੰਘ ਦਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਬਹੁਤ ਡਿਸਕਸ ਕਰਨ ਵਾਲਾ ਹੈ ਤੇ ਉਹ ਮੈਂ ਕਿਹਾ ਮੈਨੂੰ ਲੱਗਦਾ ਸੀ ਥੋੜਾ ਜਿਹਾ ਮਿਸਿੰਗ ਹੋ ਰਿਹਾ ਤੇ ਅਸੀਂ ਤਾਂ ਕਿ ਕਨੈਕਸ਼ਨ ਬਿਲਡ ਕਰ ਲਈਏ ਤੇ ਫਿਰ ਅਸੀਂ ਅੱਜ ਦੇ ਅਹਿਦ ਦੀ ਜਿਹੜੀ ਸਿਆਸਤ ਹੈ ਲਾਇਕਪੁਰ ਔਰ ਉਹਨੂੰ ਡਿਸਕਸ ਕਰੀਏ। ਤੇ ਮੈਂ ਚਾਹਾਂਗਾ ਕਿ ਅਗਰ ਮੇਰੇ ਮਹਿਮਾਨ ਜਿਹੜੇ ਨੇ ਉਹ ਵੀ ਉਸ ਐਪ ਤੇ ਥੋੜੀ ਜਿਹੀ ਰਿਫਲੈਕਸ਼ਨ ਪਾਣਾ ਚਾਹਣ ਤੇ 2-3 ਮਿੰਟ ਫਿਰ ਅਸੀਂ ਤੋਂ ਬਾਅਦ ਪੁਰਾਣੇ ਕੁਝ ਮਸਲਾ ਹੈ ਨਾ ਕਿ ਕਿਸਾਨਾਂ ਦੀਆਂ ਤਹਿਰੀਕਾਂ ਵੀ ਮੈਂ ਤਾਂ ਪਹਿਲੇ ਦੱਸਿਆ ਕਿ ਪਾਸੀ ਦੀ ਕਿਆਦਤ 'ਚ ਜਦੋਂ ਕਿਸਾਨ ਸਭਾ ਇਕੱਠੀ ਹੋਈ ਉਦੋਂ ਮਜ਼ਦੂਰ ਤਹਿਰੀਕਾਂ ਨਾਲੋਂ ਕਿਸਾਨ ਤਹਿਰੀਕਾਂ ਜ਼ਿਆਦਾ ਤਾਕਤਵਰ ਸੀ ਤੇ ਉਹ ਮੁਖਤਲਿਫ ਵਜੂਹਾਂ ਫਿਰ ਹੈ ਕਿ ਜਦੋਂ ਇੰਡਸਟਰੀਲਾਈਜੇਸ਼ਨ ਹੋਈ ਮਜ਼ਦੂਰ ਤਬਕਾ ਜ਼ਿਆਦਾ ਹੋਇਆ ਤਾਂ ਜ਼ਾਹਿਰ ਉਹਦਾ ਤਾਰੀਖੀ ਲੋੜ ਹੈ ਉਹ ਅੱਗੇ ਵੱਧ ਗਿਆ। ਜਿੱਥੇ ਵੀ ਇੰਡਸਟਰੀ ਆਏਗੀ ਉੱਥੇ ਮਜ਼ਦੂਰ ਤਹਿਰੀਕਾਂ ਵੀ ਆਉਣਗੀਆਂ, ਟ੍ਰੇਡ ਯੂਨੀਅਨ ਹੋਈਆਂ
ट्रेड यूनियन के इस्तेमाल तो थोड़ा जिहा खिलाफ ही है कि ट्रेड का तल्लक तो तजारत नाल ही करना है। तो तुसीं सीधा लेबर यूनियन वाला चलो, मजदूर यूनियन आ चलो, तो उन्हां दा बड़ा रोल रहा, लेकिन ਉਹਦੇ ਚ भी नशेबो फराज आते हैं। ਅੱਜ ਦੀ ਜਿਹੜੀ ਸੂਰਤ ਹਾਲ ਹੈ ਉਹਦੇ ਤੇ ਵੀ ਡਿਸਕਸ਼ਨ ਹੋਣੀ ਚਾਹੀਦੀ ਹੈ। ਮਸਲਨ ਸਾਡੇ ਵਸਾਇਆ ਇੰਡੀਅਨ ਪੰਜਾਬ ਚ ਕਿਸਾਨਾਂ ਨੇ ਕੋਈ ਸਵਾ ਸਾਲ ਤੱਕ ਤਹਿਰੀਕ ਚਲਾਈ, ਧਰਨਾ ਦਿੱਤਾ, 3 ਮਹੀਨੇ ਪੰਜਾਬ ਚ ਤੇ ਸਾਲ ਪੂਰਾ ਦਿੱਲੀ ਚ। ਪੰਜਾਬੀ ਕਿਸਾਨ ਸੰਘ ਜ਼ਿਆਦਾ ਹੋਇਆ ਤੇ ਪਾਕਿਸਤਾਨ ਚ ਮੇਰੇ ਖਿਆਲ ਚ ਕੋਈ ਵੀ ਅਥੈਂਟਿਕ ਮਜ਼ਮੂਨ ਅਜੇ ਤੱਕ ਉਸ ਤਹਿਰੀਕ ਤੇ ਨਹੀਂ ਲਿਖਿਆ ਕਿ ਅਸੀਂ ਕਿਸਾਨਾਂ ਦੀਆਂ ਗੱਲਾਂ ਤੇ ਕਰ ਰਹੇ ਹਾਂ, ਸਾਨੂੰ ਉਹਦੇ ਨੰਬਰ ਕੱਢਣੇ ਚਾਹੀਦੇ ਸੀ। वो एडी वड्डी किसान तहरीक सी इंडिया की 750 तो वध बंदा उत्थे मरे। मोदी साहब उत्थे जाण दी तौफीक नहीं हुई। अंबानी के पोते की पैदाइश से मोदी साहब खुद जा रहे ते वो जिहड़ी किसानां दी तहरीक है ਉਹਦੇ ਤੇ भी लिखण की बहुत ज्यादा जरूरत है, उत्ते नंबर कढने चाहिए सी। तो है ना कि सिर्फ खाली थोड़ियां बहुत गल्लां कर लईयां, साल 2 साल 4 साल बाद कुछ नारे मार दे, चीज़ां फिर उत्थे चल जांदियां। इन्हां सारियां चीज़ां तो सबक हासिल करने चाहिए ते अगे लई लाहे अमल तैयार करने की कोशिश करनी चाहिए। जिदों तक असीं अपनी खूबियां खामियां नहीं देखांगे, डॉक्टर जिहड़ा मर्ज की तशखीस नहीं करेगा ते इलाज किस तरह होएगा? तो बीमारियां की तशखीस वाले दिन जांदे ही अज दा जिहड़ा अहम तकाजा है कि पुराने लोगों की स्ट्रगल के सही जायजे लैंदियां होइयां नवीं स्ट्रगल तैयार करने लई लाहे अमल बनाउण ਉਹਦੇ ਲਈ ਸਟੱਡੀ ਸਰਕਲ ਦੀ ਜ਼ਰੂਰਤ ਹੈ। ਉਹਦੇ ਲਈ ਜਿਹੜੇ ਬਾਇਓਬਾਜ਼ੂ ਦੇ ਵੱਡੇ ਵੱਡੇ ਨਾਂ ਸਨ ਉਹਨਾਂ ਦੀਆਂ ਤਫਦੀਕਾਤ ਪੜ੍ਹਨ ਦੀ ਲੋੜ ਹੈ, ਕਾਨਫਰੰਸਿਸ ਕਰਨ ਦੀ ਲੋੜ ਹੈ, ਮੁਕਾਲੇ ਲਿਖਣ ਦੀ ਲੋੜ ਹੈ। ਪੂਰਾ ਮੈਦਾਨ ਪਿਆ ਹੈ। ਸਿਕੰਦਰ ਦਾ ਵਾਲਦ ਸੀ ਫਿਲਿਪ, ਉਹਨੇ ਕੋਈ ਮੁਲਕ ਫਤਹ ਕੀਤਾ ਤੇ ਸਿਕੰਦਰ ਉਦਾਸ ਹੋ ਗਿਆ। ਉਹਦੇ ਦੋਸਤਾਂ ਨੇ ਪੁੱਛਿਆ ਕਿ ਤੂੰ ਐਡਾ ਪਰੇਸ਼ਾਨ ਕਿਉਂ ਹੈ, ਤੇਰੇ ਬੇਟੇ ਐਡੀ ਵੱਡੀ ਸਲਤਨਤ ਬਣਾ ਲਈ, ਤੂੰ ਖੁਸ਼ ਹੋ? ਉਹ ਕਹਿੰਦਾ ਅਗਰ ਮੇਰਾ ਪਿਓ ਇਸੇ ਤਰ੍ਹਾਂ मुल्क से मुल्क फतह करता गया तो मेरे लिए फतह करने की रह जाएगा? तो साडे लिए तो सारा कुछ पिया है। असीं बजाए हर चीज़ां दे दलीलां दे जवाब लभदे रहिए। साडो जिसा कार्ल मार्क्स दा फिक्र है कि इंटलैक्चुअल ते फिलोसफर दुनिया की तबीर और तशरीह करते रहे, असल काम ते बदलण दा कि जिहड़े हालात ने उन्हें बेहतर किस तरह किया जाए, उन्हें बनाया किस तरह जाए। तो बकायदा उसके ऊपर मुकाले लिखवाए जाने चाहिए सी। अगे तो यह चीज़ां गौर च रखना, तो खाली वो किसियां पिटियां पुराने वो मसले शुरू करते तो अपने पॉइंट करते, उसदे नाल तब्दीली नहीं आई। हुण मतलब किसी भी लैफ्ट की पार्टी या ग्रुप को ईवन अपना मैगजीन तक नहीं गा सवाई कॉमर्स पार्टी, वर्कर्स पार्टी एक निस्बतन खुशहाल पार्टी ते वो भी सालां मेंटेन नहीं कर सकी पिछले कई सालों। तो लिखन पढ़न के काम वाल आम की बहुत फिर फैसलाबाद जिहड़ा लायलपुर जिहड़ा इंडस्ट्रीयल सिटी सी, बड़ियां बड़ियां मिलां सन, वो सारियां मिलां खत्म कर दित्तियां। उन्हां दी जगह प्लाजे बन गए, कलोनियां बन गईयां। वो प्लाजे जिहड़े ने वो चीनी माल दे शोरूम ने। एक सरमायादार जिहड़ा मिल बनांदा है, जमीन खरीददा है, पहले मिलां बनाउण दा एक रूल सी कि सब तो पहले मजदूरां दीयां कलोनियां बनदियां सन, स्कूल बनदे सन, खाण पीण दीयां जगह बनदियां सन, ग्राउंडां बनदियां सन। हुण है कि किने किने मील दे फासले है, मिलां दा कोई किसी किस्म की कोई सहूलत नहीं। बड़ियां बड़ियां मिलां तबाह करके वो छोटी छोटियां मिलां बन गई हैं। ठेकेदारी सिस्टम के रिवाज थे कितने लख लोग इस वक्त फैसलाबाद बेरोजगार ते इन्हां इशूज़ दे उत्ते भी बाएं खब्बे पासे की सियासत ते बोलदियां होइयां इन्हां चीज़ां नूं हाईलाइट करना बहुत जरूरी। फिर है कि तरक्की पसंद अंदाज नाल साडे बेतहाशा इशूज़ ने जिन्हां दे उत्ते तरक्की पसंद अंदाज नाल तहकीक नहीं होई, वो तहकीक करन दी लोड़ है, अगे काम नूं वधाउण दी लोड़ है। मैं इन्हां चीज़ां ते मुतमन नहीं होया जा सकदा। बिल्कुल। ते श्रीनिधि साहब तुसीं कोई इहदे च इजाफा करना चाहो कि भी ये जेहड़ी सारी 80 तो बाद बाएं-बाजू दा मुख्तलिफ समाजी सियासी लिटरेरी तरीका जिहड़ा पहले हिस्सा आया लाइलपुर खास तौर पे वो किस तरह क्यों वो मांद पड़ना शुरू होया उस सिलसिला ਉਹਦੇ ਚ ਕੀ ਵਜੂਹਾਤ ਨੇ ਤੁਸੀਂ ਕੋਈ ਥੋੜੀ ਗੱਲ ਕਰੋ। ये डॉक्टर साहब ने जिस तरह गल की कि जिहड़ी पंजाबी के हवाले नाल मेरा ख्याल है कि काफ़ी
दोस्त ਜਿਹੜੇ ਨੇ ਸੀ ਉਰਦੂ 'ਚ ਜ਼ਿਆਦਾ ਮਜ਼ਬੂਤ ਰਵਾਇਤ ਨਜ਼ਰ ਆਉਂਦੀ ਹੈ। ਉਹ ਤੇ ਅਸੀਂ ਬਾਕੀ ਸੈਸ਼ਨਾਂ ਦੇ ਵਿੱਚ ਵੀ ਗੱਲ ਹੋਈ ਕਿ ਉਰਦੂ ਵਾਲੇ ਕਿੱਦਾਂ ਸਾਡੇ ਤੇ ਹਾਵੀ ਹੋ ਗਏ। ਲੇਕਿਨ ਇਹ ਕਿ ਜਿਹੜਾ ਤਰੱਕੀ ਪਸੰਦ ਜਾਂ ਇਨਕਲਾਬੀ ਰੰਗ ਹੈ ਉਹ ਸ਼ਾਇਰੀ ਦੇ ਵਿੱਚ ਵੀ ਨਜ਼ਰ ਆਉਂਦਾ। ਉਸ 80 ਦੀ ਦਹਾਕੇ ਤੋਂ ਲੈ ਕੇ 90 ਤੱਕ ਦੇ ਜਿਹੜੇ ਸਰਕਟ ਨੇ ਸ਼ਾਇਰ ਹੈ, ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਕਿ मुमताज कमल साहब सन, रफीक पाशा साहब सन, अमीन राय साहब सन, A.H. आतिफ साहब इतने बैठे ने, या होर जिहड़े काफ़ी शायर ने जिन्हां दी प्रोग्रेसिव शायरी का अंसर उहदे विच नज़र आंदा सन। इस तरह जिहड़ी ट्रेड यूनियन वाल असीं देखिए तो वो पावर लूम इंडस्ट्री दे विचों भी काफ़ी वर्कर जिहड़े ने वो मूवमेंट दे विच स्ट्रीम लाइन दे विच नज़र आते। इस तरह जिहड़ा ना जी जिस तरह पहले गल की थी कि वकीलों की और शायरों की भी जिहड़ी तहरीक है। फिर मैं होर गल करना चाहता कि इत्थे उर्दू की रवायत नूं बहुत मजबूत किया या शायद उहदे नाल नाल लोग सारे लोग पंजाबी सन, लेकिन कि PMC च वैलीएंट के नाम नाल उन्होंने एंटी जमीयत ज़री यूनिवर्सिटी दे विच भी एंटी जमीयत मूवमेंट रही है और स्टूडेंट जिहड़े काफ़ी उत्थों भी निकल के आए ने। ते बाकी मजीद ठाक साहब जिहड़े ने इन्हां दा ते हाँ ते डॉक्टर साहब तुसीं अच्छा ज़मान खान ही ले ले। ज़मान खान नाल बड़ा बड़ा पुराना तलक सी, रिश्तेदारी का भी बरादरी का भी। ज़मान खान जिस तरह कहा गया कि पुराना लेफ्टिस्ट ही अपनी स्टूडेंट लाइफ के जमाने का, ਉਹਦਾ ਕਿਸੇ ਜ਼ਮਾਨੇ ਤੋਂ ਲਾਲ ਕਾਲਜ ਹੋਸਟਲ ਚ ਕਮਰਾ ਵੀ ਸੈਂਟਰ ਸੀ ਤੇ ਉਹ ਇੱਕ ਨੰਬਰ ਕੋਠੀ ਚੋਂ ਮੇਰਾ ਕੱਲਾ ਹੀ ਕਾਮਰੇਡ ਸੀ ਤੇ ਲਿਖਣ ਪੜ੍ਹਨ ਦਾ ਕੰਮ ਕਰਦਾ। ਵੈਸੇ ਵਕੀਲ ਵੀ ਸੀ ਲੇਕਿਨ ਵਕਾਲਤ ਮੇਰੇ ਖਿਆਲ ਤੋਂ ਨਹੀਂ ਕੀਤੀ, ਜ਼ਿਆਦਾਤਰ ਕਲਮ ਨਗਾਰੀ ਕੀਤੀ। ਇੰਟਰਵਿਊਜ਼ ਨੇ ਉਹਦੀ ਇੱਕ ਬੜੀ ਮੋਟੀ ਕਿਤਾਬ ਛਪੀ ਹੈ ਵਾਇਸਿਸ ਆਫ ਐਨਦਰ ਕਾਈਂਡ। ਉਹਦੇ ਵਿੱਚ ਬੜੇ ਤਫਸੀਲੀ ਇੰਟਰਵਿਊਜ਼ ਨੇ ਬਹੁਤ ਸਾਰੇ ਲੋਕਾਂ, ਅਫਜ਼ਲ ਕਾਵੇ ਦਾ ਵੀ, ਆਸਮਾ ਜਾਨੀ ਦਾ ਵੀ, ਹੋਰਾਂ ਦੇ ਵੀ। ਤੇ ਮੈਂ ਸਮਝਦਾ ਉਹ ਵੀ ਕਾਫੀ ਕੰਟਰੀਬਿਊਸ਼ਨ ਸੀ। ਸ਼ਹਿਰ ਦੇ ਜਿਹੜੇ ਇੰਟੈਲੈਕਚੁਅਲ ਹਲਕੇ ਨੇ ਉਹਦੇ ਚ ਵੀ ਉਹਦਾ ਵੱਡਾ ਨਾਮ ਸੀ। ਜ਼ਿਆਦਾ ਸਾਲ ਤੇ ਉਹਨੇ ਖੈਰ ਨੌਕਰੀ ਦੀ ਵਜ੍ਹਾ ਨਾਲ ਲਾਹੌਰ ਗੁਜ਼ਾਰੇ, ਲੇਕਿਨ ਬਹਿਰਹਾਲ ਕੁਝ ਸਾਲਾਂ ਤੋਂ ਵਾਪਸ ਆ ਗਿਆ ਸੀ ਤੇ ਸਾਡੀਆਂ ਅਕਸਰ ਮੀਟਿੰਗਾਂ ਬਹਿਸਾਂ ਮਸਲੇ ਚੱਲਦੇ ਸਨ। ਤੇ ਇਸ ਤਰ੍ਹਾਂ ਦੇ ਲੋਕਾਂ ਨੇ ਵੀ ਸ਼ਹਿਰ ਦੀਆਂ ਤਰੱਕੀ ਪਸੰਦ ਤਹਿਰੀਕਾਂ ਨੂੰ ਅੱਗੇ ਵਧਾਉਣ ਚ ਆਪਣਾ ਕਿਰਦਾਰ ਅਦਾ ਕੀਤਾ ਔਰ ਬੜਾ ਅੱਛਾ ਹੈ ਕਿ ਤੁਸੀਂ ਉਹ ਯਾਦ ਰੱਖਿਆ ਤੇ ਉਹ ਬਾਕੀ ਲੋਕਾਂ ਨੂੰ ਵੀ ਯਾਦ ਕਰਨ ਦੀ ਲੋੜ ਹੈ। ਮਸਲਨ ਕਿਸਾਨ ਲੀਡਰ ਲਤੀਫ ਚੌਧਰੀ ਵਰਗੇ ਲੋਕ ਸਨ, ਨੌਜਵਾਨ ਚ ਹੋਰ ਵੀ ਬੰਦੇ ਸਨ, ਉਹਨਾਂ ਨੂੰ ਵੀ ਕਰਨ ਦੀ ਲੋੜ ਹੈ। ਫਿਰ ਹੈ ਕਿ ਜਿੰਨੀ ਇਹਨਾਂ ਦੀ ਕੰਟਰੀਬਿਊਸ਼ਨ ਸੀ ਪਾਰਟੀ ਤਨਜ਼ੀਮਾਂ ਦੀ ਵੀ ਤੇ ਐਜ਼ ਏ ਇੰਡੀਵਿਜੂਅਲਸ ਵੀ, ਇਹਨਾਂ ਦੇ ਉੱਤੇ ਵੀ ਕੋਈ ਮਜ਼ਬੂਤ ਚੀਜ਼ਾਂ ਲਿਖਣ ਦੀ ਲੋੜ ਹੈ। ਤੇ ਉਹ ਬਿਲਕੁਲ ਇੱਕ ਮਿੰਟ ਲੈਫਟ ਦੀ ਤਹਿਰੀਕ ਤੇ ਬੋਲਦੇ ਹੋਏ ਹਾਂ ਬਾएं ਪਾਸੋਂ ਜਨਰਲ ਜ਼ਿਆਦ ਦੇ ਦੌਰ ਚ ਸੋਸ਼ਲਿਸਟ ਪਾਰਟੀ ਵੀ ਵੱਡੀ ਪਾਰਟੀ ਸੀ, ਮਜ਼ਦੂਰ ਖਾਨ ਪਾਰਟੀ ਵੱਡੀ ਪਾਰਟੀ ਬਣਨ ਵਾਲੀ ਸੀ। ਮਜ਼ਦੂਰ ਖਾਨ ਪਾਰਟੀ ਦੇ ਚਾਰ ਟੁਕੜੇ ਕੀਤੇ ਗਏ। ਮੇਜਰ ਸਾਹਿਬ ਦੀ ਜ਼ਿੰਦਗੀ ਉਹ ਆਪਣੀਆਂ ਸਾਰੀਆਂ ਸਲਾਹਿਤਾਂ ਦੇ ਬਾਵਜੂਦ ਉਸ ਤਕਸੀਮ ਨੂੰ ਨਹੀਂ ਰੋਕ ਸਕੇ। ਸੋਸ਼ਲਿਸਟ ਪਾਰਟੀ ਦੇ ਵੀ ਦੋ ਤਿੰਨ ਟੁਕੜੇ ਹੋਏ ਉਸ ਜ਼ਮਾਨੇ ਚ, ਕਮਿਊਨਿਸਟ ਪਾਰਟੀ ਵੀ ਦੋ ਹਿੱਸਿਆਂ ਚ ਵੰਡੀ ਗਈ ਆਪਣੇ ਆਪਣੇ ਉਹ, ਲੇਕਿਨ ਉਹ ਸਾਰੀ ਤਹਿਰੀਕ ਦਾ ਜਿਹੜਾ ਖਰਾਬੀ ਦਾ ਪੀਰੀਅਡ ਸੀ ਉਹ ਜ਼ਿਆਦਾ ਲੱਗਦਾ ਸੀ, ਜਿਹਦੇ ਤੋਂ ਅਜੇ ਤੱਕ ਅਸੀਂ ਵੀ ਸਹੀ ਤਰ੍ਹਾਂ ਨਹੀਂ ਸਮਝ ਸਕੇ। ਮੈਂ ਇਹਨਾਂ ਨੂੰ ਕਈ ਵਾਰੀ ਕਹਿੰਦਾ ਕਿ ਉਹਦੀਆਂ ਹਰ ਪਾਰਟੀ ਨੂੰ ਕਿ ਜਿਹੜੀਆਂ ਤਕਸੀਮਾਂ ਹੈਗੀਆਂ ਵੱਡੀਆਂ ਹੋਈਆਂ, ਖਤਰਨਾਕ ਤਕਸੀਮਾਂ ਹੋਈਆਂ, ਉਹਨਾਂ ਦੀ ਵਜੂਹਾਤ ਦੇ ਉੱਤੇ ਤੇ ਉਹਨਾਂ ਦੇ ਨਤਾਇਜ ਉੱਤੇ ਲਿਖੋ। ਤੁਹਾਡਾ ਵੀ ਫਰਜ਼ ਬਾਕੀਆਂ ਨੂੰ ਵੀ ਕਰੋ ਜਿਹੜੇ ਈਵਨ ਸਾਡੀ ਲੈਫਟ ਦੀ ਕਿਸੇ ਪਾਰਟੀ ਦੀ ਨਾਰਮਲ ਮੇਰੇ ਖਿਆਲ ਚ ਤਾਰੀਖ ਲਿਖੀ ਹੋਈ ਨਹੀਂ, ਉਹ ਵੀ ਕੰਮ ਕਰਨ ਦੀ ਲੋੜ ਹੈ। ਬਾਏ ਬਾਤ ਨੂੰ ਅਸੀਂ ਤਾਂ ਹੀ ਪਛਾਣ ਸਕਾਂਗੇ। ਫਿਰ ਹੈ ਕਿ ਫੈਸਲਾਬਾਦ ਚ ਜੋ ਕੁਝ ਹੋਇਆ ਉਹਨੂੰ ਵੀ ਰਿਟਰਨ ਚ ਲਿਆਉਣ ਦੀ ਲੋੜ, ਉਹਦੇ ਚ ਪੁਰਾਣੇ ਕਾਮਰੇਡਾਂ ਕੋਲੋਂ ਵੀ ਮਦਦ ਲਈ ਜਾ ਸਕਦੀ ਹੈ। ਉਹਨਾਂ ਨੇ ਥੋੜੇ ਰਹਿ ਗਏ ਤੇ ਲੇਕਿਨ ਉਹਦੇ ਚ ਥੋੜੀ ਮਿਹਨਤ ਕਰਕੇ ਤੇ ਉਹਨੂੰ ਇਕੱਠਾ ਕੀਤਾ ਜਾ ਸਕਦਾ। ਬਿਲਕੁਲ, ਬਹੁਤ ਸ਼ੁਕਰੀਆ ਡਾਕਟਰ ਸਾਹਿਬ ਔਰ ਸ਼ਹੀਦ ਸਾਹਿਬ ਤੁਹਾਡਾ ਕਿ ਤੁਸੀਂ ਸਾਡੇ ਨਾਲ ਖਿਆਲ ਸਾਂਝੇ ਕੀਤੇ। ਤੇ ਮਕਸਦ ਵੀ ਇਹੀ ਸੀ ਇਸ ਸਾਰੀ ਡਿਸਕਸ਼ਨ ਦਾ ਕਿ ਅਸੀਂ ਨਵੀਂ ਨਸਲ ਨੂੰ ਕਿਸ ਤਰ੍ਹਾਂ ਆਪਣੇ ਮਾਜ਼ੀ ਦੀ
ਤਰਕੀਬ ਸੰਖੇਪ ਦੇ ਨਾਲ ਰੋਸ਼ਨਾਸ ਕਰਵਾ ਸਕੀਏ ਆਪਣੀ ਮਾਜ਼ੀ ਤੇ ਉਸ ਹਿੱਸੇ ਦੇ ਨਾਲ ਰੋਸ਼ਨਾਸ ਕਰ ਸਕੀਏ ਕਿ ਜਿਹੜੇ ਮੁਖਤਲਿਫ ਹੁਕਮਰਾਨਾਂ ਦੀ ਔਰ ਮੁਖਤਲਿਫ ਹੁਕਮਰਾਨਾਂ ਦੀਆਂ ਪਾਲਿਸੀਆਂ ਦੀ ਮਜ਼ਾਮਤ ਕਰਦੇ ਹਨ ਕੀਤੀ ਔਰ ਲੋਕਾਂ ਦੇ ਹਕੂਕ ਔਰ ਹੱਕਾਂ ਵਾਸਤੇ ਖੜੇ ਉਹ ਲੋਕਾਂ ਦੇ ਹੱਕਾਂ ਦੀ ਲੜਾਈ ਜਿਹੜੀ ਆ ਉਹ ਮੁਖਤਲਿਫ ਮਹਾਜ਼ਾਂ ਤੇ ਰਹੀ ਕੁਝ ਲੋਕਾਂ ਨੇ ਸਾਫ ਚ ਕੀਤੀ ਕੁਝ ਲੋਕਾਂ ਨੇ ਮਿੱਟੀਆਂ ਚ ਕੀਤੀ ਕੁਝ ਨੇ ਤਾਲਬਾਨਾਂ ਚ ਕੀਤੀ ਕੁਝ ਨੇ ਕਿਸਾਨਾਂ ਚ ਕੀਤੀ ਤੇ ਇਹ ਸਾਰੇ ਸਿਆਸੀ ਤਰੀਕੀ ਵਿਰਸੇ ਨੂੰ ਡਿਸਕਸ ਕਰਨ ਦਾ ਮਕਸਦ ਨਵੀਂ ਨਸਲ ਨੂੰ ਇਸ ਵਿਰਸੇ ਦੇ ਨਾਲ ਰੋਸ਼ਨਾਸ ਕਰਵਾਉਣਾ ਤੇ ਤੁਹਾਡੀ ਤਜਵੀਜ਼ ਬਿਲਕੁਲ ਦਰੁਸਤ ਹੈ ਕਿ ਇਹ ਰਿਟਰਨ ਹੋਵੇ ਔਰ ਬਹੁਤ ਨਵੀਂ ਨਸਲ ਵਾਸਤੇ ਮਹਿਫੂਜ਼ ਹੋ ਜਾਂਦਾ ਹੈ ਸਾਰਾ ਆਰਕਾਈਵ ਤੇ ਇਹਦੇ ਤੇ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਇਹ ਸੁਲੇਖ ਪੀੜੇ ਦੇ ਹਵਾਲੇ ਦੇ ਨਾਲ ਤੌਹੀਦ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਕਰਕੇ ਇਸ ਵਾਲੇ ਨਾਲ ਸਰਾਹਨਯੋਗ ਹੈ ਕਿ ਇੱਕ ਦੁਬਾਰਾ ਤੋਂ ਅਸੀਂ ਸਾਰੇ ਮਸਲੇ ਨੂੰ ਡਿਸਕਸ ਕੀਤਾ ਅੱਜ ਤੇ ਇਹਦੇ ਜ਼ਾਹਿਰ ਗੱਲ ਅਗਲਾ ਕਦਮ ਜਿਹੜਾ ਹੈ ਉਹ ਤੁਹਾਡੀ ਜ਼ਿੰਦਗੀ ਸਿੱਟਣ ਵਾਲੀ ਨਹੀਂ ਹੈ ਕਿ ਅਗਰ ਲਿਖਤ ਚ ਹੋਏਗਾ ਤਾਂ ਉਹ ਜ਼ਿਆਦਾ ਮਹਿਫੂਜ਼ ਵੀ ਹੋਏਗਾ ਔਰ ਲਿਖਤ ਜਿਹੜੀ ਹੈ ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਕਿ ਬਜਾਏ ਓਪਰੀਆਂ ਜ਼ਬਾਨਾਂ ਜਿਹੜੇ ਲੋਕ ਨੇ ਲੋਕਾਂ ਦੀ ਜ਼ਬਾਨ ਆ ਪੰਜਾਬੀ ਜਿਹੜੀ ਆ ਅਗਰ ਉਹਦੇ 'ਚ ਲਿਖਿਆ ਜਾਏ ਤਾਂ ਉਹ ਜ਼ਿਆਦਾ ਲੋਕਾਂ ਨੂੰ ਤੇ ਇਹਦੇ ਨਾਲ ਹੀ ਮੈਂ ਸੈਸ਼ਨ ਜਿਹੜਾ ਹੈ ਕਲੋਜ਼ ਕਰਾਂਗਾ ਤੇ ਅਗਲਾ ਸੈਸ਼ਨ ਜਿਹੜਾ ਹੈ ਉਹ ਸਟਾਰਟ ਹੋਏਗਾ ਤੇ ਕਿਉਂਕਿ ਅਸੀਂ ਕਾਫੀ ਲੇਟ ਹਾਂ ਸੈਸ਼ਨ ਹਾਂ ਤੇ जी बहुत शुक्रिया सब दोस्तों का सब करोड़ियां का कि तुसी आए हो ताड़े नाल कुछ तोहफे है वो जाएंगे जी जी बहुत शुक्रिया अगला जेड़ा साडा सैशन है जिस तरह कि मैं पहले भी दसिया सी असां पंजाबी लई की कर रहे हैं पंजाबी लई काम करन वालियां तंजीमां दी गलबात ते ए सैशन जेड़ा है लख्त पाशा अल मरूफ लख्त पाशी दे नाम और अंदरूने लाहौर दे रहन वाले सन 1990 दे दाके विच नौजवानां लई स्टडी सर्कल इन्हां ने शुरू कीता पढ़े लिखे बंदे सन खब्बे पक्ष की जिहड़ी सियासत है ਉਹਦੇ ਨਾਲ ਇਹਨਾਂ ਦਾ ਤਾਲੁਕ ਸੀ ਉਹਦੇ ਨਾਲ ਜਿਹੜਾ ਲੋਕ ਪ੍ਰੈਸ ਦੇ ਨਾਮ ਤੋਂ ਥੀਏਟਰ ਬਣਾਇਆ ਜਿਹੜਾ ਕਿ ਆਮ ਲੋਕਾਂ ਦੀ ਗੱਲਬਾਤ ਔਰ ਆਮ ਲੋਕਾਂ ਦੇ ਜਿਹੜੇ ਮਸਾਇਲ ਨੇ ਉਹਨੂੰ ਲੈ ਕੇ ਸਾਹਮਣੇ ਆਏ ਇਹਦੇ ਨਾਲ ਪੰਜਾਬ ਲੋਕ ਲਹਿਰ ਪੰਜਾਬੀ ਪ੍ਰਚਾਰ ਕਮੇਟੀ ਤੇ ਸੰਗੀਤ ਮੰਡਲੀ ਦੇ ਵੀ ਜਿਹੜੇ ਹੈ ਸਨ ਆਗੂ ਸਨ ਔਰ ਇਹਦੇ ਨਾਲ ਹੀ ਸਾਡੇ ਜਿਹੜਾ ਅਗਲਾ ਸੈਸ਼ਨ ਹੈ ਉਹਦੇ ਜਿਹੜੇ ਪਰੋਨੇ ਨੇ मैं उन्हें दावत दवांगा इकबाल कैसर साहब जिन्हां दा ताल्लुक पंजाबी खोजगढ़ नाले कसूर दे रहन वाले ने और कसूर दे करीब ही है एक इलाका ललियानी उत्थे इन्हां दा जिहड़ा है वो तंजीम है अदारा है पंजाबी खोजगढ़ दे नाम तो दानिशवर ने और रिसर्च के हवाले दे नाल इन्हां दा बहुत वड्डा काम है और ਇਹਦੇ ਨਾਲ ਪੰਜਾਬੀ ਐਕਟਿਵਿਸਟ ਵੀ ਨੇ ਔਰ ਇਸ ਲਈ ਹੀ ਇਹਨਾਂ ਨੂੰ ਇਸ ਸੈਸ਼ਨ ਦੇ ਵਿੱਚ ਦਾਵਤ ਦਿੱਤੀ ਗਈ ਦੂਸਰੇ ਜਿਹੜੇ ਸਾਡੇ ਮਹਿਮਾਨ ਨੇ ਉਹਨਾਂ ਦਾ ਤਾਲੁਕ ਵੀ ਕਸੂਰ ਨਾਲ ਹੈ ਔਰ ਸਾਜਾ ਵੇੜਾ ਦੇ ਜਿਹੜੇ ਆਗੂ ਨੇ ਨਜ਼ੀਰ ਜੋਈਆ ਸਾਹਿਬ ਉਹਨਾਂ ਅੱਗੇ ਬੇਨਤੀ ਹੈ ਉਹ ਵੀ ਤਸ਼ਰੀਫ ਲੈਣ ਔਰ ਇਹਨਾਂ ਨਜ਼ੀਰ ਜੋਈਆ ਸਾਹਿਬ ਵੀ ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਜਿਹੜਾ ਹੈ ਉਹ ਕੋਸ਼ਿਸ਼ ਕਰ ਰਹੇ ਨੇ ਥੀਏਟਰ ਸਿਖਾਉਣ ਦੀ ਆਪਣੀ ਮਾਂ ਬੋਲੀ ਦੇ ਵਿੱਚ ਗੱਲਬਾਤ ਕਰਨ ਦੀ ताकि वो भी किसी ना किसी तरीके दे नाल अपनी बोली जिहड़ी है ओदे नाल जोड़ सकन और इहदे नाल ही भुलेखा और टीवी दे जिहड़े है ने मुदस्सर इकबाल भट्ट साहब जिहड़े कि जिस तरह के साडे वो बाम वैली भी बने ने भुलेखा ਜਿਹੜਾ ਹੈ ਰੋਜ਼ਵਾਰ ਭੁਲੇਖਾ ਅਖਬਾਰ ਕੱਢ ਰਹੇ ਨੇ ਇਹਦੇ ਨਾਲ ਪੋਸਟਮਾਰਟਮ ਦੇ ਨਾਂ ਤੋਂ ਵੀ ਅਖਬਾਰ ਕੱਢ ਰਹੇ ਨੇ ਭੁਲੇਖਾ ਟੀਵੀ ਵੀ ਹੈ ਵੈਬ ਦੇ ਉੱਤੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਦੇ ਹਵਾਲੇ ਦੇ ਨਾਲ ਕਿਸੇ ਵੀ ਜਗ੍ਹਾ ਉੱਤੇ ਕੋਈ ਵੀ ਗੱਲਬਾਤ ਹੋਵੇ ਉਹਨਾਂ ਦੀ ਜਿਹੜੀ ਉਹ ਸਾਡੇ ਥਾਪੜੀ ਹੁੰਦੀ ਹੈ ਔਰ ਸਾਡੇ ਨਾਲ ਹਰ ਜਗ੍ਹਾ ਤੇ ਬਾਮ ਬੇਲੀ ਬੰਦੇ ਨੇ लाहौर दे विच चाहे होवे चाहे लालपुर दे विच होवे और चाहे पंजाब दे किसी भी
ਇਲਾਕੇ ਦੇ ਵਿੱਚ ਪੰਜਾਬੀ ਦੀ ਗੱਲ ਹੋਵੇ ਤੇ ਹਮੇਸ਼ਾ ਉਹਨਾਂ ਦਾ ਸਾਥ ਸਾਡੇ ਨਾਲ ਰਹਿੰਦਾ ਹੈ। ਤੇ ਮੈਂ ਗੁਜ਼ਾਰਿਸ਼ ਕਰਨਾ ਮੁਦੱਸਰ ਇਕਬਾਲ ਭੱਟ ਸਾਹਿਬ ਅੱਗੇ ਕਿ ਉਹ ਵੀ ਸਟੇਜ ਤੇ ਤਸ਼ਰੀਫ ਲੈਣ ਔਰ ਇਸ ਸੈਸ਼ਨ ਨੂੰ ਜਿਹੜਾ ਮੋਡਰੇਟ ਕਰ ਰਹੇ ਨੇ ਇਸ ਨੂੰ ਅੱਗੇ ਵਧਾਉਣਗੇ ਤੋਹੀਦ ਚੱਠਾ ਸਾਹਿਬ। और तहीद चट्ठा साहब की बहुत सारिया तालियां जिस तरह कि इन्हें रौनक लाई और फिटनेस के नाम पर इन्हों एक तंजीम है उन्होंने चला रहे हैं इस तो पहला भी और यह कोई इस सैशन को अगे चलाएंगे। तुहाडे सब का बहुत शुक्रिया और नवे आने वाले जी आया नूं। और ये बाद जिस तरह कि है साड़ा एक छोटा सा सैशन होगा उसके बाद फिर कहानी दरबार है फिर अखीर ते जिहड़ा है वो मुशायरा इंशाअल्लाह होगा। बहुत शुक्रिया सब दोस्तों का और माइक है तौहीद भाई दे हवाले। शुक्रिया। सॉरी एक चीज ਜਿਹੜੀ ਹੈਗੀ ਅਸੀਂ ਇਸ ਸੈਸ਼ਨ ਨੂੰ ਚੁੱਕੇ दो हिस्सों ਦੇ ਵਿੱਚ ਵੰਡਿਆ ਗਿਆ। पहले हिस्से ਦੇ ਵਿੱਚ ਜਿਹੜੇ ਦੋਸਤਾਂ ਨੂੰ ਮੁਦੱਸਰ ਇਕਬਾਲ ਭੱਟ ਸਾਹਿਬ इकबाल कैसर साहब नजीर जोइया साहब ने और अगले सैशन ਦੇ ਵਿੱਚ ਜਿਹੜੇ ਸਾਡੇ होई नहीं साढ़े दोस्त ਜਿਹੜੇ अहमद रजा भट्टू साहब पंजाबी प्रचार के नाम तो तंजीम चला रहे हैं वेब चैनल भी है और एवरी मुदस्सर इकबाल भट्ट साहब तरह इकबाल कैसर साहब तरह नजीर जोइया साहब तरह और पिछले दिनों इन्होंने जिहड़ा है मुजनाबाद दे विच रौनक लाई चंगी भली बहुत सोहना मेला सजाया ते शुक्रिया इन्हां दा तशरीफ लियावन दे और इहदे नाल ही मियां आसफ साहब पंजाबी के नाम तो रोजगार अखबार माशाअल्लाह इन्होंने पिछले दिनों ही शुरू किया है। अल्लाह ताला और तरक्कियां दवे और ये नाल जिहड़ा है और गरम गरम सवाल भी करते हैं पाकिस्तानी सियासतदान अगे खास तौर पर पंजाब के जिहड़े सियासतदान ने कि वो क्यों इस बोली को लागू नहीं कर रहे उन्होंने की खतरात ने ते सलाम इन्हों जरूरतमंदाना जिहड़े सवाल करते रहते हैं। ते हुण माइक जिहड़ा है कोई साहब के हवाले वो इस सैशन को अगे चलाएंगे। जी जी ਜਿਹੜੇ ਸਾਡੇ ਅੱਜ ਦੇ ਇਸ ਸੈਸ਼ਨ ਦੇ ਵਿੱਚ ਸਾਰੇ ਦੋਸਤ ਆਏ ਨੇ ਮੈਂ ਬਹੁਤ ਮਸ਼ਕੂਰ ਹਾਂ ਇਹਨਾਂ ਦਾ ਇਸ ਕਹਿ ਲਓ ਕਿ ਇੱਥੇ ਜਿਹੜਾ ਮੇਰੀ ਮਿਹਰਬਾਨੀ ਨਹੀਂ ਸੀ ਤੇ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਮੈਂ ਅੱਜ ਸੀਨੀਅਰ ਦੋਸਤਾਂ ਦੇ ਨਾਲ ਬੈਠਾ ਹਾਂ ਤੇ ਅੱਜ ਦੀ ਜਿਹੜੀ ਗੱਲਬਾਤ ਹੈ ਮੈਂ ਸਮਝਦਾ ਕਿ ਇਸ ਮੇਲੇ ਦਾ ਜਿਹੜਾ ਇਹਨੂੰ ਕਰਨ ਦਾ ਪਿਛਲੇ 6 ਵਰਿਆਂ ਤੋਂ ਜਿਹੜਾ ਹੁੰਦਾ ਆ ਰਿਹਾ ਉਹਦੀ कह लो कि सब तो एक अहम गल है जी इस सैशन ਦੇ ਵਿੱਚ ਕੀਤੀ ਜਾਏਗੀ कि पंजाबी बोली ਜਿਹੜੀ है ਉਹਦੇ ਵਾਸਤੇ ਅਸੀਂ ਕੀ ਕਰ ਰਹੇ ਹਾਂ ਤੇ ਉਹਦੇ ਵਾਸਤੇ ਕੀ ਹੋਣਾ ਚਾਹੀਦਾ। ਅੱਜ ਮੇਰੇ ਨਾਲ ਜਿਹੜੀ ਸਾਡੀ ਤਕਰੀਬਨ ਮੈਂ ਕਹਿ ਸਕਦਾ ਕਿ ਪੰਜਾਬ ਦੀ ਪੂਰੀ ਲੀਡਰਸ਼ਿਪ ਇੱਥੇ ਮੌਜੂਦ ਹੈ ਤੇ ਸਾਡੇ ਲੋਕ ਵੀ ਪੰਜਾਬੀ ਨਾਲ ਪਿਆਰ ਕਰਨ ਵਾਲੇ ਦੋਸਤ ਵੀ ਮੌਜੂਦ ਨੇ ਤੇ ਅੱਜ ਉਹਨਾਂ ਦੇ ਸਾਹਮਣੇ ਅਸੀਂ ਇਹਨਾਂ ਦੋਸਤਾਂ ਦੇ ਵਿਚਾਰ ਵੀ ਸਾਂਝੇ ਕਰਾਵਾਂਗੇ ਤੇ ਫਿਰ ਸਵਾਲ ਜਵਾਬ ਦਾ ਸੈਸ਼ਨ ਵੀ ਇਹਦੇ ਵਿੱਚ ਜ਼ਰੂਰ ਹੋਏਗਾ। मैं अपनी गलबात जी शुरू करांगा मियां आसफ होना तो कि इन्हां दा तलक क्योंकि साउथ वाली साइड नाल है और उत्थे जिहड़ा पंजाबी दा कामकाज इस वक्त हो रहा है और जिहड़े इन्हां दे तजर्बात ने उत्थे वो साडे नाल अगर साझे करन। जी बहुत शुक्रिया चट्ठा साहब ये गल तुसीं शुरू ही उधरों करती पंजाब दे जिहड़े स्टार्टिंग वाले इलाके मैं तो कहना हूँ सिंध पंजाब बार्डर तो पंजाब शुरू होंगे पहला जिला ही रहीमिया खान तो जिला रहीमिया खान के पंजाबी का काम तवील अरसे तो शुरू किया तकरीबन एक गल होनी है 1992-93 की। वैसे तो उत्थे पंजाबियों के नाल जिहड़े मसाइल आ वो पहलों तो चलते आ रहे सी खासकर जिहड़े सानू मसाइल का सामना करना पिया वो कभी भी किसी होर एरियाज दे विच नहीं करना पिया लोगों को क्योंकि साडे नाल सिंध आ ते सिंध दे विच कई बारी बड़े पैमाने ते फसादात होए और पंजाबियों को उत्थे मारिया गया उत्थे लुटिया गया उत्थों कटिया गया ते उत्थों जिन्ने भी पंजाबी उजड़ के आउंदे सी वो सारे आके रहीमिया खान ही आके सैटल हुंदे रहे इत्थे ही रुकते रहे
ਤੇ ਜਦੋਂ ਵੀ ਉੱਥੇ ਹੋਏ ਪਹਿਲੇ ਸਨ 60 ਦੀ ਦਿਹਾਈ 'ਚ ਹੋਏ, ਫਿਰ ਦੂਜੀ ਵਾਰੀ ਜਦੋਂ ਪੀਪੀ ਦੀ ਹਕੂਮਤ ਬਣੀ, ਮੁਮਤਾਜ਼ ਭੁੱਟੋ ਵਜ਼ੀਰ-ਆਲਾ ਬਣਿਆ, ਉਦੋਂ ਵੀ ਹਜ਼ਾਰਾਂ ਦੇ ਹਿਸਾਬ ਤੇ ਪੰਜਾਬੀ ਉੱਥੇ ਮਾਰੇ ਵੀ ਗਏ, ਕੱਢੇ ਵੀ ਗਏ। ਔਰ ਮੁੜ ਕੇ ਜਦੋਂ ਬੇਨਜ਼ੀਰ ਵਜ਼ੀਰ ਆਜ਼ਮ ਬਣੀ, ਉਦੋਂ ਵੀ ਬੜੇ ਵੱਡੇ ਪੈਮਾਨੇ ਤੇ ਫਸਾਦਾਤ ਹੋਏ। ਫਸਾਦਾਤ ਕੀ ਉਹਨਾਂ ਨੂੰ ਕਹਿਣਾ ਚਾਹੀਦਾ, ਇੱਕ ਤਰਫਾ ਹੀ ਕੰਮ ਹੁੰਦਾ ਸੀ ਜਿਹੜਾ ਪੰਜਾਬੀਆਂ ਦੇ ਖਿਲਾਫ, ਤੇ ਉਧਰੋਂ ਨਿਕਲ ਕੇ ਆਉਂਦੇ ਰਹੇ ਤੇ ਉਹਨਾਂ ਨੂੰ ਉੱਥੇ ਸੈਟਲ ਕੀਤਾ ਗਿਆ। ਔਰ ਅਕਸਰੀਅਤ ਜਿਹੜੀ ਆ ਉੱਥੇ ਇਸ ਟਾਈਮ ਵੀ ਪੰਜਾਬੀਆਂ ਦੀ ਉਹ ਜ਼ਿਆਦਾ ਸਿੰਧ ਚੋਂ ਆਏ ਹੋਏ ਆ, ਤੇ ਜਿਹੜਾ ਸਿੰਧ ਚੋਂ ਇੱਕ ਵਾਰੀ ਪੰਜਾਬੀ ਹੋਇਆ ਉਹਦਾ ਉਹ ਪੱਕਾ ਪੰਜਾਬੀ ਬਣ ਜਾਂਦਾ। ਇੱਥੇ ਪੰਜਾਬੀਆਂ ਨੂੰ ਉਹ ਮਸਾਇਲ ਦਾ ਉਹਨਾਂ ਸਾਡੇ ਬਸਤੀ ਪੰਜਾਬ ਜਾਂ ਲਾਹੌਰ ਦੇ ਆਸੇ ਪਾਸੇ ਉਹ ਸਾਹਮਣਾ ਨਹੀਂ ਹੈ ਕਿ ਪੰਜਾਬੀ ਸ਼ਨਾਖਤ ਕੀ ਆ ਜਾਂ ਪੰਜਾਬੀ ਜ਼ੁਬਾਨ ਦੇ ਉੱਤੇ ਪੱਕਾ ਰਹਿਣ ਦੀ ਜਿਹੜੀ ਕੀਮਤ ਸਿੰਧੀ ਪੰਜਾਬੀਆਂ ਨੇ ਚੁਕਾਈ ਆ, ਉਹ ਇੱਥੇ ਵਾਲਿਆਂ ਨੂੰ ਉਸ ਚੀਜ਼ ਦਾ ਅੱਜ ਤੱਕ ਆਈਡੀਆ ਨਹੀਂ ਹੈ। ਔਰ ਬੜਾ ਅਫਸੋਸਨਾਕ ਗੱਲ ਹੈ ਸਾਡੇ ਲਈ। ਤੇ ਉੱਥੇ ਅਸੀਂ ਜਦੋਂ ਕੰਮ ਸ਼ੁਰੂ ਕੀਤਾ ਤੇ ਪੰਜਾਬੀ ਅਦਬੀ ਬੈਠਕ ਨਵੀਂ ਤਨਜ਼ੀਮ ਉੱਥੇ ਬਣਾਈ ਸਾਡੇ ਉਸਤਾਦ ਪ੍ਰੋਫੈਸਰ ਅਹਿਮਦ ਅਲੀ ਗੁਰਾਇਆ ਸਾਹਿਬ ਨੇ। ਉੱਥੋਂ ਪੰਜਾਬੀ ਅਦਬੀ ਬੈਠਕ ਇੱਕ ਰਸਾਲਾ ਸ਼ੁਰੂ ਕੀਤਾ, ਪੰਜਾਬੀਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਜ਼ਿਆਦਾ ਮਸਾਇਲ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇੱਕ ਚੱਲਦਾ ਰਿਹਾ ਸਿਲਸਿਲਾ ਔਰ ਅੱਜ ਤੱਕ ਉਹ ਚੱਲ ਰਿਹਾ ਵਾ। ਤੇ ਉੱਥੇ ਦੇ ਪੰਜਾਬੀ ਆ ਜਿਹੜੇ ਇਸ ਟਾਈਮ ਵੀ ਸਾਊਥ ਦੇ ਵਿੱਚ ਆ, ਜਿਹਨੂੰ ਕਹਿ ਲਓ ਕਿ ਅਸੀਂ ਰਈਆ ਖਾਨ ਭਾਵਲਪੁਰ ਡਿਵੀਜ਼ਨ ਵਾਲਾ ਮਸਲਾ, ਜ਼ਾਹਿਰ ਉੱਥੇ ਇੱਕ ਸਰਾਇਕੀ ਤਨਜ਼ੀਮ ਉੱਥੋਂ ਹੀ ਖੜੀ ਹੋਈ, ਸਰਾਇਕੀ ਜ਼ੁਬਾਨ ਨੂੰ ਉੱਥੋਂ ਹੀ ਖੜਾ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਉਹ ਅੱਜ ਵੀ ਚੱਲਦਾ ਆ ਰਿਹਾ ਵਾ। ਔਰ ਇੱਥੇ ਸਾਨੂੰ ਇਹ ਹੁੰਦਾ ਕਿ ਅਸੀਂ ਸਮਝਦੇ ਹਾਂ ਕਿ ਸ਼ਾਇਦ ਉਹ ਇੱਕ ਲਹਿਜਾ ਸਾਡਾ ਤੇ ਕੋਈ ਮਾੜੇ ਮੋਟੇ ਇਖਤਲਾਫਾਤ ਤੋਂ ਖਤਮ ਹੋ ਜਾਣਗੇ। ਉਹ ਬੜੇ ਪੈਮਾਨੇ ਤੇ ਉਹਨਾਂ ਨੇ ਉੱਥੇ ਕੋਸ਼ਿਸ਼ ਕੀਤੀ, ਉਹਨਾਂ ਦੀਆਂ ਤਨਜ਼ੀਮਾਂ ਨੇ ਜਿਸ ਲੈਵਲ ਤੇ ਜਾ ਕੇ ਕੰਮ ਕੀਤਾ, ਸ਼ਾਇਦ ਅਸੀਂ ਸਾਡੀਆਂ ਤਨਜ਼ੀਮਾਂ ਨੇ ਉਹ ਕੰਮ ਬਹੁਤ ਲੇਟ ਸ਼ੁਰੂ ਕੀਤਾ। ਕੰਮ ਹੋ ਰਿਹਾ। ਅੱਛਾ, ਜਦੋਂ ਮੈਂ ਇੱਥੇ ਲਾਹੌਰ ਆਇਆ ਸਨ 2012 ਦੇ ਵਿੱਚ ਸ਼ਿਫਟ ਹੋਇਆ ਤੇ ਇੱਥੇ ਆ ਕੇ ਮੈਂ ਆਇਆ ਤੇ ਇੱਥੇ ਪ੍ਰੋਗਰਾਮ ਥੋੜੇ ਦਸਰ ਬੱਟ ਸਾਹਿਬ ਨਾਲ ਮੇਰਾ ਫਿਲਾਕ ਤਾਰਫ ਹੋਇਆ ਸੀ। ਫਿਲਾਕ ਚਲੇ ਜਾਣਾ ਕਿ ਫਿਲਾਕ ਪ੍ਰੋਗਰਾਮ ਹੋ ਗਿਆ। ਅੱਛਾ, ਮੈਂ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਤੇ ਵਿਸਾਖੀ ਮੇਲਾ ਹੋਇਆ, ਉੱਥੇ ਜਾ ਕੇ ਦੇਖਿਆ। ਉੱਥੇ ਪਹਿਲੀ ਵਾਰੀ ਮੈਂ ਅਹਿਮਦ ਰਜ਼ਾ ਭੱਟੂ ਨੂੰ ਦੇਖਿਆ ਤੇ ਇਹਨਾਂ ਨਾਲ ਗੱਲਬਾਤ ਨਹੀਂ ਹੋਈ ਮੇਰੀ, ਇਹਨਾਂ ਦਾ ਨੰਬਰ ਮੈਂ ਉੱਥੇ ਸੇਵ ਕਰ ਲਿਆ। ਅੱਛਾ, ਉਸ ਟਾਈਮ ਤੱਕ ਮੇਰੇ ਨਜ਼ਦੀਕ ਵੀ ਇੱਥੇ ਜਿਹੜੇ ਮੈਂ ਲੋਕਾਂ ਨੂੰ ਦੇਖਿਆ ਉਹਨਾਂ ਦੇ ਨਜ਼ਦੀਕ ਪੰਜਾਬੀ ਸਿਰਫ ਅਦਬ ਦਾ ਮਸਲਾ ਜਾਂ ਪੰਜਾਬੀ ਲੈਂਗੁਏਜ ਦਾ ਮਸਲਾ ਸੀ। ਪਰ ਅਹਿਮਦ ਰਜ਼ਾ ਭੱਟੂ ਦੇ ਨਾਲ ਮੁਲਾਕਾਤ ਤੋਂ ਬਾਅਦ ਮੈਨੂੰ ਆਈਡੀਆ ਹੋਇਆ, ਮੈਂ ਸਹੀ ਗੱਲ ਹੈ ਜਿਹੜੀ ਮੈਂ ਕਹਿੰਦਾ ਕਿ ਪੰਜਾਬੀ ਦਾ ਜਿਹੜਾ ਤਹਿਰੀਕ ਵਾਲੇ ਪਾਸੇ ਮੈਂ ਵੀ ਆਇਆ ਉਹ ਇਹਨਾਂ ਨਾਲ ਮੁਲਾਕਾਤ ਤੋਂ ਬਾਅਦ ਆਇਆ। ਬਹੁਤ ਸਾਰੇ ਐਸੇ ਮਸਾਇਲ ਸੀ ਜਿਨ੍ਹਾਂ ਦਾ ਇਦਰਾਕ ਸਾਨੂੰ ਵੀ ਇਹਨਾਂ ਦੇ ਨਾਲ ਮਿਲਣ ਤੋਂ ਬਾਅਦ ਹੋਇਆ। ਔਰ ਪੰਜਾਬੀ ਦੀ ਜਿਹੜੀ ਮੂਵਮੈਂਟ ਸੀਗੀ, ਪੰਜਾਬੀ ਮੂਵਮੈਂਟ ਨੂੰ ਉਸ ਲੈਵਲ ਤੇ ਲਿਜਾਣਾ, ਖਾਸ ਕਰ ਪੰਜਾਬ ਦੀ ਵੰਡ ਦੇ ਖਿਲਾਫ ਔਰ ਪੰਜਾਬੀ ਜ਼ੁਬਾਨ ਦੇ ਤਹੱਫੁਜ਼ ਲਈ, ਉਹ ਪੰਜਾਬੀ ਤਨਜ਼ੀਮਾਂ ਨੇ ਜਿਹੜਾ ਉਹਦੇ ਲਈ ਕੰਮ ਕੀਤਾ ਔਰ ਜਿੰਨਾ ਕੰਮ ਕੀਤਾ, ਮੈਂ ਸਮਝਦਾ ਕਿ ਹਾਲਾਂਕਿ ਸਰਕਾਰੀ ਇਦਾਰੇ ਵੀ ਮੌਜੂਦ ਆ, ਫਿਲਾਕ ਵੀ ਹੈ, ਹੋਰ ਵੀ ਕਾਫੀ ਸਾਰੇ ਲੋਕ ਕੰਮ ਕਰ ਰਹੇ ਆ, ਪਰ ਪੰਜਾਬੀ ਦੇ ਤਹੱਫੁਜ਼ ਲਈ ਉਹ ਕੰਮ ਕਿਸੇ ਹੋਰ ਨੇ ਨਹੀਂ ਕੀਤਾ ਜਿਹੜਾ ਪੰਜਾਬੀ ਤਨਜ਼ੀਮਾਂ ਨੇ ਕੀਤਾ। ਔਰ ਉਸੇ ਦਾ ਇਹ ਸਿਲਾ ਵਾ ਕਿ ਇਸ ਵਾਰੀ ਪੰਜਾਬ ਦੇ 30 ਸ਼ਹਿਰਾਂ ਦੇ ਵਿੱਚ ਮਾਂ ਬੋਲੀ ਤੇ ਰੇਡੀਓ ਆਉਂਦੀ ਹੈ ਕਿ ਉਹ ਸਿਲਸਿਲਾ ਅੱਗੇ ਜ਼ਾਹਿਰੀ ਗੱਲ ਹੈ ਚੱਲਦਾ ਰਹੇਗਾ ਔਰ ਮਾਮਲਾਤ ਵਧਣਗੇ ਵੀ। ਤੇ ਪੰਜਾਬੀ ਤਨਜ਼ੀਮਾਂ ਦਾ ਬਾਹਰ ਅੱਜ ਇਸ ਹਵਾਲੇ ਨਾਲ ਇੱਕ ਵੱਡਾ ਰੋਲ ਹੈ ਕਿਉਂਕਿ ਸਾਡੇ ਅਦੀਬ, ਸਾਡੇ ਲਿਖਾਰੀ, ਸਾਡੇ ਸ਼ਾਇਰ, ਹਰ ਕਿਸੇ ਨੇ ਸ਼ਾਇਰੀ ਕੀਤੀ, ਲਿਖਿਆ, ਕਿਤਾਬਾਂ ਲਿਖੀਆਂ, ਨਸਰ ਲਿਖੀ, ਨਜ਼ਮ ਲਿਖੀ ਔਰ ਆਪਣੀ ਹੱਦ ਤੱਕ ਉਹਨੂੰ ਜਾਂ ਕਿਤਾਬਾਂ ਛਾਪ ਕੇ ਬੈਠ ਗਏ। ਜਿਹੜਾ ਲੁਕਾਈ ਦੇ ਵਿੱਚ ਜਾ ਕੇ ਕੰਮ ਕੀਤਾ, ਲੁਕਾਈ ਨੂੰ ਸਮਝਾਇਆ ਤੇ ਲੁਕਾਈ ਨੂੰ ਆਪਣਾ ਮਸਲੇ ਦੀ ਨਿਸ਼ਾਨਦੇਹੀ ਕੀਤੀ ਪੰਜਾਬੀਅਤ ਦੀ, ਉਹ ਪੰਜਾਬੀ ਤਨਜ਼ੀਮਾਂ ਨੇ ਕੀਤੀ। ਉਹ ਬਹੁਤ ਸਾਰੀਆਂ ਪੰਜਾਬੀ ਤਨਜ਼ੀਮਾਂ ਉਹਦੇ 'ਚ ਕੰਮ ਕਰ ਰਹੀਆਂ ਔਰ ਸਾਰਿਆਂ ਨੇ ਰਲ ਕੇ ਕੀਤਾ। ਔਰ ਸਭ ਦਾ ਜਿਹੜਾ ਮਰਕਜ਼ ਫਿਰ ਪੰਜਾਬ ਹਾਊਸ ਦੀ ਸੂਰਤ ਦੇ ਵਿੱਚ ਮੁਦੱਸਰ ਭੱਟ ਸਾਹਿਬ ਨੇ ਕੀਤਾ ਔਰ ਉੱਥੋਂ ਜਿਹੜੀ ਆਵਾਜ਼ ਨਿਕਲੀ, ਉਹੀ ਮੇਰਾ ਖਿਆਲ ਹੈ ਕਿ ਪੰਜਾਬ ਦੀ ਔਰ ਪੰਜਾਬੀ ਜ਼ੁਬਾਨ ਦੀ ਸਾਲਮੀਅਤ ਦਾ ਜ਼ਰੀਆ ਵੀ ਉਹੀ ਆਵਾਜ਼ ਬਣੀ। ਮੀਆਂ ਸਾਹਿਬ, ਤੁਸੀਂ ਜਦੋਂ ਗੱਲ ਕੀਤੀ ਸਾਊਥ, ਅਸੀਂ ਇੱਕ ਜਿਹੜਾ ਬਾਰ-ਬਾਰ ਇੱਕ ਜਿਹੜਾ ਆਰਗੂਮੈਂਟ ਸੁਣਦੇ ਆ ਸਰਾਇਕੀ ਦੇ ਹਵਾਲੇ ਦੇ ਨਾਲ, ਤੁਸੀਂ ਉੱਥੇ ਇੱਕ ਪੰਜਾਬੀ ਤਨਜ਼ੀਮ ਬਣਾਈ ਹੈ, ਤੁਸੀਂ ਆਪਣੀ ਤੁਹਾਨੂੰ ਕੀ ਔਕੜਾਂ ਨੇ ਉੱਥੇ ਲੋਕ ਕੀ ਸੋਚਦੇ ਨੇ ਇਸ ਬਾਰੇ? ਕਿਉਂਕਿ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਹਵਾ ਮੀਡੀਆ ਔਰ ਮੁਖਤਲਿਫ ਹੋਰ ਜਿਹੜੀਆਂ ਫੰਡਡ ਇਹੋ ਜਿਹੀਆਂ ਤਨਜ਼ੀਮਾਂ ਨੇ ਉਹ ਬਾਰ-ਬਾਰ ਇੱਕ ਗੱਲ ਜਿਹੜੀ ਉਹ ਕਰਦੀਆਂ ਨੇ ਕਿ ਜਿਹੜੇ ਉੱਥੇ ਗਰਾਊਂਡ ਦੇ ਉੱਪਰ ਤੁਸੀਂ ਕਿਉਂਕਿ ਕੰਮ ਕਰ ਰਹੇ ਹੋ, ਉੱਥੇ ਕੀ ਸੂਰਤ ਹਾਲ? ਦੇਖੋ, ਗਰਾਊਂਡ ਦੇ ਉੱਤੇ ਸੂਰਤ ਹਾਲ ਇਹ ਹੈ ਕਿ ਕਿਉਂਕਿ ਇੱਥੋਂ ਜਦੋਂ ਪੰਜਾਬੀ ਜਿਹੜੇ ਗਏ ਉਹ ਜ਼ਿਆਦਾ ਗਏ ਦੁਆਬੇ ਵਾਲੇ ਤੇ ਦਰਮਿਆਨ 'ਚ ਜਿਹੜਾ ਸੀਗਾ ਬਾਹਰ ਦਾ ਇਲਾਕਾ, ਉਹਦੇ ਬਾਹਰ ਦਾ ਇਲਾਕਾ ਦੇ ਨਾਲ ਜੁੜਿਆ ਹੋਵੇ ਤੇ ਫਿਰ ਫਰਕ ਨਹੀਂ ਲੱਗਦਾ। ਪਰ ਉਹਨਾਂ ਨੂੰ ਫਰਕ ਇਹ ਲੱਗਦਾ ਸੀ ਕਿ ਸ਼ਾਇਦ ਦੂਰੋਂ ਕਿਉਂਕਿ ਗਏ ਤੇ ਪੰਜਾਬੀ 'ਚ ਫਰਕ ਹੈ। ਉਹਨਾਂ ਨੇ ਇਹਨੂੰ ਸ਼ੁਰੂ ਕੀਤਾ ਔਰ ਸਰਾਇਕੀ ਜਿਹੜੀ ਤਹਿਰੀਕ ਇੱਕ ਬਣਾਈ ਗਈ, ਲਿਸਾਨੀ ਬੁਨਿਆਦਾਂ ਤੇ ਬਣਾਈ ਗਈ, ਸ਼ੁਰੂ 'ਚ ਸ਼ਾਇਦ ਬਹੁਤ ਕਮਜ਼ੋਰ ਹੋਵੇ, ਉਹਨੂੰ ਉਸ ਟਾਈਮ ਡੱਕਿਆ ਨਹੀਂ ਗਿਆ। ਔਰ ਇਹ ਸਾਡੀ ਬਹੁਤ ਵੱਡੀ ਬਦਕਿਸਮਤੀ ਹੈ ਕਿ ਉਹਨੂੰ ਆ ਕੇ ਸਰਾਇਕੀ ਤਹਿਰੀਕ ਨੂੰ ਜਿਹੜਾ ਜਵਾਬ ਮਿਲਣਾ ਸ਼ੁਰੂ ਹੋਇਆ, ਉਹ ਮਿਲਣਾ ਸ਼ੁਰੂ ਹੋ ਰਿਹਾ ਸਨ 2015-16 'ਚ।
ਜਦੋਂ ਪੰਜਾਬੀ ਤਨਜ਼ੀਮਾਂ ਐਕਟਿਵ ਹੋਈਆਂ। ਜੇ ਉਸੇ ਟਾਈਮ ਹੀ ਉਹਨੂੰ ਸ਼ੁਰੂ 'ਚ ਡੱਕ ਲਿਆ ਜਾਂਦਾ ਤੇ ਸ਼ਾਇਦ ਇਹ ਹਾਲਾਤ ਨਾ ਹੁੰਦੇ। ਹੁਣ ਤੇ ਗਰਾਊਂਡ ਦੇ ਉੱਤੇ ਉਹਨਾਂ ਨੇ ਉੱਥੇ ਇੱਕ ਬੜੇ ਵੱਡੇ ਪੈਮਾਨੇ ਤੇ ਨਫ਼ਰਤ ਦਾ ਆਲਮ ਆ ਕਿ ਉੱਥੇ ਸਾਡੇ ਏਰੀਆਜ਼ ਦੇ ਵਿੱਚ ਕੋਈ ਵੀ ਪੰਜਾਬੀ, ਹਾਲਾਂਕਿ ਕਹਿੰਦੇ ਨਹੀਂ ਕਿ ਸਾਊਥ 'ਚ ਬੜੀਆਂ ਮਹਿਰੂਮੀਆਂ ਉੱਥੇ ਸਾਨੂੰ ਆ, ਯਾਨੀ ਕਿ ਜਿਹੜੇ ਆਪਣੇ ਆਪ ਨੂੰ ਅਸੀਂ ਪੰਜਾਬੀ ਕਲੇਮ ਕਰਦੇ ਹਾਂ, ਸਾਨੂੰ ਉੱਥੇ ਗ੍ਰੇਡ 1 ਤੋਂ ਲੈ ਕੇ 16 ਤੱਕ ਕੋਈ ਨੌਕਰੀ ਨਹੀਂ ਲੱਭਦੀ। ਜਿਹੜੀ ਮੁਕਾਮੀ ਭਰਤੀ ਉਹ ਸਾਰੀ ਉਹਨਾਂ ਦੀ ਹੁੰਦੀ ਹੈ। ਈਵਨ ਕਿ ਤੁਸੀਂ ਇਹ ਦੇਖੋ ਕਿ ਉੱਥੇ ਹਰ ਕਿਸਮ ਦੇ ਕਲਚਰ ਡੇ ਮਨਾਏ ਜਾਂਦੇ ਆ, ਬਲੋਚ ਕਲਚਰ ਡੇ, ਪਸ਼ਤੂਨ ਕਲਚਰ ਡੇ। ਮੈਂ ਇੰਡੀਆ ਖਾਨ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੀ ਗੱਲ ਕੋਟ ਕਰ ਰਿਹਾ। ਉਹ ਕਹਿੰਦਾ ਮੀਆਂ ਸਾਹਿਬ ਮਸਲਾ ਇਹ ਹੈ ਕਿ ਇੱਥੇ ਸਰਾਇਕੀ ਕਲਚਰ ਡੇ ਵੀ ਮਨਾਇਆ ਜਾਏਗਾ, ਬਲੋਚ ਵੀ, ਪਸ਼ਤੂਨ ਵੀ। ਜਿੱਦਣ ਅਸੀਂ ਗੱਲ ਕਰਦੇ ਹਾਂ ਪੰਜਾਬੀ ਕਲਚਰ ਡੇ ਮਨਾਉਣ ਦੀ, ਸਾਰੇ ਖੜੇ ਹੋ ਜਾਂਦੇ ਸਾਡੇ ਖਿਲਾਫ ਕਿ ਇਹ ਕਿਧਰੋਂ ਲੈ ਕੇ ਆ ਗਏ। ਪਰ ਇਹ ਫਰਕ ਤੁਸੀਂ ਦੇਖੋ ਕਿ ਖਾਨਪੁਰ ਤੋਂ ਸਾਡੇ ਇੱਕ ਦੋਸਤ ਚੌਧਰੀ ਸਲਮਾਨ ਨਵਾਜ਼ ਨੇ ਫੋਨ ਕੀਤਾ ਜਦੋਂ ਅਸੀਂ ਪੰਜਾਬ ਕਲਚਰ ਡੇ ਸਟਾਰਟ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਤੇ ਕਦੀ ਸੋਚ ਨਹੀਂ ਸੀ ਸਕਦੇ ਕਿ ਅਸੀਂ ਪੰਜਾਬੀ ਦਾ ਨਾਮ ਲਵਾਂਗੇ, ਪਰ ਇਹ ਹੁਣ ਇਸ ਲੈਵਲ ਤੇ ਕੰਮ ਸ਼ੁਰੂ ਹੋਇਆ ਔਰ ਤੁਸੀਂ ਜਿਹੜਾ ਉਧਰੋਂ ਕੀਤਾ ਔਰ ਤਨਜ਼ੀਮਾਂ ਨੇ, ਪੰਜਾਬੀ ਤਨਜ਼ੀਮਾਂ ਨੇ ਕੰਮ ਕੀਤਾ, ਉਹਦੀ ਵਜ੍ਹਾ ਤੋਂ ਅੱਜ ਕਲਚਰ ਡੇ ਵੀ ਉੱਥੇ ਮਨਾਇਆ ਜਾਂਦਾ, ਉੱਥੇ ਰੈਲੀਆਂ ਵੀ ਨਿਕਲਦੀਆਂ ਔਰ ਉੱਥੇ ਵੱਡੇ ਪੈਮਾਨੇ ਤੇ ਪ੍ਰੋਗਰਾਮ ਵੀ ਹੁੰਦੇ। ਅਸਲ ਤਾਂ ਅਸੀਂ ਇਹ ਗੱਲ ਸਮਝਦੇ ਹਾਂ ਕਿ ਜਿਹੜਾ ਵੰਡ ਦੀ ਜਿਹੜੀ ਗੱਲਬਾਤ ਹੈ ਉਹਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਡਾਇਲਾਗ ਹੋਣਾ ਚਾਹੀਦਾ ਕਿ ਉੱਥੇ ਕਦੀ ਕੋਈ ਲੋਕ ਡਾਇਲਾਗ ਤੇ ਵੀ ਹੈ, ਕੋਈ ਲੌਜੀਕਲ ਤੁਹਾਡੇ ਨਾਲ ਬਹਿਸ ਵੀ ਹੁੰਦੀ ਹੈ ਜਾਂ ਜਿਹੜਾ ਇੱਕ ਨਾਰਾ ਚੱਲ ਰਿਹਾ ਸੋ ਚੱਲ ਰਿਹਾ ਔਰ ਚੱਲ ਹੀ ਰਿਹਾ। ਬਸ ਨਾਰਾ ਚੱਲ ਰਿਹਾ ਵਾ ਔਰ ਨਾਰਾ ਸ਼ਾਇਦ ਪਹਿਲੇ ਨਹੀਂ ਸੀ ਹੈ, ਮਾੜਾ ਮੋਟਾ ਹੁੰਦਾ ਵਾ, ਮਾੜੇ ਮੋਟੇ ਜਿੰਨਾ ਉਹਨਾਂ ਦੇ ਮੁਤਾਲਬਾਤ ਸੀਗੇ ਉਹ ਲੱਗੇ ਰਹਿੰਦੇ ਸੀ। ਇਸ ਨਾਰੇ ਨੂੰ ਆਪਣੀ ਸ਼ਕਲ ਆ ਕੇ ਮਿਲੀ 2009 ਦੇ ਵਿੱਚ। ਉਦੋਂ ਅਹਿਮਦ ਮਹਿਮੂਦ ਉੱਥੇ ਇੱਕ MPA ਸੀ, 3 ਸੀਟਾਂ ਸੀ ਉਹਦੀਆਂ, ਨੂਨ ਲੀਗ ਨੇ ਉਹਨੂੰ ਵੋਟ ਤੇ ਲੈ ਲਿਆ, ਉਹਨੂੰ ਵਜ਼ਾਰਤ ਨਹੀਂ ਦਿੱਤੀ। ਉਹਨੇ ਉਹਦੇ ਐਂਟੀ ਭਾਵਲਪੁਰ ਸੂਬੇ ਦੀ ਮੂਵਮੈਂਟ ਸਟਾਰਟ ਕਰਤੀ। ਉਹਨੇ ਉੱਥੇ ਇੱਕ ਭਾਵਲਪੁਰ ਸੂਬੇ ਦੀ ਮੂਵਮੈਂਟ ਸਟਾਰਟ ਕੀਤੀ ਤੇ ਉਹਦੇ ਮੁਕਾਬਲੇ ਚ ਅਸੀਂ ਮੁਤਹਿਦਾ ਅਵਾਮੀ ਮੂਵਮੈਂਟ ਬਣਾ ਕੇ ਪੰਜਾਬੀਆਂ ਨੇ, ਯਾਨੀ ਕਿ ਪੰਜਾਬੀਆਂ ਨੇ ਕੀ, ਮੈਂ ਤੇ ਮੇਰੇ ਉਸਤਾਦ ਉੱਥੇ ਅਸੀਂ ਦੋਵਾਂ ਜਣਿਆਂ ਨੇ ਉੱਥੇ ਸੂਬੇ ਨਹੀਂ ਪਹਿਲੇ ਡੈਮ ਬਣਾਓ। ਪਹਿਲੀ ਗੱਲ ਅਸੀਂ ਵਿੱਚ ਨਾ ਕੁਛ ਉਹ ਪੰਜਾਬੀ ਚ ਕਹਿੰਦੇ ਲੁਕ ਸਟ੍ਰਾਈਕ ਕਰਨਾ, ਇਹ ਡਾਇਰੈਕਟ ਅਸੀਂ ਰੋਕ ਸਕਦੇ। ਅਸੀਂ ਕਿਹਾ ਕਿ ਸੂਬੇ ਨਹੀਂ ਡੈਮ ਬਣਾਓ ਜੀ, ਸਾਨੂੰ ਸੂਬਿਆਂ ਦੀ ਨਹੀਂ ਕਲਾਬਾਰ ਡੈਮ ਦੀ ਲੋੜ ਹੈ। ਉਹ ਇੱਕ ਮੂਵਮੈਂਟ ਸਟਾਰਟ ਕਰਤੀ ਔਰ ਅੱਛਾ ਖਾਸਾ ਉਹਦਾ ਰਿਜ਼ਲਟ ਵੀ ਆਇਆ। ਉਸ ਤੋਂ ਬਾਅਦ ਸਾਡੇ ਚੌਧਰੀ ਸਾਹਿਬਾਨ ਕਿਉਂਕਿ ਇਕਤਦਾਰ ਤੋਂ ਮਹਿਰੂਮ ਹੋ ਚੁੱਕੇ ਸੀ, ਚੌਧਰੀ ਪਰਵੇਜ਼ ਲਾਈ ਸਾਹਿਬ, ਇਹਨਾਂ ਨੇ ਸੂਬਾ ਜਨੂਬੀ ਪੰਜਾਬ ਦਾ ਨਾਰਾ ਲਾਤਾ ਸਿਰਫ ਨੂਨ ਲੀਗ ਨੂੰ ਖਰਾਬ ਕਰਨ ਲਈ, ਔਰ ਉੱਥੇ ਜਾ ਕੇ ਨਾਰਾ ਲਾਇਆ ਜਨੂਬੀ ਪੰਜਾਬ ਦਾ। ਖੁਸਰੋ ਬਖਤਿਆਰ ਇਹਨਾਂ ਦਾ ਵਾਈਸ ਪ੍ਰੈਜ਼ੀਡੈਂਟ ਸੀ, ਇਹਨਾਂ ਨੇ ਇਸ਼ੂ ਚੁੱਕਿਆ। ਪੀਪੀ ਵਾਲੇ ਜਿਹੜੇ ਸੀਗੇ ਉਹ ਵੈਸੇ ਮੌਕੇ ਦੀ ਤਲਾਸ਼ ਚ ਹੁੰਦੇ ਆ। ਯੂਸਫ ਰਜ਼ਾ ਗਿਲਾਨੀ ਨੇ ਅਹਿਮਦ ਮਹਿਮੂਦ ਨੂੰ ਨਾਲ ਰਲਾਉਣ ਲਈ ਉਹਨੂੰ ਕਿਹਾ ਠੀਕ ਹੈ ਤੈਨੂੰ ਗਵਰਨਰ ਬਣਾ ਦੇ, ਭਾਵਲਪੁਰ ਸੂਬਾ ਛੱਡ ਕੇ ਜਨੂਬੀ ਪੰਜਾਬ ਸੂਬਾ ਆਪਾਂ ਸ਼ੁਰੂ ਕਰ ਦੇ। ਇਹ ਉਦੋਂ ਬਣਦਾ ਨਾਰਾ ਸਿਆਸੀ ਹਵਾਨਾ ਚ ਉਦੋਂ ਲੱਗਿਆ, ਉਸ ਤੋਂ ਪਹਿਲੇ ਕਦੀ ਨਹੀਂ ਲੱਗਿਆ। ਉਸ ਤੋਂ ਪਹਿਲੇ ਪੀਪੀ ਨੇ ਜ਼ਰੂਰ 1-2 ਵਾਰੀ ਟਰਾਈ ਕੀਤੀ। ਬੇਨਜ਼ੀਰ ਆਈ, ਮੈਨੂੰ ਯਾਦ ਆ 1990 ਚ, ਮੇਰੀ ਉਮਰ 8 ਸਾਲ ਸੀ ਉਸ ਟਾਈਮ। ਉਹਨੇ ਤਕਰੀਰ ਸ਼ੁਰੂ ਕੀਤੀ ਸਾਡੇ ਸਟੇਡੀਅਮ ਚ ਆ ਕੇ। ਪਹਿਲੀ ਗੱਲ ਉਹਨੇ ਕੀਤੀ ਮੇਰੇ ਸਰਾਇਕੀ ਭਾਈਓ। ਅੱਧੇ ਤੋਂ ਜ਼ਿਆਦਾ ਸਟੇਡੀਅਮ ਉਹਦੀਆਂ 3-4 ਲਾਈਨਾਂ ਦੀ ਗੱਲ ਤੋਂ ਪਹਿਲੇ ਖਾਲੀ ਹੋ ਚੁੱਕਿਆ ਸੀ। ਸਾਰੇ ਪੰਜਾਬੀ ਉੱਥੋਂ ਚਲੇ ਗਏ ਸਟੇਡੀਅਮ ਚੋਂ ਔਰ ਪੀਪੀ ਜਿਹੜੀ ਉੱਥੋਂ ਜਿੱਤ ਗਈ, ਉਸ ਤੋਂ ਬਾਅਦ ਵੀ ਕੁਝ ਪਾਰਟੀ ਕਦੀ ਉੱਥੋਂ ਜਿੱਤੀ ਨਹੀਂ। ਯਾਨੀ ਕਿ ਇਸ ਲੈਵਲ ਤੇ ਪੰਜਾਬੀਆਂ ਨੇ ਉਹਨੂੰ ਜਵਾਬ ਦਿੱਤਾ ਤੇ ਉਹ ਕੋਸ਼ਿਸ਼ ਕਰਦੇ ਸੀ ਪਰ ਕਦੀ ਵੀ ਉਹ ਕਾਮਯਾਬੀ ਨਹੀਂ ਮਿਲੀ ਉਹਨਾਂ ਨੂੰ। ਪਰ ਇਹ ਕਾਮਯਾਬੀ ਉਹ ਭਾਵੇਂ ਆਪਣੇ ਆਪ ਨੂੰ ਸਾਡੇ ਚੌਧਰੀ ਸਾਹਿਬਾਨ ਪੰਜਾਬੀ ਤੇ ਜੋ ਵੀ ਬਣਾਣੀ ਹੈ ਪੰਜਾਬੀ ਕਲੇਮ ਵੀ ਕਰਨ, ਪਰ ਇਸ ਵਾਰੀ ਜਿਹੜੀ ਸੂਬੇ ਦੀ ਮੂਵਮੈਂਟ ਆ ਇਹ ਇਹਨਾਂ ਦੀ ਕੀਤੀ ਹੋਈ ਹੈ। ਨੂਨ ਲੀਗ ਨੇ ਉਹਨੂੰ ਕਾਊਂਟਰ ਕਰਨ ਲਈ ਭਾਵਲਪੁਰ ਸੂਬੇ ਦਾ ਵੀ ਨਾਰਾ ਲਾਤਾ, ਜਿਹੜਾ ਉਹਨਾਂ ਲਈ ਬਹੁਤ ਜ਼ਿਆਦਾ ਤਕਲੀਫ ਦਾ ਬਾਇਸ ਆ ਸਰਾਇਕੀ ਕਾਂਗਰਸਾਂ ਵਾਸਤੇ, ਕਿਉਂਕਿ ਭਾਵਲਪੁਰ ਦੇ ਵਿੱਚ ਅਸੀਂ 50-50 ਬਣ ਜਾਂਦੇ ਹਾਂ। ਉਹਨਾਂ ਨੂੰ ਪਤਾ ਕਿ ਜੇ ਇੱਥੇ ਭਾਵਲਪੁਰ ਸੂਬਾ ਬਣ ਗਿਆ ਤੇ ਇਹ ਇੱਕ ਕਿਸਮ ਦਾ ਪੰਜਾਬੀ ਸੂਬਾ ਬਣਾ। ਉਹ ਇਸੇ ਲਈ ਪੂਰਾ ਹੈ ਕਿ ਜਨੂਬੀ ਪੰਜਾਬ ਸੂਬੇ ਦੀ ਗੱਲ ਕਰਦੇ ਆ, ਸਰਾਇਕਿਸਤਾਨ ਦੀ ਗੱਲ ਕਰਦੇ ਆ। ਔਰ ਜਿਨ੍ਹਾਂ ਨੇ ਨਾਰਾ ਲਾਇਆ ਉਹ ਵੀ ਉੱਥੇ ਦੇ ਮੁਕਾਬਲੇ ਨਹੀਂ ਸੀ। ਉਹ ਜਤੋਈ ਸਾਹਿਬਾਨ ਮੈਂ ਤੁਹਾਨੂੰ ਵੀ ਜਾਣਦਾ ਬੜੀ ਚੰਗੀ ਤਰ੍ਹਾਂ, ਉਹ ਸਾਰੇ ਦੇ ਸਾਰੇ ਬਲੋਚਿਸਤਾਨ ਚੋਂ ਆਏ, ਕਿਉਂਕਿ 150-200 ਸਾਲ ਪਹਿਲੇ ਆ ਕੇ ਉੱਥੇ ਆਬਾਦ ਹੋਏ ਤੇ ਆ ਕੇ ਉਹ ਹੁਣ ਉੱਥੇ ਮਾਮੇ ਬਣ ਗਏ ਸਾਰੇ ਜੀ। ਸਾਡਾ ਤੇ ਅਸੀਂ ਕਰਨਾ ਜੀ ਜੀ ਬਹੁਤ ਬਹੁਤ ਸ਼ੁਕਰੀਆ। ਅਸੀਂ ਆਪਣੀ ਗੱਲਬਾਤ ਨੂੰ ਅੱਗੇ ਵਧਾਉਂਦਿਆਂ ਹੋਇਆਂ ਮੈਂ ਗਜ਼ੀਰ ਜੋਈਆ ਸਾਹਿਬ ਤੇ ਮੁਖਾਤਬ ਕਰਾਂਗਾ ਕਿ ਸਰ ਤੁਸੀਂ ਜਿਸ ਤਰ੍ਹਾਂ ਸਾਂਝਾ ਜਿਹੜਾ ਕਸੂਰ ਨੇ, ਮੈਂ ਇਹਨਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਨੇ ਕਈ ਸਾਲਾਂ ਤੋਂ ਵੇਖ ਰਿਹਾ ਕਿ ਸਾਂਝਾ ਜਿਹੜਾ ਕਸੂਰ ਦਾ ਇੱਕ ਆਪਣਾ ਰੰਗ ਹੈ ਕਿ ਲੋਕ ਉੱਥੇ ਆਉਂਦੇ ਨੇ ਔਰ ਉਹ ਥੀਏਟਰ ਹੋਵੇ, ਗਾਵਣ ਹੋਵੇ, ਇਸ ਤਰ੍ਹਾਂ ਲੈ ਕੇ ਉਹ ਤਹਿਰੀਕ ਨੂੰ ਚੱਲਦੇ ਨੇ। ਮੈਂ ਸਮਝਦਾ ਕਿ ਆਪਣੇ ਆਪ 'ਚ ਇੱਕ ਵੱਖਰੇ ਢੰਗ ਦੀ ਤਹਿਰੀਕ ਹੈ ਜਿਹਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਉਹ ਕਲਚਰਲੀ ਤੁਸੀਂ ਨਾਲ ਜੋੜਦੇ ਹੋ। ਤਾਂ ਤੁਸੀਂ ਉੱਥੇ ਕਸੂਰ ਦੇ ਵਿੱਚ ਰਹਿੰਦੇ ਹੋਇਆ ਆਪਣੀ ਤਹਿਰੀਕ ਨੂੰ ਕਿਸ ਤਰ੍ਹਾਂ ਵੇਖਦੇ ਹੋ, ਤੁਸੀਂ ਇਹਨੂੰ ਕਿਸ ਤਰ੍ਹਾਂ ਚਲਾ ਰਹੇ ਹੋ, ਤੁਸੀਂ ਸਾਡੇ ਦੋਸਤਾਂ ਨਾਲ ਸਾਂਝਾ। ਜੀ ਚੱਟਰ ਸਾਹਿਬ, ਥੈਂਕ ਯੂ, ਮਿਹਰਬਾਨੀ।
ਜਿਵੇਂ ਅਮੀਆਂ ਸਾਹਿਬ ਨੇ ਦੱਸਿਆ, ਜਿਹੜੀਆਂ ਔਕੜਾਂ ਪੰਜਾਬੀ ਨੂੰ ਉਹਨਾਂ ਜ਼ਿਲ੍ਹਿਆਂ 'ਚ ਉੱਥੇ ਸਾਨੂੰ ਕਸੂਰ ਨਹੀਂ ਸੀ, ਮਗਰ ਅਦਬ ਨਾਲ ਥੋੜਾ ਮੈਂ ਸਿਆਸੀ ਕਾਰਕੁਨ ਸਾਂ ਮਜ਼ਦੂਰ ਕਿਸਾਨ ਪਾਰਟੀ ਦੇ ਵਿੱਚ, ਔਰ ਸਾਡੇ ਪਿੰਡ ਹੈਗਾ ਬਜ਼ਮੀ ਸਾਹਿਬ ਦੇ ਤਾਓ ਕੇ, ਉੱਥੇ 2-3 ਦੋਸਤਾਂ ਰਲ ਕੇ ਅਦਾਰਾ ਫਿਟੋਤ ਦੇ ਨਾਂ ਤੋਂ ਇੱਕ ਮਤਲਬ ਇਹੋ ਸ਼ੌਕ ਦੀ ਗੱਲ ਤੋੜਨ ਦੀ ਆਪਣੇ ਤੇ ਗੱਲ ਕੀਤੀ। 2005 ਦੇ ਵਿੱਚ ਅਸੀਂ ਮੇਜਰ ਸਾਥ ਸਾਹਿਬ ਦੀ ਬਰਸੀ ਸੀ, ਪਿੰਡੀ ਪ੍ਰੈਸ ਕਲੱਬ, ਉੱਥੇ ਹੁਮਾ ਜੀ ਸਾਨੂੰ ਮਿਲੇ। ਉਹਨਾਂ ਦਾ ਥੀਏਟਰ ਸੀ ਭਗਤ ਸਿੰਘ, ਉਹ ਉਹਨਾਂ ਨਾਲ ਕਿ ਸਾਨੂੰ ਮਤਲਬ ਪੰਜਾਬੀ ਨਾਲ ਪਹਿਲਾ ਸਾਡਾ ਪਿਆਰ ਜਾਗਿਆ, ਔਰ ਵਾਪਸ ਆ ਕੇ ਨਜਮ ਸਾਹਿਬ ਨਾਲ ਮਿਲੇ, ਮਨ ਮਿਲਾਇਆ, ਔਰ ਫਿਰ ਉਹਨਾਂ ਤੋਂ ਉਹ ਲੈਂਦਿਆਂ ਹੋਇਆ ਕਿ ਆਪਣੇ ਪੰਜਾਬੀ ਪਿਆਰੇ ਹੋਣ ਦਾ ਸਬੂਤ ਦਿੰਦਿਆਂ ਅਸੀਂ ਉਹਦਾ ਨਾਂ ਸਾਂਝਾ ਵਿਹੜਾ ਕਰ ਦਿੱਤਾ। ਔਰ ਸਾਂਝੇ ਵਿਹੜੇ ਦੀ ਆਪਣੀ ਤਾਰੀਖ ਹੈ ਜੀ। ਮੈਨੂੰ ਯਾਦ ਹੈ ਕਿ 2006 ਦੇ ਵਿੱਚ ਹੁਮਾ ਜੀ ਆਏ, ਪਹਿਲੀ ਦਫਾ ਮੈਂ ਕਿਹਾ ਜੋ ਇਹ ਪ੍ਰੋਗਰਾਮ ਕਰਨਾ ਹੈ, ਮੈਂ ਕਿਹਾ ਜੀ ਓਕੇ ਓਕੇ ਤੇ ਮੈਂ ਕਰ ਲਿਆ। ਮਗਰ ਜਦੋਂ ਮੈਂ ਆਪਣੇ ਘਰਦਿਆਂ ਨੂੰ ਆਖਿਆ, ਬੀਬੀਆਂ ਨੂੰ, ਨੂੰਹਾਂ ਨੂੰ, ਭਈਆਂ ਨੂੰ ਕਿ ਬਈ ਉਹ ਨਹੀਂ ਅਸੀਂ ਲੋਕੀ ਕੀ ਆਖਣਗੇ, ਖੈਰ ਮੈਂ ਉਹਨਾਂ ਅੱਗੇ ਚੈਨਮਨ ਹੱਥ ਜੋੜ ਕੇ ਮੈਂ ਕਿਹਾ ਮੇਰੀ ਸ਼ਰਮ ਰੱਖ ਲਵੋ ਤੇ ਤੁਸੀਂ ਕਮ ਸੇ ਕਮ ਕੋਠੇ ਤੇ ਚੜ੍ਹ ਕੇ ਵੇਖ ਲਵੋ। ਉਹਨਾਂ ਨੇ ਜੀ ਕੋਠੇ ਤੇ ਚੜ੍ਹ ਕੇ ਉਹ ਪ੍ਰੋਗਰਾਮ ਦੇਖਿਆ ਔਰ ਬਕਾਇਦਾ ਘੁੰਡ ਕੱਢ ਕੇ, ਉਹ ਜਿਵੇਂ ਤਿਵੇਂ ਖੈਰ ਵਕਤ ਲੰਘਦਾ ਗਿਆ। ਔਰ ਪੰਜਾਬੀ ਦੀ ਬਰਕਤ ਨਾਲ ਤੁਸੀਂ ਸਾਰੇ ਦੋਸਤ ਵੇਖਦੇ ਹੀ ਹੋ, ਫਿਰ ਅਸੀਂ ਮਤਲਬ ਸੁਰਤ ਵੀ ਆਉਣ ਲੱਗ ਪਈ, ਪੰਜਾਬੀ ਦੇ ਸਿਆਸੀ ਸਵਾਲ ਵੀ ਉੱਠੇ। ਸੋ ਅਸੀਂ ਆਸਤਾ ਆਸਤਾ ਕੰਮ ਨੂੰ ਵੇਖਿਆ, ਜੋੜਿਆ। ਸੋ ਮੈਂ ਸਮਝਣਾ ਕਿ ਜਿਨ੍ਹਾਂ ਤੱਕ ਸਾਨੂੰ ਅਸੀਂ ਬਾਬਿਆਂ ਦਾ ਮਤਲਬ ਫਰੀ ਤੋਂ ਫਰੀ, ਸਾਡੇ ਸਾਰੇ ਜਿੰਨੇ ਬਾਬੇ ਨੇ ਇਹਨਾਂ ਦਾ ਪੰਜਾਬੀ ਕਲਾਮ ਜਿੰਨਾ ਦੇ ਕਰੇ ਨੂੰ ਅਸੀਂ ਬੱਚਿਆਂ ਦੀ ਸਟੱਡੀ ਸਰਕਲ 'ਚ ਬਹਿ ਕੇ ਲਫ਼ਜ਼ ਬ ਲਫ਼ਜ਼ ਪੜ੍ਹਾਂਗੇ, ਨਹੀਂ ਗੱਲ ਨਹੀਂ ਬਣੀ। ਸੋ ਇਹ ਜ਼ਰੂਰ ਹੈ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਸਾਡੀ ਉਹ ਮੰਗ ਦੇ ਇhtਜਾਜ ਵੀ ਅਸੀਂ ਨੂੰ ਕੀਤਾ ਹੈ ਇਸ ਮਾਮਲੇ ਤੇ, ਮਗਰ ਮੈਂ ਸਮਝਦਾ ਕਿ ਸਰਕਾਰਾਂ ਤੋਂ ਹਟ ਕੇ ਸਾਨੂੰ ਖੁਦ ਪੰਜਾਬੀਆਂ ਨੂੰ ਇਸ ਕੰਮ 'ਚ ਵੱਧ ਚੜ੍ਹ ਕੇ ਇਸ ਤਰ੍ਹਾਂ ਹਿੱਸਾ ਲੈਣਾ ਪੈਣਾ ਕਿ ਆਪਣੇ ਬੱਚਿਆਂ ਨੂੰ ਘਰਾਂ 'ਚੋਂ ਪੜ੍ਹਾ ਕੇ ਉਹਨਾਂ ਨਾਲ ਸਟੱਡੀ ਸਰਕਲ ਕਰਕੇ ਉਹਨਾਂ ਨੂੰ ਤੋੜ ਕੇ ਪੜ੍ਹਾਈ ਲਿਖਾਈ, ਫਿਰ ਉਹਦੇ ਨਾਲ ਥੀਏਟਰ। ਪੰਜਾਬੀ ਬਾਬਾ ਵਾਰਿਸ ਸ਼ਾਹ ਦਾ ਨਾਮ ਸੁਣਾ, ਨਾਮ ਉਹਨਾਂ ਦੀ ਵੇਲ ਵਿੱਚ ਉਹਨਾਂ ਨੇ ਜਿੰਨਾ ਹੀਰ ਵਾਰਿਸ ਸ਼ਾਹ ਲਿਖਿਆ ਸਾਰਾ ਥੀਏਟਰ ਹੈ। ਅਸੀਂ ਉਹਨੂੰ ਖੇਡਿਆ ਮੁਕੰਮਲ। ਹੀਰ ਵਾਰਿਸ ਸ਼ਾਹ ਨੂੰ ਪਹਿਲੇ ਸ਼ੇਰ ਤੋਂ ਇਸ਼ਕ ਕੀਤਾ ਸੋ ਜੱਗ ਦਾ ਮੂਲ ਤੋਂ ਲੈ ਕੇ ਅੰਤ ਤੱਕ ਉਹਨੂੰ ਥੀਏਟਰ 'ਚ ਖੇਡਿਆ। ਔਰ ਕੀ ਉਹ ਸਮਝ ਫਿਰ ਲੱਗਦੀ ਬਾਬੇ ਦੀ ਇੱਕ ਸ਼ੇਰ ਦੀ ਨਹੀਂ ਲੱਗ ਸਕਦੀ, ਜਾਂ ਲੱਗੇਗੀ ਸਮਝ ਵਾਰਿਸ ਸ਼ਾਹ ਦੀ ਸਟੱਡੀ ਸਰਕਲ 'ਚ ਜਾਂ ਫਿਰ ਥੀਏਟਰ 'ਚ ਲੱਗੇਗੀ। ਸੋ ਮੈਂ ਸਮਝਦਾ ਕਿ ਥੀਏਟਰ ਪੰਜਾਬੀ ਪਿਆਰਿਆਂ ਨੂੰ ਬਹੁਤ ਜ਼ਰੂਰੀ ਹੈ। ਹਰ ਆਰਟ ਕੌਂਸਲ 'ਚ ਹਰ ਸ਼ਹਿਰ ਦੇ ਵਿੱਚ ਸਾਨੂੰ ਛੋਟੇ ਛੋਟੇ ਸਰਕਲ ਬਣਾ ਕੇ ਜਿੱਥੇ ਪੜ੍ਹਨਾ ਚਾਹੀਦਾ ਹੈ, ਜਿੱਥੇ ਥੀਏਟਰ ਕਰਨਾ ਚਾਹੀਦਾ ਹੈ, ਔਰ ਇਹ ਇਹਦੀ ਖਿਦਮਤ ਹੈ ਜੀ। ਜੋਈਏ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨਾਂ 21 ਫਰਵਰੀ ਲੰਘਿਆ, ਕੁਝ ਦਿਨ ਹੀ ਹੋਏ ਨੇ, ਤੇ ਉਸ ਤਹਿਰੀਕ ਦੇ ਵਿੱਚ ਤੁਸੀਂ ਵੀ ਸ਼ਾਮਲ ਸੋ, ਜਿਹੜੀ ਤੁਸੀਂ ਰੈਲੀ ਵਗੈਰਾ ਕੀਤੀ, ਔਰ ਉਹਦੇ ਵਿੱਚ ਤੁਸੀਂ ਲੋਕਾਂ ਨੂੰ ਇਕੱਠਿਆ ਕਰਦੇ ਹੋ, ਉਹਨਾਂ ਨੂੰ ਲੈ ਕੇ ਆਉਂਦੇ ਹੋ। ਇੱਕ ਤੇ ਅਸੀਂ ਜਿਹੜਾ ਪਾਵਰ ਸ਼ੋ ਹੁੰਦਾ ਜਿੱਦਾਂ ਸਾਰੇ ਕਰਦੇ ਨੇ ਉਹ ਤੇ ਕੀਤਾ ਜਾਂਦਾ ਹੈ, ਲੇਕਿਨ ਉੱਥੇ ਤੁਸੀਂ ਜਦੋਂ ਰਹਿੰਦੇ ਆ ਤੁਹਾਡੇ ਨਾਲ ਕਿੰਨੇ ਕੁ ਲੋਕ ਸ਼ਾਮਲ ਨੇ, ਜਦੋਂ ਤੁਸੀਂ ਇਸ ਕੰਮ ਵਾਸਤੇ 21 ਫਰਵਰੀ ਵਾਸਤੇ ਨਿਕਲਦੇ ਹੋ, ਤੇ ਉਹਦੇ ਹਵਾਲੇ ਨਾਲ ਜਿਹੜਾ ਤੁਹਾਡਾ ਤਜਰਬਾ ਹੈ ਉਹ ਸਾਡੇ ਨਾਲ। ਭਾਈ ਸਾਹਿਬ, ਇਸ ਦਫਾ ਕਾਲਾਂ ਦੀ ਗੱਲ ਹੈ ਜੀ ਕਿ ਮੈਂ ਕੋਈ ਤਕਰੀਬਨ ਇੱਕ ਕੰਗਨਪੁਰ ਤੋਂ ਸਾਡੀ ਗੱਡੀ ਆਈ ਸੀ, 3 ਗੱਡੀਆਂ, ਜਿਨ੍ਹਾਂ ਦੇ ਵਿੱਚ ਕੋਈ ਤਕਰੀਬਨ 30 ਤੋਂ 40 ਬੀਬੀਆਂ ਸਨ, ਕੋਈ 70-80 ਲੋਕ ਅਸੀਂ ਮਤਲਬ ਸਨ। ਕਹਿਣ ਦਾ ਜਿਵੇਂ ਜਿਵੇਂ ਸਾਨੂੰ ਪਹਿਲੇ ਗੱਲ ਦੱਸੀ ਹੈ ਕਿ ਘਰੋਂ ਸ਼ੁਰੂ ਕਰਨ ਨਾਲ ਇਹ ਹੋਇਆ ਕਿ ਮੈਨੂੰ ਅੱਜ ਮੇਰੇ ਮਹੱਲੇ ਦੀਆਂ ਬੀਬੀਆਂ, ਧੀਆਂ, ਭੈਣਾਂ ਨੂੰ ਮਤਲਬ ਮੈਨੂੰ ਇਕੱਠਾ ਕਰਨਾ ਕੋਈ ਮਸਲਾ ਨਹੀਂ ਰਹਿੰਦਾ। ਮੈਂ ਇੱਕ ਆਵਾਜ਼ ਦੇਣਾ, ਮੈਂ ਜਦੋਂ ਵੀ ਮਤਲਬ ਅਸੀਂ ਛੋਟੇ ਛੋਟੇ ਪ੍ਰੋਗਰਾਮ ਤਕਰੀਬਨ ਹਰ ਮਹੀਨੇ ਕਸੂਰ ਦੇ ਵਿੱਚ ਸਾਂਝਾ ਵੇੜਾ ਕੋਈ ਨਾ ਕੋਈ ਛੋਟਾ ਘੋੜਾ, ਕਦੀ ਅਸੀਂ ਪੇਂਟਿੰਗ ਮਤਲਬ ਜਿਵੇਂ ਹੁਣ ਬਾਬਿਆਂ ਦਾ ਕਲਾਮ ਹੈ, ਸਰਦਾਰ ਬੁੱਢੇ ਸ਼ਾਹ ਦਾ ਕਲਾਮ ਹੈ, ਇਹਨੂੰ ਅਸੀਂ ਪੇਂਟਿੰਗ ਲਿਆਈਏ। ਸਾਡੇ ਬੱਚਿਆਂ ਨੂੰ ਮਤਲਬ ਉਹ ਚੀਜ਼ਾਂ ਨੂੰ ਜੋੜਨ ਦੀ ਲੋੜ ਹੈ, ਬੱਚਿਆਂ ਨਾਲ ਜੋੜਨ ਦੀ ਲੋੜ ਹੈ। ਜਿੰਨਾ ਚਿਰ ਅਸੀਂ ਬੱਚਿਆਂ ਨੂੰ ਦੱਸਾਂਗੇ ਨਹੀਂ ਵੀ ਬਈ ਪੰਜਾਬੀ ਹੈ ਕੀ, ਮਤਲਬ ਹੁਣ ਤੁਸੀਂ ਥਾਟ ਲੈ ਲਓ, ਸ਼ੇਅਰ ਪੜ੍ਹ ਲਓ, ਫਲਾਣਾ ਟਿੱਪਾ, ਠੀਕ ਹੈ ਆਪਣੀ ਜਗ੍ਹਾ ਤੇ ਸਾਰੇ ਰਾਈਟ, ਮਗਰ ਜੋ ਸਾਡੀ ਵਸੋਂ, ਸਾਡਾ ਫਲਸਫਾ, ਸਾਡੀ ਸਿਆਸਤ ਜਿੰਨਾ ਦੇ ਕਰੇ ਬਾਬਿਆਂ ਨੂੰ ਨਹੀਂ ਅਸੀਂ ਪੜ੍ਹਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇੱਥੋਂ ਦੀ ਸਿਆਸਤ ਤੇ ਸੇਵਾ ਦੀ ਸਿਆਸਤ ਹੈ।
ਇੱਥੇ ਚੌਧਰੀ ਬਣਨਾ ਸਿਆਸਤ ਨਹੀਂ ਹੈ, ਥੋੜੀ ਸਿਆਸਤ ਸੇਵਾਕਾਰ ਦੀ ਸਿਆਸਤ ਰਹੀ ਹੈ। ਜਿਹਨੇ ਸੇਵਾ ਕੀਤੀ ਹੈ ਉਹ ਅਸੀਂ ਭਾਵੇਂ 5000 ਸਾਲ ਦੀ ਤਾਰੀਖ ਚੁੱਕ ਲਈਏ ਜਾਂ 7 ਸਾਲ ਦੀ ਚੁੱਕ ਲਈਏ, ਮਤਲਬ ਕਿ ਉਹ ਜਿਹਨੂੰ ਵੀ ਅਸੀਂ ਲਵਾਂਗੇ ਉਹ ਸੇਵਾ ਦੀ ਸਿਆਸਤ ਸਾਨੂੰ। ਜਿਹੜੀ ਪੰਜਾਬ ਦੀ ਵੰਡ ਦੀ ਗੱਲ ਹੋ ਰਹੀ, ਬੋਲੀ ਨੂੰ ਤੋੜਨ ਦੀਆਂ ਗੱਲਾਂ ਜਿਹੜੀਆਂ ਨੇ, ਉਹਦੇ ਬਾਰੇ ਤੁਹਾਡਾ ਸਾਂਝਾ ਵੇੜਾ ਕੀ ਆਪਣਾ ਰੱਖਦਾ ਹੈ ਕਿ ਅਸੀਂ ਉਹਦੇ ਤੇ ਤੁਹਾਡੀ ਕੀ ਗੱਲ ਹੈ? ਸਾਂਝਾ ਵੇੜਾ ਤੇ ਜੀ ਉਸ ਪੰਜਾਬ ਨੂੰ ਵੀ ਨਾਲ ਜੋੜਨਾ ਚਾਹੁੰਦਾ ਹੈ। ਬਾਕੀ ਪੰਜਾਬ 'ਚ ਮੈਂ 10 ਸਾਲਾਂ ਤੋਂ ਦੋਸਤਾਂ ਨਾਲ ਮੇਰਾ ਇੱਕੋ ਹੀ ਹੈ ਕਿ ਠੀਕ ਹੈ ਅਸੀਂ ਪੰਜਾਬੀ ਲਈ ਬਹੁਤ ਸਾਰਾ ਕੰਮ ਕਰ ਰਹੇ ਹਾਂ, ਆਪਣੀ ਹਿੰਮਤ ਤੋਂ ਵੱਧ ਕੇ ਕਰ ਰਹੇ ਹਾਂ, ਮਗਰ ਸਾਲ ਬਾਅਦ ਸਾਨੂੰ ਸਟ੍ਰੈਂਥ ਲਾਹੌਰ ਵਿਖਾਉਣਾ ਬਹੁਤ ਵੱਡੀ ਗੱਲ ਹੈ, ਬਹੁਤ ਜ਼ਰੂਰੀ ਹੈ। ਮਗਰ ਜਿੰਨਾ ਤੱਕ ਅਸੀਂ ਹਰ ਜ਼ਿਲ੍ਹੇ ਹਰ ਤਹਿਸੀਲ ਦੇ ਵਿੱਚ ਜਾ ਕੇ ਕੰਮ ਨਹੀਂ ਕਰਾਂਗੇ ਪੰਜਾਬੀ ਦੇ ਹਵਾਲੇ ਨਾਲ, ਅਸੀਂ ਉਹ ਚੀਜ਼ਾਂ ਨੂੰ ਥੀਏਟਰ ਹੋਵੇ, ਗੱਲਬਾਤ ਹੋਵੇ, ਜਿਸ ਤਰ੍ਹਾਂ ਕਿ ਤੁਸੀਂ ਮਾਸ਼ਾਅੱਲਾ 3 ਦਿਨਾਂ ਦਾ 2 ਦਿਨਾਂ ਦਾ ਪ੍ਰੋਗਰਾਮ ਸਜਾਈ ਕਰਦੇ ਹੋ, ਇਹ ਛੋਟਾ ਛੋਟਾ ਸਾਡਾ ਕੰਮ ਕਰਨ ਦੀ ਲੋੜ ਹੈ। ਔਰ ਬਾਬਾ ਜੀ ਨਜ਼ਮੀ ਸਾਹਿਬ ਦਾ ਸ਼ੇਰ ਮੈਨੂੰ ਬੜਾ ਯਾਦ ਆ ਰਿਹਾ, ਲੋਕ ਘਰਾਂ ਨੂੰ ਮੁੜਦੇ ਪਏ ਨੇ। ਸੋ ਲੋਕ ਸਾਡੀਆਂ ਅੱਜ ਦੀਆਂ ਧੀਆਂ ਭੈਣਾਂ ਮਾਵਾਂ ਪੰਜਾਬੀ ਵੱਲੇ ਜਾ ਰਹੀਆਂ ਨੇ, ਔਰ ਜਿਹੜਾ ਉਹ ਸਾਡਾ ਸੀ ਨਾ ਇੱਕ ਪੰਜਾਬੀ ਮੈਂ ਕਮ ਸੇ ਕਮ 10-15 ਸਾਲਾਂ ਤੋਂ ਵੇਖ ਰਿਹਾ, ਉਹ ਨਹੀਂ ਰਹਿ ਗਿਆ ਪੰਜਾਬੀ ਨੂੰ, ਉਹ ਨਫ਼ਰਤ ਨਹੀਂ ਰਹਿ ਗਈ। ਲੋਕ ਨਹੀਂ ਬੋਲਦੇ, ਕਲਾ ਦਾ ਗੱਲ ਹੈ, ਇੱਕ ਮਜਬੂਰੀ ਦੀ ਗੱਲ ਹੈ। ਬਰਤਾਨੀਆ ਦੀ ਮਾਂ ਨੂੰ ਆਖੀਏ ਨਾ ਕਿ ਤੇਰੇ ਪੁੱਤਰ ਨੂੰ $50,000 ਉਹ ਮਿਲਦਾ ਪਾਉਂਡ, ਤੇ ਜਨਾਬ ਪੰਜਾਬੀ ਪੜਾਵੇ ਵੀ ਪੰਜਾਬੀ ਸਿੱਖ ਲਵੇ ਤੈਨੂੰ 60,000 ਮਿਲੇਗਾ, ਉਹ ਅੰਗਰੇਜ਼ ਮਾਂ ਨੂੰ ਪੰਜਾਬੀ ਪੜਾਵੇਗੀ। ਸੋ ਇਹ ਇੱਕ ਬਹੁਤ ਵੱਡਾ ਸਾਡਾ ਜਿਹੜਾ ਨਾ ਮਸਲਾ ਟੁੱਕਰ ਨਾਲ ਵੀ ਜੁੜਿਆ ਹੋਇਆ ਚੀਜ਼ ਦੇ, ਤੇ ਸਾਨੂੰ ਪੰਜਾਬੀ ਨੂੰ ਇੰਜ ਰੱਖਿਆ ਗਿਆ, ਇੰਜ ਪਿੱਛੇ ਕਰਾਇਆ ਗਿਆ, ਮਤਲਬ ਬੜੀ ਵੱਡੀ ਉਹ ਹੈ। ਮਗਰ ਪੰਜਾਬੀ ਤੇ ਜੋੜਨ ਵਾਸਤੇ ਨਹੀਂ ਪੰਜਾਬ ਪੂਰਾ ਕੰਮ ਕਰਦਾ। ਬਹੁਤ ਬਹੁਤ ਸ਼ੁਕਰੀਆ ਜੋਈਆ ਸਾਹਿਬ। ਅਸੀਂ ਗੱਲ ਨੂੰ ਅੱਗੇ ਵਧਾਉਂਦੇ ਹਾਂ ਤੇ ਇਸ 21 ਫਰਵਰੀ ਦੇ ਹਵਾਲੇ ਨਾਲ ਅਗਰ ਅਸੀਂ ਗੱਲ ਕਰੀਏ ਜਿਹੜੀ ਇਸ ਵਾਰ ਮਨਾਈ ਗਈ, ਤੇ ਇਸ ਤੋਂ ਪਹਿਲਾਂ ਜਿਹੜੀਆਂ ਦੋਸਤਾਂ ਦੇ ਨਾਲ ਮੁਲਾਕਾਤਾਂ ਹੋਈਆਂ ਉਹਦੇ ਵਿੱਚ ਬੜੀ ਜਿਹੜੀ ਇੱਕ ਅਹਿਮ ਗੱਲ ਕੀਤੀ ਗਈ ਕਿ ਅਸੀਂ ਲਾਹੌਰ ਤੋਂ ਬਾਹਰ ਵੀ ਰੈਲੀਆਂ ਕਰਾਂਗੇ, ਲੇਕਿਨ ਲਾਹੌਰ ਦੇ ਵਿੱਚ ਵੀ ਇੱਕ ਵੱਡਾ ਸ਼ੌਕ ਹੈ। ਉਸ ਗੱਲ ਦਾ ਜਿਹੜਾ ਪਹਿਲਾ ਤਜਰਬਾ ਹੈ ਉਹ ਅਹਿਮਦ ਰਜ਼ਾ ਵੱਟੂ ਹੋਰਾਂ ਨੇ ਕੀਤਾ। ਮੈਂ ਸਮਝਦਾ ਕਿ ਜੀ ਇਹਦੇ ਤੇ ਇੱਕ ਇਹਨਾਂ ਵਾਸਤੇ ਇੱਕ ਕਲੈਪ ਆਈਆਂ ਹੋਣੀਆਂ ਚਾਹੀਦੀਆਂ, ਇਹਨਾਂ ਨੇ ਬਹੁਤ ਸੋਹਣਾ ਜਿਹੜਾ ਉਪਰਾਲਾ ਕੀਤਾ ਉੱਥੇ। ਤੇ ਮੈਂ ਹੁਣ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਨਾ ਚਾਹਾਂਗਾ ਕਿ ਸਰ ਤੁਸੀਂ ਇਸ ਟਾਈਮ ਕਿੰਨੇ ਸਾਲ ਤੋਂ ਤੁਸੀਂ ਲਾਹੌਰ ਹੋ, ਲੇਕਿਨ ਇਸ ਸਾਲ ਇੱਕਦਮ ਮੰਚਨਾਬਾਦ ਦਾ ਕਿੱਦਾਂ ਜ਼ਿਹਨ ਚ ਆਇਆ ਔਰ ਉਹਦੇ ਦੌਰਾਨ ਤੁਹਾਨੂੰ ਜੋ ਔਕੜਾਂ ਆਈਆਂ ਉਹ ਤੁਸੀਂ ਸਾਡੇ ਨਾਲ ਸਾਂਝੇ ਕਰੋ। ਸ਼ੁਕਰੀਆ ਜੱਟਾ ਸਾਹਿਬ ਤੇ ਸਾਰੇ ਦੋਸਤਾਂ ਦਾ ਸੁਣਨ ਵਾਲਿਆਂ ਦਾ, ਤੇ ਮਸੂਦ ਕਾਦਰ ਸਾਹਿਬ ਬੈਠੇ ਮੇਰੇ ਰੂਹਾਨੀ ਮੁਰਸ਼ਿਦ, ਉਹਨਾਂ ਦੀ ਇਜਾਜ਼ਤ ਨਾਲ ਸਿਰਫ ਇਹ ਕਹਾਂਗਾ ਕਿ ਅਸੀਂ ਲਾਹੌਰ ਵੇਖੀਏ ਜਾਂ ਲਾਹੌਰ ਦੇ ਆਸੇ ਪਾਸੇ ਦੇ ਬਾਕੀ ਸ਼ਹਿਰ ਵੇਖੀਏ, ਪਿੰਡ ਵੇਖੀਏ, ਤੇ ਹਾਲ ਤਕਰੀਬਨ ਸਭ ਦਾ ਇੱਕੋ ਜਿਹਾ ਹੈ। ਲੇਕਿਨ ਤੁਸੀਂ ਵੇਖਣਾ ਹੁੰਦਾ ਹੈ ਪਿੰਡ ਦੇ ਵਿੱਚ ਇੱਕ ਬਾਲ ਪੜ ਜਾਂਦਾ ਹੈ ਨਾ, ਤੇ ਉਹਨੂੰ ਲੋਕ ਕੰਮ ਵੀ ਜ਼ਿਆਦਾ ਆਖਦੇ ਨੇ, ਲੇਕਿਨ ਉਹਦੀ ਗੱਲ ਸੁਣਦੇ ਵੀ ਜ਼ਿਆਦਾ। ਸੋ ਜਿਹੜਾ ਬਾਬਰ ਨਗਰ ਦਾ ਉੱਥੇ ਮਸਲਾ ਬਣਾ ਹੈ ਨਾ, ਮਿੰਚਨਾਬਾਦ ਦਾ ਮਸਲਾ ਬਣਾ, ਉਹਨਾਂ ਨੂੰ ਲੱਗਿਆ ਕਿ ਯਾਰ ਜਿਹੜਾ ਬੰਦਾ ਜਿਹੜਾ ਲਾਹੌਰ ਦੇ ਵਿੱਚ ਗੱਲ ਕਰ ਰਿਹਾ ਪੰਜਾਬੀ ਦੀ, ਅਗਰ ਇਹ ਬਹਾਵਲ ਨਗਰ ਦੇ ਵਿੱਚ ਆ ਕੇ ਕਰ ਰਹੇ ਨੇ, ਤੇ ਜਿਹੜੀ ਲਾਹੌਰ ਦੇ ਲੋਕ ਉੱਥੋਂ ਦੇ ਦਾਨਿਸ਼ਵਰ ਜਿਹੜੇ ਖੜੇ ਹੁੰਦੇ ਨੇ, ਅਗਰ ਉੱਥੇ ਬਹਾਵਲ ਨਗਰ ਆ ਕੇ ਖੜੇ ਨੇ ਔਰ ਉਹੀ ਗੱਲ ਕਰ ਰਹੇ ਨੇ, ਤੇ ਉਸ ਵਿੱਚ ਇਹਦੇ ਵਿੱਚ ਕੁਛ ਨਾ ਕੁਛ ਸੱਚਾਈ ਹੈ। ਸੋ ਸਾਨੂੰ ਬੋਲੀ ਦੇ ਸਵਾਲ ਨੂੰ ਜਿਵੇਂ ਦੋਸਤ ਪਹਿਲੇ ਕਰ ਰਹੇ ਸੀ, ਮੀਆਂ ਸਾਹਿਬ ਗੱਲ ਕਰ ਰਹੇ ਸੀ ਕਿ ਇੱਕ ਬੜਾ ਕੰਪਲਿਕੇਟਡ ਸਵਾਲ ਬਣਾ ਦਿੱਤਾ ਗਿਆ, ਬੜਾ ਪੇਚੀਦਾ ਸਵਾਲ ਬਣਾ ਦਿੱਤਾ ਗਿਆ। ਹਾਲਾਂਕਿ ਹੁੰਦਾ ਹੈ ਕਿ ਰਿਆਸਤ ਦੇ ਅੰਦਰ ਫਰਦ ਔਰ ਰਿਆਸਤ ਦਾ ਇੱਕ ਐਗਰੀਮੈਂਟ ਹੁੰਦਾ ਹੈ, ਲੇਕਿਨ ਇੱਥੇ ਜਿਹੜਾ ਪੜਾਇਆ ਗਿਆ ਨਾ ਕਿ ਮਮਲੂਕਤ ਤੇ ਖੁਦਾ ਦਾਦ, ਇਹ ਸਾਰੀ ਖਰਾਬੀ ਇੱਥੋਂ ਹੈ। ਮਮਲੂਕਤ ਤੇ ਖੁਦਾ ਦਾਦ ਦੇ ਫਲਸਫੇ ਦੇ ਵਿੱਚ ਕੋਈ ਵੀ ਮਮਲੂਕਤ ਖੁਦਾ ਦਾਦ ਨਹੀਂ ਹੁੰਦੀ। ਇਹ ਸਾਰੀਆਂ ਮਮਲੂਕਤਾਂ ਇਨਸਾਨਾਂ ਦੀਆਂ, ਇਹ ਸਾਰੀਆਂ ਰਿਆਸਤਾਂ ਇਨਸਾਨਾਂ ਦੀਆਂ ਬਣਾਈਆਂ ਹੁੰਦੀਆਂ, ਔਰ ਸਾਨੂੰ ਇਹ ਆਮ ਪਬਲਿਕ ਨੂੰ ਇਹ ਦੱਸਣਾ ਪਏਗਾ। ਉਹਦੇ ਵਿੱਚ ਫਿਰ ਇਹ ਜਥੇਬਾਜ਼ੀ ਸਾਡੇ ਕਿਸੇ ਕੰਮ ਨਹੀਂ ਆਉਂਦੀ। ਮਿਸਾਲ ਦੇ ਤੌਰ ਤੇ ਅਸੀਂ ਅਗਰ ਹਰ ਸਾਲ 2000 ਬੰਦਾ ਅਸੀਂ ਇਕੱਠਾ ਕਰ ਲੈਂਦੇ ਹਾਂ, ਤੇ ਇਹਦੇ ਤਰੀਕੇ ਲਬੈਕ ਦੇ ਤਰਜ਼ ਤੇ ਕੋਈ ਅਸੀਂ ਕੁਝ ਕਰਨ ਚੱਲੇ ਹਾਂ, ਅਗਰ ਅਸੀਂ ਪੰਜਾਬ ਦੇ ਵਿੱਚ ਕੋਈ ਸੁਰਤ ਹੀ ਨਹੀਂ ਬਤਾ ਪਾਵਾਂਗੇ, ਅਗਰ ਅਸੀਂ ਲੋਕ ਰਾਜ ਔਰ ਲੋਕ ਬੋਲੀ ਦੇ ਫਲਸਫੇ ਨੂੰ ਨਹੀਂ ਸਮਝਦੇ ਔਰ ਲੋਕਾਂ ਦੇ ਵਿੱਚ ਅਸੀਂ ਇਹ ਸ਼ੌਕ ਨਹੀਂ ਦੇ ਪਾਉਂਦੇ, ਤੇ ਫਿਰ ਜਥੇਬਾਜ਼ੀ ਤੇ ਕਿਸੇ ਨਾ ਕਿਸੇ ਮੋੜ ਤੇ ਆ ਕੇ ਮੁੱਕ ਜਾਣੀ। ਸੋ ਜਥੇਬਾਜ਼ੀ ਤੋਂ ਨਿਕਲ ਕੇ ਜਿਹੜਾ ਆਵਾਮ ਨੂੰ ਦੱਸਣ ਦਾ ਇੱਕ ਚੀਜ਼ ਹੈ ਉਹ ਇਹ ਹੈ ਕਿ ਰਿਆਸਤ ਨੇ ਤੇਰਾ ਇੱਕ ਹੱਕ ਦਬਾਇਆ ਹੋਇਆ, ਔਰ ਦੁਨੀਆ ਦਾ ਪਹਿਲਾ ਹੱਕ ਬੋਲੀ ਦਾ ਹੱਕ ਹੈ। ਇਹ ਬੋਲੀ ਦਾ ਹੱਕ ਜਦੋਂ ਇੱਥੋਂ ਦੇ ਲੋਕਾਂ ਨੂੰ ਮਿਲ ਜਾਏਗਾ, ਸੁਰਤ ਬਾਅਦ ਵਿੱਚ ਪੈਦਾ ਹੋਵੇਗੀ।
ਅਜੇ ਤਾਂ ਬੰਬੜ ਬੂਸੇ ਦੇ ਵਿੱਚ ਪਾਇਆ ਹੋਇਆ, ਕਿਸੇ ਨੂੰ ਕੋਈ ਸਮਝ ਹੀ ਨਹੀਂ ਆਉਂਦੀ। ਮਿਸਾਲ ਦੇ ਤੌਰ ਤੇ ਕੋਈ ਬੱਚਾ 4-5 ਸਾਲ ਦਾ ਤਾਂ ਸਕੂਲੇ ਜਾਏਗਾ, ਉਹ 15-20 ਸਾਲ ਸਕੂਲ ਕਾਲਜ ਯੂਨੀਵਰਸਿਟੀ ਦੇ ਵਿੱਚ ਰਹੇਗਾ ਤਾਂ ਉਹਨੂੰ ਸਮਝ ਇਹ ਹਿਸਾਬ ਸਮਝ ਕੀ ਆਣ ਦੇਵੇਗਾ। ਤੁਸੀਂ ਠੀਕ ਹੈ ਇਸ ਰਿਆਸਤ ਨੇ ਉਰਦੂ ਪੜਾਇਆ ਹੈ, ਲੇਕਿਨ ਉਰਦੂ ਦੇ ਵਿੱਚ ਹੀ ਕੋਈ ਲੋਕ ਰਾਜ ਦੀ ਗੱਲ ਕਰ ਲਓ, ਉਹ ਤੇ ਉਰਦੂ ਦੇ ਵਿੱਚ ਵੀ ਨਹੀਂ ਕਰਦੇ। ਸੋ ਪੰਜਾਬੀ ਦੇ ਵਿੱਚ ਵੀ ਗੱਲ ਹੋਏਗੀ। ਤੇ ਮੈਂ ਕਿ ਜਿਹੜੀ ਦੋਸਤਾਂ ਨੂੰ ਬੁਰੀ ਲੱਗਦੀ ਹੈ ਕਿ ਪੰਜਾਬੀ ਪੜ੍ਹਾਈ ਦੇ ਨਾਲ ਕੋਈ ਚੇਂਜ ਨਹੀਂ ਆਉਂਦੀ। ਅਗਰ ਉਰਦੂ ਨੂੰ ਟ੍ਰਾਂਸਲੇਟ ਕਰ ਦਿੱਤਾ ਜਾਂਦਾ ਹੈ ਔਰ ਇਹ ਪੰਜਾਬੀ ਉਸ ਨੂੰ ਸ਼ਕਲ ਉਸ ਦੇ ਵਿੱਚ ਲੈ ਕੇ ਆ ਜਾਂਦੇ ਹੋ ਤੇ ਸਮਾਜ ਜਕੜਿਆ ਇੰਝ ਹੀ ਰਹਿਣਾ। ਇੱਥੋਂ ਦੀਆਂ ਸਾਰੀਆਂ ਜਿਹੜੀਆਂ ਨਫ਼ਰਤਾਂ ਇਹਨੂੰ ਇੰਝ ਹੀ ਰਹਿਣੀਆਂ ਨੇ, ਇੱਥੋਂ ਦੀ ਜਥੇਬੰਦੀਆਂ ਇੰਝ ਹੀ ਰਹਿਣੀਆਂ। ਸੋ ਇਹਨੂੰ ਬਦਲਣ ਲਈ ਲੋੜ ਹੈ ਕਿ ਉਰਦੂ ਦੀ ਥਾਂ ਤੇ ਅਗਰ ਤੁਸੀਂ ਪੰਜਾਬੀ ਲਿਆਂਦੇ ਹੋ ਤਾਂ ਪੰਜਾਬੀ ਦਾ ਉਹ ਬਿਆਨੀਆ ਜਿਹੜਾ ਬੁੱਲੇ ਸ਼ਾਹ ਧਰਤੀ ਸੋ ਇਹਨੂੰ ਤੁਸੀਂ ਪੰਜਾਬੀ ਦੇ ਅੰਦਰ ਜਿਹੜੀ ਆਰਟ ਕਲਾ ਔਰ ਹਿਊਮੈਨਿਟੀ ਹੈ ਉਹ ਦੱਸੋਗੇ ਤੇ ਉਹਨਾਂ ਵਿੱਚ ਹੀ ਸਮਝ ਆ ਜਾਂਦੀ ਹੈ। ਇਹੀ ਮੇਰੇ ਖਿਆਲ ਦੇ ਵਿੱਚ ਵਾਹਦ ਵਜ੍ਹਾ ਸੀ ਜਿਹੜਾ ਉੱਥੇ ਕਾਮਯਾਬ ਮਤਲਬ ਇਹਨੂੰ ਕਾਮਯਾਬ ਮੈਂ ਅਜੇ ਤੱਕ ਨਹੀਂ ਮੰਨਦਾ। ਦੋਸਤ ਕਹਿ ਰਹੇ ਕਿ ਕਾਮਯਾਬ ਸ਼ੋਅ ਸੀ ਤੇ ਇਸ ਵਜ੍ਹਾ ਤੋਂ ਕਰਕੇ ਉਹ ਕਾਮਯਾਬ ਸ਼ੋਅ ਹੋਇਆ। ਸਰ ਅਸੀਂ ਵੇਖਦੇ ਹਾਂ ਕਿ ਜਿਹੜਾ ਅੱਜ ਕੱਲ੍ਹ ਜਿਹੜਾ ਮੈਂ ਦੂਸਰੇ ਜਿਹੜੇ ਸਾਡੇ ਸਪੀਕਰ ਨੇ ਉਹਨਾਂ ਨਾਲ ਵੀ ਗੱਲ ਕੀਤੀ। ਮੈਂ ਪੰਜਾਬੀ ਪ੍ਰਚਾਰ ਦੇ ਤੁਸੀਂ ਆਗੂ ਹੋ ਤੇ ਮੈਂ ਉਹਦੇ ਹਵਾਲੇ ਨਾਲ ਗੱਲ ਕਰਾਂਗਾ ਕਿ ਅੱਜ ਕੱਲ੍ਹ ਜਿਹੜੀ ਬੋਲੀ ਨੂੰ ਤੋੜਨ ਦੀ, ਪੰਜਾਬ ਨੂੰ ਤੋੜਨ ਦੀ ਜਾਂ ਦੂਜੀਆਂ ਬੋਲੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਹਵਾਲੇ ਨਾਲ ਪੰਜਾਬੀ ਪ੍ਰਚਾਰ ਆਪਣਾ ਕੀ ਮੌਕਫ ਰੱਖਦਾ ਹੈ? ਦੇਖੋ ਅਗਰ ਅਸੀਂ ਇਸ ਖਿੱਤੇ ਦੀ ਹੀ ਤਾਰੀਖ ਪੜ੍ਹੀ, ਅਸੀਂ ਦੁਨੀਆ ਦੀ ਚਲੋ ਨਹੀਂ ਪੜ੍ਹਦੇ ਤੇ ਉਹਦੇ ਅੰਦਰ ਇਹ ਅਸੂਲ ਜਿਹੜਾ ਗੋਰੇ ਨੇ ਇੱਥੇ ਬਣਾਇਆ ਸੀ ਕਿ ਵੰਡੀ ਜਾਓ ਤੇ ਹਕੂਮਤ ਕੀਤੀ ਜਾਓ, ਇਹ ਉਹੀ ਰੋਲ ਹੈ। ਪਾਕਿਸਤਾਨ ਦੇ ਵਾਰਿਸ 4 ਕੌਮਾਂ ਹਨ, ਇਹਨਾਂ ਨੂੰ ਕੌਮਾਂ ਬਣਾਉਣ ਤੋਂ ਹਟ ਕੇ, ਇਹਨਾਂ ਦੀ ਤਰੱਕੀ ਦਾ ਸੋਚਣ ਤੋਂ ਹਟ ਕੇ ਇਹਨਾਂ ਦੇ ਅੰਦਰ ਛੋਟੇ ਛੋਟੇ ਗਰੁੱਪ ਸਭ ਕੌਮਾਂ ਉਹ ਬਣਾਈਆਂ ਜਾ ਰਹੀਆਂ। ਸਭ ਕੌਮਾਂ ਬਣਾਉਣ ਦਾ ਫਾਇਦਾ ਕਿਸ ਨੂੰ ਹੈ? ਉਹ ਸਿਰਫ ਔਰ ਸਿਰਫ ਐਸਟੈਬਲਿਸ਼ਮੈਂਟ ਹੈ। ਉਹਦਾ ਨਾ ਤਾਂ ਕੋਈ ਸਿਆਸੀ ਧੜਿਆਂ ਨੂੰ ਉਸ ਦਾ ਕੋਈ ਖਾਸ ਫਾਇਦਾ ਹੈ। ਐਸਟੈਬਲਿਸ਼ਮੈਂਟ ਅੱਛੇ ਤਰੀਕੇ ਨਾਲ ਲੜਾ ਰਹੀ ਹੈ। ਪੰਜਾਬ ਦੇ ਅੰਦਰ ਜਦੋਂ ਉਹਨਾਂ ਨੂੰ ਲੱਗ ਰਿਹਾ ਹੈ ਕਿ ਨਵਾਜ਼ ਸ਼ਰੀਫ ਪੂਰਾ ਪੰਜਾਬ ਕੈਪਚਰ ਕਰ ਗਿਆ ਤੇ ਉਹਨਾਂ ਨੇ ਨਵਾਜ਼ ਸ਼ਰੀਫ ਨੂੰ ਸਾਈਡ ਤੇ ਕੱਢਣ ਵਾਸਤੇ ਪੋਰਸ਼ਨ ਰਾਤੋਂ ਰਾਤ ਇਲੈਕਸ਼ਨ ਤੋਂ ਪਹਿਲੇ ਜਨੂਬੀ ਮਹਾਸੂਬਾ ਦਾ ਉਹ ਤਾਂ ਨਾਮ ਦੇ ਨਾਲ ਬਣਵਾ ਦਿੱਤਾ ਗਿਆ। ਉਹ ਕਿਸੇ ਸਿਆਸਤਦਾਨ ਨੇ ਤਾਂ ਨਹੀਂ ਬਣਵਾਇਆ, ਉਹ ਜਿਹੜੇ ਘਰ ਨੇ ਬਣਵਾਇਆ ਹੈ ਉਸ ਘਰ ਦਾ ਕੌਣ ਦੱਸੇਗਾ ਕਿ ਇਹ ਸਾਰੀਆਂ ਤਕਸੀਮਾਂ ਤੇ ਇਹ ਕਰ ਰਹੀ ਹੈ। ਸੋ ਬੋਲੀ ਦਾ ਸਵਾਲ ਜਿਹੜਾ ਹੈ ਉਹ ਵੀ ਉਹਨਾਂ ਦੇ ਘਰ ਤੋਂ ਪੂਰਾ ਉਹਨਾਂ ਦੇ ਘਰ ਤੱਕ ਨਿਕਲਦਾ ਹੈ। ਸੋ ਸਾਨੂੰ ਉਸ ਘਰ ਨੂੰ ਲੱਭਣਾ ਪਏਗਾ ਕਿ ਜਿਹੜਾ ਆਪਣੀਆਂ ਹਕੂਮਤਾਂ ਚਲਵਾਉਣ ਲਈ, ਅਵਾਮੀ ਬਜਟ ਖਾਣ ਲਈ, ਜਿਹੜੇ ਲੋਕਾਂ ਦੇ ਹੱਕ ਹੈ ਉਹ ਕੁਝ ਲੋਕਾਂ ਨੂੰ ਖਵਾਉਣ ਲਈ ਉਹ ਇਸ ਤਰ੍ਹਾਂ ਦੇ ਬੈੜੀਆਂ ਚਾਲਾਂ ਚੱਲਦਾ ਹੈ। ਔਰ ਪੰਜਾਬੀ ਪ੍ਰਚਾਰ ਦਾ ਮੌਕਫ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਜ਼ਬਾਨ ਪੰਜਾਬੀ ਹੈ, ਪੰਜਾਬੀ ਰਵੇਗੀ, ਬਾਕੀ ਸਾਰੇ ਪੰਜਾਬੀ ਦੇ ਲਹਿਜੇ ਨੇ, ਸਾਰੀਆਂ ਖੂਬਸੂਰਤੀਆਂ ਹਨ। ਇਕੁਅਲ ਰਾਈਟਸ ਪੂਰੇ ਪੰਜਾਬ ਤੇ ਹੋਣੇ ਚਾਹੀਦੇ, ਬਰਾਬਰੀ ਤੇ ਰੱਖ ਕੇ ਸਾਰੇ ਲਹਿਜਿਆਂ ਨੂੰ ਮੰਨਿਆ ਜਾਣਾ ਚਾਹੀਦਾ ਹੈ। ਲੇਕਿਨ ਉਹਦੀ ਬੁਨਿਆਦ ਤੇ ਧੜੇਬਾਜ਼ੀਆਂ ਔਰ ਇਹਦੇ ਚ ਗਰੁੱਪਬਾਜ਼ੀਆਂ ਉਹ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਹੈ, ਪੰਜਾਬ ਦੀ ਤਰੱਕੀ ਦੇ ਅੱਗੇ ਬੰਨਣ ਦੀ ਸਾਜ਼ਿਸ਼ ਹੈ, ਜਿਹੜੀ ਅਸੀਂ ਕਦੇ ਕਾਬਲੇ ਕਬੂਲ ਨਾ ਹੈ ਨਾ ਕਿਸੇ ਪੰਜਾਬੀ ਨੂੰ ਹੋਵੇ। ਬਹੁਤ ਬਹੁਤ ਮਿਹਰਬਾਨੀ ਮੁਹੰਮਦ ਰਜ਼ਾ ਸਾਹਿਬ, ਅਸੀਂ ਗੱਲ ਨੂੰ ਅੱਗੇ ਵਧਾਉਂਦੇ ਤੇ ਹੁਣ ਅਸੀਂ ਆਪਣੀ ਗੱਲ ਜਿਹੜੀ ਮੇਰੀ ਪਹਿਲੀ ਵਾਰ ਜਦੋਂ ਮੁਦੱਸਿਰ ਇਕਬਾਲ ਭੱਟ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ ਪੰਜਾਬ ਹਾਊਸ ਦੇ ਵਿੱਚ ਤੇ ਉਹਨਾਂ ਨੇ ਮੈਨੂੰ ਪਛਾਣਿਆ ਤੇ ਬੜੇ ਪਿਆਰ ਨਾਲ ਮੈਨੂੰ ਮਿਲੇ ਔਰ ਅਸੀਂ ਪੰਜਾਬੀ ਦੇ ਹਵਾਲੇ ਨਾਲ ਗੱਲਬਾਤ ਕੀਤੀ
ਔਰ ਜਿਹੜੇ ਖੁੱਲੇ ਦਿਲ ਨਾਲ ਔਰ ਉਹਨਾਂ ਨੇ ਜਿੰਨੇ ਅੱਛੇ ਤਰੀਕੇ ਨਾਲ ਪੰਜਾਬੀ ਦੇ ਹਵਾਲੇ ਨਾਲ ਗੱਲਬਾਤ ਕੀਤੀ, ਮੈਂ ਉਹਨਾਂ ਦਾ एक पर्सनल शुक्रिया इतने इस तो अदा करना चाहना कि उन्होंने मेरे नाल बड़े अच्छे तरीके नाल गलबात की ते आज जो साडे कोल आए उन्होंने जी आए भी आखने हैं ते उन्होंने सामने मेरा एक सवाल है कि जिहड़ा पंजाब हाउस तुसां लाहौर बनाया है उहदा की मकसद है और वो किस तरह पंजाबी की सेवा कर सकता है, तंजीमां दे हवाले नाल उहदा की किरदार हो सकता है? करेंगे सब तो पहले जानते हैं कि मुबारकबाद के मुस्तक में यानी फैसलाबाद पंजाब आर्ट्स काउंसिल फैसलाबाद और रोहित चट्टा साहब एक खूबसूरत मेले का एहतमाम किया जिन्हें पंजाबी कास्ट और दुनिया गल्लां डिस्कस पंजाबी अकाबलीन को इकट्ठा करने का मौका मिला और मैं समझना कि पंजाबी ने जुड़े तमाम दानशवर लिखारी एक्टिविस्ट और तमाम दोस्त जेडे पंजाबी के हवाले नाल काम कर रहे हैं उन्हें इस मेले जरूरत और मैं समझना कि इस हवाले नाल एक कामयाब तकरीब है और इसकी सराहना ना करना कंजूसी है। सो मैं एक बार फिर तो इंसान को पंजाब आर्ट्स काउंसिल को मुबारकबाद पेश करना कि उन्हें एक बहुत खूबसूरत मेला से मैं हूं आवागा तो इंसान के सवाल तंजीमां की गल सी क्योंकि अज का सबजैक्ट जो तंजीमां के हवाले से पहली गल तो कि किसी भी कास किसी भी तहरीक इदारे ते तंजीमां बहुत और जिन्नियां ज्यादा तंजीमां ऑर्गेनाइज तरीके नाल काम कर मंजर छेती पाई जा सकती पंजाबी वास्ते बहुत सारी तंजीमां काम कर रही हैं और अच्छा काम कर रही हैं। मेरी उस दिन भी कलेक्टर ने गल रही कि मेरी जाती ख्वाहिश ये सी कि असी इन्हां पंजाबी तंजीमां एक नुक्ते ते इकट्ठे करने की कोशिश और मेरी ख्वाहिश भी है कि सारी तंजीमां अपना अपना सौदा अपनी दुकानों से बेचती रहे, ये तो कोई इतराज नहीं, लेकिन पंजाबी कास के हवाले नाल सानू एक लड़ी च परोण की लोड़ है और इन तमाम आगुआं की मेरी गुजारिश और मेरी विनती भी रहेगी कि असी इस तहरीक को कामयाब बनाने उदों ही कामयाब होवांगे जो असी तमाम ऑर्गेनाइजेशन एक नुक्ते ते इकट्ठे करना। मैनूं नहीं समझ आती कि साडे इन्हां आगुआं की ईगो है कि ये रख के टुरना पसंद नहीं करते जिहड़ा कि इस तहरीक वास्ते नुकसान है। कल की गल है कि असीं लाहौर एक रैली का जिहड़ा या असीं प्रोटेस्ट का एहतमाम किया उहदे च भी एक तासर गया कि असीं इकट्ठे होके इस प्रोग्राम को ऑर्गेनाइज कर सकते और बल्कि सानू मुख्तलिफ दोस्तों ये तानेबाजी की गई कि यार 10-15 दोस्त एक पासे खड़े सन तो कोई दोस्त एक पासे खड़े सन ये केड़ी तहरीक चला रहा है। सो ये सवाल नाल यकीनन मैं दुख दा इजहार करांगा कि साडे आगुआं नूं साडे दोस्तां नूं साडे साथियां साडी तंजीमां दे कलपुरजियां ये चाहिए है कि वो बिल्कुल अपने मुफादात का काम ते अपनी दुकानां ते करदे फिर लेकिन पंजाबी कास दे हवाले नाल वो इकट्ठे होके पंजाबी तहरीक उससे शक्ल बनेगी जो तमाम तंजीमां एक दूसरे के होंगे साथ करके पंजाबी तहरीक कर सकेंगे। ਤੁਹਾਡਾ ਦੂਜਾ ਸਵਾਲ ਸੀ ਕਿ ਪੰਜਾਬ ਹਾਊਸ ਦੇ ਹਵਾਲੇ ਨਾਲ ਪੰਜਾਬ ਹਾਊਸ ਵੀ ਸਾਡਾ ਇੱਕ ख्वाब ਸੀ ਜਿਹੜਾ ਅੱਜ ਤੋਂ ਕਾਫੀ ਬੜੇ ਪਹਿਲਾਂ ਦੇਖਿਆ ਗਿਆ ਕਿ ਇੱਕ ਐਸਾ ਇਦਾਰਾ ਹੋਣਾ ਚਾਹੀਦਾ ਹੈ ਜਿਹਦੇ ਚ ਅਸੀਂ तमाम ਸਹੂਲਤਾਂ ਪੰਜਾਬੀ ਦੇ ਕਾਮੇ ਨੂੰ ਪੰਜਾਬੀ ਦੇ ਕੰਮ ਕਰਨ ਕਰ ਉਹਦਾ ਆਗਾਜ਼ ਅੱਜ ਤੋਂ ਕੁਝ ਸਮਾਂ ਪਹਿਲਾਂ ਇਕਬਾਲ ਕੈਸਰ ਸਰ ਨੇ ਕੀਤਾ ਇੱਕ ਅੱਛਾ ਇਦਾਰਾ ਆਰਗੇਨਾਈਜ਼ ਕੀਤਾ लेकिन मैं महसूस करना कि वो तमाम ख्वाहिशां वो पूरियां नहीं कर सकती जिहड़ियां होनी चाहिए। अच्छा वो मसाइल हो सकते हैं वो मसाइल का सिलसिला हो सकता है। सो मैं ये कोशिश की थी
कि चूंकि असी एक तवील अरसे तो एक पब्लिशिंग का इदारा चला रहे हैं और एक अखबार रन कर रहे हैं, सारे को सारे सेटअप मौजूद सन, तो मैं समझता हूं तमाम पक्का से काम करने वास्ते सामने एक ऐसा मरकज चाहिए है जिथे असी पंजाबी का काम कर सकें। सो उस खाब की तकमीर पंजाब ऑर्गेनाइज किया है। अलहमदुलिल्लाह पंजाब हाउस एक बहुत अच्छा स्टूडियो बनाया जो 5-6 मरले बन, और जिथे असं चाहवागे कि पंजाबी के हवाले नाल सानू ही नहीं पंजाबी ने दुनिया तमाम तंजीमां वो स्टूडियो इस्तेमाल करने की इजाजत हो, वो स्टूडियो काम किया जाए, ना कोई मिट्टी का होए, तहरीक का काम हो या कोई भी काम हो। मेरे इदारे हर दोस्त को ऑफर है वो स्टूडियो इंस्ट्रूमेंट या उस स्टूडियो की जगह उन्होंने बड़ा कीमत हर को बंदा इस्तेमाल कर सकता। दूजा पहलू ऑडिटोरियम का असं 100 बंदे के रजिस्टर का ऑडिटोरियम बनाया जिसे पंजाबी के हवाले प्रोग्राम को ऑर्गेनाइज किया, और उन्होंने सारी जो तरतीब है तो महीने 5 to 6-7 प्रोग्राम उत्थे करने हैं। सो ये भी एक दोस्तों असं एक जगह बना दी कि जिथे तमाम दोस्त बला किसी कीमत के बगैर किसी बोर्ड के बगैर किराया अदा करें, वो आन पंजाबी के हवाले जो प्रोग्राम भी ऑर्गेनाइज करना वो ऑर्गेनाइज कर। पंजाब हाउस उन्होंने सारिया फैसिलिटियां फराहम करना, रोटी पानी चाह तो लैके रिकॉर्डिंग फोटोग्राफी पंजाब हाउस एक बहुत बड़ी लाइब्रेरी ऑर्गेनाइज की जिसे इस समय 24,000 के लगभग किताबां मौजूद। साडी खास है कि असं उन्होंने पंजाब की बल्कि पाकिस्तान की पंजाबी बहुत बड़ी लाइब्रेरी बना दी जिथे वो भुखे बच्चे जेडे अपने डिक्शनरी को करना चाहते हैं या अपने रिसर्च का काम करना चाहते हैं उस लाइब्रेरी को इस्तेमाल कर सकते हैं। पंजाब हाउस का चौथा जो पक्ष है वो सी ऑडियो वीडियो लाइब्रेरी के नाम नाल उन्होंने असं जो तुम जानते हो किताबां ने वो फेसबुक पर बनता वो भी शुरू करता है, वो देखिए असं 40 to 50 किताबां वहां तक बाबा फरीद बुक फाउंडेशन के प्रबंध ऑर्गेनाइज कर। पंजाब हाउस का अगला पहलू है बाबा फरीद बुक फाउंडेशन। असं बाबा फरीद बुक फाउंडेशन के हवाले हुण तक 50 तो ज्यादा टाइटल छाप चुके हैं। साडी तमाम पंजाबी नाल जुड़े दोस्तों शायरां ये ऑफर है कि पंजाबी के हवाले कोई भी रिसर्च का काम हो वो किताब साडे कोल लियो, असं उहनूं फ्री ऑफ कास्ट और चार्ज असली से एक बहुत बड़े बंदे ने काम किया मंजूर चले थे स्कूलिया और उनकी आजादी के हवाले नाल दो किताबां छापी जिहड़ियां कि मैं समझदा कि बहुत तहकीक करके लिख सकते हैं। तो ये अलावा पंजाबी नाल जुड़े तमाम पक्षां ते काम कर रहे हैं। पंजाब हाउस के मकसद की बुनियादी चीज कोई कि असं पंजाबी की तरवीज वास्ते पंजाबी की विकास की जिहड़ी जंग लड़ रहे हैं उन्होंने उस कामयाबी लगे, और पंजाब हाउस का अहम टीजा जन आगाज किया वो इको ही कि असं तमाम पंजाबी कामियां सेवकां पंजाबी लीडर्स पंजाबी दार्शनिक एक प्लेटफार्म पर इकट्ठा करके एक नुकते पर इकट्ठा करके इन्होंने तहरीक की शक्ल देगा। मैं एप्रीशिएट करना है मेरे साथ हूँ इस जो काम का आगाज किया है यही सारी खास कि असं इस तहरीक को तलबे लैवल पर शुरू करें। लाहौर 15 बंदे इकट्ठे नहीं कर सके, लेकिन अगर मियाँ चंदू 2000 बंदा इकट्ठा कर लिया गया तो कोई आपने साजिश कर, और यह फायदा भी होगा कि असं हर इलाके लोगों को इकट्ठे करांगे, अवेयरनेस देंगे और लोगों को बावर करांगे कि पंजाबी तुहाडी मां बोली है, पंजाबी तुहाडी जुबान। और उसके अलावा इलाकाई सतह पर असं अपने अवामी नुमाइंदे प्रेशराइज कर सकते हैं कि भाई तुम मां बोली की गल करो, असम्बली के प्लेटफार्म पर साडा मुद्दा चुको और सारे मसाइल हल करने अपना किरदार अदा करो। और इस गल की लोड़ है कि पंजाबी जुबान की तहरीक तलबे लैवल ग्रास रूट लैवल चला के और फिर इस कामयाबी की मकसद WhatsApp जिस तरह के साडे मेले दे विच भुलेखा साडा मीडिया पार्टनर ही है, तुसी अखबार कट रहे हो दा लाओ ते ਅਸੀਂ ਜਦੋਂ ਤੁਸੀਂ ਹੁਣ ਵੀ ਗੱਲ ਕਰ ਰਹੇ ਸੋ ਤੇ ਜਦੋਂ ਅਸੀਂ ਤਹਿਰੀਕ ਦੀ ਗੱਲ ਕਰਨੇ ਲਾਹੌਰ ਦੇ ਵਿੱਚ ਤੇ ਲਾਹੌਰ ਦੇ ਵਿੱਚ ਬਹੁਤ ਮਾੜੇ ਹਾਲ ਸਾਨੂੰ ਦੱਸਦੇ ਨੇ ਕਿ ਜੇ ਬਾਕੀ ਸ਼ਹਿਰਾਂ ਤੋਂ 10 ਲੋਕ ਨਿਕਲਦੇ ਨੇ ਤੇ ਉੱਥੋਂ ਇੱਕ ਬੰਦਾ ਨਿਕਲਦਾ ਹੈ। ਤੁਸੀਂ ਪੁਰਾਣੇ ਲਾਹੌਰ ਦੇ ਹੋ, ਲਾਹੌਰੀਏ ਹੋ ਤੇ ਉੱਥੇ ਤਹਿਰੀਕ ਦਾ ਐਡਾ ਮਾੜਾ ਹੋਣ ਦੀ ਕੀ ਵਜ੍ਹਾ ਹੈ? मैं एक आगाज कर चुका कि पहली गल तो है कि उत्थे
तंजीमी तौर पर पंजाबी काव्य ऑर्गेनाइज नहीं कर सकते, इकट्ठे नहीं कर सकते। और दूसरी गल कि ये जिन्नियां भी दुकानां या जिन्नियां ऑर्गेनाइजेशन वो एक मुठ होकर टुटदियां। इस दफा यकीनन एक अच्छा फैसला आया और मैं समझता कि 90% तकरीबन एक प्लेटफॉर्म पर इकट्ठे होकर प्रोग्राम किया और उसकी कामयाबी हुई है क्योंकि 2000 तो फाइल था मजबूत और एक अच्छा शो असि साबित कर और ये भी होया कि सिनेमा ऑर्गेनाइज करने के नाम ना इस दफा पूरे पंजाब में एक फिल्म पूरे पंजाब 40 ਤੋਂ 50 जगह चाहे 10 बंदे इकट्ठे हुए या 20 बंदे इकट्ठे लोगों को प्रोटेस्ट सरकार का है। ਤੇ ਸਰ ਤੁਸੀਂ ਉਹਨੇ ਜਿਹੜਾ ਤਨਜ਼ੀਮਾਂ ਨੂੰ ਇਕੱਠਾ ਕਰਨ ਦਾ ਅਮਲ ਹੈ ਇਹ ਮੇਰਾ ਖਿਆਲ ਹੈ ਕਿ ਸਭ ਤੋਂ ਮੁਸ਼ਕਲ ਅਮਲ ਹੈ। ਅੱਜ ਤੱਕ ਅਸੀਂ ਜਦੋਂ ਲੈਫਟ ਦੀਆਂ ਤਹਿਰੀਕਾਂ ਵੇਖੀਆਂ ਜਾਂ ਬਾਕੀ ਸਿਆਸੀ ਜਿਹੜੇ ਜੁਟ ਨੇ ਉਹਨਾਂ ਨੂੰ ਜਦੋਂ ਅਸੀਂ ਇਕੱਠਿਆਂ ਹੁੰਦਿਆਂ ਵੇਖਦੇ ਹਾਂ ਕਿ ਕੁਝ ਦਿਨਾਂ ਬਾਅਦ ਉਹਦੇ 4 ਸਨ ਤੇ ਉਹ 8 ਹੋ ਕੇ ਉਦੋਂ ਅੱਠ ਹੋਏ ਤੇ ਇਹਨੂੰ ਜੋੜਨ ਦਾ ਕੋਈ ਤੁਸੀਂ ਕੋਈ ਲਾਇਆ ਅਮਲ ਬਣਾਇਆ ਹੈ, ਕੋਈ ਇਹਦੇ ਬਾਰੇ ਕੋਈ ਤੁਸੀਂ ਗੱਲਬਾਤ ਆਪਣੀ ਤੈਅ ਕੀਤੀ ਹੈ, ਕੋਈ ਪ੍ਰੋਸੈਸ ਵਿੱਚ ਹੈ? मैं यकीनन इस गल तो ना उम्मीद थी ਅਸੀਂ ਜਿਹੜਾ ਕੰਮ 2-4 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ ਉਸ ਤੋਂ ਸਿੱਧੇ 4 ਮੀਟਿੰਗਾਂ ਅਸੀਂ ਕਰ ਚੁੱਕੇ ਹਾਂ। ਮੈਨੂੰ ਉਮੀਦ ਹੈ ਕਿ ਅਸੀਂ ਪੰਜਾਬੀ ਕਾਜ਼ ਨਾਲ ਜੁੜੀਆਂ ਅਕਸੀਤੀ ਤਨਜ਼ੀਮਾਂ ਨੂੰ ਇਕੱਠਾ ਕਰਨ ਚ ਕਾਮਯਾਬ ਹੋਵਾਂਗੇ। ਜ਼ਬਰਦਸਤ, ਬਹੁਤ ਬਹੁਤ ਸ਼ੁਕਰੀਆ ਜਨਾਬ ਨਜ਼ਰਬਾਦ ਸਾਹਿਬ। ਮੈਂ ਆਪਣੀ ਗੱਲ ਨੂੰ ਅੱਗੇ ਵਧਾਵਾਂਗਾ ਤੇ मैं ਹੁਣ ਗੱਲ ਜਿਹੜੀ ਬਾਬਾ ਇਕਬਾਲ ਕੈਸਰ ਸਾਹਿਬ ਨਾਲ ਕਰਾਂਗਾ ਕਿ ਬਾਬਾ ਜੀ ਅਸੀਂ ਵੇਖਦੇ ਹਾਂ ਕਿ ਤਨਜ਼ੀਮਾਂ ਦਾ ਕੰਮ ਜੋ ਪੁਰਾਣਾ ਟੁਰਿਆ ਹੁੰਦਾ ਹੈ ਅਸੀਂ ਮਾਂ ਬੋਲੀ ਪੰਜਾਬੀ ਦੀ ਮੰਗ ਕਰਦੇ ਰਹਿੰਦੇ ਹਾਂ। ਅਗਰ ਰਾਤੀ ਐਲਾਨ ਹੋਵੇ ਕਿ ਮਾਂ ਬੋਲੀ ਪੰਜਾਬੀ ਲਾਗੂ ਕਰ ਦਿੱਤੀ ਗਈ ਹੈ ਤੇ ਸਕੂਲਾਂ ਦੇ ਸਿਲੇਬਸ ਔਰ ਬਾਕੀ ਸ਼ਾਵਾਂ ਵਾਸਤੇ ਕੀ ਹੋ? जी सब तो पहले तो मैं मशहूर हाँ पंजाबी सुलेख मेले वाले का ਤੁਹਾਡੇ ਸਾਰਿਆਂ ਦਾ ਕਿ ਤੁਸੀਂ 7 ਸਾਲ ਤੋਂ ਜਿਹੜੀ ਜਦੋਜਹਿਦ ਕਰ ਰਹੇ ਹੋ ਔਰ ਜਿਸ ਤਰੀਕੇ ਨਾਲ ਦੋਸਤਾਂ ਨੂੰ ਇਕੱਠਾ ਕਰ ਰਹੇ ਹੋ ਇਹ ਬਿਲਕੁਲ ਉਹੀ ਅਮਲ ਹੈ ਜਿਹੜਾ ਕਿ ਬਟ ਸਾਹਿਬ ਕਰ ਰਹੇ ਨੇ। ਤੁਸੀਂ ਕਾਫੀ ਹੱਦ ਤੱਕ ਕਾਮਯਾਬ ਹੋ ਚੁੱਕੇ ਹੋ ਉਹਦੇ ਤੇ ਬਹੁਤ ਬਹੁਤ ਮੁਬਾਰਕਬਾਦ। ਜਿੱਥੋਂ ਤੱਕ ਪੰਜਾਬੀ ਲਾਗੂ ਕਰਨ ਔਰ ਉਹਦੇ ਵਾਸਤੇ ਸਭ ਕੁਝ निसाब किताबां दूसरे चीज़ा बनाता है। देखो जो चीज़ा सरकारी सतह के उत्ते लाफिज होंदियां ने ते फिर उहदे नाल वसाइल भी आते और वो वसाइल जिहड़े ने वो इन्हां चीज़ां वास्ते काफ़ी होण ना काफ़ी होण लेकिन कुछ ना कुछ काम जरूर होंदा है और गल अगे बढ़ती है। लेकिन इसके बावजूद ਅਸੀਂ कुछ दोस्तों ने बहुत साल पहले इलियास कुबर साहब जमील पाल साहब और कुछ दोस्तों ने मिलकर ਅਸੀਂ तकरीबन 5वीं क्लास तक का एक निसाब पूरा तैयार किया। प्रिंट है आजकल दिता भी जा रहा है कि जो कोई जाना चाहे ले सकता है। सवाल ये हीगा कि ਉਹਦੇ ਵਾਸਤੇ किताबां कितों आएंगियां सारा कुछ कितों आएगा। सरकारी मशीनरी अगर यूनाइटेड नेशन के चार्टर के मुताबिक पाकिस्तान के आइन के मुताबिक और जरा लाहौर हाई कोर्ट और सुप्रीम कोर्ट के ऑर्डर के मुताबिक अगर पंजाबी लागू होती है तो उसके वास्ते सरकारी मशीनरी जी बैठी है ये कादे वास्ते बैठी है और उस वाले मुताबिक कितने आएंगे। हम देखो तुम एक छोटा जिहा ऐलान होया है कि जी पंजाबी का जरा ना वो एक दिहाड़ा बनाया जाएगा कल्चर डे के तौर पर। भाई कल्चर डे के तौर पर बनाया जाएगा। नोटिफिकेशन रात नोटिफिकेशन होया है और सुबह तरह सानू मुख्तलिफ जो सरकारी इदारे फोन आने शुरू हो गए कि जिन्हें वास्ते करा की असी सानू दसो साडी रहनुमाई करो। ये जिन्होंने नौकरियां करनियां ने जिन्हें जेडे इन्हां अदारियां ते बैठे हुए ने जेडे सरकारी मशीनरी के कल पुरजे ने वो उस वेले तैयार हो जाते हैं। फिर उन्होंने साडे कोल पुछण दी लोड़ नहीं पैंदी अपने बात उतरनगे और करते रहेंगे। अगली गल ये कि कोई भी तंजीम कोई भी जरा है कम वो इस तरह नहीं चलता वो पिछले वसाइल की लोड़। पाकिस्तान पंजाब के अंदर इको एक पंजाबी अजीबा का अदारा है अभी भी चल रहा है और अगे भी चलता रहेगा। वो ऐसी पाकिस्तान पंजाबी अदबी बोर्ड एक तुहाडे सामने मैं एक गल रखने लगा कि पाकिस्तान पंजाबी अदबी बोर्ड को एक
खालिस्तान पंजाबी अदीबा का अदारा है, सरकार का ਇਹਦੇ ਨਾਲ कोई उस तरह ताल्लुक नहीं है। हर साल 2 लाख पंजाब गवर्नमेंट देती सी और 1 लाख ਹੁਣ ਇਹਨਾਂ ਨੇ ਕੀ ਕੀਤਾ, ਇਹਨਾਂ ने 1 लाख रुपया पंजाब गवर्नमेंट वालों किया और 50,000 रुपया की ਇਹਦੇ ਨਾਲ अदारे चलते हैं। उर्दू जबान जी है वो वास्ते करोड़ों का बजट और उन्होंने एक्चुअली किया की है। हम सूदी जबान है सिंध इस जबान वास्ते तकरीबन 50 करोड़ रुपया उन्होंने सालाना बजट, कितने 50 करोड़ रुपया और कितने 2.5 लाख रुपया उस की होएगा। सवाल यह है कि असी की करते पे और असी किवें ਅਸੀਂ ਆਪੇ ਹੀ किताब छापने लिखते हैं, आपे किताब छापने हैं और फिर आपे घर घर जाके बढ़ते हैं कि यार इन्हें पढ़ भी लें। इस तरह जो जबाना ने वो इस तरह नहीं बनदियां। ਉਹਦੇ वास्ते जरूरी है कि लोग इकट्ठे होण, लोग अगे बढ़न, लोग गल करन कि साडी जबान नूं भी वो जगह दित्ती जावे जो हाई कोर्ट कह रहा है, सुप्रीम कोर्ट कह रहा है, पाकिस्तान का आयन कह रहा है। और एक झूठ की बुनियाद के उत्ते तुसीं आए पाकिस्तान च देखो कि उत्थे एक गल तहरीर लिखी है कि उर्दू जिहड़ी है वो सिर्फ कम्युनिकेशन की जबान होएगी। ਉਹਦੇ ਨਾਲ ਉਹਦਾ ਗੁੰਮਛਲਾ ਕੌਮੀ ਜ਼ਬਾਨ ਦਾ ਲਾ ਕੇ ਉਹਨੂੰ ਇੰਨਾ ਝੂਠ ਨੂੰ ਫੈਲਾਇਆ ਗਿਆ ਕਿ ਅੱਜ ਕੋਈ ਬੋਲਣ ਵਾਸਤੇ ਤਿਆਰ ਨਹੀਂ। ਇਹ ਸਾਰਾ ਕੀ ਹੈ, ਕਿਵੇਂ? ਔਰ ਫਿਰ ਅਸੀਂ ਦੇਖਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨੂੰ ਜੋ ਅਸੀਂ ਕਿੱਥੇ ਬੈਠੇ ਅੱਜ ਤੱਕ पंजाबी अदीबा ने, शायरा ने, उन्होंने लोगों ने जिन्होंने अपना पेट कटिया और कट के ये अदारे बनाए और वो अगे लैके चले, उन्होंने सलाह। एक बंदा मोहम्मद राशिद खान पंजाबी अदबी बोर्ड में बैठा है, वो अपनी चाह वास्ते अपनी बाचसी घरों लैके आता ताकि मेरी ग्रांट के विचों किताबों के पैसे पूरे हो सके। ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਕਿੱਸਾ ਸੋਚ ਸਕਦੇ ਹੋ ਕਿ ਪੰਜਾਬੀ ਜ਼ਬਾਨ ਕੋਈ ਵਧੇ ਫੁੱਲੇਗੀ ਜਾਂ ਕੋਈ ਅੱਗੇ ਵਧੇਗੀ, ਕੀ ਕਰੇਗੀ? ਇਹ ਕੁਝ ਨਹੀਂ ਹੋ ਸਕਦਾ। ਉਸ ਵਕਤ ਤੱਕ ਜਦੋਂ ਤੱਕ ਸਰਕਾਰ ਨਾ ਆਵੇ ਔਰ ਸਰਕਾਰ ਨੂੰ ਵਧਾਉਣ ਦਾ ਇੱਕੋ ਤਰੀਕਾ ਹੈ ਤੇ ਉਹ ਹੈ ਕਿ ਤੁਸੀਂ ਮੈਦਾਨ 'ਚ ਨਿਕਲੋ, ਆਪਣੀ ਗੱਲ ਗੱਜ-ਵੱਜ ਕੇ ਕਰੋ। ਕਿਉਂ ਕਿ ਪੰਜਾਬ ਨੇ ਅੱਜ ਤੱਕ ਸਿਆਸੀ ਸੱਤਾ ਦੇ ਉੱਤੇ, ਕਿਉਂਕਿ सियासी सवाल है, सियासी सतह के उत्ते अज तक पंजाब के अंदर कोई लीडरशिप पैदा नहीं। साडी गल असैम्बली च करने वाला कोई नहीं, ना नैशनल असैम्बली च ना पंजाब असैम्बली च। जिहड़े बैठे ने वो सारे पछला भी ने। उस ढाली दे जिहड़ी ढाली अपने आप को पाकिस्तान तो भी 4 साल वड्डा समझदी कि साढ़े तो 4 साल छोटा है, बाद च पैदा होया, असीं पहले जम्मे सन। वो लोग जिहड़े ने वो अज भी उर्दू अंग्रेजी और पता नहीं की कुछ लैके आते हैं और वो बैठे लोग राजी कर रहे हैं और उन्होंने कोई पूछने वाला नहीं। ਉਹਦੇ ਜਗੀਰਦਾਰ ਟੋਲਾ ਵੀ ਹੈ, ਸਰਮਾਇਆਦਾਰ ਟੋਲਾ ਵੀ ਹੈ, ਉਹਦੇ ਚ ਬਾਕੀ ਜਿਹੜੇ ਸਰਕਾਰੀ ਮਸ਼ੀਨਰੀ ਹੈ ਉਹ ਵੀ ਮੌਜੂਦ ਨੇ। ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਖਤਰਨਾਕ ਨੇ। ਆਉਣ ਵਾਲੇ ਵੇਲੇ ਦੇ ਵਿੱਚ ਇਹ ਜਿਵੇਂ ਕੱਲ੍ਹ ਜਿਹੜਾ ਨਾਦਰਾ ਨੇ ਜੋ ਕੀਤਾ ਇਹਦੀ ਪੋਠੋਹਾਰੀ ਵੀ ਇੱਕ ਵੱਖਰੀ ਜ਼ਬਾਨ ਦੇ ਤੌਰ ਤੇ ਉਹਨਾਂ ਨੇ ਉਹਦੇ ਸ਼ਾਮਲ ਕਰ ਦਿੱਤੀ ਹੈ। ਤਾਂ ਗੱਲ ਇਹ ਹੈ ਕਿ ਸਾਨੂੰ ਬਹੁਤ ਸੁਚੇਤ ਹੋਣਾ ਪੈਣਾ ਕਿ ਇਹ ਹੋ ਕੀ ਰਿਹਾ ਹੈ। मैं बरबरा कहना कि जो कुछ नजर आ रहा है, अगर तुहाडे कोल सियासी सूझबूझ है तो मैनू तो यह साफ नजर आ रहा है। अज के प्लेटफॉर्म के उत्ते मैं गल करके सारा गवाह बनाना चाहना कि शायद खुदा नखास्ता, मैं नहीं कह रहा कि ऐसा होए, लेकिन खुदा नखास्ता अगर कुछ होया तो ये सीधी गल है कि एक अलामत है कि कल नूं इस पंजाब के 4 सूबे होंगे और 4 सूबे मिलके ही पाकिस्तान होएगा, बाकी शायद कोई ना हो। और इस वास्ते बहुत खतरनाक गल है जो हो रही है। ये मनसूबे कितने बन रहे हैं, कौन बना रहा है, की हो रहा है, ये बहुत सोचने की गल है। सानू सचेत होना पड़ेगा। अगली
शहजाद असलम साहब अगे कि आन ते अपनी कहानी सुनान। शहजाद असलम साहब। कहानी का सरनामा है उल्टी। जी दोस्तों, अगर खामोशी के नाल सुनोगे तो ज्यादा मजा आएगा। प्लीज चुप रहो सारे, आवाज नहीं आए, कहानी सुनो और एंजॉय। जी कहानी का नाम सरनामा है उल्टी। मैं जब भी गोश्त खाता मैनू इंज लगता है जिवें बकरे एक दिन ज्यों पैने ते मेरे मुंह विचों उल्टी रा मैं करदे बाहर निकलना। किसी बकरे के नेड़े लंघना तो इंज बोलदा है जिवें मैं उसका टब्बर मार मुकाया। गली फिरते कुकड़ कुकड़ियां भी बोलते रहते ते मेरे तो डर के उडारियां मारते। ये सोचा भी जंदियां ते हयाती दा मेल पिटदियां। मैनू की पता सी मेरी सोच की अपनी हयाती जीन लग गई। इतवार के दिहाड़े कसाई की हट्टी कोलों लंघिया ते खल लत्ता बकरा खुंडी उत्ते धोण पोए वाल करके लमकदा पिया। लमकदे कन्ना वाली सिरी खबरे किथे सी। मेरा ध्यान कसाई वाल फिरिया। सिरी ओदे गोडे नाल इंज पई सी जिवें लोग के तमाशा वेखदे। ओदियां अखां कैमरे वांग अपने खल ते शरीर नूं वेखी जांदियां। बकरे दी अखां वेख के मेरियां अपनी अखां हनेरा जिहा पटकिया। मैनूं इंज लगा जिवें कुआटी खा के पोए ते डिगण लगा। मैं अपने आप उत्ते कंट्रोल करन दा पूरा ढिल आया ते मेरियां अखां दा चानण परतना शुरू हो गया। मत्थे उत्ते त्रेड़ियां आ गईयां। मैं हौली हौली टुरदा घर पड़िया। घर दे बूहे च मैनूं उल्टियां होणियां शुरू हो गईयां। उल्टी नाल ही एक बकरा छाल मार के मेरे मुंह चों बाहर निकलिया। ओदे शरीर उत्ते वालां दी थां धनिया हो गया सी। ओदा रंग मिर्चां वांग लाल सी। इस रंग दा बकरा मैं पहली बारी वेखिया सी। ओदे चिट्टे सिंह इंज लगदे जिवें मूड़ियां होंदियां। ओदे कपूरे दी थैलियां खाली सन। कपूरे मेरे अंदर की पोखे दे खूह च डिग पे सन जिथे हनेरा टोबे वांग उठदा रहा। सारियां सोचां नूं डोब गया। हनेरे जो के कपूरियां हुण शर्म पापा बाहर निकलण तो जवाब दे दिता। उन्हों कपूरे बकरे दे थोड़े सन जेड़े कदी ढिड तो थले लमकदे फिरदे रहंदे। मैं बकरे दे सिंह फड़े ते पत्थर तो भी सख्त सन। बकरा मैनूं निक्कियां निक्कियां टक्करां मार के खेडण लग पिया। मैनूं ये बकरा बड़ा चंगा लग्या ते मैं उहनूं घर दे विहड़े च बन के आप अंदर आ गया। मैनूं ये बकरा अपने शरीर दा टोटा लगदा जिवें पुत्तर होवे। कुछ दिन मगरों मैं बकरे नूं ध्यान नाल वेखिया ते ओह रोंदा पिया सी। ओहदे अथरू धनिए वांग उगे वालां तो नोचड़दे पए सी। मैं ओहदे कोल जाके खलोता ते उस अपना सिर मेरियां लत्तां नाल रगड़ना शुरू कर दिता। मैं ओहदे अगे पट्ठे रखे पर उस मुंह दूजे पासे कर दिया। ओह ते पट्ठे खांदा ही नहीं सी। मैनूं इंज लगा जिवें उस 2-3 दिहाड़ियां भुख तो मर जाना। मैं एक दिन महाभारत ओहदे सामने पढ़ी। गंधारी दे पिओ जिहड़ा बादशाह सी अपनी धी दा विआह बकरे नाल कीता उसे दिन ओहदा गाटा ला दिता। गंधारी दे जमन ते जोशियां दस्सिया सी कि विआह वाले दिन ही ओहदा कसम मर जाएगा। बकरा अपनी कुर्बानी की गल सुन के मुस्कान लग गया। महाभारत दी कहानियां सुन के ओहदियां वक्कियां परियां परियां जापण लग पईयां। मैं बड़ा हैरान होया। मैं वेड़ लाउण मगरों तजर्बा कीता ते गल लभी पई बकरा ते किताबां खांदा है। ओहदी भुख किताबां खाण नाल ते सुणन नाल मुकदी है। फिर मैं उन्होंने अपनी लाइब्रेरी खुला छड़ दिता। उस एक किताब कढ़ी तो उन्होंने खाण लग गया। वो खांदे हुए मुस्कुराण लग गया। मैं वेखण लई कि बकरा किहड़ी गल ते मुस्कुरांदा पिया। ओहदे मूंह विचों वरके कढे। एक वरके उत्ते लिखिया सी, 2 सुनहरी मछलियां पानी नाल भरे छन्ने च एक दूजे नाल बहस भी करदियां सन। जेकर खुदा नहीं है तो फिर हर हफ्ते साडा पानी कौन बदलदा? बकरा मदद दी किताबां सुनदा ते उन्हां नूं छड्ड के दूजे पासे टुर पैंदा। ਉਹਨੂੰ ਵੀ ਆਪਣੀ ਹਯਾਤੀ ਦੀਆਂ ਖੁਸ਼ੀਆਂ ਨਾਲ ਜਨੋਰਾ ਮੰਨਦੇ ਹਨ। ਜਰਮਨ ਅਦਬ ਵਾਲੀ ਸ਼ੈਲਫ ਦੇ ਅੱਗੇ ਖਲੋ ਕੇ ਉਹ ਇੰਜ ਲੰਮਾ ਸੁਣਨ ਲੱਗ ਪਿਆ ਜਿਵੇਂ ਉਸ ਤੋਂ ਮੋਤੀਆਂ ਦੀ ਖੁਸ਼ਬੂ ਨਿਕਲਦੀ ਹੋਵੇ। ਉਸ ਮੈਜਿਕ ਮਾਊਂਟੇਨ ਤੇ ਦੀ ਮੈਨ ਵਿਦਆਊਟ ਕੁਆਲਿਟੀਜ਼ ਨਾਂ ਦੀਆਂ ਕਿਤਾਬਾਂ ਨੂੰ ਇੰਜ ਖਾਦਾ ਜਿਵੇਂ ਬੰਗਾਲੀ ਮੱਛੀ ਖਾਂਦੇ ਨੇ। ਰਿਟਸ਼ੇ ਤੇ ਜੋਜ਼ਫ ਰੋਜ਼ ਦੀਆਂ ਕਿਤਾਬਾਂ ਚੜ ਕੇ ਉਸ ਵਰਕੇ ਚਿੱਟੇ ਕਰ ਦਿੱਤੇ। ਕਾਲੇ ਲਫ਼ਜ਼ ਤਵੀਜ਼ ਬਣ ਕੇ ਉਹਦੀ ਰੱਤ 'ਚ ਭੱਜਣ ਲੱਗ ਪਏ। वो किताबां वाले पट्टे सामने इंज बह गया जिवें नशे नाल टुन हो गया।
मैं भी इकल्ला घर च बैठा रहिंदा ते बाहर निकलण नूं जी ना करदा। इंज लगदा जिवें चौहां पासे यकीन दी धूड़ उड़दी पई है ते मेरे शक दी पमेली इत्थे अन्नी होके डिग पवे। मैं ते बकरा किन्ने किन्ने दिन अंदरों ना निकलदे, बाहर निकलण दा चाह भी किन्नू सी। बकरा भी किताबां खा खा के रज जांदा ते फिर सोचां दी झली दे के ऊंडे लैण लग पैंदा। एक दिन बकरा कोटाजाद दा नावल हाथ काश सिंघां उत्ते रख के इंज टप रिहा सी जिवें स्टापू खेडदे आ। मैं भी ਉਹਦੇ ਨਾਲ रल के स्टापू खेडिया ते ਅਸੀਂ एक दूजे ਨੂੰ ਵੇਖ ਵੇਖ के खुश ਹੁੰਦੇ। कुछ दिन लंघे ते किताबां दे कमरे मेंगना खिलदियां दिसी। बकरे पहली बार मेंगना कीतियां सा ते मैं वेख के बड़ा हैरान होया। किताबां वाली अलमारी वेखी ते मैनूं दुवेड़ लग गया। जीन उत्ते हलाल हराम दे असर वाले नावल ਉਹਦਾ ਮੇਰਾ खराब कर दित्ता सी। हौली हौली ये बकरा मेरे लिए खजाना बन गया ते मैं दूजे लोकां नूं विखाउण लई घर तो बाहर निकल गया। बाहर लोकी बकरे नूं वेख के हैरान हुंदे, कोई ते ਉਹਨੂੰ ਵੇਖ ਕੇ ਖੁਸ਼ ਹੁੰਦੇ ਤੇ ਉਹਦੇ ਨਾਲ ਖੇਡਣ ਦਾ ਚਾਹ ਕਰਦੇ। ਮੈਂ ਕਿਸੇ ਨੂੰ ਵੀ ਉਹਦੇ ਨੇੜੇ ਨਾ ਆਉਣ ਦਿੱਤਾ। ਮੈਨੂੰ ਡਰ ਸੀ ਕਿ ਖੇਡਦੇ ਹੋਏ ਉਹਨੂੰ ਇੰਝ ਉਧੇੜਦੇ ਹੋਣਗੇ ਜਿਵੇਂ ਨਿਆਣੇ ਰੇਡੀਓ ਦੀ ਆਵਾਜ਼ ਲੱਭਦੇ ਉਹਦੇ ਪੁਰਜ਼ੇ ਪੁਰਜ਼ੇ ਕਰ ਦਿੰਦੇ। ਕੁਝ ਲੋਕੀ ਤੇ ਬੱਕਰੇ ਨੂੰ ਇੰਝ ਵੇਖਦੇ ਜਿਵੇਂ ਉਹ ਸ਼ੈਤਾਨ ਦਾ ਅਵਤਾਰ ਹੋਵੇ। ਉਹਨਾਂ ਲੋਕਾਂ ਦੇ ਮੱਥੇ ਤੇ ਲਿਖਿਆ ਸੀ ਇਹਨੂੰ ਮਾਰ ਦਿਓ। ਬਾਜ਼ਾਰ ਵਿੱਚ ਸਾਰੇ ਲੋਕੀ ਚੁੱਪ ਸਨ। ਇੱਕ ਸਿਪਾਹੀ ਸਾਡੇ ਨੰਗੇ ਸਿਰ ਨੂੰ ਵੇਖ ਕੇ ਭੱਜਿਆ ਤੇ ਸਾਨੂੰ ਡਰਾਉਣ ਲਈ ਆਖਣ ਲੱਗਾ, ਤੁਹਾਨੂੰ ਪਤਾ ਨਹੀਂ ਕੋਈ ਵੀ ਚੁੱਪ ਦੀ ਚੱਦਰ ਤੋਂ ਬਗੈਰ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ। ਮੈਨੂੰ ਇਸ ਨਵੇਂ ਕਾਨੂੰਨ ਦਾ ਇਲਮ ਨਹੀਂ ਸੀ। ਮੈਂ ਬਾਜ਼ਾਰ ਵਿੱਚ ਕੁੱਤੇ ਵੇਖੇ ਜਿਹੜੇ ਆਵਾਜ਼ਾਂ ਕੱਢਦੇ ਪਏ ਸਨ। ਮੈਂ ਇੱਕ ਨੁੱਕਰ ਵਿੱਚ ਖਲੋਤੇ ਬੰਦੇ ਨਾਲ ਕੰਨ ਲਾਇਆ ਤੇ ਇਹਨਾਂ ਕੁੱਤਿਆਂ ਬਾਰੇ ਪੁੱਛਿਆ। ਉਸ ਮੈਨੂੰ ਕੰਨ ਵਿੱਚ ਦੱਸਿਆ ਕਿ ਮੇਰੇ ਇਹਨਾਂ ਕੁੱਤਿਆਂ ਨੂੰ ਵੀ ਬੋਲਣ ਦੀ ਇਜਾਜ਼ਤ ਹੈ। ਅਕਲ ਤੇ ਸ਼ਊਰ ਇਹਨਾਂ ਦੀ ਗਿੱਟੀਆਂ ਵਿੱਚ ਜਿਹੜਾ ਇਹਨਾਂ ਨਾਲ ਬਹਿਸ ਕਰਦਾ ਹੈ ਇਹ ਦੁਬੱਤੇ ਮਾਰਦੇ। ਬਾਜ਼ਾਰ ਵਿੱਚ ਖੁੱਦੇ ਬੱਕਰੇ ਨੂੰ ਵੇਖ ਕੇ ਨਿਆਣੇ ਇਸ਼ਾਰੇ ਕਰਦੇ ਤੇ ਨਾਲ ਅੰਮਾ ਅੰਮਾ ਜਪਦੇ ਜਿਵੇਂ ਆਖਦੇ ਹੋਣ ਇਹੋ ਬੱਕਰਾ ਲੈਣਾ। ਲੋਕਾਂ ਪਹਿਲੀ ਵਾਰੀ ਇਹਦਾ ਬੱਕਰਾ ਵੇਖਿਆ ਸੀ। ਕੋਲੋਂ ਲੱਗਦੇ ਮੁੰਡੇ ਬੱਕਰੇ ਨੂੰ ਹੱਥ ਫੇਰਦੇ ਜਿਵੇਂ ਉਹਨਾਂ ਨੂੰ ਕੋਈ ਸ਼ੱਕ ਹੋਵੇ। ਉੱਥੇ ਬੱਕਰੇ ਨੂੰ ਵੇਖ ਕੇ ਹਿਣਕਦੇ। ਹੌਲੀ ਹੌਲੀ ਲੋਕੀ ਮੇਰੇ ਤੇ ਬੱਕਰੇ ਦੇ ਪਿੱਛੇ ਪਿੱਛੇ ਟੁਰਨ ਲੱਗ ਪਏ। ਉਹ ਮੇਰੇ ਕੋਲੋਂ ਬੱਕਰੇ ਦੀ ਨਸਲ ਤੇ ਮੁੱਲ ਪੁੱਛਦੇ। ਬੱਕਰਾ ਕਦੀ ਮੇਰੇ ਤੇ ਕਦੀ ਮਜਮੇ ਵੱਲ ਵੇਖਦਾ। ਉਹ ਡਰਿਆ ਪਿਆ ਸੀ। ਮੈਂ ਵੀ ਉੱਥੋਂ ਨਿਕਲਣ ਦੀ ਕੀਤੀ। ਮੈਂ ਬੱਕਰੇ ਦੇ ਸਿਰ ਉੱਤੇ ਹੱਥ ਫੇਰਦਾ ਹੋਇਆ ਇੱਕ ਕਿਤਾਬਾਂ ਵਾਲੀ ਦੁਕਾਨ ਅੰਦਰ ਵੜਿਆ। ਕਾਊਂਟਰ ਤੇ ਖਲੋਤਾ ਇੱਕ ਮੁੰਡਾ ਭੱਜ ਕੇ ਆਇਆ ਤੇ ਮੈਨੂੰ ਆਖਣ ਲੱਗਾ, ਦੀ ਐਨੀਮਲ ਆਰ ਨਾਟ ਅਲਾਉਡ, ਪਲੀਜ਼ ਪੁੱਟ ਹਿਮ ਆਊਟਸਾਈਡ। ਮੈਂ ਉਹਨੂੰ ਦੱਸਿਆ ਇਹ ਬੱਕਰਾ ਗੰਦ ਨਹੀਂ ਪਾਵੇਗਾ ਤੇ ਇਹਦੇ ਬਾਝੋਂ ਮੈਂ ਕਿਤਾਬਾਂ ਨਹੀਂ ਖਰੀਦ ਸਕਦਾ। ਇਹ ਕਿਤਾਬਾਂ ਪੜ੍ਹਨ ਵਾਲਾ ਬੱਕਰਾ ਹੈ। ਮੇਰੀ ਅਖੀਰਲੀ ਗੱਲ ਸੁਣ ਕੇ ਉਹ ਮੁੰਡਾ ਹੱਸਿਆ ਜਿਵੇਂ ਮੈਂ ਮਾਹੌਲ ਕੀਤਾ ਹੋਵੇ। ਇਹਨੇ ਜਿਹੜੇ ਕੁੜੀ ਜਿਸ ਜੀਨ ਦੀ ਪੈਂਟ ਤੇ ਨਿੱਕੀ ਟੀ-ਸ਼ਰਟ ਪਾਈ ਸੀ ਇੱਕ ਨਿੱਕੇ ਕਤੂਰੇ ਨੂੰ ਆਪਣੇ ਸੀਨੇ ਨਾਲ ਜੋੜੇ ਅੰਦਰ ਹੋਈ। ਉਹਦੀ ਧੁੰਨੀ ਟੀ-ਸ਼ਰਟ ਦੇ ਥੱਲੇ ਦਿਸਦੀ ਪਈ ਸੀ। ਉਹਦੀ ਝੋਲੀ 'ਚ ਕੁੱਤਾ ਵੇਖ ਕੇ ਮੈਨੂੰ ਵੀ ਹਿੰਮਤ ਹੋਈ। ਮੁੰਡਾ ਉਹਦੀ ਧੁੰਨੀ ਦੇ ਘੇਰ ਨੂੰ ਆਪਣੀਆਂ ਅੱਖਾਂ ਨਾਲ ਮਾਪਣ ਲੱਗ ਪਿਆ ਤੇ ਮੈਂ ਬੱਕਰੇ ਨੂੰ ਲੈ ਕੇ ਕਿਤਾਬਾਂ ਦੀ ਅਲਮਾਰੀ ਕੋਲ ਜਾ ਗਿਆ। ਮੈਂ ਤੇ ਬੱਕਰਾ ਕਿਤਾਬਾਂ ਵੇਖਣ ਲੱਗ ਪਏ। ਮੈਂ ਨਵੇਂ ਨਾਵਲ ਚੁੱਕ ਕੇ ਉਹਨਾਂ ਦੇ ਦਰਸ਼ਨੀ ਵਰਕੇ ਪੜ੍ਹਨ ਲੱਗ ਪਿਆ। ਬੱਕਰੇ ਨੂੰ ਕੁਝ ਕਿਤਾਬਾਂ ਚੰਗੀਆਂ ਲੱਗੀਆਂ ਤੇ ਮੇਰੇ ਪੱਟ ਨਾਲ ਆਪਣਾ ਮੱਥਾ ਰਗੜ ਕੇ ਉਹਨਾਂ ਕਿਤਾਬਾਂ ਨੂੰ ਸੁੰਘਣ ਲੱਗ ਪਿਆ। ਮੈਂ ਬੱਕਰੇ ਵਾਲੀਆਂ ਕਿਤਾਬਾਂ ਕੱਢ ਕੇ ਵੇਖਣ ਲੱਗ ਪਿਆ। ਡੈਲਟਾ ਵੀਨਸ ਦੇ ਨਾਲ ਦੂਜੀ ਕਿਤਾਬ ਸਟੋਰੀ ਆਫ ਦਾ ਆਈ ਸੀ। ਤੀਜੀ ਕਿਤਾਬ ਮਿਲਾਨ ਕੁੰਦੇਰਾ ਦਾ ਨਾਵਲ ਸੀ ਜਿਹਦੇ ਗੱਤੇ ਉੱਤੇ ਟੋਪੀ ਬ੍ਰੇਜ਼ੇ ਤੇ ਕੱਚੇ ਦੀਆਂ ਫੋਟੋਆਂ ਬਣੀਆਂ ਹੋਈਆਂ ਸੀ। ਡੈਲਟਾ ਵੀਨਸ ਮੈਂ ਪੜ੍ਹੀ ਹੋਈ ਸੀ। ਮੈਂ ਜਦ ਬੱਕਰੇ ਵੱਲ ਵੇਖਿਆ ਤਾਂ ਉਸ ਮੈਨੂੰ ਹੱਸਦੇ ਹੋਏ ਆਪਣੇ ਦੰਦ ਕੱਢ ਦਿੱਤੇ। ਮੈਂ ਤਿੰਨ ਕਿਤਾਬਾਂ ਦੇ ਨਾਲ ਕੁਝ ਹੋਰ ਕਿਤਾਬਾਂ ਵੀ ਮੁੱਲ ਲਈਆਂ ਤੇ ਦੁਕਾਨ ਤੋਂ ਬਾਹਰ ਨਿਕਲਿਆ। ਕੁੱਤੇ ਵਾਲੀ ਕੁੜੀ ਵੀ ਬਾਹਰ ਨਿਕਲੀ। ਕਤੂਰਾ ਉਸ ਕੁੜੀ ਦਾ ਮੂੰਹ ਚੁੰਮਣ ਲਈ ਝੋਲੀ 'ਚ ਨਹੀਂ ਟੱਪਿਆ ਸੀ ਜਿਵੇਂ ਜੰਗ ਤੋਂ ਪਰਤਿਆ ਫੌਜੀ ਹੋ। ਕੁੜੀ ਕੁੱਤੇ ਦਾ ਮੂੰਹ ਚੁੰਮਿਆ ਤੇ ਫਿਰ ਉਹਨੂੰ ਦੋਹਾਂ ਹੱਥਾਂ 'ਚ ਫੜ ਕੇ ਧੂਣੀ ਨਾਲ ਕੱਸ ਲਿਆ। ਸੜਕ ਤੇ ਖਲੋਤੀ ਗੱਡੀ ਦੇ ਡਰਾਈਵਰ ਪਿਛਲਾ ਬੂਹਾ ਖੋਲਿਆ ਤੇ ਕੁੜੀ ਕਾਲੇ ਸ਼ੀਸ਼ਿਆਂ ਪਿੱਛੇ ਲੁਕ ਗਈ। ਮੈਂ ਬੱਕਰੇ ਦੇ ਨਾਲ ਟੁਰਦਾ ਘਰ ਪੜਿਆ। ਲਾਇਬ੍ਰੇਰੀ ਵਾਲੇ ਕਮਰੇ ਦੀ ਮੇਜ਼ ਉੱਤੇ ਕਿਤਾਬਾਂ ਰੱਖੀਆਂ। ਬੱਕਰਾ ਮੇਜ਼ ਵੱਲ ਇੰਝ ਤੁਰਿਆ ਜਿਵੇਂ ਭੁੱਖਾ ਰੋਟੀ ਵੱਲ ਕੁੱਦਦਾ। ਬੱਕਰਾ ਡੈਲਟਾ ਵੀਨਸ ਨੂੰ ਖਲੋ ਕੇ ਚੱਟਣ ਲੱਗ ਪਿਆ। ਮੈਂ ਸਟੋਰੀ ਆਫ ਦੀ ਆਈ ਨੂੰ ਕੁਰਸੀ ਤੇ ਬਹਿ ਕੇ ਪੜ੍ਹਨ ਲੱਗ ਪਿਆ। ਕੁਝ ਚਿਰ ਮਗਰੋਂ ਬੱਕਰਾ ਪਹੁੰਚਦੇ ਹੀ ਡਿੱਗ ਪਿਆ ਜਿਵੇਂ ਉਹਦੀਆਂ ਲੱਤਾਂ ਜਾਨ ਮੁੱਕ ਗਈ ਹੈ। ਬੱਕਰਾ ਕਿਤਾਬ ਦੇ ਵਰਕੇ ਝੂੜਦਾ ਰਿਹਾ। ਕਦੇ ਲੱਤਾਂ ਢਿੱਡ ਨਾਲ ਜੋੜ ਕੇ ਬਹਿ ਜਾਂਦਾ ਤੇ ਕਦੀ ਫਰਸ਼ ਤੇ ਖਿਲਾਰ ਕੇ ਲੰਮਾ ਪੈ ਜਾਂਦਾ। ਹੌਲੀ ਹੌਲੀ ਮੇਰੀ ਹਾਲਤ ਵੀ ਕਿਤਾਬ ਪੜ੍ਹ ਕੇ ਬੱਕਰੇ ਵਾਂਗ ਹੁੰਦੀ ਗਈ। ਇੰਝ ਲੱਗਦਾ ਜਿਵੇਂ ਜੁੱਸੇ ਤੇ ਦਿਮਾਗ ਦਾ ਪੂਰਾ ਜ਼ੋਰ ਲੱਤਾਂ ਦੇ ਵਿਚਕਾਰ ਏਕਾ ਕਰਕੇ ਖਲੋ ਗਿਆ। ਮੇਰਾ ਹੱਥ ਆਪ ਹੀ ਉਹਨਾਂ ਲਾਵਾਂ ਵੱਲ ਟੁੱਟ ਪਿਆ ਜਿਸਦਾ ਸੇਕ ਮਹਿਸੂਸ ਕਰਦਿਆਂ ਪੁਲਿਸ ਰਾਤ ਤੇ ਆਲਮ ਬਰਜ਼ਕ ਦੇ ਔਖੇ ਪਿੰਡੇ ਯਾਦ ਆਉਂਦੇ।
दोजख दी अग सड़दा अपना रच ख्याल विच पैंदा ते कम नहीं छड़ जांदी। दोजख दे इस बालन नूं जदों मेरा हथ पिया ते सारे जहां दे पुल सरात खुल गए। मैनूं वो कुत्ते वाली कुड़ी याद आई तो नंगा नंगा ढिड अखां सामने आ गया। मेरा हाथ धुनी तो सीधा थले तिलकता गया। हाथरस का स्वाद मैनूं गंढे दी बो वाले सिंह ने पानी च छोड़ दिया। अपने जुस्से तो रस लैन विच मैं उन्हां सारियां नागियां नूं अपने तो दूर कर छड्डिया ਜਿਹੜੀਆਂ ਮੇਰੇ ਜਿਸਮ ਨੂੰ ਸਾਬਤ ਨਿਕਲ ਕੇ ਦੇ ਉੱਤੇ ਕਬਜ਼ਾ ਜਮਾਣਾ ਚਾਹੁੰਦੀਆਂ। ਅਸੀਂ ਪਟੋਲੇ ਤੇ ਸਾਡੇ ਨੰਗੇ ਪਿੰਡੇ ਖੇਡਦੇ ਨੰਗੇ ਨਿਆਣੇ ਕੱਜਦੇ ਫਿਰਨ। ਮੈਂ ਪਹਿਲਾਂ ਆਪਣੇ ਜਿਸਮ ਨੂੰ ਸਮਝਾਂਗਾ ਤੇ ਫਿਰ ਆਪਣੇ ਜ਼ਿਹਨ। ਮੇਰੇ ਗਲ ਦੇ ਕੱਪੜੇ ਮੇਰੀ ਜ਼ਾਤ ਨੂੰ ਮੇਰੇ ਤੋਂ ਲੁਕਾਉਣ ਦਾ ਫਲਸਫਾ ਹੈ। ਇਹ ਬੇਦਰਦੀ ਗੱਲਾਂ ਸੋਚਦਾ ਮੈਂ ਬੱਕਰੇ ਵੱਲ ਵੇਖਿਆ, ਉਹ ਹਲੇ ਵੀ ਦਿਨ ਦੇ ਚੁੱਭਿਆ। ਮੈਂ ਬੱਕਰੇ ਨੂੰ ਕੱਲਾ ਛੱਡ ਕੇ ਵਾਸ਼ਰੂਮ ਗਿਆ। ਜਦੋਂ ਪਰਤ ਕੇ ਆਇਆ ਤੇ ਬੱਕਰਾ ਰੁੱਖਾ ਜਾਪਿਆ। ਕਿਤਾਬਾਂ ਤੁਹਾਡੋ ਦੀ ਹਯਾਤੀ ਹੀ ਰੁਕੀ ਸੀ। ਕੋਈ ਖਿਆਲਾਂ ਨੂੰ ਕਿੰਨਾ ਚਿਰ ਖੇਡ ਸਕਦਾ ਹੈ। ਬੱਕਰਾ ਮੇਰੇ ਵੱਲ ਵੇਖ ਕੇ ਮੂੰਹ ਅੜਦਾ, ਉਹਦਾ ਦਿਲ ਬੋਲਣ ਨੂੰ ਕਰਦਾ, ਪਰ ਆਵਾਜ਼ ਉਹਦੇ ਅੰਦਰ ਹੀ ਕਿਸੇ ਖੂਹ ਵਿੱਚ ਡਿੱਗ ਪੈਂਦੀ। ਮੈਂ ਹੁਣ ਬੱਕਰੇ ਨਾਲ ਬਹਿ ਕੇ ਗੱਲਾਂ ਕਰਦਾ। ਬੱਕਰਾ ਮੇਰੀਆਂ ਗੱਲਾਂ ਸੁਣ ਕੇ ਮੂੰਹ ਖੋਲ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਅੰਦਰੋਂ ਨਿਰੀ ਚੁੱਪ ਨਿਕਲਦਾ। ਉਹਦੀ ਚੁੱਪ ਸਿੱਧੀ ਮੇਰੇ ਦਿਲ ਤੇ ਵੱਜਦੀ ਤੇ ਮੈਂ ਉਹਦੀਆਂ ਸਾਰੀਆਂ ਗੱਲਾਂ ਸਮਝਦਾ। ਮੈਨੂੰ ਇਹ ਪੱਕਾ ਯਕੀਨ ਸੀ ਬੱਕਰੇ ਇੱਕ ਦਿਨ ਬੋਲ ਪੈਣਾ ਤੇ ਹਯਾਤੀ ਦੇ ਪੈਂਡੇ ਤੇ ਉਹਦੀਆਂ ਔਕੜਾਂ ਨੂੰ ਇੰਝ ਹੀ ਮਾਰ ਮੁਕਾਣਾ ਹੈ ਜਿਵੇਂ ਵਾਲਮੀਕੀ ਦੀ ਰਾਮਾਇਣ ਵਿੱਚ ਰਾਵਣ ਨੂੰ ਵਿਸ਼ਨੂੰ ਮਰਨਹਾਰ ਮੁਨਕ ਬਣ ਕੇ ਮੁਕਾਇਆ। ਰਾਵਣ ਨੂੰ ਮਾਰਨਾ ਖੁਦਾਵੰਦ ਦੇ ਵੱਸ ਦੀ ਗੱਲ ਨਹੀਂ, ਉਹਦੇ ਬੰਦਾ ਲੱਭਦੇ ਫਿਰਦੇ ਰਹਿੰਦੇ। ਬੱਕਰਾ ਮੇਰੀਆਂ ਗੱਲਾਂ ਖਾਂਦਾ, ਮੈਂ ਉਹਦੇ ਪੱਠੇ। ਹੁਣ ਤੇ ਮੈਂ ਸਾਰਾ ਵੇਲਾ ਬੱਕਰੇ ਨਾਲ ਹੀ ਰਹਿ ਕੇ ਕੱਢਦਾ। ਬੱਕਰਾ ਬੜਾ ਸਿਆਣਾ ਸੀ। ਉਹ ਸੁਕਰਾਤ ਵਾਂਗ ਗੱਲਬਾਤ ਦੇ ਮੁਕਾਬਲੇ ਕਿਤਾਬਾਂ ਨੂੰ ਘਟੀਆ ਨਹੀਂ ਸੀ ਸਮਝਦਾ। ਮੈਂ ਸੋ ਕੇ ਉੱਠਦਾ ਤੇ ਬੱਕਰੇ ਦਾ ਢਿੱਡ ਆਪੇ ਆਪਣਾ। ਉਹਦੀ ਹਯਾਤੀ ਦੇ ਸਾਰੇ ਸਵਾਦ ਦਰਜਾ ਸਨ। ਸਵਾਦ ਤੇ ਚਸਕਾ ਕਲਿਆ ਨੇ ਲੋਕਾਂ ਨਾਲ ਰਲਤ ਕਰਕੇ ਜਿਉਂਦਾ। ਕੁਝ ਦਿਨਾਂ ਤੋਂ ਬੱਕਰੇ ਦੇ ਅੰਦਰ ਤਬਦੀਲੀ ਹੋਣੀ ਸ਼ੁਰੂ ਹੋ ਗਈ। ਉਹ ਬੋਲਣ ਲਈ ਢਿੱਲ ਮਾਰਦਾ ਤੇ ਉਹਦੀਆਂ ਅੱਖਾਂ ਫਾਟਣ ਵਾਲੀਆਂ ਹੋ ਕੇ ਲਾਲ ਰੰਗ ਫੜ ਲੈਂਦਾ। ਉਹ ਹੁਣ ਅੰਦਰ ਰਹਿਣ ਨੂੰ ਕੈਦ ਸਮਝਣ ਲੱਗ ਪਿਆ। ਕਈ ਵਾਰੀ ਮੈਂ ਉਹਨੂੰ ਬਾਹਰ ਸੜਕ ਤੋਂ ਫੜ ਕੇ ਲਿਆਂਦਾ। ਮੈਨੂੰ ਡਰ ਸੀ ਕੋਈ ਉਹਨੂੰ ਫੜ ਕੇ ਮਾਰ ਦੇਵੇਗਾ ਜਾਂ ਫਿਰ ਚੁੱਕ ਕੇ ਲੈ ਜਾਵੇਗਾ। ਮੇਰਾ ਡਰ ਉਸ ਦਿਨ ਸੱਚਾ ਹੋ ਗਿਆ ਜਦੋਂ ਘਰ ਦੇ ਬਾਹਰ ਕੁਝ ਖੋਤੇ ਆਪਣੇ ਇਨਸਾਨੀ ਬਾਡੀਗਾਰਡਾਂ ਨਾਲ ਆ ਖਲੋਤੇ। ਸ਼ਹਿਰ ਦੇ ਮੇਰ ਨੂੰ ਬੱਕਰਾ ਪਸੰਦ ਆ ਗਿਆ ਸੀ ਤੇ ਇਹ ਖੋਤੇ ਬੱਕਰੇ ਨੂੰ ਚੁੱਕਣ ਆਏ ਸੀ। ਮੈਂ ਢਿੱਲ ਮੱਠ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਬਾਡੀਗਾਰਡ ਮੇਰੇ ਅੱਗੇ ਆ ਖਲੋਤਾ। ਉਹਦੇ ਮੱਥੇ ਦੇ ਵੱਟ ਅੱਖਾਂ ਦੀ ਲਾਲੀ ਨਾਲ ਰਲ ਕੇ ਡਰਾਉਣ ਲੱਗ ਪਏ। ਉੱਚੀ ਆਵਾਜ਼ ਵਿੱਚ ਬੋਲਿਆ, ਸ਼ਹਿਰ ਦੇ ਮੇਰ ਸਭ ਤੋਂ ਸੋਹਣੇ ਬੱਕਰੇ ਦੀ ਕੁਰਬਾਨੀ ਕਰਨੀ। ਖੁਦਾ ਸੋਹਣੀ ਸ਼ਹਿਰ ਦੀ ਕੁਰਬਾਨੀ ਤੋਂ ਖੁਸ਼ ਹੁੰਦਾ ਤੇ ਲੋਕਾਂ ਦੇ ਭਾਰ ਕੱਟਦੇ। ਇਹ ਸੁਣ ਕੇ ਬੱਕਰਾ ਆਪ ਹੀ ਟੁੱਟਦਾ ਖੋਤਿਆਂ ਦੇ ਅੱਗੇ ਆ ਖਲੋਤਾ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਕੱਲਾ ਹੋ ਗਿਆ। ਮੇਰਾ ਇੱਕ ਅੰਗ ਟੁੱਟ ਗਿਆ ਸੀ। ਕਿੰਨੇ ਵਰੇ ਲੰਘ ਗਏ ਨੇ, ਮੈਂ ਵੀ ਬੁੱਢਾ ਹੋ ਕੇ ਮਾੜਾ ਹੋ ਗਿਆ। ਮੇਰੇ ਘਰ ਵਿੱਚ ਬੱਕਰੇ ਫਿਰਦੇ ਰਹਿੰਦੇ ਨੇ, ਉਹ ਵੀ ਕਿਤਾਬਾਂ ਨੂੰ ਢੂੰਡਦੇ ਰਹਿੰਦੇ। ਇਹਨਾਂ ਬੱਕਰੀਆਂ ਦੀਆਂ ਪਿਛਲੀਆਂ ਲੱਤਾਂ ਵਿਚਕਾਰ ਪੈਲੀ ਚ ਪੂਰੇ ਵੀ ਲੰਘਦੇ ਪਏ। ਵੱਡੀ ਗੱਲ ਤੇ ਇਹ ਵੇ ਕਿ ਉਹ ਬੋਲਦੇ ਕੀ ਕਰਦੇ ਨੇ। ਮੈਂ ਹੁਣ ਕਦੀ ਆਪਣੇ ਘਰ ਅੱਗੇ ਖੋਤੇ ਨਹੀਂ ਵੇਖੇ। ਬਹੁਤ ਅੱਛੇ, ਬਹੁਤ ਵਧੀਆ। बहुत शुक्रिया शहजाद असलम साहब। और तुसी कहानी सुनी शहजाद असलम साहब की अलामती कहानी और अलामती कहानी लिखने वाले
ਤੇ ਨੀਲੇ ਜਿਹੇ ਨੌ ਵਾਲਾ ਅੰਗੂਠਾ, ਲੱਕੋਂ ਪਤਲਾ ਤੇ ਗੁਰਜ਼ ਵਰਗੇ ਸਿਰ ਵਾਲਾ ਅੰਗੂਠਾ, ਜਿਨਨੇ ਪਿਛਲੇ ਕੁਝ ਚਿਰ ਤੋਂ ਪਾਟੇ ਹੋਏ ਫੌਜੀ ਬੂਟ ਵਿੱਚ ਪਨਾਹ ਲਈ ਹੋਈ ਹੈ। ਇਹ ਬੂਟ ਮੇਰੇ ਵਜੂਦ ਨੂੰ ਕੁਝ ਚਿਰ ਪਹਿਲੇ ਰੂੜੀ ਤੋਂ ਲੱਭਾ ਸੀ। ਪਹਿਲਾਂ ਬੂਟ ਲੱਭਾ ਤੇ ਫਿਰ ਉਹ ਸੂਤਰ ਜੋ ਆਪ ਕਾਲਾ ਸੀ ਜਾਂ ਫਰੇ ਰੂੜੀ ਤੇ ਰੁਲਨ ਪਾਰੋਂ ਕਾਲਾ ਹੋਣ ਕਰਕੇ ਆਖਰ ਤਸਮੇ ਦੇ ਕੰਮ ਆਇਆ। ਚੀਜ਼ਾਂ ਦੀ ਇੱਕ ਜ਼ਿੰਦਗੀ ਰੂੜੀ ਤੇ ਆ ਕੇ ਮੁੱਕ ਜਾਂਦੀ ਹੈ ਤੇ ਦੂਜੀ ਇੱਥੋਂ ਸ਼ੁਰੂ ਹੁੰਦੀ ਹੈ। ਲੋਕੀ ਵਰਤ ਕੇ ਚੀਜ਼ਾਂ ਰੂੜੀ ਤੇ ਸੁੱਟ ਜਾਂਦੇ ਨੇ ਤੇ ਜਾਂ ਫਿਰ ਲੁਕਾ ਕੇ ਦਿਨ ਚੜ੍ਹਨ ਤੋਂ ਪਹਿਲੇ। ਖਬਰੇ ਬੂਟ ਦੀ ਸਖਤੀ ਜਾਂ ਬਣਾਉਣ ਵਾਲੇ ਦਾ ਕਮਾਲ ਸੀ ਕਿ ਪਤਾ ਹੀ ਨਹੀਂ ਸੀ ਲੱਗਦਾ ਕਿ ਪਾਟਾ ਹੋਇਆ। ਸ਼ੁਰੂ ਵਿੱਚ ਤੇ ਸਮਝ ਹੀ ਨਹੀਂ ਆਈ ਕਿ ਇੰਨੀ ਠੰਡ ਵਿੱਚ ਹਵਾ ਕਿਧਰੋਂ ਦੀ ਅੰਦਰ ਆਉਂਦੀ ਹੈ। ਪਤਾ ਤੇ ਉਸ ਦਿਨ ਲੱਗਾ ਜਦੋਂ ਫੁੱਟਪਾਥ ਤੇ ਬਾਹਰ ਨੂੰ ਦੁੱਧ ਪਿਆਉਣ ਦੀ ਫਕੀਰਨੀ ਦੇ ਅੱਧ ਨੰਗੇ ਸੀਨੇ ਨੂੰ ਵੇਖ ਕੇ ਇਸ ਵਜੂਦ ਨੇ ਪੈਰਾਂ ਦੀਆਂ ਉਂਗਲਾਂ ਅੰਦਰ ਵੱਲ ਮੋੜੀਆਂ ਤੇ ਬੂਟ ਦਾ ਮੂੰਹ ਮਗਰਮੱਛ ਵਾਂਗੂ ਖੁੱਲ ਗਿਆ। ਸ਼ਹਿਰ ਦੇ ਲਹਿੰਦੇ ਪਾਸਿਓਂ ਚੜ੍ਹਨ ਵਾਲੇ ਓਵਰਹੈਡ ਬ੍ਰਿਜ ਥੱਲੇ ਮੈਂ ਤੇ ਮੇਰਾ ਵਜੂਦ ਅਧਮੋਏ ਪਏ ਸਾਂ। ਪਿਛਲੇ ਕੁਝ ਦਿਨਾਂ ਤੋਂ ਕਿਸੇ ਅਣਜਾਣ ਬਿਮਾਰੀ ਹੱਥੋਂ ਵਜੂਦ ਹੁੰਗ ਰਿਹਾ ਸੀ। ਇਧਰ ਮੈਂ ਕੱਛੂ ਕੋਮੇ ਦੀ ਖਲ ਵਰਗੇ ਬੂਟ ਅੰਦਰ ਪਸੀਨੇ ਵਿੱਚ ਭਿੱਜਦਾ ਜਾ ਰਿਹਾ ਸਾਂ ਤੇ ਉਧਰ ਕੈਂਚੀ ਜੁੱਤੀ ਵਿੱਚ ਪਏ ਦੂਜੇ ਪੈਰ ਤੇ ਵੱਜੀ ਹੋਈ ਪੱਟੀ ਅੰਦਰ ਟੀਸ ਦਾ ਪੈਂਡੂਲਮ ਝੋਲ ਰਿਹਾ ਸੀ। ਕੁਝ ਦਿਨਾਂ ਦੀ ਗੱਲ ਹੈ ਤੇ ਰੂੜੀ ਫਰੋਲਦੇ ਨੂੰ ਕੱਚ ਵੱਜਾ। ਮੈਂ ਸ਼ੁਕਰ ਕੀਤਾ ਕਿ ਸੱਜਾ ਪਾਸਾ ਹੈ, ਮੈਂ ਬਚ ਗਿਆ। ਪਰ ਪਤਾ ਉਦੋਂ ਲੱਗਾ ਜਦੋਂ ਵਜੂਦ ਤੁਰਿਆ, ਕਿਉਂ ਜੇ ਬਹੁਤਾ ਭਾਰ ਮੇਰੇ ਤੇ ਇਸ ਲਈ ਆ ਗਿਆ ਸੀ ਕਿ ਸੱਜਾ ਜ਼ਖਮੀ ਸੀ। ਕਿਉਂ ਜੇ ਬਹੁਤਾ ਭਾਰ ਮੇਰੇ ਤੇ ਇਸ ਲਈ ਆ ਗਿਆ ਕਿ ਸੱਜਾ ਜ਼ਖਮੀ ਸੀ। ਇਹ ਸੱਜਾ ਵੀ ਹਮੇਸ਼ਾ ਤੋਂ ਮੇਰੇ ਨਾਲ ਇੰਜ ਹੀ ਕਰਦਾ ਹੈ, ਹਾਲਾਂਕਿ ਹੱਥ ਹੋਵੇ ਤੇ ਟੱਡੀ ਸੱਜੀ ਚਲੀ ਜਾਂਦੀ ਹੈ। ਡਿਸਪੈਂਸਰੀ ਤੋਂ ਪੱਟੀ ਹੋਣ ਲੱਗਿਆ ਵੀ ਵਜੂਦ ਹੁੰਗ ਰਿਹਾ ਸੀ, ਪਰ ਡਿਸਪੈਂਸਰੀ ਵਾਲਿਆਂ ਧਿਆਨ ਨਾ ਦਿੱਤਾ ਤੇ ਹੁਣ ਅਸੀਂ ਪੁਲ ਥੱਲੇ ਪਏ ਸਾਂ। ਮੇਰੀ ਜ਼ਿੰਦਗੀ ਇਸ ਵਜੂਦ ਨਾਲ ਹੀ ਰੂੜੀ ਤੋਂ ਸ਼ੁਰੂ ਹੋਈ ਸੀ। ਜਵਾਨੀ ਵਿੱਚ ਤੇ ਰੂੜੀ ਤੋਂ ਅੱਜ ਵੀ ਖਾਣ ਪੀਣ ਨੂੰ ਲੱਭ ਜਾਂਦਾ ਸੀ। ਮੰਗ ਕੇ ਲੰਗਰ ਵੰਡ ਦੀ ਪਿਕਅਪ ਪਿੱਛੇ ਦੌੜ ਕੇ, ਢੋਲ ਅੱਗੇ ਜੱਲੀ ਪਾ ਕੇ, ਵਿਆਹ ਵਾਲੇ ਘਰੋਂ ਲਾੜੇ ਦੇ ਹਾਰ ਨਾਲੋਂ ਨੋਟ ਤੋੜ ਕੇ ਜਾਂ ਹਾਜੀ ਸਾਹਿਬ ਦੇ ਬੂਹੇ ਅੱਗੇ ਲੱਗੀ ਭੀੜ ਚੋਂ ਸ਼ਾਪਰ ਬੈਗ ਚੁੱਕ ਕੇ। ਜਵਾਨੀ ਵਿੱਚ ਖੱਬੇ ਹੱਥ ਦੇ ਪਿਛਲੇ ਪਾਸੇ ਧੱਦਰ ਬਣਾ ਕੇ, ਲੰਗੜਾ ਕੇ ਤੇ ਅੰਨੇ ਦੀ ਐਕਟਿੰਗ ਕਰਕੇ ਵੀ ਬੁੱਤਾ ਸਾਰ ਲੈਂਦੇ ਸਾਂ। ਪਰ ਹੁਣ ਤੇ ਇੰਨੀ ਵੀ ਹਿੰਮਤ ਨਹੀਂ ਸੀ ਕਿ ਸੜਕੋਂ ਪਾਰ ਕੁਝ ਫਰਲਾਂਗ ਦੂਰ ਭੋਲੇ ਸ਼ਾਹ ਦੇ ਮਜ਼ਾਰ ਤੇ ਜਾ ਡਿੱਗੀ। ਹੁਣ ਤੇ ਰੂੜੀ ਹੀ ਰਹਿ ਗਈ ਸੀ, ਜਾਂ ਕੋਈ ਲੰਘਦਾ ਸਿੱਕਾ ਉਛਾਲ ਦੇਵੇ ਤੇ ਵੱਖਰੀ ਗੱਲ ਹੈ। ਹਾਂ, ਮੰਗਣ ਵਾਲਾ ਬੂਹਾ ਅਜੇ ਵੀ ਖੁੱਲਾ ਸੀ। ਕਲੀ ਬਿਮਾਰ ਜ਼ਰੂਰ ਸੀ ਪਰ ਨਾਲ ਹੀ ਸੀ। ਵਜੂਦ ਦੀ ਗਰਮੀ ਦਾ ਵੀ ਇੱਕੋ ਹੱਲ ਸੀ ਕਿ ਕਿਸੇ ਮੰਗਣ ਵਾਲੀ ਜਾਂ ਖੁਸਰੇ ਨੂੰ ਮੰਗਦਿਆਂ ਵੇਖ ਕੇ ਗਰਮ ਸੜਕ ਤੇ ਮੈਨੂੰ ਜਾਂ ਫਿਰ ਸੱਜੇ ਪੈਰ ਦੇ ਅੰਗੂਠੇ ਨੂੰ ਰਗੜ ਕੇ ਗੁਜ਼ਾਰਾ ਕਰ ਲਿਆ ਜਾਵੇ। ਪਰ ਹੁਣ ਇਸ ਗਰਮੀ ਤੇ ਬੜਾ ਸਖਤ ਵੇਲਾ ਆ ਗਿਆ ਹੈ। ਹੁਣ ਭਾਵੇਂ ਜਿਸ ਤਰ੍ਹਾਂ ਦਾ ਵੀ ਸੀ, ਪਰ ਸਿਰ ਤੋਂ ਲਾ ਕੇ ਮੇਰੇ ਤਾਈਂ ਆਂਦਾ ਜ਼ਰੂਰ ਸੀ। ਪਰ ਹੁਣ ਹੌਲੀ ਹੌਲੀ ਇਹ ਵੇਲਾ ਵੱਧ ਰਿਹਾ ਹੈ। ਉਹ ਖੂਨ ਜੋ ਬਹੁਤ ਛੇਤੀ ਕਿਹੜਾ ਕੱਢ ਆਂਦਾ ਸੀ, ਹੁਣ ਕਦੀ ਵੇਲੇ ਸਿਰ ਆ ਜਾਏ ਤੇ ਲੱਗਦਾ ਹੈ ਦਵਾਟਿਓ ਹੀ ਮੋੜ ਆਇਆ। ਅੱਜ ਸਵੇਰ ਤੋਂ ਹੀ ਖੂਨ ਵਰਤਣ ਦਾ ਵੇਲਾ ਵੱਧ ਰਿਹਾ ਸੀ। ਮੈਨੂੰ ਕਈ ਵਾਰੀ ਲੱਗਾ ਕਿ ਐਤਕੀ ਗਿਆ ਪਤਾ ਨਹੀਂ ਆਵੇ ਕਿ ਨਾ ਆਵੇ। ਪਿਛਲੇ ਪੌਣੇ ਘੰਟੇ ਤੋਂ ਉਸੇ ਸਾਰਾ ਵਜੂਦ ਪਤਾ ਨਹੀਂ ਇਸ ਖੈਰਾਤੀ ਡਿਸਪੈਂਸਰੀ ਦੇ ਸਟ੍ਰੈਚਰ ਤੇ ਕਿਵੇਂ ਆ ਗਏ। ਸਾਨੂੰ ਫਰੇ ਕੋਈ ਗੱਡੀ ਚੁੱਕ ਲਿਆਈ ਸੀ। ਸਾਰੀ ਜ਼ਿੰਦਗੀ ਦੀ ਹੋਣੀ ਵਰਤੀ ਸਾਹਮਣੇ ਹੈ। ਫੁੱਟਪਾਥ, ਗੱਡੀਆਂ ਤੇ ਰੇੜੀਆਂ ਵਾਲਿਆਂ ਦੀ ਖੱਪ, ਸੜਕਾਂ ਦੀ ਧੂੜ, ਦੁੱਧ ਪਿਆਉਣ ਦੀ ਫਕੀਰਨੀ, ਮੰਗਦਾ ਹੋਇਆ ਖੁਸਰਾ ਤੇ ਕੋਈ ਵੀ ਆਵਾਜ਼ ਮੇਰੇ ਅੰਦਰ ਖੂਨ ਨੂੰ ਤੇਜ਼ ਨਹੀਂ ਸੀ ਕਰਦੀ। ਕੁਝ ਡਾਕਟਰ ਤੇ ਕੰਪਾਊਂਡਰ ਬੈਠੇ ਗੱਪਾਂ ਮਾਰ ਰਹੇ ਨੇ। ਲੱਗਦਾ ਹੈ ਜਿਵੇਂ ਸਾਰੇ ਕੁਝ ਉਡੀਕ ਰਹੇ ਨੇ। ਕਿਸੇ ਨੇ ਫੌਜੀ ਬੂਟ ਵੀ ਲਾ ਸੁੱਟਿਆ। ਬੂਟ ਲੱਥਣ ਕਰਕੇ ਮੈਂ ਕਿੰਨੇ ਚਿਰ ਪਿੱਛੋਂ ਚਾਨਣ ਵਿੱਚ ਆਇਆ ਹਾਂ। ਹੁਣ ਹੀ ਮੈਨੂੰ ਪਤਾ ਲੱਗਾ ਕਿ ਬੂਟ ਦੀ ਸਖਤੀ ਨੇ ਮੈਨੂੰ ਕਿੱਥੋਂ ਛੇੜ ਦਿੱਤਾ ਹੈ। ਬੂਟ ਲੱਥ ਤੇ ਗਿਆ, ਪਰ ਉਦੋਂ ਜਦੋਂ ਵਜੂਦ ਪੈਰਾਂ ਤੇ ਭਾਰ ਪਾਉਣ ਜੋਗਾ ਰਿਹਾ ਹੀ ਨਹੀਂ। ਬੂਟ ਲੱਥ ਤੇ ਗਿਆ, ਪਰ ਉਦੋਂ ਜਦੋਂ ਵਜੂਦ ਪੈਰਾਂ ਤੇ ਭਾਰ ਪਾਉਣ ਜੋਗਾ ਰਿਹਾ ਹੀ ਨਹੀਂ। ਖੂਨ ਦੇ ਹਰ ਗੇੜੇ ਨਾਲ ਮੇਰੀ ਉਡੀਕ ਵੱਧਦੀ ਜਾ ਰਹੀ ਹੈ। ਗੱਪਾਂ ਮਾਰ ਕੇ ਢਾਣੀ ਚੋਂ ਇੱਕ ਜਿਹੜਾ ਉੱਠਿਆ ਤੇ ਮੇਰੇ ਕੋਲ ਆਇਆ। ਇੱਕ ਹੱਥ ਨਾਲ ਵਜੂਦ ਦੀ ਨਬਜ਼ ਵੇਖੀ, ਦੂਜੇ ਬੂਟ ਨਾਲ ਵੱਜੀ ਘੜੀ ਵੇਖੀ ਤੇ ਇਹ ਕਹਿੰਦਾ ਉਸੇ ਢਾਣੀ ਵੱਲ ਪਰਤ ਗਿਆ। ਅਜੇ ਕੁਝ ਮਿੰਟ ਹੈ ਬਸ ਪੂਰਾ ਹੀ ਸਮਝੋ
एक दूजा चिट्टे कोट वाला बोलिया। इस गल का हरे की मतलब सी। थोड़े चिर मगरों सफाई वाला आया तो मैं आखिरी बारी फौजी बूट को देखिया। खून की हालत बढ़ती जा रही है। जे मैं कुछ कहन जोगा हुंदा तो जरूर खून को जान लग्या कहता कि छेती आ जा ते अंगूठा इत्थे आके रगड़ दे। थोड़े कुछ चिर पिछों डॉक्टर ने ढाणी विचों एक होर उठिया ते फिर नबज वेखी। ऐतकी देर बहुती लग गई। मैं सोचा खून को आवाज मारा कि अदवाटियों ही मोड़ा। चंद मिनट चिट्टे कोट वाले ने कहंदे होया बांह छड़ दी। दो बंदे होर उठे। एक ने डब्बे विच हाथ मारिया तो दूसरे ने रोक दिता। खलोया यार तू फजूल खर्ची बड़ी करना है। ये कह के दूजा उठिया तो वजूद के सच्चे पैर की पट्टी खोलनी शुरू कर दी। दोवां सिरियां नालों पट्टी का थोड़ा थोड़ा हिस्सा ला दिता तो विचली साफ पट्टी बच गई। ये की करना जे? एक तीजे कोट वाले ने पूछा। कैंची एक पासे रखदे होया पहला चिट्टे कोट वाला बोलिया, अंगूठे नहीं पड़ने दे। बहुत मेहरबानी नसीर साहब। और जिस तरह की तुसी नसीर अहमद साहब की एक अलामती कहानी है तो पहले भी जेड़ा है शहजाद साहब ने भी अलामती और इसके बाद नसीर अहमद साहब ने भी जुबैर साहब वाले देखने हैं कि वो अलामती कहानी ही पढ़ते नहीं हैं किसी होर पासे नहीं जाते। तो मैं उन दावत देना प्रोफेसर जुबैर अहमद साहब ने कि वो अपनी कहानी से कोई कहानी अलामती या लिटरल नहीं होती। पढ़ने वाले देखो किवें पढ़दे। मेरी कहानी का सरनामा है जी सावां दी वलगण। वलगण होंदी एन सर्कल करना या के शामी दफ्तरों घर अपड़िया तो वोटी दसिया कि सोसाइटी वाले सदा देन आए सन। आखे 7 बजे महल्ले का इकट्ठ है। अचंबा तो होया पर चंगा भी लगा। चलो हुण महल्ले वाले जुड़ बैठन लग पे ने। सारिया ब्लाकां दीयां सोसाइटियां सन ते उन्हां दे सारे मसले को हल करांदियां पईयां सन। गलियां पक्कियां होवन पईयां। राती पहरे लई पैसे पा के चौकीदार भी रखे जान लगे। सीवरेज भी ठीक हो गए सन ते स्ट्रीट लाइटां लगन दी उड़ीक सी। पर साडे बलाक दे मंदे भाग इत्थे अजिहा कुछ भी नहीं सी। इलाके दा पुराना पिंड साडे बलाक विच ही सी। आखण नूं तां शहरी स्कीम का हिस्सा सी पर खाली प्लाटां दे छप्पड़ बने हुए सन ते पिंड दीयां सौड़ियां गलियां विच आटे दीयां चक्कियां ते रूह पिंजण दीयां मशीनां लगियां होईयां सन। मैनूं चेते है 7-8 वरे पहले जद असां इत्थे प्लाट लिया तो मसां 1-2 घर सन ते रात नूं उक्का हनेरा हुंदा सी। नहर के नाल हुंदियां भी यह थां लाहौरों बाहर जाती सी। हुण तां लाहौर शहर नूं अग लगी है ते अपणियां गलियां ते सड़कां सियाणियां नहीं जांदियां ते लाहौर शहर शैतान दी आंदर वंदर वधी जाता है। मेरी वोटी जेड़े स्कूले उस्तानी है शामी बाला नूं ट्यूशनां पढ़ा ते कमेटियां पा कुछ पैसे जोड़े तो असां नवीं उसर दी सरकारी स्कीम विच औखे सौखे हो के प्लाट खरीद लिया। रिश्तेदारां ते बेलियां आख्या तुहाडा दिमाग तां ठीक है इन्नी दूर। फिर जदों एक बैंक का बंदा वजीर आजम बनया ते उस कारां ते मकानां लई सौखियां किस्तां उत्ते कर्जे देने चोए तो असा अंगा साका तो कुछ पैसे उधार लै ते कुछ बैंक तो कर्जा लै 5 मरले दे प्लाट उत्ते रहन चुकी थां छक लई। 2-4 वरियां विच अजिही अग लगी ते प्लाटां दे मुल इंज वधे कि मेरी वोटी रिश्तेदारां नूं माण नाल मिलण जुलण लगी। पर सारियां शहरी सहूलतां अजे नहीं आईयां सन। बड़ियां औकड़ां नाल अर्जियां पा सिफारिशां लब वड्डियां दे मसा सीवरेज ठीक होया। नहीं तो खाली प्लाट विच सीवरेज का खड़ा पानी खड़ा होने नाल मकानां दीयां नीहां विच पानी जान लग पैना जिस नाल फर्श बैठ जाते सन। हुण टुटियां गलियां नूं पक्किया करन उत्ते जोर सी। कुछ घर छत्ते गए तो महल्ले की शक्ल बनन लगी। 1-2 स्ट्रीट लाइट के बल्ब भी पता नहीं किंज लग गए ते अचनचेत प्लाटां दे भाव वधे ते 1-2 घरां दे वसनीक प्लाट वेच होर अगाह तुर गए।
मुड़ एक दो वरियां पिछों वहंदे वहंदे कई मकान उसर पे जद 20-25 मकान बन गए ते डर भी वध गया। जब 2-4 घर सन तां फिर बहुते लोटा चोर सन। सीवरेज के ढक्कन चोरी होंदे सन। गेट थल्लियों हथ पा के पानी के पाइप कट के लै जाते सन। जद असी मकान पाया सी उदों भी चोरियां होंदियां सन। इट्टां सीमट ते दूजे समान की सांभ करनी पैंदी सी ते इस लई टेंट लगवा एक बंदे नूं चौकीदार रखना पिया, जिसका काम बस ऐ सी कोई मजदूरां ते मिस्त्री ते अख रखे ते रात नूं चौकीदार करे। पर हुण पिछे महल्ले दी एक जनानी कोलों मोटरसाइकिल वाले मुंडे पर्स खोया तां सारियां नूं जाग आ गई। इकट्ठ विच जांदियां मेरे दिल विच यही गल्लां सन। 20-25 घरां चों मसां अद्धियां दे जी आए सन, जिन्हां विच एक दो वकील सन ते वध के गल्लां करदे ते सलाहां देंदे पए सन। 2-4 हटवाणीए सन, एक दो व्यापारी ते कुछ मेरे वर्गे सरकारी मुलाजम। सब तो पहला सोसाइटी बनाने का होका दिता गया। सदर सैकटरी खजानची मिथे गए। एक मसला पानी का सी। जद घर थोड़े सन पानी का मसला नहीं सी, पर हुण गर्मियां विच मर के पानी आंदा सी। लोकां पानी खिंचण दियां मोटरां भी लाइयां होईयां सन, पर फिर भी मसला उत्थे ही सी। चोरियां का सारा दोष खाली प्लाटां विच रहिंदे झुग्गियां वालियां उत्ते मड़ दिता गया। भावें पूरे महल्ले विच यह गल धुम्मी पई सी। जिस मुंडे महल्ले की जनानी कोलों पर्स खोया वो प्रॉपर्टी डीलर का मुंडा सी ते जिसनूं लुटी जनानी सिहान भी लिया, पर मुंडे दे प्यो ने जनानी ते उस दे खसम दियां मिन्नतां तरले करके इस गल नूं ठप्प दिता ते हुण वध चढ़ के झुग्गी वालियां दे खिलाफ बोल रहा सी। बड़ा गंद पाया है इन्हां झुग्गी वालियां। सब तो उन्हां दे शनाख्ती कार्ड लो तां जे चोरी का पता जां तां जे जद चोरी होवे उन्हां नूं चैक किया जा सके। मैं हौली जी गल कीती, शनाख्ती कार्ड मातड़ा कोल कित्थे होने ने? फिर उन्हां दी जनानियां बारे गल्लां होण लग पईयां कि रात नूं गड्डियां आउंदियां ने ते इन्हां झुग्गियां तो जनानियां जांदियां ने। कई चस्के लै लै इह गल्लां सुनण लग पए ते इकट्ठ विच एकदम जान जी पै गई। कई बड़े हैरान होए भई यह गल सच्ची भी है। फिर सारे प्रॉपर्टी डीलर की हां विच हां रलाउण लग पए ते यह मिथ्या गया भई उन्हां कोलों शनाख्ती कार्ड ले जाउण ते कुछ दी ड्यूटी भी ला दित्ती गई। अखीर गल मੱਝਾਂ दी होवण लग पई। कई थावां ते विच विच गुजरां मੱਝਾਂ रखियां होईयां सन, जिस पारों गलियां विच गोया पैरां हेठ आउंदा सी। कई थावां ते गटर बंद सन क्यों जे लागे मੱਝਾਂ बन्नियां होंदियां सन। फिर गंद पारों मच्छरां ते मक्खियां दी मौज सी। उंज भावें अद्धा महल्ला इन्हां तो दुध लैंदा सी, पर हुण सारे इन्हां मੱਝਾਂ नूं कड्ढण उत्ते एक मुठ सन। यह मिथ्या है भई टाउन कमेटी के अफसर नूं अर्जी पाई जाएगी ते महल्ले विच रहिंदे कुछ वकीलां ने इस मसले नूं अदालत विच लै जावण दा डरावा भी दे दिता। एक दो बंदे गुजरां दे जानण वाले बैठे सन ते गल उन्हां नूं सुलावण लई कीती जांदी पई सी। यह भी पई 10-12 वरे पहलां जद यह स्कीम बनी, प्लाट ते सड़कां बणियां, मੱਝਾਂ नूं कढिया गया ते गुजरां मੱਝਾਂ नूं छुडावण लई धावा कीता ते सरकारी बंदियां गोली चला दित्ती ते गुजरां दा एक बंदा मारिया गया ते यह काम तोड़ ना चढ़िया ते गल अदालत विच लटक गई। हुण वसों वधे पई मੱਝਾਂ रखना गैर कानूनी सी। मੱਝਾਂ नूं कड्ढण दा मता पकाया गया। मैं इस गल की बहुती हामी ना भरी पर ना भी ना की। शहरां विच मੱਝਾਂ तां नहीं होंदियां। इन्ने वरे विच मैनूं इन्हां मੱਝਾਂ दा ख्याल भी ना आया। मैनूं चेते आया जद असीं नवां घर पाया सी ते मां शाम नूं पहली मंजिल की टैरस तो गली विच मੱਝਾਂ लै लंघदे गुजर नाल गल्लां करदी हुंदी सी। वो बडेरा जिहा सी ते रोज गली विचों खबरे मੱਝਾਂ नूं कित्थे चराण लै जांदा सी। नाश्ता जांदा वो मੱਝਾਂ वाले इंज नजरी आंदा जिवें नाश्ता नहीं तैरदा पिया होवे ते मੱਝਾਂ नूं बुलाउंदा वो मुड़दा घुमदा उड़दा जांदा। पैरी लोकेशन पुरानी जे तीड़ लगती ते हाथ विच पतली जी सोटी। उन्हें वेख हमेश मेरा हाथ आप मारे मत्थे नूं सलाम करन लई उठ जाता
ਤੇ ਉਹ ਬਹੁਤ ਖੁਸ਼ੀ ਨਾਲ ਹਵਾ ਵਿੱਚ ਉੱਡਦੇ ਜਾਂਦੇ ਇਹਦਾ ਜਵਾਬ ਦਿੰਦਾ। ਮੱਝਾਂ ਨਾਲ ਵਗਦੇ ਕੋਲ ਕਦੀ ਇੰਨਾ ਵੇਲਾ ਨਹੀਂ ਹੁੰਦਾ ਕਿਸੇ ਕੋਈ ਉਹ ਖਲੋ ਕੇ ਮੇਰੇ ਨਾਲ ਗੱਲ ਕਰੇ। ਮਾਂ ਪਿੰਡ ਵਿੱਚ ਪੀਰਾਂਵਾਲ ਗੁਰਦਾਸਪੁਰ ਘਰੀ ਮੱਝ ਵੀ ਸੀ ਤੇ ਮਾਂ ਮੱਝ ਦੀਆਂ ਗੱਲਾਂ ਵੀ ਕਰਦੀ ਹੁੰਦੀ ਸੀ। ਪਰ ਸ਼ਹਿਰਾਂ ਵਿੱਚ ਮੱਝਾਂ ਤਾਂ ਨਹੀਂ ਹੁੰਦੀਆਂ ਨਾ। ਰਾਤੀ ਮੈਂ ਚਿਰ ਤੱਕ ਮੱਝਾਂ ਬਾਰੇ ਸੋਚਦਾ ਰਿਹਾ। ਇੰਨੇ ਵਰੇ ਲੰਘ ਗਏ, ਮੈਨੂੰ ਇਹਨਾਂ ਮੱਝਾਂ ਦਾ ਖਿਆਲ ਕਿਉਂ ਨਹੀਂ ਆਇਆ? ਮੈਨੂੰ ਆਪਣੀ ਗਲੀ ਵਿੱਚ ਗੋਇਆ ਭੈੜਾ ਕਿਉਂ ਨਹੀਂ ਲੱਗਦਾ? ਬੁੱਢੇ ਗੁਜਰ ਨਾਲ ਮੈਂ ਹਮੇਸ਼ ਸਲਾਮ ਕਿਉਂ ਲੈਂਦਾ? ਮੈਂ ਕਿਉਂ ਚਾਹੁੰਦਾ ਭਾਈ ਉਹ ਕੁਝ ਚਿਰ ਖਲੋਵੇ ਤੇ ਮੈਂ ਉਸ ਦੀ ਸੁੱਖ ਸਾਂਦ ਲਵਾਂ। ਰੋਜ਼ ਵਾਂਗਰ ਰਾਤ ਦੀ ਰੋਟੀ ਖਾਣ ਪਿੱਛੋਂ ਉਤਲੀ ਮੰਜ਼ਲ ਦੀ ਟੈਰਸ ਆ ਬੈਠਾ। ਅੱਜ ਜੇਠ ਦੇ ਸਾਰੇ ਦਿਨ ਦੀ ਅੰਤਾਂ ਦੀ ਗਰਮੀ ਪਿੱਛੋਂ ਹੁਣ ਹੌਲੀ ਹੌਲੀ ਵਗਦੀ ਹਵਾ ਚੰਗੀ ਲੱਗੀ। ਸਾੜ ਕਾਹਦਾ ਮੁੱਕਿਆ ਸੀ ਤੇ ਹੁਣ ਸੀ ਰਾਤ ਹਵਾ। ਐਵੇਂ ਪਤਾ ਨਹੀਂ ਕਿੱਥੋਂ ਬਦਲਾਂ ਦੇ ਟੋਟੇ ਆਏ ਤੇ ਹਵਾ ਵਿੱਚ ਮਾੜੀ ਜਿਹੀ ਠੰਡ ਦੀ ਕਣੀ ਸਹੀ ਹੋਈ। ਮੇਰੀ ਵਹੁਟੀ ਆਖਿਆ ਕਿਤੇ ਮੀਂਹ ਪਿਆ ਹੈ, ਪਰ ਮੈਨੂੰ ਹਵਾ ਕਣੀ ਵਿੱਚ ਕੋਈ ਪੁਰਾਣੀ ਖੁਸ਼ਬੋਈ ਆਈ। ਮੈਂ ਵਹੁਟੀ ਨੂੰ ਆਖਿਆ ਮੈਨੂੰ ਚਾਹ ਇੱਥੇ ਹੀ ਲਿਆ ਦੇ, ਕੁਝ ਚਿਰ ਇੱਥੇ ਹੀ ਬੈਠਾਂਗਾ। ਹਵਾ ਸਹਿਜੇ ਸਹਿਜੇ ਤਰੀਕੀ ਹੋਈ ਤੇ ਹੋਰ ਠੰਡੀ ਜਿਹੀ ਲੱਗੀ। ਜੇਠ ਵਿੱਚ ਇਹ ਹਵਾ ਰੱਬੀ ਦਾਤ ਹੈ। ਵਗਦੀ ਹਵਾ ਨੇ ਇੱਕ ਪੁਰਾਣੀ ਹਵਾ ਦੀ ਯਾਦ ਨੂੰ ਮੋਹਰੇ ਲਾ ਕਰਿਆ। ਸਰਗੀ ਤੋਂ ਅਗਦੋਂ ਝੁਲਦੀ ਹਵਾ ਦੀ ਯਾਦ ਜਿਹੜੀ ਨਿਤ ਠੰਡ ਨਿੱਗੀ ਸੱਜ ਜੰਮੀ ਨਵੀਂ ਨਰੋਲ ਤੇ ਨਿਤਰੀ ਹੁੰਦੀ ਹੈ। ਮੁੱਕਦੀ ਰਾਤ ਦੀ ਇਹ ਹਵਾ ਰਾਤ ਦੀ ਅਤ ਸੋਹਣੀ ਘੜੀ ਹੁੰਦੀ ਹੈ ਤੇ ਬੰਦੇ ਦੀ ਰੂਹ ਆਉਂਦੇ ਦਿਨ ਦੀ ਆਸ ਨਾਲ ਭਰ ਦਿੰਦੀ ਹੈ। ਜਿਉਂ ਜਿਉਂ ਰਾਤ ਲੰਘੇ ਤਿਉਂ ਤੂੰ ਅਚੇਤ ਵਿੱਚ ਕੱਸ ਕੇ ਬੰਨਿਆ ਵਰਿਆਂ ਵਧੀਆਂ ਯਾਦਾਂ ਦਾ ਅਟੈਚੀ ਕੇਸ ਅਚਨਚੇਤ ਇੱਕਦਮ ਖੁੱਲ ਗਿਆ ਤੇ ਸਭ ਪੁਰਾਣਾ ਸਾਂਭਿਆ ਜੋੜ ਜੋੜ ਰੱਖਿਆ ਬਾਹਰ ਡਿੱਗ ਪਿਆ। ਮੈਂ ਮਸਾਂ 6ਵੀਂ 7ਵੀਂ ਵਿੱਚ ਪੜ੍ਹਦਾ ਸਾਂ। 2-4 ਵਰੇ ਪਹਿਲਾਂ ਅਸੀਂ ਇੱਥੇ ਕ੍ਰਿਸ਼ਨ ਨਗਰ ਲਾਹੌਰ ਚਾਚੇ ਕੋਲ ਆ ਗਏ। ਪਿਓ ਐਵੇਂ ਕੁਝ ਚਿਰ ਲਈ ਬਿਮਾਰ ਹੋਇਆ ਤੇ ਮੁੜ ਸਦਾ ਲਈ ਅੱਖਾਂ ਮੀਟ ਲਈਆਂ। ਮਾਂ ਨੇ ਡਰੀ ਬਿੱਲੀ ਵਾਂਗ ਬਾਲਾਂ ਨੂੰ ਪਿੰਡੇ ਹੇਠ ਲਕੋ ਲਿਆ। ਟਾਬਰੀ ਨੇ ਇੱਕ ਕਮਰਾ ਦੂਜੀ ਮੰਜ਼ਲੇ ਪਾ ਦਿੱਤਾ ਤੇ ਕੁਝ ਖਰਚਾ ਲਾ ਦਿੱਤਾ। ਭਰਾਵਾਂ ਵਿੱਚ ਮੈਂ ਵੱਡਾ ਸਾਂ, ਇਸ ਲਈ ਚਾਚੀ ਘਰ ਤੋਂ ਬਾਹਰ ਦੇ ਸਾਰੇ ਕੰਮਾਂ ਲਈ ਮੈਨੂੰ ਡਾਹ ਲਿਆ ਤੇ ਘਰ ਦੇ ਕੰਮਾਂ ਲਈ ਮੇਰੀ ਵੱਡੀ ਭੈਣ ਉਫਤ ਦੀ ਕਾਮੀ ਲੱਭ ਗਈ। ਚੰਗੀ ਗੱਲ ਇਹ ਸੀ ਅਸੀਂ ਸਾਰੇ ਸਕੂਲਾਂ ਵਿੱਚ ਪੈ ਗਏ ਤੇ ਸਾਰੇ ਕਹਿੰਦੇ ਸਨ ਪੜ੍ਹ ਜਾਣਗੇ ਤੇ ਕੁਝ बढ़ ਜਾਣਗੇ। ਵੇਲਾ ਔਖਾ ਹੈ ਪਰ ਲੰਘ ਜਾਏਗਾ। ਇੱਕ ਦਿਨ ਚਾਚੀ ਨੂੰ ਪਤਾ ਨਹੀਂ ਕੀ ਚਾਅ ਚੜਿਆ, ਉਸ ਪਿੰਡੋਂ ਮੱਝ ਮੰਗਾ ਲਈ। ਪੀਰ ਬੱਕੀ ਸ਼ੇਖਪੁਰੇ ਤੋਂ ਅਗਾਂਹ ਵੱਡੀ ਨਹਿਰ ਉੱਤੇ ਸਾਡੀ ਟਾਬਰੀ ਦੀ ਚੌਕੀ ਜ਼ਮੀਨ ਸੀ ਜਿਹੜੀ ਮੁੜ ਸਾਂਭੀ ਨਾ ਗਈ ਕਿਉਂ ਜੇ ਸਾਰੇ ਸ਼ਹਿਰਾਂ ਵਿੱਚ ਰਹਿੰਦੇ ਸਨ ਤੇ ਮੁੜ ਨਵੀਂ ਪੀੜ੍ਹੀ ਵੇਚ ਖਾ ਛੱਡੀ। ਪਰ ਉਦੋਂ ਜ਼ਮੀਨ ਹੈ ਸੀ ਤੇ ਸ਼ੇਰਾ ਕਣਕ ਚੌਲ ਗੰਨੇ ਤੇ ਹੋਰ ਸ਼ੈਵਾਂ ਲਿਆਈ ਰੱਖਦਾ ਸੀ। ਚਾਚੀ ਨੂੰ ਖਾਲਸ ਦੁੱਧ ਦਾ ਬੜਾ ਰੌਲਾ ਸੀ। ਪਹਿਲੇ ਮੈਂ ਰੋਜ਼ ਸ਼ਾਮ 2 ਲੈ ਕੇ ਗੁਜਰਾਂ ਕੋਲੋਂ ਦੁੱਧ ਲੈਣ ਜਾਣਾ, ਪਰ ਚਾਚੀ ਕਹਿਣਾ ਤੈਨੂੰ ਪਤਾ ਨਹੀਂ ਲੱਗਦਾ ਉਹ ਪਾਣੀ ਪਾ ਦਿੰਦੇ ਨੇ। ਮੈਂ ਹਮੇਸ਼ਾ ਉਹਨਾਂ ਦੇ ਚੋਣ ਤੋਂ ਅਗਦੋਂ ਹੀ ਜਾਂਦਾ ਸਾਂ, ਪਰ ਉੱਥੇ ਇੰਨੀਆਂ ਵਲਟੋਈਆਂ ਹੁੰਦੀਆਂ ਸਨ ਪਤਾ ਨਹੀਂ ਚੱਲਦਾ ਸੀ ਉਹਨਾਂ ਵਿੱਚ ਪਹਿਲੇ ਤੋਂ ਪਾਣੀ ਹੈ ਜਾਂ ਨਹੀਂ। ਜਦੋਂ ਇਹਨਾਂ ਵਲਟੋਈਆਂ ਵਿੱਚ ਦੁੱਧ ਚੋਂਦੇ ਸਨ, ਭਾਵੇਂ ਇਹ ਗੁੱਜਰ ਸਾਡੇ ਘਰ ਦੇ ਨਾਲ ਹੀ ਗਲੀ ਤੋਂ ਪਾ ਰਹਿੰਦੇ ਸਨ। ਵੱਡੇ ਪੱਕੇ ਵਿਹੜੇ ਵਿੱਚ ਮੱਝਾਂ ਬਣੀਆਂ ਹੋਣੀਆਂ ਤੇ ਪਿੱਛੇ ਇਹਨਾਂ ਦੇ ਘਰ ਸਨ। ਉਦੋਂ ਕ੍ਰਿਸ਼ਨ ਨਗਰ ਵਿੱਚ ਮੱਝਾਂ ਰੱਖਣ ਦੀ ਮਨਾਹੀ ਨਹੀਂ ਸੀ। ਇਹ 60 ਦੇ ਦਹਾਕੇ ਦਾ ਅਖੀਰ ਸੀ। ਫਿਰ ਸਾਡੇ ਵਹਿੰਦੇ ਵਹਿੰਦੇ ਸੜਕਾਂ ਪੱਕੀਆਂ ਹੋਈਆਂ, ਸੀਵਰੇਜ ਆਇਆ ਤਾਂ ਅਖੀਰ 70 ਦੀ ਪਹੁੰਚ ਵਿੱਚ ਗੈਸ ਵੀ ਆ ਗਈ। ਇੱਕ ਦਿਨ ਸਕੂਲੋਂ ਘਰ ਆਇਆ ਤੇ ਸ਼ੇਰਾ ਆਇਆ ਹੋਵੇ ਤੇ ਕਾਰ ਅੱਗੇ ਮੱਝ ਬੰਨੀ ਹੋਵੇ। ਮਹੱਲੇ ਦੇ ਬਾਲਾਂ ਉਸ ਦੁਆਲੇ ਘੇਰਾ ਕੀਤਾ ਹੋਇਆ ਸੀ ਤੇ ਬੜੀਆਂ ਸ਼ੌਕ ਭਰੀਆਂ ਨਜ਼ਰਾਂ ਨਾਲ
ਮੱਝ ਨੂੰ ਵੇਖੀ ਜਾਵਣ ਪਏ। ਨਵੀਂ ਥਾਂ ਪਾਰੋਂ ਮੱਝ ਕੁਝ ਹਰਿਆਣੀ ਨਾਲ ਤੱਕੇ ਪਈ ਤੇ ਉਖੜੀ ਉਖੜੀ ਚਿੰਤਾਵੰਤ ਤੇ ਡਰੀ ਡਰੀ ਜਿਹੀ ਜਾਪੀ। ਇੱਕ ਵਾਰੀ ਤੇ ਮੈਨੂੰ ਵੀ ਮੱਝ ਦਾ ਚਾਅ ਚੜ ਗਿਆ ਤੇ ਸ਼ੇਰੇ ਮੈਨੂੰ ਹੱਲਾਸ਼ੇਰੀ ਦਿੱਤੀ ਬਈ ਉਸ ਦੀ ਪਿੱਠ ਤੇ ਹੱਥ ਫੇਰਾਂ। ਮੈਨੂੰ ਰੱਤਾ ਸਾਰ ਨਾ ਹੋਈ ਕਈ ਇਸ ਚਾਹ ਦਾ ਮੁੱਲ ਵੀ ਮੈਨੂੰ ਉਤਾਰਨਾ ਪੈਣਾ ਹੈ ਤੇ ਮੱਝ ਦੀ ਭਾਲ ਸਵਾਲ ਮੇਰੇ ਪੇਟੇ ਪੈ ਜਾਣੇ। ਚਾਚੀ ਮੈਨੂੰ ਝੱਟ ਪੈਸੇ ਦੇ ਸਾਈਕਲ ਉੱਤੇ ਤੋਰਿਆ ਮੱਝ ਲਈ ਪੱਠੇ ਲਿਆਉਣ ਲਈ। ਦੁਪਹਿਰ ਦੀ ਰੋਟੀ ਪਿੱਛੋਂ ਸ਼ੇਰੇ ਪਿੰਡ ਤੁਰ ਜਾਣਾ ਸੀ। ਸ਼ੇਰਾ ਜਦ ਆਉਂਦਾ ਸੀ ਉਸ ਨੂੰ ਬਾਹਰ ਮੰਜੀ ਡਾਹ ਦਿੱਤੀ ਜਾਂਦੀ ਸੀ। ਉੱਥੇ ਹੀ ਉਸ ਰੋਟੀ ਖਾਣੀ। ਲੋਡੇ ਵੇਲੇ ਚਾਚੇ ਦਫ਼ਤਰੋਂ ਆਉਣਾ। ਸ਼ੇਰੇ ਨਾਲ ਕਿੰਨਾ ਚਿਰ ਜ਼ਮੀਨਾਂ ਦਾ ਲੇਖਾ ਜੋਖਾ ਕਰਨਾ ਤੇ ਮੁੜ ਉਸ ਨੂੰ ਰਾਹ ਦਾ ਖਰਚ ਦੇ ਤੋਰਨਾ। ਸ਼ੇਰੇ ਦੀ ਟਹਿਲ ਸੇਵਾ ਮੈਂ ਹੀ ਕਰਦਾ ਸਾਂ। ਉਸ ਨੂੰ ਰੋਟੀ ਖਵਾਉਣੀ ਸਿਗਰਟ ਚਾਹ ਦਾ ਧਿਆਨ ਰੱਖਣਾ ਮੇਰੇ ਜ਼ਿੰਮੇ ਸੀ। ਸ਼ੇਰੇ ਮੈਨੂੰ ਕੋਲ ਬਿਠਾ ਕੇ ਮੱਝ ਬਾਰੇ ਇੱਕ ਇੱਕ ਗੱਲ ਸਮਝਾਈ। ਕਿਉਂ ਜੇ ਮੈਂ ਨਿੱਕਾ ਸਾਂ ਇਸ ਲਈ ਮੱਝ ਨੂੰ ਫਿਰਾਉਣ ਜੋਗਾ ਨਹੀਂ ਸਾਂ। ਹਫ਼ਤੇ ਜਾਂ 2000 ਦਿਨਾਂ ਪਿੱਛੋਂ ਮੱਝ ਨੂੰ ਨਹਾਉਣਾ ਜ਼ਰੂਰੀ ਸੀ। ਪੱਠੇ ਸਾਬਤ ਵੀ ਦੇਣੇ ਨੇ ਤੇ ਕੱਟੇ ਹੋਏ ਵੀ। ਗਤਾਵਾ ਚੌਣ ਤੋਂ ਪਹਿਲਾਂ ਪਾਉਣਾ ਹੈ। ਛਟਾਲਾ ਵੰਡ ਪੱਠੇ ਹਲ ਬਨੌਲਾ ਇਹ ਇਹਨਾਂ ਦੀ ਖੁਰਾਕ ਹੈ ਤੇ ਅਖੀਰ ਵਿੱਚ ਮੱਝ ਨਾਲ ਪਿਆਰ ਕਰੇਗਾ ਤੇ ਇਹ ਪਿਆਰ ਕਰੇਗੀ। ਰੱਜ ਦੁੱਧ ਦੇਗੀ ਅੜੀ ਨਹੀਂ ਕਰੇਗੀ ਤੇ ਚਾਚੀ ਵੀ ਖੁਸ਼ ਰਹੇਗੀ। ਉਸ ਹੱਸ ਕੇ ਮੈਨੂੰ ਛੇੜਿਆ। ਅਖੀਰੀ ਗੱਲ ਐਸ ਨੂੰ ਕਦੇ ਭੁੱਖੀ ਨਹੀਂ ਰੱਖਣਾ ਨਹੀਂ ਤਾਂ ਤੈਨੂੰ ਨੇੜੇ ਨਹੀਂ ਲੱਗਣ ਦੇਗੀ। ਸ਼ਾਮਾਂ ਤੀਕ ਮੈਂ ਇੱਧਰ ਉੱਧਰ ਦੇ ਕੰਮਾਂ ਵਿੱਚ ਰੁੱਝਿਆ ਪਿਆ ਪਰ ਮੈਨੂੰ ਮੱਝ ਦਾ ਹਰਦਮ ਖਿਆਲ ਸੀ। ਮੈਂ ਉਦੋਂ ਹੀ ਉਸ ਲਈ ਪੱਠੇ ਤੇ ਹੋਰ ਚਾਵਾਂ ਲੈ ਆਇਆ ਸਾਂ ਤੇ ਮੱਝ ਚੋਣ ਲੱਗਿਆ ਰਹਿਣੇ ਮੈਨੂੰ ਕੋਲ ਬਿਠਾ ਲੈਣਾ ਤੇ ਪਹਿਲੀਆਂ ਇੱਕ ਦੋ ਧਾਰਾਂ ਮੇਰੇ ਮੂੰਹ ਵਿੱਚ ਮਾਰਨੀਆਂ। 50 ਵਰ੍ਹਿਆਂ ਪਿੱਛੋਂ ਵੀ ਮੈਨੂੰ ਕੱਚੇ ਦੁੱਧ ਦਾ ਸਵਾਦ ਕੀਤੇ। ਪਰ ਅਸਲ ਔਖ ਗੜੀ ਤਾਂ ਰਾਤ ਨੂੰ ਆਉਣੀ ਸੀ। ਮੈਨੂੰ ਚਾਚੀ ਬੁਲਾ ਆਖਿਆ ਤੂੰ ਰਾਤ ਨੂੰ ਮੱਝ ਦੀ ਰਾਖੀ ਲਈ ਬਾਹਰ ਸੋਣਾ ਹੈ। ਉਸ ਮੰਜੀ ਮੈਨੂੰ ਵੀ ਦਿੱਤੀ ਤੇ ਆਖਿਆ ਬਿਸਤਰਾ ਮਾਂ ਕੋਲੋਂ ਲੈ ਲਵਾਂ। ਸਵੇਰੇ ਮੈਂ ਮੱਝ ਨੂੰ ਪੱਠੇ ਪਾਣੇ ਪਿਸਵਾਣਾ ਤੇ ਰਹਿਮੇ ਕੋਲੋਂ ਚਵਾਣ ਪਿੱਛੋਂ ਸਕੂਲ ਜਾਣਾ ਸੀ। ਮੈਨੂੰ ਇਸ ਕੰਮ ਦਾ ਇੰਨਾ ਭਾਰ ਨਹੀਂ ਸੀ। ਮੈਂ ਤਾਂ ਸਾਰੀ ਰਾਤ ਇਕੱਲੇ ਬਾਹਰ ਸੌਣ ਤੋਂ ਡਰਦਾ ਸਾਂ। 9-10 ਵਜੇ ਹੀ ਮੈਂ ਮੰਜੀ ਡਾਹ ਕੇ ਬਾਹਰ ਸੌਣ ਲਈ ਆ ਗਿਆ। ਸਾਹਮਣੇ ਗੁਆਂਢੀਆਂ ਦੇ ਘਰੋਂ ਰੇਡੀਓ ਉੱਤੇ ਹਿੰਦੁਸਤਾਨੀ ਗਾਣਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਹੌਲੀ ਹੌਲੀ ਘਰਾਂ ਦੀਆਂ ਬੱਤੀਆਂ ਬੁਝੀਆਂ। ਅੰਤ ਸਾਰੇ ਘਰਾਂ ਦੀਆਂ ਬੱਤੀਆਂ ਬੁਝ ਗਈਆਂ ਤੇ ਮੈਨੂੰ ਵੀ ਨੀਂਦ ਆ ਗਈ। ਮੱਝ ਦੀ ਸੇਵਾ ਕਰੋ ਤੇ ਬਾਜ਼ਾਰ ਦੇ ਚੱਕਰ ਲਾ ਲਾ ਕੇ ਮੈਨੂੰ ਥਕੇਵਾਂ ਵੀ ਸੀ। ਪਰ ਫਿਰ ਪਤਾ ਨਹੀਂ ਰਾਤ ਦੇ ਕਿਸ ਵੇਲੇ ਮੇਰੀ ਅੱਖ ਖੁੱਲ ਗਈ ਤੇ ਮੈਂ ਮੂੰਹ ਉੱਤੋਂ ਚਾਦਰ ਹਟਾ ਕੇ ਹਨੇਰੇ ਵਿੱਚ ਵੇਖਣ ਦਾ ਆਲ ਕੀਤਾ। ਗਲੀ ਉੱਕਾ ਸੁੰਝ ਮਸਾਨ। ਮੈਨੂੰ ਪਤਾ ਸੀ ਮਹੱਲੇ ਦੇ ਕੁਝ ਮੁੰਡੇ ਬੜੇ ਬਦਨਾਮ ਸਨ ਤੇ ਦੂਜੇ ਮੁੰਡਿਆਂ ਨਾਲ ਖੇਡ ਕਰਦੇ ਸਨ। ਉਦੋਂ ਬੰਦ ਤੋਂ ਪਾਰ ਉਜਾੜ ਸੀ ਤੇ ਖੂਹ ਤੇ ਪੈਲੀਆਂ ਹੁੰਦੀਆਂ ਸਨ। ਕਈ ਵੱਡਿਆਂ ਮੁੰਡਿਆਂ ਨਿੱਕਿਆਂ ਨੂੰ ਲਾ ਕੇ ਲੈ ਜਾਣਾ ਤੇ ਫੇਲ ਕਰਨੇ। ਕਈਆਂ ਫੜੇ ਵੀ ਜਾਣਾ ਕੁੱਟ ਵੀ ਖਾਣੀ। ਕਈ ਲਿਸਿਆਂ ਰੋਜ਼ ਕਾਬੂ ਆ ਜਾਣਾ। ਐਵੇਂ ਲੱਗਾ ਕੋਈ ਦੂਰੋਂ ਮੈਨੂੰ ਵੇਖਦਾ ਪਿਆ। ਮੈਂ ਝੱਟ ਮੂੰਹ ਉੱਤੇ ਚਾਦਰ ਲੈ ਡਰ ਨੂੰ ਵਲਾਉਣ ਦਾ ਕੀਤਾ। ਕਦੀ ਪੈਰਾਂ ਦੀ ਹੌਲੀ ਹੌਲੀ ਆਵਾਜ਼ ਆਵੇ। ਮੈਂ ਡਰ ਵੱਟ ਕੇ ਪਿਆ ਰਿਹਾ। ਜੇ ਨਾਜੀ ਆ ਕੇ ਮੈਨੂੰ ਫੜ ਲਿਆ ਤੇ ਮੇਰੀ ਆਵਾਜ਼ ਹੀ ਨਹੀਂ ਨਿਕਲਣੀ। ਨਾਜੀ ਸਾਡੀ ਗਲੀ ਦਾ ਸਭ ਤੋਂ ਬਦਨਾਮ ਮੁੰਡਾ ਸੀ। ਨਸ਼ਾ ਕਰਦਾ ਸੀ। ਸੂਟਾ ਆਮ ਲੱਭ ਜਾਂਦਾ ਸੀ। ਬੰਦੋ ਪਾਰ ਖੂਹਾਂ ਉੱਤੇ ਭੰਗ ਵੀ ਘੋਟੀ ਜਾਂਦੀ ਸੀ। ਮੇਰੀ ਨੀਂਦ ਉੱਕਾ ਉੱਡਦੀ ਤੇ ਪਤਾ ਨਹੀਂ ਕਿੰਨੀ ਦੇਰ ਦਰਿਆ ਜਾਗਦਾ ਰਿਹਾ। ਫਿਰ ਹੌਲੀ ਹੌਲੀ ਹਵਾ ਵਗਣੀ ਛੋਈ ਤੇ ਮੈਨੂੰ ਲੱਗਾ ਰਾਤ ਨੂੰ ਮੁੱਕਣ ਵਾਲੀ ਹੈ। ਸਰਦੀ ਤੋਂ ਅਗਦੋਂ ਦੀ ਹਵਾ ਜੋ ਮੈਂ ਕਈ ਮਹੀਨੇ ਹੰਡਾਈ। ਸਿਆਲ ਵੀ ਤੇ ਹੁਨਾਲ ਵੀ। ਅਚਨਚੇਤ ਮੈਨੂੰ ਮੱਝ ਦਾ ਖਿਆਲ ਆਇਆ ਤੇ ਮੇਰਾ ਡਰ ਲੈ ਗਿਆ। ਮੇਰੇ ਨਾਲ ਹੀ ਤਾਂ ਬੱਧੀ ਹੋਈ ਸੀ। ਮੈਂ ਨੀਚ ਲਾਈ ਤੇ ਉਹਦੀ ਜੁਗਾਲੀ ਦੀ ਆਵਾਜ਼ ਆਈ। ਉਹ ਜਾਗਦੀ ਪਈ ਸੀ ਤੇ ਫਿਰ ਉਸ ਉੱਠ ਕੇ
मेरे वल साह सुटिया ते गल दा संगल हलाया है। मेरे नाल तो कोई जींदा जागदा जी है, मैनू डरन की की लोड़ है। दूरों किसे घरों खंगण दी बत्ती जलावन दी आवाज आई, नलकियां विचों पानी डिगण दी। कुछ घरां दे बुढ़े बाबे नमाज की तैयारी करते होने ने। चौधरी फजलैन ते हाजी कमाल दा ते सारियां नूं पता सी। हवा दे बुले आमने ते वाग रोलियां विच दूर मैनू गली मैनू हवा दे हथ दिसने। किन्नी भी गर्मी होवे रात दा अखीर हमेश ठंडी होंदी है। हौली हौली घरां विचों आंदियां आवाज़ां वधदियां गईयां, पैरां दियां बूहे बारियां खुलण दियां ते फिर मसीह तो बांग दी आवाज़ ने रात मुका दित्ती। मैं मूँह तो चादर लाई ते उठ के बह गया। मझ सामने खलोती मैनू तकदी पई सी। पहली बार मैं उस नूं नीज नाल तक्या। वो मदरे करदी भारी मझ सी, चुप ते उदास मोटियां अखां, सिंह उतां नूं वले होए। उस दे गल विच संगल सी, पर उस दे मूँह उत्ते भी अखां तो हेठ रस्सा वल के एक तरह मूँह बन्निया होया सी ते वो रस्सा भी गल विच सी। मैं गाह होके उहदा रस्सा खोल दिता, जिस नाल वो सौखी जी हो गई ते उस अपना मूँह मेरे जुस्से नाल रगड़िया जिवें लाड कोई करदी होवे। मैं मूँह उत्ते चादर लई ते निश्चिंत होके सो गया। मुड़ मैनू सवेरे मां ने जगाया ते मैं मझ नूं पट्ठे पावण ते पिसमावण दे आरे जा लगा। 8-10 महीने मैं इंज ही रोज़ बाहर सौंदा रहा। मैं एक नवा काम पाया। अगली राती मझ दा संगल लम्मा कीता ते अपनी मंजी घर दी नाली उत्ते डाह लई। मंजी दे दो पावे खब्बे हथ वल घर दी बाहरली कंध नाल वगदी नाली दी पट्टी उत्ते फसा दिते ते मझ नूं अपने सामने कर लिया। हुण मंजी कंधी नाल लगी होवे ते मझ सामने, जिवें मझ दा ओला कीता होवे। पर ऐस नाल मझ मेरे बहुत नेड़े हो गई ते उस मेरे जुस्से उत्ते मूँह लिया के जुगाली करनी ते मैनू सारी रात उस दे साहां दी आवाज़ आउंदी रहनी। ਉਹਦੇ ਸਾਹਾਂ ਵਿੱਚ ਮੈਨੂੰ ਪਾਣੀ ਦੀ ਆਵਾਜ਼ ਆਉਣੀ। ਸਰਗੀ ਅਗਦੋਂ ਹਵਾ ਜੁਲਣੀ ਤਾਂ ਸਮੁੰਦਰਾਂ ਉੱਤੇ ਵਗਦੀ ਹਵਾ ਦੇ ਸੁਪਨੇ ਆਉਣੇ। ਨਹਿਰਾਂ ਵਿੱਚ ਮੱਝਾਂ ਨਾਲ ਨਹਾਉਂਦਿਆਂ ਦੇ ਜ਼ਰੀ ਅੱਖ ਖੁੱਲ੍ਹਣੀ, ਉਹਦਾ ਸਾਹ ਮੇਰੇ ਉੱਤੇ ਹੋਣਾ। ਮੇਰੇ ਸਾਰੇ ਡਰ ਲੈ ਗਏ ਤੇ ਮੇਰਾ ਉਸ ਦਾ ਅਜੀਬ ਜਿਹਾ ਸਾਂਗਾ ਬਣ ਗਿਆ। ਮੈਂ ਸਕੂਲੋਂ ਆਉਣਾ ਤੇ ਉਸ ਮੈਨੂੰ ਉਡੀਕਦੀ ਹੋਣਾ। ਮੈਂ ਉਸ ਦੀਆਂ ਨਜ਼ਰਾਂ ਸਾਹਮਣੇ ਹੋਣਾ ਤਾਂ ਹੀ ਉਸ ਖਾਵਣਾ। बहुत नहीं हो गया जी है। दो सवे ने मिलके एक ही सवा माफी दे दियो जी, माफी दे। अच्छा ਉਹਦੇ ਸਾਹਾਂ ਵਿੱਚ ਮੈਨੂੰ ਪਾਣੀ ਅੱਛਾ ਸਾਂਗਾ ਬਣ ਗਿਆ। ਮੈਂ ਸਕੂਲੋਂ ਆਉਣਾ ਤੇ ਉਸ ਮੈਨੂੰ ਉਡੀਕਦੀ ਹੋਣਾ। ਮੈਂ ਉਸ ਦੀਆਂ ਨਜ਼ਰਾਂ ਸਾਹਮਣੇ ਹੋਣਾ ਤਾਂ ਹੀ ਉਸ ਖਾਵਣਾ। मैं नाल बैठा वहां तां उस दुध चुआना। रात उस मेरी मंजी नूं सामणेओं इंज वल लैना भई कोई मेरे नेड़े लगन जोग ना होना। फिर एकदम रौला पै गया मज्जा कड्ढण दा। गुजरां चार दीवारी कराई पर फिर भी सरकार ना मनी। चाची नूं दुध दा बड़ा आराम सी, पर चाचा बड़ा दबचू सी। उस जट नाल आया, शेरे नूं सद्दिया ते मझ खोल उस नूं फड़ा दित्ती। उस राती घरों बाहर शेरा ही सुता ते उस वक्ते मझ नूं पैदल पिंड लै जाना सी। मूँह हनेरे मैं दुध चुआया ते मेरा रोह निकल गया। शेरा हैरान रह गया। उस रोटी टुकर खादा, कुछ नाल बधा ते रमके मझ नूं तोड़दा लै तुरिया। मैं स्कूलों छुट्टी कीती ते शेरे नूं लाट साहब दे दफ्तर तक छड्डण आया। मझ किन्ना चिर मेरे हथ चढ़दी रही ते मैं भी उस नूं कई वार चुमिया। बस सरगी तो अगदों झुलदी आवाज़ ही याद ही रह गई, ਜਿਹੜੀ ਨਿਤ ਠੰਡ ਨਿੱਗੀ ਸੱਜ ਜੰਮੀ ਨਵੀਂ ਨਰੋਲ ਨਿਤਰੀ ਹੁੰਦੀ ਹੈ। ਮੁਹੱਲੇ ਦੇ ਉਸ ਇਕੱਠ ਦੇ ਕੁਝ ਦਿਨਾਂ ਪਿੱਛੋਂ ਇੱਕ ਦਿਨ ਘਰੋਂ ਬਾਹਰ ਸ਼ਾਮੀ ਰੋਲੇ ਦੀਆਂ ਆਵਾਜ਼ਾਂ ਆਈਆਂ। ਮੈਂ ਅਜੇ ਦਫ਼ਤਰੋਂ ਹੀ ਆਇਆ ਸਾਂ। ਮੈਂ ਝੱਟ ਬੂਹਾ ਖੋਲ੍ਹਿਆ ਤੇ ਸਾਹਮਣੇ ਗਲੀ ਵਿੱਚ ਪੁਲਿਸ ਦੀਆਂ 2-3 ਗੱਡੀਆਂ ਲੰਘੀਆਂ। ਫਿਰ ਇੱਕ ਐਂਬੂਲੈਂਸ
फिर कुछ पैदल पुलसिए ते सादे कपड़िਆਂ ਵਿੱਚ कुछ अमला फीला हथ ਵਿੱਚ फाइलां फड़ियां होण ते फिर मੱਝਾਂ ਦੀ ਹੀੜ ਇੰਨੀਆਂ ਮੱਝਾਂ ਕਿੱਥੋਂ ਨਿਕਲ ਆਈਆਂ ਨਾਲੋਂ ਨਾਲ ਗੁਜਰਾਂ ਦੇ ਮੁੰਡੇ ਭੱਜਦੇ ਪਏ ਸਨ ਤੇ ਅਖੀਰ ਉੱਤੇ ਮੈਨੂੰ ਉਹ ਗੁਜਰ ਨਜ਼ਰੀ ਪਿਆ ਜਿਸ ਨਾਲ ਮੈਂ ਸਲਾਮ ਦੁਆ ਲੈਂਦਾ ਹੁੰਦਾ ਸਾਂ ਉਹ ਡੋਰ मसीत दे बूहे अगे सवाली जिन्हां दी कुल्ली विच सरगी जम्मिया बाल दोपहरी दम दे इहदा कफन दफन ते जनाजा जायज नहीं पाटे पुराने खेस विच बलेटी निक्की जी लाश बारे दुखी होए बिना फतवा दिंदियां मौलवी अपनी लम्मी दाढ़ी विच उंगलां पा के कंघी करदा रहा न्यामा जिन्हें अपने हत्थां उत्ते मोए पुत्तर नूं चुकिया होया शरा का हुक्म सुनिया तो उहदियां अखां विच चमकदे अथरू बुझ गए हथ बन के खलोते बरकत नूं कोई वहम होया मौलवी साहब तुसीं किधरे इस बाल नूं नजायज औलाद ते नहीं समझे अगदों ही आवाज़ार मौलवी दे मत्थे उत्ते वट वध गए ते ओह होर खरवा हो के बोलिया तुसीं आप मन्निया कि मरण तो पहला इहदे कन्नां विच अजान नहीं हुई नमाणा न्यामा मिन्नतां हाड़े करन लग पिया मुर्दा नहीं ਇਹ ਜਿਉਂਦਾ ਜੰਮਿਆ ਸਾਹ ਜ਼ਰੂਰ ਔਖਾ ਸੀ ਮਰਦਿਆਂ ਇੰਨੀ ਚੀਕ ਵੀ ਮਾਰੀ ਬਰਕਤ ਹਾਂ ਵਿੱਚ ਸਿਰ ਹਿਲਾ ਕੇ ਇਸ ਬਿਆਨ ਦੇ ਹੱਕ ਵਿੱਚ ਗਵਾਹੀ ਦਿੱਤੀ ਸ਼ਰਾ ਤੋਂ ਅਣਜਾਣ ਗਵਾਰਾਂ ਨੂੰ ਚੁੱਪ ਲੱਗ ਗਈ ਜਿਨ੍ਹਾਂ ਦੇ ਸਾਹ ਸੁੱਕੇ ਹੋਏ ਤੇ ਅੱਖਾਂ ਵਿੱਚ ਫਰਿਆਦ ਫਿਰ ਇਹਦਾ ਕੀ ਕਰੀਏ ਨਿਆਮੇ ਦੀ ਬੇਆਸ ਆਵਾਜ਼ ਵਿੱਚ ਦੁੱਖ ਤੇ ਰਿੰਜਗੀ ਰਲ ਮਿਲ ਗਏ ਮੌਲਵੀ ਸਾਹਿਬ अजे कुछ ना बोले कि पिछा परत दे बरकत न्यामे दे मोढे नूं थापड़िया कुछ दूर जाके तपे हुए न्यामे प्यो नूं पुछया जमदियां मेरे कन्नां विच किसे अजान दित्ती मैनूं ते जापदा मेरे कन्नां विच भी मसीत वल जांदे नमाजी नूं वेख के अपने बारे कुछ दसदियां बरकत डर के चुप कर गया ललियां लली फकीरां दी पुरानी बस्ती जिते मुड शहर दी कारपोरेशन वालों नवा टाउन मंजूर होया सब तो अगदू मसीत बनी हुण वक्त तक आबादी हो रही ललियां दी लहंदी गुठे कण छावे वड्डी बोर्ड जिहदी जड़ी टाउन दे नक्शे मुजब सड़क विच आ गई लली लवारस
ਉਹਨਾਂ ਦੀ ਮਰਜ਼ੀ ਕਿਹੜਾ ਸੁਣੇ ਤੇ ਮੰਨੇ, ਜਿਨ੍ਹਾਂ ਆਪੇ ਹੀ ਬੋੜ ਨਾਲੋਂ ਰੋਈਆਂ ਵਾਲੇ ਦਾ ਟੱਲ ਲਾ ਲਿਆ ਤੇ ਉਹਨਾਂ ਦੀਆਂ ਅੱਖਾਂ ਸਾਹਮਣੇ ਪਿਛਲੀਆਂ ਪੀੜ੍ਹੀਆਂ ਦੀ ਇਹ ਬੁੱਢੀ ਨਿਸ਼ਾਨੀ ਬਾਲਣ ਬਣੀ। ਲੱਲੀਆਂ ਦੇ ਵਸਨੀਕ ਕਦੋਂ ਮੁਸਲਮਾਨ ਹੋਏ ਉਹਨਾਂ ਨੂੰ ਕੁਝ ਪਤਾ ਨਹੀਂ। ਆਸੇ ਪਾਸੇ ਮੁਸਲਮਾਨਾਂ ਦੇ ਉੱਚੇ ਪਿੰਡ, ਇਹ ਨੀਵੀਂ ਥਾਂ, ਉਹਨਾਂ ਦੇ ਮੰਗਤੇ ਤੇ ਮਥਾਜ, ਕਦੀ ਨਿਰੇ ਲੱਲਾ ਦੇ ਭਗਤ, ਮਗਰੋਂ ਉਹਨਾਂ ਰੋਈਆਂ ਵਾਲੇ ਨੂੰ ਪੀਰ ਫੜ ਲਿਆ। ਮੁਸਲਮਾਨਾਂ ਦੇ ਕਬਜ਼ੇ ਵਿੱਚ ਰਹਿੰਦੇ ਇਹਨਾਂ ਪਲੀਤਾਂ ਇਹ ਪਾਕ ਨਾ ਪਕਾਏ ਹੋਏ ਅੱਲਾਹ ਪਾਕ, ਮੁਹੰਮਦ ਰਸੂਲ ਤੇ ਬੀਬੀ ਫਾਤਮਾ। ਲੱਲੀ ਫਕੀਰ ਕਿਧਰੇ ਕਦੀ ਕੋਈ ਮਲ ਮਾਰਨ, ਨਾ ਉਹਨਾਂ ਨੂੰ ਆਪਣੇ ਪੁਰਖਿਆਂ ਦੀ ਕਿਸੇ ਨਿਸ਼ਾਨੀ ਦਾ ਮਾਣ, ਮੁੱਕੇ ਮਾਰੇ ਤੇ ਸਮਾਜ ਦੇ ਦੁਤਕਾਰੇ। ਪਰ ਅੱਜ ਮਸੀਤ ਦੇ ਮੌਲਵੀ ਉਹਨਾਂ ਦੇ ਮੋਏ ਬਾਲ ਤੋਂ ਕਰੈਤ ਕੀ ਕੀਤੀ, ਉਹਨਾਂ ਨੂੰ ਆਪਣੀ ਵਿਸਰੀ ਰਸਮ ਸੋਗ ਸਹਾਈ ਚੇਤੇ ਆਈ। ਗਰਮੀਆਂ ਦੀ ਚਾਨਣੀ ਰਾਤ ਲੱਲੀਆਂ ਦੇ ਵੱਡੇ ਬਾਬੇ ਫੌਜੀ ਰੋਹਿਆਂ ਵਾਲੇ ਦੇ ਨਾਂ ਦੀ ਵੇਲ ਹੋ ਕੇ ਟੱਲ ਖੜਕਾਇਆ। ਕਾਕਾ ਜੰਮਣ ਵਾਲੀ ਮਾਂ ਨੂੰ ਟਕੋਰਾਂ ਕਰਦਿਆਂ ਬਰਾਦਰੀ ਦੀ ਵਡੇਰੀ ਮਾਈ ਡੋਲਾ ਲੱਲਾ ਦੀ ਦੋਰੀ ਗਾਈ ਤੇ ਮੰਡੀਕਾ ਵੱਡੇ ਦੌਰ ਵਿੱਚ ਪ੍ਰੇਮ ਨਾਲ ਬੂਟੀ ਘੋਟ ਲਿਆ। ਵੱਡੇ ਵੀ ਬਾਲਾਂ ਨਾਲ ਬਾਲ, ਕੋਠੇ ਤੇ ਤੰਦੂਰ, ਵਿੱਚ ਲਾਈਆਂ ਰੋਟੀਆਂ, ਖਾ ਗਿਆ ਬਾਬਾ ਨੂਰ, ਅੰਦਰ ਬੀਬੀ ਫਾਤਮਾ ਤੇ ਬਾਹਰ ਪਾਕ ਰਸੂਲ। ਕੁੜੀਆਂ ਮਿੱਟੀ ਗੋਈ ਜਿਹੜੀ ਖੱਬੇ ਹੱਥ ਦੀ ਮੁੱਠ ਉੱਤੇ ਬਲੇਡ ਕੇ ਠੂਠੀ ਬਣੇ, ਸੱਜੇ ਹੱਥ ਦੀ ਤਲੀ ਉੱਤੇ ਰੱਖ ਕੇ ਕੁੜੀਆਂ ਗਾਵਣ ਗਾਉਂਦਿਆਂ ਆਪਣੇ ਸਿਰ ਉੱਤੇ ਫੇਰਦਿਆਂ ਇੱਕਦਮ ਜ਼ੋਰ ਨਾਲ ਉੱਪਰੋਂ ਹੋਏ ਉੱਤੇ ਮਾਰਨ ਜਿਹਦਾ ਪਟਾਕਾ ਪਾਟੇ। ਮਾਵਾਂ ਪੀੜੀ ਉੱਤੇ ਲੀਰਾਂ ਵਿਛਾ ਕੇ ਉੱਤੇ ਕਾਕੇ ਨੂੰ ਸਿੱਧਾ ਪਾਇਆ, ਜਿਹਦੇ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਉੱਤੇ ਮਹਿੰਦੀ, ਸੀਨੇ ਤੇ ਢਿੱਡ ਉੱਤੇ ਨੀਲ ਤੇ ਮੱਥੇ ਉੱਤੇ ਸੰਦੂਰ ਦਾ ਟਿੱਕਾ, ਸੂਤਰ ਦੀਆਂ ਤੰਦਾਂ, ਮੁਖੜੇ ਉੱਤੇ ਸਿਹਰਾ। ਅੱਧੀ ਰਾਤ ਤਾਈਂ ਨੱਚਦੇ ਟੱਪਦੇ ਬਾਲ, ਥਕੇਵੇਂ ਤੇ ਨੀਂਦਰ ਨਾਲ ਬੇਹਾਲ। ਮਾਪੇ ਭੰਗ ਦੇ ਨਸ਼ੇ ਵਿੱਚ ਅਸਮਾਨ ਵੱਲ ਵੇਖਦਿਆਂ ਜਾਗੋ ਮਿੱਟੀ ਗਾ ਰਹੇ। ਸ਼ਾਬਾ ਹਾਰ ਸ਼ਿੰਗਾਰ, ਸਿਰੇ ਚੋਂ ਚੰਨ ਖਿੜਿਆ, ਤੂੰ ਨੀਲੇ ਦਾ ਸਵਾਰ, ਅੰਬੜੀ ਦਿਆ ਲਾੜਿਆ, ਤੇਰੀ ਸੋਹਣੀ ਜੰਜ ਚੜੇ, ਤਾਰਿਆਂ ਦੀ ਵਾਗ ਭੈਣ ਉੱਡ ਖੜੇ। ਬਰਕਤ ਤੇ ਨਿਆਮਾ ਹੋਸ਼ ਵਿੱਚ, ਬਰਕਤ ਸਿਰ ਉੱਤੇ ਕਾਕੇ ਦੀ ਪੀੜੀ ਤੇ ਨਿਆਮੇ ਦੇ ਮੋਢੇ ਤੇ ਕਈ ਰੱਖੀ। ਇਹ ਹਾਤੇ ਚੋਂ ਨਿਕਲਦਿਆਂ ਪਿੱਛੋਂ ਆ ਕੇ ਨਿਆਮੇ ਦੀ ਵੱਡੀ ਧੀ ਜਿਹੜੀ ਅਜੇ ਬਾਲੜੀ ਪਿਓ ਦੀ ਬਾਂਹ ਫੜ ਲਈ, ਜਿਹਦੇ ਸਿਰ ਉੱਤੇ ਕੋਈ ਮਿੱਟੀ ਦੀ ਪਰਾਤ। ਉਜਾੜ ਵਿੱਚ ਅਪੜ ਕੇ ਨਿਆਮਾ ਟੋਇਆ ਕੱਢਣ ਦੇ ਆਰੇ ਲੱਗਾ ਤੇ ਕਾਕੇ ਦੀ ਪੀੜੀ ਕੋਲ ਬਰਕਤ ਦੀ ਬਾਲੜੀ ਮਿੱਟੀ ਦੀਆਂ ਠੂਠੀਆਂ ਬਣਾਉਣ ਲੱਗ ਪਏ। ਦੂਰ ਮਸੀਤ ਦੇ ਮਨਾਰਾਂ ਵਿੱਚ ਲਾਈਟਾਂ ਦਿਸ ਰਹੀਆਂ, ਜਿਨ੍ਹਾਂ ਵੱਲ ਮੂੰਹ ਕਰਕੇ ਠੂਠੀਆਂ ਪਟਾਕਦਿਆਂ ਦਾਦਾ ਪੁੱਤਰੀ ਗਾਵਣ ਗਾਣ ਲੱਗ ਪਏ। ਆਕਾ ਬਾਕਾ ਮਿੱਟੀ ਚੋਂ ਮਿੱਟੀ, ਲੱਲੀਆਂ ਘਾਰ ਹੋਇਆ ਕਾਕਾ, ਕਾਕੇ ਮਾਰੀ ਚੀਕ, ਕਾਕਾ ਟੱਪ ਗਿਆ ਮਸੀਂ। ਅਸੀਂ ਲਾਹੌਰੋਂ ਆਏ ਹਾਂ। ਮੈਂ ਖਾਸ ਤੌਰ ਤੇ ਸਾਰਾ ਜਿਹੜੇ ਹਾਲ 'ਚ ਬੈਠੇ ਨੇ ਦੋਸਤ ਸ਼ੁਕਰੀਆ ਅਦਾ ਕਰਨਾ। ਇੰਨੀ ਸੁਲਝੀ ਹੋਈ ਕਲਚਰ ਐਜੂਕੇਟਡ ਆਡੀਅנס ਮੈਂ ਨਹੀਂ ਦੇਖੀ ਲਾਹੌਰ ਦੇ ਵਿੱਚ। ਜਿਹੜੀ ਹੈ ਕਹਾਣੀ, ਮੈਨੂੰ ਇੱਕ ਬੂਟਿੰਗ ਦੀ ਆਵਾਜ਼ ਨਹੀਂ ਆਈ, ਹਾਲਾਂਕਿ ਮੇਰੀ ਕਹਾਣੀ ਵੱਡੀ ਸੀ। ਮੈਂ ਸਮਝਿਆ ਕਿ ਸ਼ਾਇਦ ਇੱਕ ਦੋ ਮੁੰਡੇ ਆਵਾਜ਼ਾਂ ਲਾਉਣਗੇ, ਕੋਈ ਆਵਾਜ਼ ਨਹੀਂ ਆਈ। ਬਹੁਤ ਬਹੁਤ ਸ਼ੁਕਰੀਆ ਜੁੜਨੇ ਵਾਸਤੇ ਰਹੋ। 100 ਸਲਾਮ ਦੇ ਸਾथ शानदार आडियंस। जी बहुत शुक्रिया सब कहानीकारां दा। ते हुण जाना नहीं, इसलिए बाद मुशायरा है। साडा अगला सैशन जिहड़ा है वो मुशायरे दा, और शायर हजरात भी सारे आ चुके हैं ते असीं जल्दी कोशिश करते हैं 2-4 मिनट के वक्फे तो बाद जिहड़ा वो मुशायरा शुरू करा सकिए। जी एक तस्वीर दोस्त अगर बना दें ग्रुप फोटो ते जी दोस्तों गिफ्ट है कर्नल एजाज अहमद नासिर साहब, सेक्रेटरी
ILWT एंड SA2 चेयरमैन और उन्होंने अगे बेनती है कि वो स्टेज उत्ते तशरीफ लैन। कर्नल एजाज अहमद नासिर साहब, एक बार तालियां कर्नल एजाज अहमद नासिर साहब वली साडे इंटरव्यू के जरिए जेड़ा आम मेली बने आज का जेड़ा सुलेख मेला है और सारी जड़ी रौनक नजर आ रही हैं वो इन्हां दी वजह तो है कर्नल एजाज अहमद नासिर साहब। बहुत शुक्रिया सब दोस्तों का और इसके बाद मुशायरा है जरूर सुन के जाना। लियाओ यार हवाले रब दे मेले 4 दिना दे उस दिन ईद मुबारक हो सी जिस दिन फिर मिला।
ਜਿਹੜੀਆਂ ਇਸ ਮੁਸ਼ਾਇਰੇ ਨੂੰ ਆਰਗੇਨਾਈਜ਼ ਕਰਨ ਦੇ ਦੌਰਾਨ ਸਾਡਾ ਦੀਆਂ ਵੇਖੀਆਂ ਜਾਣੀਆਂ ਹੈਰਾਨਕੁਨ ਕਿਸਮ ਦੀਆਂ ਗੱਲਾਂ ਤੇ ਜਿਸ ਤਰ੍ਹਾਂ ਅਸੀਂ ਅੱਜ ਜੁੜ ਬੈਠੇ ਹਾਂ ਇਹਦਾ ਕ੍ਰੈਡਿਟ ਤੋਹੀਦ ਚੱਠਾ ਨੂੰ ਰੰਜਨ ਸਲੀਮੀ ਹੋਰਾਂ ਨੂੰ ਜਾਂਦਾ ਕਿ ਇਹ ਮੁਮਕਿਨ ਹੋਇਆ ਤੇ ਬਟ ਇਹ ਵੇ ਕਿ ਜਿਸ ਤਰ੍ਹਾਂ ਦੇ ਤਜਰਬੇ ਹੋਏ ਨੇ ਵੱਖੋ ਵੱਖ ਸ਼ਾਇਰਾਂ ਵੱਲੋਂ ਪਹਿਲੀ ਤਾਂ ਅੱਜ ਬੜੀ ਮਜ਼ੇਦਾਰ ਗੱਲ ਕੀਤੀ ਰੰਜਨ ਸਲੀਮੀ ਹੋਰਾਂ ਨੇ ਕਿਉਂਕਿ ਅਸੀਂ ਇੱਥੇ ਹਾਲ ਦੇ ਵਿੱਚ ਸਾਰਿਆਂ ਨੂੰ ਇਕੱਠਿਆਂ ਕਰਨ ਨੂੰ ਨਾ ਫਿਰ ਇਹਨਾਂ ਨੇ ਬੜੀ ਮਜ਼ੇਦਾਰ ਗੱਲ ਕੀਤੀ ਕਹਿੰਦਾ ਯਾਰ ਸ਼ਾਇਰਾਂ ਨੂੰ ਇਕੱਠਾ ਕਰਨਾ ਇੰਝ ਹੀ ਜਿਵੇਂ ਡੱਡੂ ਤੋੜਨ ਦੇ ਬਰਾਬਰ ਉਹ ਫੜਨੇ ਪੈਂਦੇ ਨੇ तो साढ़े बहुत सारे शायर बहुत थोड़े लेट होने के कारण ये भी कि साढ़े बहुत सारे शायर अगे पीछे हो गए ते कहना है कि चलो कुछ थोड़ा या लाइवलीनेस भी थोड़ी जिंदगी थोड़ी खुशरंगी भी सारे मुशायरे का हिस्सा रहे तो चलो बढ़िया हो जाएगा सो आगाज करते हैं अज दे इस 7वें लैलपुर सुलेख मेले की सदारत जगत भर दे विच जिहड़े पंजाबी दे बड़े उगे बड़े लोक पक्खी लोक रंग दे साडे बाबे शायर साडे सारियां दे हद अजीज जनाब बाबा नजमी जी उन्होंने कहांगे कि वो आमन और अज दे मुशायरे की सदारत करें तालियां बाबा जी वास्ते जी 7वीं सदारत कर रहे हैं वाह जी वाह बाबा जी के 2 हैट्रिकां ते 1 हो गए आ लेना भईयो ते उम्र लंबी होवे जी साडे सदर ਵੱਲੋਂ ਐਪਰੀਸੀਏਸ਼ਨ ਮਿਲ ਗਈ ਸਾਡੀ ਪਹਿਲੀ ਉਹ ਜੁਗਤਕਾਰੀ ਦੇ ਉੱਤੇ ਲੈਲਪੁਰੀਆਂ ਦੇ ਬਾਰੇ ਤੁਹਾਨੂੰ ਪਤਾ ਮਸ਼ਹੂਰ ਹੈ कि ਅਸੀਂ ਬੰਦਾ ਜ਼ਾਇਆ ਕਰ ਰਹੇ ਨੇ ਜੁਗਤ ਜ਼ਾਇਆ ਨਹੀਂ ਕਰਦੇ ਸਾਨੂੰ ਆਈ ਹੋ ਗਈ ਸੀ ਤੋੜਦੀ ਦੀ ਅੱਲਾ ਦੇ ਨਾਮ ਤੋਂ ਅਸੀਂ ਤਾਂ ਫੌਦਗੀ ਵਾਲੇ ਘਰ ਵੀ ਸੋ ਅੱਜ ਦੀ ਸਾਡੀ ਇਸ ਮਹਿਫਿਲ ਮੁਸ਼ਾਇਰਾ ਦੇ ਉਚੇਚੇ ਪਰੌਣੇ ਸਾਡੇ ਮਾਣਯੋਗ ਬੜੇ ਵੱਡੇ ਬੜੇ ਸੁੱਚੇ ਬੜੇ ਉੱਗੇ ਸ਼ਾਇਰ ਰਾਏ ਮੁਹੰਮਦ ਖਾਨ ਨਾਸਰ ਜੀ ਉਹਨਾਂ ਨੂੰ ਆਖਾਂਗੇ ਕਿ ਉਹ ਆਣ ਅੱਜ ਦੇ ਉਚੇਚੇ ਪਰੌਣੇ ਦੇ ਸਾਡੇ ਅੱਜ ਦੇ ਮੁਸ਼ਾਇਰੇ ਦੇ ਦੂਜੇ ਉਚੇਚੇ ਪਰੌਣੇ ਨੇ ਜਨੌਰ ਤੋਂ ਸਾਡੇ ਦੋਸਤ ਬੜੇ ਵੱਡੇ ਸ਼ਾਇਰ ਆਕਬ ਸਦਿਆਨਵੀ ਸਾਹਿਬ जनाब आकब सत्यानवी जी बड़ा समझो कि साडे जेडे माड़े मातड़ मेल दी अपने सुपर राई बड़ी वधिया इन्होंने तर्जमानी की है और इन्होंने बड़ी पॉपुलर एक नवे अजोके शायरां चों बुलाया इन्हां दा नाम है सो असी बाकी जेडे साडे सदर और मेहमान खसूसी उचेचे पराणियां दी संगत च जिहड़ी अज दा पूरी एक लड़ी है शायरां दी जो साडे कोल मौजूद है मैं सब नूं एक तारुफ ते असीं उस वेले करा लांगे जिस वेले असीं उस स्टेज ते बुलावांगे हुण असीं उन्हां दे नाम तो उन्हां नूं पुकारांगे मैं दावत देंगा सत्यानवी साहब तकड़ी तो किते चले गए आकब सत्यानवी साहब ये गल तकड़ी वाली पहले भी हुण मैं बहावर नगर जिले तो तशरीफ ले आए साडे मित्र सगीर तबस्सुम होरां नूं कहांगा कोई स्टेज पे आ जाण जी फरूकाबाद फिर लाहौर ते फिर इस्लामाबाद जा बसे साडे बड़े ही मुहब्बती मेरे ते वीर ने जनाब आजम मलिक जी मैं उन्हां नूं कहांगा कि वो भी स्टेज ते तशरीफ ले आउण ते उचेचे पराउणे वालियां ताड़ियां दोबारा मारो आकब सत्यानवी जी होण आए ने मानयोग अनवर मुस्तफा जी और कमांगे वो भी स्टेज पे तशरीफ बड़े आजम मलिक साहब दे हिस्से दी ताड़ियां अद्धे घंटे बाद बजा लैण अच्छा ते जनाब इंजी बड़े नौजवान शायर इरफान वारिस उन्हां नूं कहांगे कि वो भी स्टेज पे तशरीफ ले आउण ते इंजी एक नवे जो कि शायर अरसलान
ਸਾਦਕ ਉਹਨਾਂ ਨੂੰ ਕਹਾਂਗੇ ਕਿ ਉਹ ਵੀ ਸਟੇਜ ਤੇ ਆ ਜਾਓ ਤੇ ਲਾਹੌਰ ਤੋਂ ਤਸ਼ਰੀਫ ਤੇ ਆਈਆਂ ਬੜੀਆਂ ਹੀ ਜੋ ਕਿ ਮਤਲਬ ਕਿ ਨਵੀਂ ਨਜ਼ਮ ਔਰ ਗਜ਼ਲ ਔਰ ਬੋਲੀਆਂ ਸਾਰੀਆਂ ਸਿਨਫਾਂ 'ਚ ਲਿਖਣ ਵਾਲੀਆਂ ਮਾਨਯੋਗ ਸਾਨੀਆ ਸ਼ੇਖ ਜੀ ਹੋਰਾਂ ਨੂੰ ਕਹਾਂਗੇ ਕਿ ਉਹ ਵੀ ਲਾਹੌਰੋਂ ਉਚੇਚੇ ਤੌਰ ਤੇ ਆਏ ਨੇ, ਉਹ ਵੀ ਤਸ਼ਰੀਫ ਲਿਆਉਣ। मोहतरमा सानिया गुलनाज जी होरी तुसीं भी आ जाओ। जी साडे उचेचे प्राहुणे दे दर्जे दे साडे वड्डे साडे बड़े धुमे हुए और बड़े फकीरी रंग दे शायर जनाब बाबा गुलाम हुसैन नदीम जी, उन्होंने कहा कि वो मेरे ते ग्राई भी ने आड़ी भी ने, बड़ी मोहब्बत जी। अच्छा इधर तरतीब कोई नहीं है जेडे सब ਅਸੀਂ बुला रहे हैं। चन्योट तो खालिद इकबाल खालिद जी चन्योट तो आ जाओ। जी जिन्हें सब तो पहले सानू अज कलाम सुनाना है, जिन्हों की लिस्ट असी ही उठवें बड़े पक्के नवे शायर जनाब अमार खालिद, उन्होंने कहांगे कि वो भी स्टेज पर तशरीफ ले आउण। अमार खालिद आ जाओ आ जाओ आ जाओ जी। अच्छा हुण मोहतरम गुलनाज जी आ गए ने जी, बिस्मिल्लाह। हाँ साडे इत्थे दे बड़े अलबेले बड़े लटक मटक वाले शायर साडे प्यारे ए है जात कितने ने आ जाओ मखे। तो जे कोई रह गया है वो आप ही आ जाए सच्ची, क्योंकि फिर असी शुरू हो जाए ते विच कोई आके अखीर ना करे, फिर तो कहना शुरू हो वाह जी वाह। लो जी ए मुशायर शायर की जगह शायर और मुशायर निकल गया। वैसे जेडे शायर होंदे ने ना तुहाडे यार मित्र, वो शायरी मुशायरे दे विच घट ते मुशायरी बहुत ही सुनावे, क्योंकि उन्होंने अपने हिट आइटम होंदे ने। कदी कदी कोई नवीं शायद नज़मां जिहड़ियां ना सुनन नूं मिलदियां ने, लेकिन अज उम्मीद है कि अफजल साहब समेत सारे कोलों एक अद्धी नज़म असीं नवीं भी सुनांगे। हुण असीं मेरा ख्याल वो जिहड़ी शायद मुशायरे दी रवायत हुंदी है उहदे विच जिहड़े मेज़बान होंदे ने, जिहड़े मिजमान भी कहंदे ने, मिजमान इत्थे एक आम गल बड़ी है कि जजमान प्राहुणे नूं कहंदे ने ते मिजमान पंजाबी च होस्ट नूं मेज़बान नूं या प्राहुणचार जिहड़ा सजना दी मजमानी खातिर दिल दा लाहू छाण। हाय हाय शाह हुसैन दी 500 साल तुसीं इस सलेक पिंड दे तुसीं सारे मजमान हो। ये साडे सारे चेचे प्राहुणे ने दूरों दूरों तशरीफ ले आए, मुख्तलिफ शहरां चों आए ने। जी आयां नूं जी मेले दा वास्ते असीं कह सकदे मैं अपनी एक नज़म तो मैं भी असी जिस तरह असी हुण 10 बजे शुरू होए हां ते मुशायरा अगर हर शायर नूं असी 10 मिनट भी वंड दईए ते ये मतलब 200 मिनट बन जाएगा, 3 घंटे 3.5 घंटे। ते मेरा ये ख्याल है कि असी हाँ 2 या 2.5 घंटे दे विच हाँ सानू साहिबान इत्थे दे जिहड़े अफसरान ने बाला उन्होंने वालों भी इशारा हो गया कि असी 2 या 2.5 घंटे मुशायरा मुकाना है। सो इहदी वंड ही होएगी कि हर शायर अस सीनियर शायरों को 2-2 चीज़ां सुन लांगे। हाँ 2-2 चीज़ां 2 तो ज्यादा ना हो, यही वंड होए। तो मैं अपनी एक नज़म तो ही सुना के अंजुम होरा एक केसली किसने विच सुनाई जानी है। कई विच मैं अल्लाह दी राह ते सुनावांगा। अल्लाह कुछ शरत बात पढ़ रहे हैं इधर उधर को जे दूर करके पढ़ बिस्मिल्लाह। चलो जी हुण जिन्नी संजीदगी नाल तुसीं हੱਸੇ हो उन्नी संजीदगी नाल नज़म सुन लो। मेज़बान दी इक्को इकलौती नज़म है, वैसे तो असीं बथेरा टाइम कढ लईदा। बिस्मिल्लाह कर रहे हैं। नज़म दा सरना है जी कादियां उड़ारियां। होनियां दे खेल जी
ਹੋਣੀਆਂ ਦੇ ਖੇਲ ਜੀ ਜਿੰਦੜੀ ਰਖੇਲ ਜੀ ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ ਹੋਣੀਆਂ ਦੇ ਖੇਲ ਜੀ ਜਿੰਦੜੀ ਰਖੇਲ ਜੀ ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ ਤੇ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ ਤੇ ਹਾਸਿਆਂ ਨੂੰ ਚੰਬੜੀ ਏ ਹੌਕਿਆਂ ਦੀ ਵੇਲ ਜੀ ਹੋਣੀਆਂ ਦੇ ਖੇਲ ਜੀ ਜਿੰਦੜੀ ਰਖੇਲ ਜੀ ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ ਹਾਸਿਆਂ ਨੂੰ ਚੰਬੜੀ ਏ ਹੌਕਿਆਂ ਦੀ ਵੇਲ ਜੀ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ ਇੱਕ ਵੀ ਨਾ ਛਿੱਟ ਦਿੱਤੀ ਇਸ਼ਕੇ ਦੇ ਪਾਣੀਆਂ ਇੱਕ ਵੀ ਨਾ ਛਿੱਟ ਦਿੱਤੀ ਇਸ਼ਕੇ ਦੇ ਪਾਣੀਆਂ ਤੇ ਮੋੜੀਆਂ ਨਾ ਬਾਗਾਂ ਸਾਡੀ ਰੂਹ ਦੇ ਹਾਣੀਆਂ ਤੇ ਬਾਹਰਲੀਆਂ ਛਈਆਂ ਪਈਆਂ ਅੰਦਰ ਬੁਲਾਣੀਆਂ ਮੋੜੀਆਂ ਨਾ ਬਾਗਾਂ ਸਾਡੀ ਰੂਹ ਦੇ ਹਾਣੀਆਂ ਤੇ ਬਾਹਰਲੀਆਂ ਛਈਆਂ ਪਈਆਂ ਅੰਦਰ ਬੁਲਾਣੀਆਂ ਤੇ ਸਦਰਾਂ ਕੁਵਾਰੀਆਂ ਬੰਨ ਬੰਨ ਮਾਰੀਆਂ ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ ਸਦਰਾਂ ਕੁਵਾਰੀਆਂ ਬੰਨ ਬੰਨ ਮਾਰੀਆਂ ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ ਖੇਡ ਸਮੁੰਦਰਾਂ ਦੀ ਟੋਭਿਆਂ ਚ ਤਾਰੀਆਂ ਭਿੱਜੇ ਹੋਏ ਪਰਾਂ ਨਾਲ ਕਾਹਦੀਆਂ ਉਗਰ ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ ਤੇ ਖੇਡ ਸਮੁੰਦਰਾਂ ਦੀ ਟੋਭਿਆਂ ਚ ਤਾਰੀਆਂ ਭਿੱਜੇ ਹੋਏ ਪਰਾਂ ਨਾਲ ਬੜੀ ਮੁਹੱਬਤ ਸਭ ਦੀ ਮੈਂ ਇਹਦੇ ਨਾਲ ਹੀ ਆਪਣੀ ਦਰਸ਼ਕਾਂ ਨੂੰ ਤੁਸੀਂ ਸੁਣਿਆ ਔਰ ਇੱਕ ਬੜੀ ਜ਼ਰੂਰੀ ਜਿਹੜੀ ਗੱਲ ਰਹਿ ਗਈ ਸੀ ਜਿਸ ਤਰ੍ਹਾਂ ਕੋਈ ਕਿਤਾਬ ਛਪਦੀ ਹੈ ਤੇ ਉਹਦਾ ਇੰਤਸਾਬ ਕਿਸੇ ਮਿੱਤਰ ਦੇ ਨਾਲ ਕਰੀਦਾ ਹੈ ਇਸੇ ਤਰ੍ਹਾਂ ਸਾਡੇ ਇਸ ਵਸੇਤ ਦੇ ਸਾਡੇ ਇਸ ਖਿੱਤੇ ਦੇ ਸਾਡੇ ਸ਼ਹਿਰ ਦੇ ਤਾਂਬਲਿਆਂ ਵਾਲੇ ਤੋਂ ਸਾਡੇ ਬੜੇ ਵੱਡੇ ਸ਼ਾਇਰ ਨਸੀਬ ਅਹਿਮਦ ਬਲੋਚ ਸਾਹਿਬ ਪਿਛਲੇ ਦਿਨਾਂ 'ਚ ਫੌਤ ਹੋ ਗਏ ਸਨ ਅੱਜ ਦਾ ਮੁਸ਼ਾਇਰਾ ਉਹਨਾਂ ਦੇ ਨਾਮ ਹੈ ਅਸੀਂ ਉਹਨਾਂ ਦੀ ਵੇਲ ਦੇ ਤੌਰ ਤੇ ਜਿਸ ਤਰ੍ਹਾਂ ਹਰ ਸੈਸ਼ਨ ਕਿਸੇ ਨਾ ਕਿਸੇ ਤੇ ਨਾ ਹੋਇਆ ਅੱਜ ਦਾ ਇਹ ਜੀ ਇਹ ਮੁਸ਼ਾਇਰਾ ਅਸੀਂ ਨਸੀਬ ਬਲੋਚ ਹੋਰਾਂ ਦੀ ਵੇਲ ਦੇ ਤੌਰ ਤੇ ਇਹ ਸਾਨੂੰ ਸ਼ੁਰੂ 'ਚ ਅਸੀਂ ਜ਼ਿਕਰ ਕਰਨਾ ਸੀ ਥੋੜਾ ਲੇਟ ਹੋ ਗਿਆ 1 ਮਿੰਟ ਦੀ ਖਾਮੋਸ਼ੀ ਉਹਨਾਂ ਵਾਸਤੇ ਔਰ ਜਿਹੜੇ ਦਰੂਦ ਪੜ੍ਹ ਸਕਦੇ ਨੇ ਵੀ ਉਹਨਾਂ ਦੀ ਦੁਆ ਵੀ ਕਰ ਸਕਦੇ ਨੇ اللهم صل على محمد اللهم ਸਰ ਜੀ ਸਾਰੇ ਜਿਉਂਦੇ ਬੈਠੇ ਨੋ ਡਾਊਟ ਸਾਰੇ ਜਿਉਂਦੇ ਬੈਠੇ ਨੇ ਤੂੰ ਭੁੱਲ ਪਾਣ ਆ ਗਿਆ ਅੱਛਾ ਹਾਂਜੀ ਹਾਂਜੀ ਮੈਂ ਤੇ ਇਹਨਾਂ ਨੂੰ ਵੀ ਮਰੇ ਸਮਝ ਲੈਣਾ ਬਿਸਮਿਲ੍ਲਾ ਸੋ ਇਹ ਗੱਲ ਦੱਸਦੀ ਹੈ ਕਿ ਨਸੀਰ ਬਲੋਚ ਜੀ ਸਾਡੀ ਨਵੀਂ ਸਾਡੇ ਸਮੇਂ ਦੇ ਬੜੇ ਵੱਡੇ ਉਰਦੂ ਔਰ ਪੰਜਾਬੀ ਦੇ ਮਤਲਬ ਵੱਡੇ ਸ਼ਾਇਰ ਸਨ ਮੈਂ ਉਹਨਾਂ ਦਾ ਬੜਾ ਮਾਨੀ ਮੈਂ ਆਪਣੀ ਜ਼ਿੰਦਗੀ 'ਚ ਪਹਿਲਾ ਮੁਸ਼ਾਇਰਾ ਵੀ ਉਹਨਾਂ ਦੀ ਸੰਗਤ 'ਚ ਕੱਚਾ ਤਾਂਦਰਿਆਂ ਵਾਲਾ ਨਾਸਰ ਚਿਸ਼ਤੀ ਹੋਰਾਂ ਦੀ ਰਿਹਾਇਸ਼ ਤੇ ਪੜ੍ਹਿਆ ਸੀ ਸਾਨੂੰ ਯਾਦ ਹੈ ਕਿ ਉਹ ਉਸ ਵੇਲੇ ਵੀ ਬੜੇ ਮਤਲਬ ਬੜੇ ਵੱਡੇ ਉਪਜ ਦੇ ਸ਼ਾਇਰ ਸਨ ਤੇ ਉਹਨਾਂ ਬਹਰਾਲ ਐਸ ਸਾਡੇ ਵੇਲੇ ਦੇ ਵਿੱਚ ਵੱਡੇ ਉਸਤਾਦਾਂ ਵਾਲਾ ਨਾਂ ਕਮਾਇਆ ਸੋ ਅਸੀਂ ਉਹਨਾਂ ਦੇ ਹਵਾਲੇ ਨਾਲ ਕੋਈ ਸਬਬ ਬਣਿਆ ਤੇ ਕੋਈ ਉਚੇਚਾ ਉਹਨਾਂ ਦੀ ਗੱਲਬਾਤ ਜਾਂ ਕੋਈ ਉਹਨਾਂ ਦੇ ਨਾਂ ਦਾ ਕੋਈ ਹੋਰ ਉਹਨਾਂ ਦੀ ਜ਼ਿੰਦਗੀ ਬਾਰੇ ਸੈਸ਼ਨ ਜਿਹੜਾ ਹੋ ਸਕਦਾ ਕਿ ਅਗਲੇ ਕਿਸੇ ਅਸੀਂ ਲੈਲਪੁਰ ਸਲੇਖ ਮੇਲੇ ਦੇ ਵਿੱਚ ਉਹਨਾਂ ਦੇ ਬਾਰੇ ਕੋਈ ਸੈਸ਼ਨ ਜ਼ਰੂਰ ਰੱਖੀਏ ਉਹਨਾਂ ਨੂੰ ਯਾਦ ਕਰੀਏ ਸੋ ਅਸੀਂ ਅੱਜ ਦਾ ਮੁਸ਼ਾਇਰਾ ਉਹਨਾਂ ਦੀ ਵੇਲ ਉਹਨਾਂ ਦੀ ਯਾਦ 'ਚ ਤੇ ਹੁਣ ਜਿਵੇਂ ਅਫਜ਼ਲ ਸਾਹਿਬ ਦਾ ਕਲਾਮ ਸੁਣ ਲਿਆ
ਹੁਣ ਦੂਜੇ ਮਹਿਮਾਨ ਸਾਡੇ ਮਿੱਤਰ ਇਸ ਸ਼ਹਿਰ ਦੀ ਦਾ ਮਾਣ ਨੇ ਔਰ ਬੜੇ ਸੁੱਚੇ ਸ਼ਾਇਰ ਨੇ ਜਨਾਬ ਅੰਜੁਮ ਸਲੀਮ। ਕਹਿੰਦੇ ਮੈਨੂੰ ਚੁੱਪ ਨਾ ਕਰਾਓ। ਅੰਜੁਮ ਸਲੀਮੀ ਚੁੱਪ ਨਹੀਂ ਕਰਨਗੇ, ਹੁਣ ਬੋਲਣਗੇ ਆਪਣੀ ਨਜ਼ਮ। ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਪਹਿਲਾ ਮੁਸ਼ਾਇਰਾ ਨਸੀਬ ਬਲੋਚ ਸਾਹਿਬ ਦੇ ਨਾਲ ਪੜਿਆ ਤੇ ਨਸੀਬ ਬਲੋਚ ਸਾਹਿਬ ਨੇ ਵੀ ਆਖਰੀ ਮੁਸ਼ਾਇਰਾ ਇਹਨਾਂ ਦੇ ਨਾਲ ਪੜਿਆ। ਸਹੀ ਹੈ। नसीब बलोच वाला ने दो लाइना हाय अल्लाह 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 किन्ने तेनू प्यारे होए, किन्ने कोल तू सदे, हाले भी तू कल्ला। हाय वाह जी वाह। हाय अल्लाह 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 किन्ने तेनू प्यारे होए, किन्ने कोल तू सदे, हाले भी तू कल्ला। अल्लाह कुछ बोलियां ने हाका मारदा पहाड़ा उत्ते चढ़ के, हाका मारदा पहाड़ा उत्ते चढ़ के रब जिवें उच्चा सुनदा। हाका मारदा पहाड़ा उत्ते चढ़ के रब जिवें उच्चा सुनदा। रब गिन गिन पोटे मेरे कस गए, रब गिन गिन पोटे मेरे कस गए, मैं बंदियां चों कल्ला रह गया। रब गिन गिन पोटे मेरे कस गए, मैं बंदियां चों कल्ला रह गया। बांगा सुनिया नहीं होरां नूं सुनाइयां, बांगा सुनिया नहीं होरां नूं सुनाइयां ते कन्ना उत्ते हथ रख के। बांगा सुनिया नहीं होरां नूं सुनाइयां कन्ना उत्ते हथ रख के। इको मन्निया ते इको दी मैं मन्नी, इको मन्निया ते इको दी मैं मन्नी, तस्बीह मैं तोड़ी जान के। इको मन्निया ते इको दी मैं मन्नी, तस्बीह मैं तोड़ी जान के। मैनू रब कोलों इस तरह डराउंदे, मैनू रब कोलों इस तरह डराउंदे कि मैं नहीं जिवें जी रब दा। मैनू रब कोलों इस तरह डराउंदे कि मैं नहीं जिवें जी रब दा। मैनू रब कोलों इस तरह डराउंदे कि मैं नहीं जिवें जी रब दा। पईयां दिल ते झरीटां ते मैं जाणिया, पईयां दिल ते झरीटां ते मैं जाणिया, सदरां दे नौ वध गए। पईयां दिल ते झरीटां ते मैं जाणिया, सदरां दे नौ वध। पईयां दिल ते झरीटां ते मैं जाणिया, सदरां दे नौ वध गए। तैथों दिन नहीं लंघाया जांदा, तैथों दिन नहीं लंघाया जांदा। आ वेख मैं हयाती कढती, तैथों दिन नहीं लंघाया जांदा। आ वेख मैं हयाती कढती। आटा गुन के बनाइयां चिड़ियां, आटा गुन के बनाइयां चिड़ियां, उड्डियां ते कां पै गए। आटा गुन के बनाइयां चिड़ियां, आटा गुन के बनाइयां चिड़ियां, उड्डियां ते कां पै गए। छज तारियां दा भर के लिआंदा, छज तारियां दा भर के लिआंदा ते ओहदे सवेर हो गई। छज तारियां दा भर के लिआंदा ते आउंदे सवेर हो गई। बहुत शुक्रिया। बहुत अच्छे, क्या कहने। सो अज असीं अज दे मुशायरे दे पहले शायर नूं हुण बुलाने आ। मैं अज उन्होंने पहली बार सुना। चन्योट तो ने नौजवान शायर ने दोड़े बहुत सोहने लगे। साडा एक मकसद ये भी है कि पुराने सीनियर दे नाल नवे लोगों को भी तुहाडे तक अपनाया जाए, उन्हां दी आवाज़, उन्हां दी शायरी, उन्हां दी फीलिंग्स। ते चन्योट तो दोड़ियां दे बहुत खूबसूरत शायर ने अमार खालिद। अमार खालिद पिपल दे पापिया के ही खड़ खड़ लाइया, गए नी पुराने रुत नवे आंदी आई है। ते सुनने अमार खालिद कोलों उन्हां दे दोड़े। कि जदा वक्त आई हर कोई झुकदा हा, कई राठ पवंदी बह गए।
जदा वक्त आई हर कोई झुकदा हा कई राठ पवंदी बह गए साथू मशवरे आन के लेंदे हन साडी झिड़कां संगती सह गए बहुत शुक्रिया साथू मशवरे आन के लेंदे हन साडी झिड़कां संगती सह गए और जदा वक्त भवाली दे के सटिया बेली सिर्फ तकेंदे रह गए जिन्ना भरी आई हामी तोड़नी बसां थोड़ा थुड़कियों पासियों ले बहुत शुक्रिया दौजो करने के आज ताइनू मिलन दी चाह कीती तेरी भूम मजबूरी खा गई आज ताइनू मिलन दी चाह कीती तेरी भूम मजबूरी खा गई अखी अज भी लगियां रावां ते सिख गैर जरूरी खा गई और मार हिजर दी औख च मैं तेरी याद अधू खा गई उत्तू रो बिन तेरे आकाश जांदे उत्तू तेरी दूरी खा अमार नू होश चाण तू पहले तेरा हक ही कदर करेंदू अमार नू होश चाण तू पहले तेरा हक ही कदर करेंदू तेनू लगी हुई चाट शरीक दे मुंह ते हुआ सगवी आप मरेंदू और इतबार दी आड़ च लुक छुप के ना चोरा नू लुकवेंदो कुत्ती चोरा नाल जो रल गईया हुंदो राठ ते मार गते कुत्ती चोरा नाल जो रल गईया हुंदो राठ ते मार गते तोड़ी अहबाब दे नजर थोड़ा संगतन नजर के के अच्छा है अमार नू होश चाण तू पहले तेरा हक ही कदर करेंदो तेनू लगी हुई चाट शरीक दे मुंह ते हुआ सगमी आप मरेंदो और इतबार दी आड़ च लुक छुप के ना चोरा नू लुकवेंदो कुत्ती रली आई तेरी चोरा नाल हुंदो राठ ते मार गतेंदो और मेरा यार मजाक दा आदी बन या अपनी बारी रो नहीं मेरा यार मजाक दा आदी बन या अपनी बारी रो नहीं अमार इंजे बन के संगत दा पारो मर गंदी खोट दी वो नहीं और चंगी सोच ते लिमिए संगत दा कोठा जेड़ा जखड़ च पौंदा चो नहीं इत्ते मेरा है उत्ते उसदा है इत्ते यार मुनाफिक हो नहीं बहुत अच्छे वाह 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 बहुत वो जी इसी तरह इसी बार दी एक होर आवाज जड़ा वाले तो सारे नौजवान नौकीस नवेले शायर जनाब अरसलान सादिक आओ जी क्या कहते हैं ਇਹ ਦੋ ਹਿੱਸਿਆਂ 'ਚ ਵੰਡੇ ਹੋਏ ਨੇ ਸ਼ਾਇਰੀ 'ਚ ਸੱਚ ਬੋਲਦੇ ਨੇ ਪੇਸ਼ੀ ਦੇ ਇਤਬਾਰ ਦਾ ਵਕੀਲ ਨੇ नित खलो के चौका विच ऐलान कदी नहीं करते नित खलो के चौका विच ऐलान कदी नहीं करते आजिज़ बंदे नेकी करके मान कदी नहीं करते ते तेरी याद दे बदल सादक दिल नू बत्तर रखन तेरी याद दे बदल सादक दिल नू बत्तर रखन तेरे सुफड़े अखां दा नुकसान कदी नहीं करते दोस्त बैठे हुए ने उन्हां दी नजर के सजना नू नहीं पुछना पैंदा एक एक हरफ कहानी दा मुखड़े उत्ते उगया होया आपे दर्द पछाणी दा ते जेकर होर किसे दे दिल विच अपनी ठार बनाउणी है ओदे दर्द वंडोणे पैंदे अपने तो वध जानी दा ते उसे उद्यमी नू फिर दुनिया याद हमेशा रखदी है उसे उद्यमी नू फिर दुनिया याद हमेशा रखदी है धरती ते जो बन के डिगदा पहला कतरा पानी दा उसे उद्यमी नू फिर दुनिया याद हमेशा रखदी है धरती ते जो बन के डिगदा पहला कतरा पानी दा ते किरना चार चुफेरे खिंडियां बुला वादा हार गया दीवा कुप हनेरे अंदर चन्न मिंज खिलार गया
ਤੇ ਰੱਬਾ ਭਖਦਾ ਸੂਰਜ ਕਿਧਰੇ ਸੋਚਾਂ ਦੇ ਵਿੱਚ ਲੱਥੇ, ਰੱਬਾ ਭਖਦਾ ਸੂਰਜ ਕਿਧਰੇ ਸੋਚਾਂ ਦੇ ਵਿੱਚ ਲੱਥੇ, ਬੇਹਿੱਸੀ ਦੀਆਂ ਬਰਫਾਂ ਅੰਦਰ ਵੇਲਾ ਇਸਰਾ ਠਾਰ ਗਿਆ। ਤੇ ਹੁਣ ਆਇਆ ਏ ਕਬਰਾਂ ਉੱਤੇ ਅਥਰੂ ਲੈ ਕੇ ਹਿਰਖਾਂ ਦੇ, ਹੁਣ ਆਇਆ ਏ ਕਬਰਾਂ ਉੱਤੇ ਅਥਰੂ ਲੈ ਕੇ ਹਿਰਖਾਂ ਦੇ, ਤੇਰੀ ਬਸਤੀ ਦੇ ਵਿੱਚ ਮਾਤੜ ਜੀਵਨ ਜਦੋਂ ਗੁਜ਼ਾਰ ਗਿਆ। ਬਹੁਤ ਸ਼ੁਕਰੀਆ। ਸਮਿਆਂ ਦੀ ਵਲਗਣ ਵਿੱਚ ਫਸ ਕੇ ਇਹ ਗੱਲ ਸਮਝ ਨਾ ਸਕਿਆ, ਸਮਿਆਂ ਦੀ ਵਲਗਣ ਵਿੱਚ ਫਸ ਕੇ ਇਹ ਗੱਲ ਸਮਝ ਨਾ ਸਕਿਆ, ਮੋਹ ਮਾਇਆ ਤੇ ਸਾਂਭ ਲਈ ਸਾਧਕ ਹੱਥਾਂ ਚੋਂ ਕਿਰਦਾਰ ਗਿਆ। ਤੇ ਮੇਰੇ ਜੀਸੀ ਵਾਲੇ ਦੋਸਤ ਕਹਿ ਰਹੇ ਨੇ ਤੇ ਉਸ ਹਵਾਲੇ ਨਾਲ ਸਰ ਛੋਟੀ ਜਿਹੀ ਗਜ਼ਲ ਕੇ ਜੀਸੀ ਵਾਲੇ ਤੋਂ ਬਾਅਦ ਬੀਸੀ ਵਾਲੇ ਵੀ ਬੈਠੇ ਕਿ ਮੇਰੇ ਜੀਸੀ ਵਾਲੇ ਦੋਸਤਾਂ ਦੀ ਨਜ਼ਰ ਕਿ ਮੈਥੋਂ ਵੱਧ ਨਾ ਉਹਦੇ ਕੋਈ ਨਜ਼ਦੀਕ ਰਿਹਾ, ਮੈਥੋਂ ਵੱਧ ਨਾ ਉਹਦੇ ਕੋਈ ਨਜ਼ਦੀਕ ਰਿਹਾ, ਜੀਸੀ ਦੇ ਵਿੱਚ ਜਦ ਤੱਕ ਉਹਦਾ ਪੀਕ ਰਿਹਾ, ਮੈਥੋਂ ਵੱਧ ਨਾ ਕੋਈ ਨਜ਼ਦੀਕ ਰਿਹਾ, ਜੀਸੀ ਦੇ ਵਿੱਚ ਜਦ ਤੱਕ ਉਹਦਾ ਪੀਕ ਰਿਹਾ। ਨਹੀਂ ਤੇ ਮੁੰਡੇ ਹੋਰ ਵੀ ਸ਼ਾਇਰ ਹੋਣੇ ਸਨ, ਨਹੀਂ ਤੇ ਮੁੰਡੇ ਹੋਰ ਵੀ ਸ਼ਾਇਰ ਹੋਣੇ ਸਨ, ਕੈਂਪਸ ਛੱਡ ਕੇ ਜਾਣਾ ਉਹਦਾ ਠੀਕ ਰਿਹਾ। ਨਹੀਂ ਤੇ ਮੁੰਡੇ ਹੋਰ ਵੀ ਸ਼ਾਇਰ ਹੋਣੇ ਸਨ, ਕੈਂਪਸ ਛੱਡ ਕੇ ਜਾਣਾ ਉਹਦਾ ਠੀਕ ਰਿਹਾ। ਮੈਂ ਵੀ ਉਹਦੇ ਹੱਥ ਵਿੱਚ ਸੋਹਣਾ ਲੱਗਾਂਗਾ, ਮੈਂ ਵੀ ਉਹਦੇ ਹੱਥ ਵਿੱਚ ਸੋਹਣਾ ਲੱਗਾਂਗਾ, ਫੁੱਲਾਂ ਵਾਲਾ ਗੁਲਦਸਤਾ ਵੀ ਚੀਕ ਰਿਹਾ। ਤੇ ਨਾ ਸੋਚੇ ਨਾ ਮੰਗੇ ਸਨ ਮੈਂ ਲੋਕੋ ਆਪੇ ਆਏ, ਨਾ ਸੋਚੇ ਨਾ ਮੰਗੇ ਸਨ ਮੈਂ ਲੋਕੋ ਆਪੇ ਆਏ, ਮੇਰੇ ਲਈ ਤੇ ਮਹਿਫਲ ਅੰਦਰ ਵੀ ਇਕਲਾਪੇ ਆਏ। ਤੇ ਸ਼ੇਰ ਸੁਣੇ ਜੇ ਕਿ ਇਸ ਤਰ੍ਹਾਂ ਮੇਰੀਆਂ ਸਦਰਾਂ ਖੱਜਲ ਹੋਈਆਂ ਤੇਰੇ ਦਰ ਤੇ, ਇਸ ਤਰ੍ਹਾਂ ਮੇਰੀਆਂ ਸਦਰਾਂ ਖੱਜਲ ਹੋਈਆਂ ਤੇਰੇ ਦਰ ਤੇ, ਕਿਸੇ ਤਲਾਕਨ ਧੀ ਦੇ ਘਰ ਚੋਂ ਜਿਸ ਤਰ੍ਹਾਂ ਮਾਪੇ ਆਏ, ਇਸ ਤਰ੍ਹਾਂ ਮੇਰੀਆਂ ਸਦਰਾਂ ਖੱਜਲ ਹੋਈਆਂ ਤੇਰੇ ਦਰ ਤੇ, ਕਿਸੇ ਤਲਾਕਨ ਧੀ ਦੇ ਘਰ ਚੋਂ ਜਿਸ ਤਰ੍ਹਾਂ ਮਾਪੇ ਆਏ। ਤੇ ਖਬਰੇ ਕਾਨੂੰ ਚੇਤਰ ਮਾਂ ਵੀ ਮੈਨੂੰ ਰਾਸ ਨਾ ਆਇਆ, खबरें कानू मेरे हिस्से वैन से आपे आए। बहुत शुक्रिया। बहुत अच्छे, क्या कहने क्या कहने। हुण मैं शिवपुरा तो तशरीफ ले आए साडे नौजवान शायर, अजोके शायर जनाब सूफी शायर, वाह भी वाह, ना भी इरफान है, इरफान वारिस इन्हां वास्ते हर हफ्ते हो नहीं भी ये काम थिएटर वाला नहीं करना, मुशायरे नहीं होगा तखल्लुस नहीं होती, छेड़ है। तमाम सीनियर्स साहब सदर बाबा जी के इजाजत नाल उच्चा वेख के थल्ला छड़ी जाना है, उच्चा वेख के थल्ला छड़ी जाना है, माड़ा वेख के कल्ला छड़ी जाना है। वाह जी वाह। एक ही ना करके अच्छा है तो भी इस्तेमाल हो सकता। बिस्मिल्लाह। ऊंचा वेख के थल्ला छड़ी जाना है, माड़ा करके कल्ला छड़ी जाना है। आय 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 क्या ये जी मारा है जी। बिस्मिल्लाह। इको शेर से ये गजल पूरी है ना। उच्चा वेख के थल्ला छड़ी जाना है, माड़ा वेख के कल्ला छड़ी जाना है। वादे करके इको घर विच वसन दी,
ਵਾਅਦੇ ਕਰਕੇ ਇੱਕੋ ਘਰ ਵਿੱਚ ਵਸਣ ਦੇ, ਤੂੰ ਤੇ ਸਾਡਾ ਮਹੱਲਾ ਛੱਡੀ ਜਾਣਾ ਹੈ। ਵਾਅਦੇ ਕਰਕੇ ਇੱਕੋ ਘਰ ਵਿੱਚ ਵਸਣ ਦੇ, ਤੂੰ ਤੇ ਸਾਡਾ ਮਹੱਲਾ ਛੱਡੀ ਜਾਣਾ ਹੈ। ਨਵੀਂ ਨਸਲ ਨੂੰ ਝਾਂਸਾ ਦੇ ਕੇ ਜਿੱਦਤ ਦਾ, ਨਵੀਂ ਨਸਲ ਨੂੰ ਝਾਂਸਾ ਦੇ ਕੇ ਜਿੱਦਤ ਦਾ, ਤੂੰ ਰੀਤਾਂ ਦਾ ਪੱਲਾ ਛੱਡੀ ਜਾਣਾ ਹੈ। ਨਵੀਂ ਨਸਲ ਨੂੰ ਝਾਂਸਾ ਦੇ ਕੇ ਜਿੱਦਤ ਦਾ, ਤੂੰ ਰੀਤਾਂ ਦਾ ਪੱਲਾ ਛੱਡੀ ਜਾਣਾ ਹੈ। ਮਾਂ ਮਰੀ ਤੇ ਸਮਝਿਆ ਵਾਂ ਇਸ ਜੁਮਲੇ ਨੂੰ, ਮਾਂ ਮਰੀ ਤੇ ਸਮਝਿਆ ਵਾਂ ਇਸ ਜੁਮਲੇ ਨੂੰ, ਦਿਲ ਕਿਉਂ ਖੈਰੀ ਸੱਲਾ ਛੱਡੀ ਜਾਣਾ ਹੈ। मां मरी ते समझिया वा इस जुमले नू, दिल क्यों खैरी सला छड़ी जाना है। दिल दबे ताबूत ने आजा वेखी जा, दिल दबे ताबूत ने आजा वेखी जा, लोकी किन्ने ऊत ने आजा वेखी जा। दिल दबे ताबूत ने आजा वेखी जा, लोकी किन्ने ऊत ने आजा वेखी जा। तू डोबे ने बेड़े मेरियां रीझां दे, तू डोबे ने बेड़े मेरियां रीझां दे, मेरे कोल सबूत ने आजा वेखी जा। तू डोबे ने बेड़े मेरियां रीझां दे, मेरे कोल सबूत ने आजा वेखी जा। एक गजल विच दो शेर होर ने कि तू आवे ते जावण खेल, तू आवे ते जावण खेल जावी मिल। हुण रसी नहीं तेरे रहे, हुण ना किधरे जावी मिल। दोस्त दी फरमाइश थी कि याद आई गल टाली होई, याद आई गल टाली होई, साडी कंड जद खाली होई। याद आई गल टाली होई, साडी कंड जद खाली होई। किन्नू किवें दसीए यारा, किन्नू किवें दसीए यारा, साथों नहीं रखवाली हुई। किन्नू किवें दसीए यारा, याद आई गल टाली होई, साडी कंड जद खाली होई। किन्नू किवें दसीए यारा, साथों नहीं रखवाली हुई। बहुत अच्छा। ਹੁਣ ਅਸੀਂ ਆਪਣੇ ਇੱਕ ਮਹਿਮਾਨ ਸ਼ਾਇਰ ਨੂੰ ਬੁਲਾ ਰਹੇ ਹਾਂ ਤਾਂ ਜਿਹਦਾ ਥੋੜਾ ਜਿਹਾ ਉਠਾਨ ਆਵੇ। ਸ਼ਾਇਰ ਬਹਾਵਲ ਨਗਰ ਤੋਂ ਤਸ਼ਰੀਫ ਲੈ ਆਏ ਨੇ, ਇਹ ਕਾਲਜ ਦੇ ਉਸਤਾਦ ਨੇ ਔਰ ਹੋਸਟ ਵੀ ਨੇ, ਆਪਣਾ ਵੈਬ ਚੈਨਲ ਵੀ ਚਲਾਉਂਦੇ ਨੇ ਤੇ ਬੜੇ ਹੀ ਸੋਹਣੇ ਪੰਜਾਬੀ ਦੇ ਸ਼ਾਇਰ ਨੇ। ਉਹਨਾਂ ਦੀ 3-4 ਕਿਤਾਬਾਂ ਵੀ ਆ ਚੁੱਕੀਆਂ ਨੇ। ਸਾਰੀ ਮੁਹੱਬਤ ਦੇ ਨਾਲ मैं दावत देंगा मोहतरम सगीर तबस्सुम वाला, जनाब सगीर तबस्सुम। यार कागज जटा साहब, कागज पेन पेपर चाहिए ब्लैंक। बहुत शुक्रिया जनाब अफजल साहिर साहब ते फैसलाबाद के मुहब्बत करन वाले दोस्तां दी नजर के शुरू उसदे नाम तो जिन्हें मौसमां दी चुन्नी नूं रंग दिते। शुरू उसदे नाम तो जिन्हें मौसमां दी चुन्नी नूं रंग दिते, जिन्हें दिता है चानन दीवियां नूं, फिर दीवे आसमान ते टंग दिते। बहुत शुक्रिया जी। अज के मेजमाना नूं वेख के जितना इख्तिसार नाल उन्होंने सुनाया, कोशिश करने हैं कि 1-2 नज़्मां उन्होंने टाइम भी ले सके। नहीं इजाजत तुहाडी ऐसी गल ते सिर्फ 2 तो 3 लाइनां दी नज़्म। बिस्मिल्लाह।
दुखा दे गल टलियां बनो चुप चपीते आ जाते ने दुखा दे गल टलियां बनो चुप चपीते आ जाते ने सारी बस्ती पा जाते ने ते साडा घर दरियावां अंदर पर तस्से ने खेत साडा घर दरियावां अंदर पर तस्से ने खेत चार चुफेरे मिट्टी कट्टा चार चुफेरे रेत एक नज्म के साडा कच्छ दा पिंडा उसने रिस्क दे भारे संगला अंदर इस तरह कस के बन्या है ना हुन याद जवानी रहिंदी ना सावां दी गर्मी ना मखमल दे पिंडे दिसन ना होठां दी नरमी असां ते खूह दे बलदां वांगू अखां उत्ते खोपे चाड़ के चक्कर खाने आ डंग टपाई जाने एक पर वैसे पर याद क्यों अंजम सलीमी साहब की फरमाइश जी जेड़ा कि बैठ जरा मैं अख दी बारी पेड़ दियां बैठ जरा मैं अख दी बारी पेड़ दियां फिर होठां ते राग पहाड़ी छेड़ दियां ते तेरे ਲਈ ते बुन बुन चलिया रखे सी हुन कहना है सारे ख्वाब उधेड़ दियां ते नीवा हां ते नीवे पासे बैठा हां तेरे वल्ले किंज है हत्ती रेड़ दियां ते घुम रहा है रुक रुक चक्का सावां दा बस चले ते इको वारी गेड़ दियां ते मैं चाहना वा हाली वक्त लगा लीए तू चाहना है सारी हुने नबेड़ दें संगीत तबस्सुम होਰਾਂ ਨੂੰ ਤੁਸੀਂ ਸੁਣਿਆ ਤਾਲੁਕ ਇਹਨਾਂ ਦਾ ਬਹਾਵਲਪੁਰ ਤੋਂ ਹੈ ਲੇਕਿਨ ਇਸ ਵੇਲੇ ਦੁਬਈ ਤੋਂ ਸਿੱਧੇ ਬਸ਼ਾਰੇ ਵਾਸਤੇ ਪਹੁੰਚੇ ਨੇ ਬਹੁਤ ਸ਼ੁਕਰੀਆ ਉਹਨੇ ਬੁਲਾ ਰਹੇ ਇੱਕ ਐਸੀ ਸ਼ਾਇਰਾ ਨੂੰ ਜਿਹਨੂੰ ਸੁਣ ਕੇ समझ नहीं आती कि वाह वाह करनी है कि हाय हाय कर गुलनाज गौतम तो सुनो कुछ मिनट बुद्धा म्यूजियम विच एक ख्याल है गौतम इन्ना तड़बटा है गौतम इन्ना तड़बटा है सुनिया तेन भुख नहीं लगती एक आर्ट मूवी है सन इन माई पाई ਉਹਦੇ ਟ੍ਰਿਬਿਊਟ ਚ ਇੱਕ ਨਜ਼ਮ ਮੈਂ ਡੁੱਬਦੇ ਸੂਰਜ ਨੂੰ ਥੈਲੇ ਵਿੱਚ ਭਰ ਲਿਆ ਤੇ ਰਾਤੀ ਕਿਤਾਬਾਂ ਤੇ ਖੋਲਦਾ ਬਹੁਤੇ ਇਲਮ ਤੋਂ ਰੱਬ ਵੀ ਰੋਕਦਾ ਹੈ ਉਹਨੇ ਮੀਂਹ ਪਾ ਕੇ ਮੇਰਾ ਥੈਲਾ ਪਾਣੀ ਪਾਣੀ ਕਰਦਾ ਮਸੀਤੇ ਲੱਗਾ ਤਾਲਾ ਵੇਖ ਕੇ ਮੈਂ ਦੁਆਵਾਂ ਪਾਣੀ ਚ ਸਿੱਟ ਦਿੱਤੀਆਂ ਮਸੀਤੇ ਲੱਗਾ ਤਾਲਾ ਵੇਖ ਕੇ ਮੈਂ ਦੁਆਵਾਂ ਪਾਣੀ ਚ ਸਿੱਟ ਦਿੱਤੀਆਂ ਤੇ ਮੇਰਾ ਥੈਲਾ ਫੇਰ ਸੂਰਜ ਉਗਾਉਣ ਲੱਗ ਪਿਆ ਇੱਕ ਨਜ਼ਮ ਹੈ ਸੂਈ ਧਾਗਾ ਵੀ ਕਮਾਲ ਹੈ ਸੂਈ ਧਾਗਾ ਵੀ ਕਮਾਲ ਹੈ ਜਿੰਦਿਆਂ ਜੀ ਅੱਧ ਕੁ ਅੱਧੀ ਰੋਟੀ ਦਾ ਪੱਜ ਸੀ ਤੇ ਮੁਨਕਰ ਨਕੀਰ ਲਈ ਹੱਥ ਸੀ ਨਮਾਜ਼ਾਂ ਪੜ੍ਹਦੀ ਤੇ ਕਫਨ ਨਹੀਂ ਸੀ ਸੀਤਾ ਜਾਣਾ ਨਮਾਜ਼ਾਂ ਪੜ੍ਹਦੀ ਤੇ ਕਫਨ ਨਹੀਂ ਸੀ ਸੀਤਾ ਜਾਣਾ
ਤੇ ਮੁਨਕਰ ਨਕੀਰ ਨੇ ਕਫਨ ਪਾਏ ਦਾ ਲੱਜ ਵੀ ਨਹੀਂ ਕੀਤਾ। ਮੈਨੂੰ ਕਬਰ ਵਿੱਚ ਵੀ ਭੁੱਖ ਸੌਣ ਨਹੀਂ ਦਿੱਤੀ। ਅੱਧੀ ਰਾਤੀ ਮੇਰੇ ਸੁਪਨੇ ਆਪਸ ਦੇ ਵਿੱਚ ਲੜਦਿਆਂ ਇਸ ਤਰ੍ਹਾਂ ਗੁੱਥਮ ਗੁੱਥਾ ਹੋਏ। ਇੱਕ ਸੁਪਨਾ ਤੇ ਥਾਂ ਹੀ ਮਰ ਗਿਆ। ਇੱਕ ਸੁਪਨਾ ਤੇ ਥਾਂ ਹੀ ਮਰ ਗਿਆ, ਦੂਜਾ ਫਿਰ ਮੈਂ ਵੇਖਿਆ ਹੀ ਨਹੀਂ। ਅੱਧੀ ਰਾਤੀ ਮੇਰੇ ਸੁਪਨੇ ਆਪਸ ਦੇ ਵਿੱਚ ਲੜਦਿਆਂ ਇਸ ਤਰ੍ਹਾਂ ਗੁੱਥਮ ਗੁੱਥਾ ਹੋਏ। ਇੱਕ ਸੁਪਨਾ ਤੇ ਥਾਂ ਹੀ ਮਰ ਗਿਆ, ਦੂਜਾ ਫਿਰ ਮੈਂ ਵੇਖਿਆ ਨਹੀਂ। ਬਹੁਤ ਅੱਛਾ, ਕੀ ਕਹਿੰਦੇ ਯਾਰ ਫਰੀਦਾ ਇਸਲਾਹ ਨਹੀਂ ਸਲਾਹ ਹੈ। ਆਪਾਂ 6ਵੇਂ ਰੁਕਣ ਨੂੰ ਪਹਿਲਾਂ ਨਾ ਕਰ ਲੇਗਾ। ਬਹੁਤ ਅੱਛਾ। ਚਲੋ ਇਹਨਾਂ ਦੇ ਨਾਲ ਹੀ ਉਹ ਸ਼ੇਰ ਸੁਣਾ ਦਿੰਦੇ ਕਿ 5 ਰੁਕਨ ਇਸਲਾਮ ਦੇ, 6ਵਾਂ ਫਰੀਦਾ ਟੁਕ, ਪਹਿਲਾ 6ਵਾਂ ਜੇਕਰ ਨਾ ਹੋਵੇ ਤੇ 5 ਜਾਵਾਂਗੇ। ਇਹ ਫਿਰ ਸੁਣਾਓ। ਯਾਰ ਫਰੀਦਾ ਇਸਲਾਹ ਨਹੀਂ ਸਲਾਹ ਹੈ, ਆਪਾਂ 6ਵੇਂ ਰੁਕਣ ਨੂੰ ਪਹਿਲਾਂ ਨਾ ਕਰ ਲੇਗਾ। ਇੱਕ ਨਜ਼ਮ ਹੈ ਜੀ, ਪਤਾ ਨਹੀਂ ਮੁਨਕਰ ਨਕੀਰ ਅਜੇ ਆਏ ਕਿਉਂ ਨਹੀਂ। ਬਸ ਸਜ਼ਾ ਦੇ ਵਰਕੇ ਤੇ ਜਾਣ ਵਾਲਿਆਂ ਦੇ 70 ਪੈਰ। ਬਸ ਸਜ਼ਾ ਦੇ ਵਰਕੇ ਤੇ ਜਾਣ ਵਾਲਿਆਂ ਦੇ 70 ਪੈਰ। ਜਦੋਂ ਤੱਕ ਮਿੱਟੀ ਨਹੀਂ ਪੈ ਜਾਂਦੀ ਮੈਂ ਚੀਕਾਂ ਮਾਰ ਲਵਾਂ। ਪਤਾ ਨਹੀਂ ਮੁਨਕਰ ਨਕੀਰ ਅਜੇ ਆਏ ਕਿਉਂ ਨਹੀਂ। ਬਸ ਸਜ਼ਾ ਦੇ ਵਰਕੇ ਤੇ ਜਾਣ ਵਾਲਿਆਂ ਦੇ 70 ਪੈਰ। ਜਦੋਂ ਤੱਕ ਮਿੱਟੀ ਨਹੀਂ ਪੈ ਜਾਂਦੀ ਮੈਂ ਚੀਕਾਂ ਮਾਰ ਲਵਾਂ। ਵਾਹ ਵਾਹ ਵਾਹ, ਬਹੁਤ ਹੀ ਖੂਬਸੂਰਤ। ਹੁਣ ਜਿਸ ਅਗਲੇ ਸ਼ਾਇਰ ਨੂੰ ਮੈਂ ਬੁਲਾ ਰਿਹਾ, ਉਹ ਮੇਰੇ ਬੜੇ ਪਿਆਰੇ ਨੇ, ਅਜ਼ੀਜ਼ ਨੇ ਸਾਡੇ, ਤੇ ਉਹਨਾਂ ਦਾ ਇੱਕ ਸ਼ੇਰ ਹੈ ਕਿ ਰਾਤ ਸਮੇਂ ਇੱਕ ਜੁਗਨੂ ਚਮਕੇ, ਚੱਕਦਾ ਫਿਰੇ ਹਨੇਰੇ ਨੂੰ, ਕਮੀਆਂ ਦੇ ਪੁੱਤ ਬਸਤਾ ਫੜਿਆ, ਚੜਿਆ ਤਾਪ ਵਧੇਰੇ। ਸੋ ਇਸਲਾਮਾਬਾਦ, ਲਾਹੌਰ, ਫਰੂਖਾਬਾਦ, ਇਹ ਤਿੰਨੇ ਮਿੱਟੀ ਤਿੰਨਾਂ ਸ਼ਹਿਰਾਂ ਨਾਲ ਜੁੜੇ ਅੱਜ ਕੱਲ੍ਹ ਇਸਲਾਮਾਬਾਦ ਜਾ ਵਸੇ ਨੇ। ਤੇ ਸੋਸ਼ਲ ਹਿਊਮਨ ਡਿਵੈਲਪਮੈਂਟ ਵੀ ਬੜਾ ਇਹਨਾਂ ਨੇ ਕੰਮ ਕੀਤਾ ਹੈ, ਇਲਮੀ ਅਦਬੀ ਤਨਜ਼ੀਮਾਂ ਔਰ ਮੀਡੀਆ ਹਰ ਰੰਗ 'ਚ। ਸੋ ਸਾਡੇ ਬੜੇ ਹੀ ਮੁਹੱਬਤੀ, ਬੜੇ ਹੀ ਸੁਰਤਾਰ ਵਾਲੇ, ਸੂਝ ਵਿਚਾਰ ਤੇ ਬਹੁਤ ਪਿਆਰ ਵਾਲੇ ਸਾਡੇ ਮਿੱਤਰ ਆਜ਼ਮ ਮਲਿਕ ਜੀ ਉਹਨਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਸਾਨੂੰ ਆਪਣਾ ਸੁਪਨ ਸਾਂਝਾ ਕਰਨ। ਇਸਲਾਮਾਬਾਦ ਤੋਂ ਜਿੰਨੀ ਦੂਰੋਂ ਆਏ ਹੋ, ਤੌੜੀਆਂ ਵੀ ਉਨੀ ਦੂਰ ਦੀਆਂ ਵੀ ਆ ਜਾਓ। ਦਾਅਵੇ ਕਰਕੇ ਯਾਰੀ ਦੇ, ਦਾਅਵੇ ਕਰਕੇ ਯਾਰੀ ਦੇ, ਦਾਅਵੇ ਕਰਕੇ ਯਾਰੀ ਦੇ, ਮੁੜਨੇ ਯਾਰ ਵਸਾਰੀ ਦੇ। ਦਾਅਵੇ ਕਰਕੇ ਯਾਰੀ ਦੇ, ਮੁੜਨੇ ਯਾਰ ਵਸਾਰੀ ਦੇ, ਜਾਂ ਤੇ ਸਾਰੀ ਖੇਡ ਮੁਕਾ, ਨਹੀਂ ਤੇ ਸਾਨੂੰ ਵਾਰੀ ਦੇ। ਜਾਂ ਤੇ ਸਾਰੀ ਖੇਡ ਮੁਕਾ, ਨਹੀਂ ਤੇ ਸਾਨੂੰ ਵਾਰੀ ਦੇ। ਜੀਸੀ ਦੇ ਬੱਚਿਆਂ ਦੇ ਨਾਂ ਕਿ ਦਿਲ ਜੁਰਮਾਨੇ ਭਰਦਾ ਏ, ਦਿਲ ਜੁਰਮਾਨੇ ਭਰਦਾ ਏ, ਅੱਖ ਦੀ ਕਾਰਗੁਜ਼ਾਰੀ ਦੇ, ਤੇ ਦਰਸ਼ਨ ਦਾਰੂ ਮੰਗਦੇ ਨੇ, ਰੋਗੀ ਇਸ਼ਕ ਬਿਮਾਰੀ ਦੇ। ਦਿਲ ਜੁਰਮਾਨੇ, ਕੀ ਬਾਤ ਹੈ। ਦਰਸ਼ਨ ਦਾਰੂ ਮੰਗਦੇ ਨੇ,
ਜੋਗੀ ਇਸ਼ਕ ਬਿਮਾਰੀ ਦੇ ਤੇ ਸ਼ੇਰ ਵੇਖਿਓ ਕਿ ਰੰਗ ਹਯਾਤੀ ਬਦਲੇਗੀ, ਰੰਗ ਹਯਾਤੀ ਬਦਲੇਗੀ ਆ ਕੇ ਹੱਥ ਲਲਾਰੀ ਦੇ, ਰੰਗ ਹਯਾਤੀ ਬਦਲੇਗੀ ਆ ਕੇ ਹੱਥ ਬਦਲੇਗੀ ਆ ਕੇ ਹੱਥ ਲਲਾਰੀ ਦੇ। ਕਿੰਨੇ ਮਤਲਬ ਕੱਢੇ ਨੇ, ਕਿੰਨੇ ਮਤਲਬ ਕੱਢੇ ਨੇ ਲੋਕਾਂ ਕੰਧ ਉਸਾਰੀ ਦੇ, ਕਿੰਨੇ ਮਤਲਬ ਕੱਢੇ ਕਿੰਨੇ ਮਤਲਬ ਕੱਢੇ ਲੋਕਾਂ ਕੰਧ ਉਸਾਰੀ। ਵਾਹ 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 ਵਾਹ। ਇੱਕ ਗਜ਼ਲ ਦੇ ਹੋਰ ਸ਼ੇਰ ਲਿਖੇ ਵਾਹ ਜੀ। ਸਮਝੋ और एक शेर अख दी गाल बहुत अच्छा। ਦਿਲ ਜੁਰਮਾਨੇ ਭਰਦਾ ਏ, दिल जुर्माने भरदा ਦਿਲ ਜੁਰਮਾਨੇ ਭਰਦਾ ਏ ਅੱਖ ਦੀ ਕਾਰਗੁਜ਼ਾਰੀ ਦੇ ਤੇ ਕਿੰਨੇ ਮਤਲਬ ਕੱਢੇ ਨੇ ਲੋਕਾਂ ਕੰਧ ਉਸਾਰੀ ਦਾ। ਇਹ ਗਜ਼ਲ ਦੇ ਕੁਝ ਹੋਰ ਸ਼ੇਰ ਦੀ ਕਿ ਸਮਝੋ ਉਹੀ ਪੂਰੀ ਏ, ਸਮਝੋ ਉਹੀ ਪੂਰੀ ਏ ਜਿਹੜੀ ਗੱਲ ਅਧੂਰੀ ਏ। बहुत अच्छे। ਸਮਝੋ ਉਹੀ ਪੂਰੀ ਏ ਜਿਹੜੀ ਗੱਲ ਅਧੂਰੀ ਏ ਸਦਕੇ ਵਾਂਗਰ ਦਿੰਦਾ ਏ ਜੋ ਮੇਰੀ ਮਜ਼ਦੂਰੀ ਏ। ਸਦਕੇ ਵਾਂਗਰ ਦਿੰਦਾ ਏ ਜੋ ਮੇਰੀ ਮਜ਼ਦੂਰੀ ਏ ਤੇ ਤੈਨੂੰ ਰੰਗਣਾ ਮਹਿਕਾ ਨਾਲ, ਤੈਨੂੰ ਰੰਗਣਾ ਮਹਿਕਾ ਨਾਲ ਚੇਤਰ ਦੀ ਮਜਬੂਰੀ ਏ, ਤੈਨੂੰ ਰੰਗਣਾ ਮਹਿਕਾ ਨਾਲ ਚੇਤਰ ਦੀ ਮਜਬੂਰੀ ਏ। ਇੱਕੋ ਸਾਹ ਦਾ ਪੈਂਡਾ ਹੈ ਬਸ, ਇੱਕੋ ਸਾਹ ਦਾ ਪੈਂਡਾ ਹੈ ਬਸ ਆਜ਼ਮ ਕਿਹੜੀ ਦੂਰੀ ਏ। ਇੱਕੋ ਸਾਹ ਦਾ ਪੈਂਡਾ ਹੈ ਬਸ ਆਜ਼ਮ ਕਿਹੜੀ ਦੂਰੀ ਏ। बस एक और शेर और दो बोलियां जी बोलिए जी बोलिए सर बोलिए तो पहले दो शेर फिर बजाओ। हाँ हाँ कि इसे गल दा शुक्र मनावा, इसे गल दा शुक्र मनावा कैद करन नूं रखा सावा, इसे गल दा शुक्र मनावा कैद करन नूं रखा सावा शेर लिखा मजदूरां जोगे मिसरा वांग तगारी जावा। बहुत शुक्रिया जी। मोतिया भैन बैठे ने इत्थे और सायमा इन दोवां भैनां लई मैं कुछ बोलियां खास तौर पे एक लैलपुर वाली भी है जी बहुत सुनाऊंगा। एक लैलपुर ਲਈ बोली हुई जो भी सानी लैलपुर ਦੇ ਲੋਕਾਂ ਦਾ ਬਹੁਤ ਸ਼ੁਕਰੀਆ ਕਿ ਬੜੇ ਬੜੇ ਸ਼ਾਇਰ ਜ਼ੋਰ ਲਾ ਕੇ ਤੇ ਮੁਸ਼ਾਇਰਾ ਬਣਾਉਂਦੇ ਨੇ ਕਿਉਂਕਿ ਤੁਸੀਂ ਦਾਤ ਸੋਹਣੀ ਦਿੰਦੇ ਅੱਜ ਪਤਾ ਲੱਗਾ ਕਿ ਉਹ ਸੱਚੀ ਸਮਾਨਸਾ ਕਰਾਉਂਦੇ ਨੇ ਵਿਚਾਰੇ ਆਉਣ ਲਈ ਕਿਉਂਕਿ ਇਹਦੀ ਆਡੀਅנס ਕਿਤੇ ਨਹੀਂ ਲੱਭਦੀ। ਇਹ ਦੋ ਚਾਰ ਬੋਲੀ ਇੱਕ ਹੋ ਜਾਂਦੀ ਹੈ ਕਿ ਨਾ ਇੱਥੇ ਜੁਗਤ ਫਿੱਕੀ ਹੁੰਦੀ ਨਾ ਇਸ ਸ਼ਾਇਰ ਫਿੱਕੇ ਬਣਾਏ। ਵਾਹ ਵਾਹ ਵਾਹ। ਬੋਲੀਆਂ ਇਸ ਦੁਆ ਦੇ ਨਾਲ ਕਿ ਮੇਜ਼ਬਾਨਾਂ ਦੇ ਜੁਮਲਿਆਂ ਤੋਂ ਮਾਲਕ ਮਹਿਫੂਜ਼ ਰੱਖੇ। ਅਗਲੀਆਂ ਤੋਂ ਉੱਥੇ ਬੋਲੀਆਂ ਅਸੀਂ ਇੱਜ਼ਤਾਂ ਦੇ ਬੋੜ ਉਗਾਏ, ਅਸੀਂ ਇੱਜ਼ਤਾਂ ਦੇ ਬੋੜ ਉਗਾਏ ਮੁੱਢਾਂ ਥੱਲੇ ਧੀਆਂ ਨੱਪ ਕੇ। ਇੱਜ਼ਤਾਂ ਦੇ ਬੋਝ ਲਗਾਏ ਮੁੱਢਾਂ ਥੱਲੇ ਧੀਆਂ ਨੱਪ ਕੇ ਤੇ ਵੇ ਮੈਂ ਅੱਜ ਵੀ ਅੱਧੀ ਦੀ ਅੱਧੀ, मैं आज भी अद्धी दी ਵੇ ਮੈਂ ਅੱਜ ਵੀ ਅੱਧੀ ਦੀ ਅੱਧੀ ਪੁੱਤਾ ਤੈਨੂੰ ਪੂਰਾ ਜੰਮ ਕੇ। ਵਾਹ ਵਾਹ। बहुत अच्छे बहुत अच्छे। ਵੇ ਮੈਂ ਅੱਜ ਵੀ ਅੱਧੀ ਦੀ ਅੱਧੀ ਪੁੱਤਾ ਤੈਨੂੰ ਪੂਰਾ ਜੰਮ ਕੇ ਤੇ ਵੀਰ ਬਚਿਆ ਬਾਬਲਾ ਨਿਸ਼ਾਨੀ, ਵੀਰ ਬਚਿਆ ਬਾਬਲਾ ਨਿਸ਼ਾਨੀ ਹਿੱਸੇ ਆਉਂਦੀ ਪੋਹੇ ਛੱਡ ਕੇ। ਵਾਹ ਵਾਹ। ਵੀਰ ਬਚਿਆ ਬਾਬਲਾ ਨਿਸ਼ਾਨੀ ਹਿੱਸੇ ਆਉਂਦੀ ਪੋਹੇ ਛੱਡ ਕੇ। और एक आखिरी बोली जी के लैलपुर दी प्रीत बड़ी मिठी, लैलपुर दी प्रीत बड़ी मिठी तो शुगरां ते होणियां ही सी। वाह जी वाह। ते जिथे मोतिया सूर जी होरां दा शुक्रिया कर रहे ने जी साडी भैन जी तारा आजम होरे भी इस्लामाबाद तो
ਇਹਨਾਂ ਦੇ ਨਾਲ ਆਏ ਨੇ, ਉਹਨਾਂ ਦਾ ਵੀ ਬੜਾ ਸ਼ੁਕਰਾਨਾ, ਬੜੀ ਮੁਹੱਬਤ। ਤੇ ਹੁਣ ਵੈਸੇ ਬਣਦੀ ਤੇ ਨਹੀਂ, ਰੋਈਅਤ ਇਸਦੀ ਹੋ ਗਈ ਹੈ ਕਿ ਸਾਨੂੰ ਸਾਡੇ ਅਗਲੇ ਸ਼ਾਇਰ ਨੂੰ ਬੁਲਾਣਾ ਪੈ ਰਿਹਾ, ਉਹਨਾਂ ਦਾ ਹੁਕਮ ਹੈ। ਤੇ ਮੁਸ਼ਾਇਰਾ ਲੇਟ ਹੋਣ ਦੀ ਵਜ੍ਹਾ ਹਾਂ, ਮੁਸ਼ਾਇਰੇ ਦੀ ਦੇਰੀ ਦੀ ਵੀ ਇੱਕ ਵਜ੍ਹਾ, ਕਿਉਂਕਿ 2 ਘੰਟੇ ਸ਼ੈਡਿਊਲ ਜੋ ਰਿਟਨ ਸੀ ਉਹ ਤੋਂ ਅਸੀਂ ਅੱਗੇ ਚਲੇ ਗਏ। ਤੇ ਇਹਨਾਂ ਦਾ ਹੁਕਮ ਬੰਦ ਵੀ ਹੈ, ਪਰ ਇਹਨਾਂ ਦਾ ਜਿਹੜਾ ਸੁਖਨ ਦਾ ਬੰਦ ਹੈ ਉਹ ਵੀ ਕਿਆ ਉਹਦੀ ਨੁਹਾਰ ਵੀ, ਉਹਦੇ ਪੈੜਾਂ ਵੀ ਬੜੀਆਂ ਮਤਲਬ ਅੱਗੇ ਤੱਕ ਜਾਵਣ ਵਾਲੀਆਂ, ਇੱਕ ਗੁੜੇ ਹੋਏ ਹੰਡੇ, ਇੱਕ ਜਾਣੂ, ਇੱਕ ਸੂਝ ਔਰ ਸਿਆਣਪ ਨਾਲ ਭਰੇ ਹੋਏ ਸਾਡੇ ਵੱਡੇ ਸ਼ਾਇਰ, ਸਾਡੇ ਇਸ ਵੇਲੇ ਦੇ ਬਹੁਤ ਵਧੀਆ ਸ਼ਾਇਰ ਮਾਨਯੋਗ ਰਾਏ ਮੁਹੰਮਦ ਖਾਨ ਨਾਸਿਰ, ਜੋ ਅੱਜ ਦੇ ਮਹਿਮਾਨੇ ਕਿਸੇ ਵੀ ਚੇਚੇ ਪੁਰਾਣੇ ਵੀ ਨੇ, ਲੇਕਿਨ ਉਹਨਾਂ ਨੇ ਸਾਨੂੰ ਹੁਕਮ ਕੀਤਾ ਜੇ ਕਿ ਮੈਂ ਮੇਰੇ ਸਿਰ ਜਾਣਾ। ਸੋ ਇਹਨਾਂ ਨਨਕਾਣਾ ਸਾਹਿਬ ਦੀ ਧਰਤੀ ਤੋਂ, ਸਾਡੇ ਬਾਬੇ ਦੀ ਧਰਤੀ ਤੋਂ ਸਾਡੇ ਬਾਬੇ ਸ਼ਾਇਰ ਨੇ ਜਨਾਬ ਰਾਏ ਮੁਹੰਮਦ ਖਾਨ ਨਾਸਿਰ। अस्सलाम वालेकुम जी। बिस्मिल्लाह। मेरा अज का जिहड़ा आउण है, एक तो लैलपुर की मुहब्बत है ते दूजा अंजम सलीमी का साथ है। नहीं तो मैनू कोई ना पिछा रोजा आया, वाकई रोजा ते मैं दी मुहब्बत वास्ते आ गया, मैं दा तरला लिया आया मन ते बाकी दोस्तों तो माजरत खां। एक नज़म भगत सिंह दे हवाले नाल, क्योंकि लैलपुर आए हैं तो किसी लैलपुर के बंदे की गल बहुत भगत सिंह तुहानू लैलपुरों भी ते ननकाने इक्को जिहा पैंदा जी। ते नज़म है कि सांदल पार नू मूंह ते लाया, सांदल पार नू मूंह ते लाया, भावें उस तू सौ चवाला। सांदल पार नू मूंह ते लाया, भावें उस तू सौ चवाला। सांदल पार नू मुड़ ना लथा, भैं के राठ अजिया जेड़ा, काले कट हनेर दी हिक ते, बाल के डीवा मुंग धरता है। सांदल बार नू मुड़ ना लद्दा, भैं के राठ अजिया जेड़ा, काले कट हनेर दी हिक ते, बाल के डीवा मुंग धरता हा। डीवा लहू दे भा बढ़ता हा। सांदल बार नू क्या दीवा लहू दे भा बढ़दा हा। सांदल बार नू मूंह ते लाया, सांदल बार नू मूंह ते लाया, सौ चवाला मैथू भावे। सांदल बार नू मूंह ते लाया, सौ चवाला मैथू भावे। मूंग दलदा हा बाल के दीवा, मूंग दा दलना दीवा पलना, मतलब रात किधरे आस। बहुत अच्छे। मूंग दा दलना दीवा पलना, मतलब रात किधरे आस है। सांदल बारे आस की गई, सांदल बारे आस की गई, राठा वाली रास की गई। जमदियां हानी राठ जो मावा, जमदियां हानी राठ जो मावा, किदे गईयां ओ ठड्डियां छावां। जमदियां हानी राठ जो मावा, किदे गईयां ओ ठड्डियां छावां। हेठ जिनांदे पर राठ आए, दीवे बाल के बलदे राठ आए। मोड़े आमद खान लिया दे, मोड़क आमद खान लिया दे, भगत लिया बलिदान लिया दे। राठ जुआं दा कज हुंदे ने। मोड़क आमद खान लिया दे, भगत लिया बलिदान लिया दे।
ਰਾਸ਼ਟੂਆਂ ਦਾ ਕੱਜ ਹੁੰਦੇ ਨੇ, ਜੀਣ ਮਰਨ ਦਾ ਚੱਜ ਹੁੰਦੇ ਨੇ। ਜਾਂ ਤਾਂ ਸਾਂਦਲ ਬਾਰੇ ਭੈੜੀਏ, ਰਾਠ ਜਮਾ ਮੁੜ ਕੋ ਕਿਸੇ ਚੋਂ। ਜਾਂ ਤਾਂ ਸਾਂਦਲ ਬਾਰੇ ਭੈੜੀਏ, ਰਾਠ ਜਮਾ ਮੁੜ ਕੋ ਕਿਸੇ ਚੋਂ। ਨਹੀਂ ਤੇ ਨਾਸਰ ਸੋਚੀ ਬੰਦਈ, ਮਾਵਾਂ ਵਾਲਾ ਸਾਚੀ ਕੂੜੇ। ਜਾਂ ਮੁੜ ਤੇਰੀ ਮਿੱਟੀ ਤੂੰ। एक निक्की जी नज़म होर मदारी जी इसका उन्वान है कि मैनू भी ते बंदा आखो। अफजल जी जरा सुन ले, सुनने वाली गल। मैनू भी ते बंदा आखो, मैं भी बंदे आंगा भावे, मेरे कोल तमाशा कोई नहीं। मैनू भी ते बंदा आखो, मैं भी बंदे आंगा भावे, मेरे कोल तमाशा कोई नहीं। मेरे दिल तमाशा हाया, मेरे कोल एक झोड़ा भी हा। मेरे कोल तमाशा हाया, मेरे कोल एक झोड़ा भी हा। पर तमाशे झोड़े दे विच किन्ना कुछ राणा होता है। हाय हाय वाह वाह हाय हाय। पर तमाशे झोड़े दे विच किन्ना कुछ राणा होता है, किन्ना कुछ मुकना कोई नहीं। मैनू बंदा आख के पूछो, मैनू बंदा आख के पूछो, तेरे कोल तमाशा आया, तेरे कोल एक झोड़ा भी हा। बहुत अच्छा। गजल गजल दे दो चार शेर के आखसू उस द्वारे तीकर जाना है। आखसू उस द्वारे तीकर जाना है, तां इस पैंडे रस्ते तीकर जाना। आखसू उस द्वारे तीकर जाना है, तां इस पैंडे रस्ते तीकर जाना है। ते शेर वेख्या जे कि भावें वांदे वहण दी आखे च रड़कदा है। अफजल भावें वांदे वहण दी आखे च रड़कदा है, आखे च रड़कदा है। कख हर तौर किनारे तीकर जाना। भावें वांदे वहण दी आखे च रड़कदा है, कख हर तौर किनारे तीकर जाना है। ते किन्ने जुस्से डावा डोल खलोते ने, किन्ने जुस्से डावा डोल खलोते ने। अज एक अख नजारे तीकर जाना है। बहुत अच्छे। ते शेर वेख्या जे के शीशे अगे चुप खलोता सोच रहा, शीशे अगे चुप खलोता सोच रहा, कादे ओले शीशे तीकर जाना है। ते पैर उड़ाऊ वांदे नी जो घटा ओ। अंजुम जी जी। पैर उड़ाऊ वांदे नी जो घटा ओ, उड़िया ते मुड़ शिमले तीकर जाना है। बहुत अच्छे। पैर उड़ाऊ वांदे नी जो घटा ओ, उड़िया ते मुड़ शिमले शिमले तीकर जाना है। ते अजे ओ जोबन आड़ के ठाकिया है। अजे ओ जोबन आख नाल आण के ठाकिया है, अजे तक कड़मे सीने तीकर जाना है। बहुत अच्छे। ते वेख के उस मदारी अल्लू वेख लवी, वेख के
ਉਸ ਮਦਾਰੀ ਵੱਲੋਂ ਵੇਖ ਲਵੀਂ ਕਮਲੇ ਦਿਲ ਤਮਾਸ਼ੇ ਤੀਕਰ ਜਾਣਾ ਹੈ। ਬਹੁਤ ਅੱਛਾ। ਤੇ ਅੱਜ ਇਸ ਚੁੱਪ ਦੇ ਔਰਤਾਂ ਕਰਬਲ ਰੰਗੇ ਨੇ। ਅੱਜ ਇਸ ਚੁੱਪ ਦੇ ਔਰਤਾਂ ਕਰਬਲ ਰੰਗੇ ਨੇ। ਹੁਣ ਇਸ ਚੀਕ ਚਬਾਰੇ ਤੀਕਰ ਜਾਣਾ ਹੈ। ਵਾਹ ਵਾਹ। ਅੱਜ ਇਸ ਚੁੱਪ ਦੇ ਔਰਤਾਂ ਕਰਬਲ ਰੰਗੇ ਨੇ। ਹੁਣ ਇਸ ਚੀਕ ਚਬਾਰੇ ਤੀਕਰ ਜਾਣਾ ਹੈ। ਤੇ ਬਾਹਰ ਗਲੀ ਵਿੱਚ ਹੋਕਾ ਫੇਰੀ ਵਾਲੇ ਦਾ, ਬਾਹਰ ਗਲੀ ਵਿੱਚ ਹੋਕਾ ਫੇਰੀ ਵਾਲੇ ਦਾ, ਕੀ ਜਾਣੇ ਕਿਸ ਵੇੜੇ ਤੀਕਰ ਜਾਣਾ। ਬਹੁਤ ਅੱਛੇ। ਬਾਹਰ ਗਲੀ ਵਿੱਚ ਹੋਕਾ ਫੇਰੀ ਵਾਲੇ ਦਾ, ਕੀ ਜਾਣੇ ਕਿਸ ਵੇੜੇ ਤੀਕਰ ਜਾਣਾ ਹੈ। ਤੇ ਉੱਥੋਂ ਅੱਗੇ ਨਾਸਰ ਜਾਣੇ ਤੇ ਰਸਤਾ, ਉੱਥੋਂ ਅੱਗੇ ਨਾਸਰ ਜਾਣੇ ਤੇ ਰਸਤਾ, ਮੈਂ ਤੇ ਬਸ ਉਸ ਬੂਹੇ ਤੀਕਰ ਜਾਣਾ ਹੈ। ਉਹ ਟਾਈਮ ਨਹੀਂ ਇੰਨਾ ਟਾਈਮ ਨਹੀਂ ਮੁੜ ਕਿਸੇ ਦੇ ਸਹੀ। ਇੱਕ ਦੋ ਬੋਲੀਆਂ ਤੇ नहीं चल रहा ये ਕਿ ਕਦੀ ਬੇਰੀਆਂ ਤੋਂ ਬੇਰ ਨਹੀਂ ਮੁੱਕਦੇ, ਕਦੀ ਬੇਰੀਆਂ ਤੋਂ ਬੇਰ ਨਹੀਂ ਮੁੱਕਦੇ, ਤੂੰ ਰੋੜਿਆਂ ਤੂੰ ਭਾਵੇਂ ਪੁੱਛ ਲਾ। ਕਦੀ ਪੱਖੂਆਂ ਨੂੰ ਧੱਕੇ ਨੇ ਤੂੰ ਭੋਰੇ, ਕਦੀ ਪੱਖੂਆਂ ਨੂੰ ਧੱਕੇ ਨੇ ਤੂੰ ਭੋਰੇ, ਪੋਟਿਆਂ ਤੇ ਰੱਬ ਗਿਣਨਾ ਹੈ। ਬਹੁਤ ਅੱਛੇ। ਕਦੀ ਪੱਖੂਆਂ ਨੂੰ ਧੱਕੇ ਨੇ ਤੂੰ ਭੋਰੇ, ਪੋਟਿਆਂ ਤੇ ਰੱਬ ਗਿਣਨਾ ਹੈ। ਤੇ ਮਿੱਠਾ ਰੋਹ ਨਾਲੋਂ ਮਾਇਆ ਜੇ ਨਾ ਹੁੰਦਾ, ਮਿੱਠਾ ਰੋਹ ਨਾਲੋਂ ਮਾਇਆ ਜੇ ਨਾ ਹੁੰਦਾ, ਵੇਲਣੇ ਚ ਮੋਏ ਲੱਗਦੇ। ਮਿੱਠਾ ਰੋਹ ਨਾਲੋਂ ਮਾਇਆ ਜੇ ਨਾ ਹੁੰਦਾ, ਵੇਲਣੇ ਚੋਂ ਮੋਏ ਲੱਗਦੇ। ਤੇ ਬੂਆ ਕੋਡਾ ਯਾਨੀ ਅੱਧ ਬੂਆ ਕੋਡਾ ਨਹੀਂ ਮੈਂ ਛੇਤੀ ਨਾਲ ਢੋਇਆ, ਬੂਆ ਕੋਡਾ ਨਹੀਂ ਮੈਂ ਛੇਤੀ ਨਾਲ ਢੋਇਆ, ਤੇ ਛਾਤੀ ਬੂਹੋਂ ਬਾਹਰ ਰਹਿ ਗਈ। ਤੇ ਬੂਆ ਕੋਡਾ ਨਹੀਂ ਮੈਂ ਛੇਤੀ ਨਾਲ ਢੋਇਆ, ਤੇ ਜਾਤੀ ਬੂਹੋਂ ਬਾਹਰ ਰਹਿ ਗਈ। ਵੇਖੀ ਨਾ ਕੋਈ ਅਫਸਰ, ਵੇਖੀ ਉਹਨਾਂ ਕੋਈ ਅੱਖ ਜਿੰਨੇ ਜੋਗੜੀ, ਵੇਖੀ ਉਹਨਾਂ ਕੋਈ ਅੱਖ ਜਿੰਨੇ ਜੋਗੜੀ, ਨੀ ਕਿਤੇ ਮਾਇਆ ਡੋਲ ਨਾ ਪਵੇ। ਕਿਆ ਬਾਤ ਹੈ। ਤੇ ਆਖਰੀ ਬੋਲੀ ਕੇ ਤੇ ਫੁੱਲ ਕਿਕਰਾਂ ਦੇ, ਫੁੱਲ ਕਿਕਰ ਬੋਲੀ ਵੇਖ ਪਿਆ, ਫੁੱਲ ਕਿਕਰਾਂ ਦੇ ਹੋ ਗਏ ਨੇ ਖਲੀਆਂ, ਫੁੱਲ ਕਿਕਰਾਂ ਦੇ ਹੋ ਗਏ ਨੇ ਫਲੀਆਂ, ਨੀ ਅੰਮਾ ਤੈਨੂੰ ਕੋ ਨਹੀਂ ਦਿਸਦਾ। दो या तीन टप्पे इजाजत के बाणे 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 बाणे
ਨਹੀਂ ਮੇਰੇ ਵਿੱਚ ਚੰਨ ਮਾਇਆ ਜਿਵੇਂ ਭੱਠੀ ਚ ਮਕਈ ਦੇ ਦਾਣੇ ਮੇਰੇ ਵਿੱਚ क्या कहना माशाल्लाह एक टप्पा और वेखो के पावे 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 अम्मा ये दुआ मांगनी अम्मा ये दुआ मांगनी पेड़ा करदी नु याद ना आवे ते आखिरी टप्पा के दूरी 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 कंडियां नु फुल करना है तेरा हंसना बहुत जरूरी बहुत अच्छा वाह वाह क्या बात क्या बात एक और शेर याद आया एक दफा के वंजली दे सुर छड़ दे एक तेरे हंसियां चलना बेमौसम फुल खड़े फिर क्या खूबसूरत रंग क्या डेप्थ वाला कलाम राय मोहम्मद खान नासिर जी और को सुनिया जी फैसला बात तो जिहदा ताल्लुक है उर्दू और पंजाबी दोवें बहुत खूबसूरत लिखदियां ने तशरीफ ले आ रही हैं गुलफाम नकवी बहुत तालियां जी बड़ी मोहब्बत अस्सलाम वालेकुम सब तो पहला तो मैं शुक्रिया अदा करनी है अंजम सलीमी साहब का जिन्होंने मैनू बुलाया बड़े प्यार नाल ते मेरा इरादा लेट होने की वजह तो बदल भी गया सी लेकिन इन्होंने दी कॉल गई तो मैं इनकार नहीं कर सकती इन्हां दी मुहब्बतां ने ते इन्हां दा ये अपना कमाल है ते बाबा साहब की इजाजत नाल नबी साहब की इजाजत नाल जी बिस्मिल्लाह एक शेर चम चम करते सारे मोती सुच्चे ते नहीं होंदे चम चम करते सारे मोती सुच्चे ते नहीं होंदे उच्ची थावे बह के नीवे उच्चे ते नहीं होंदे चम चम करते सारे मोती सुच्चे ते नहीं होंदे उच्ची थावे बह के नीवे उच्चे ते नहीं होंदे बहुत शुक्रिया ते बाबियां दे नां दा अज मेला है ते उन्हां दी नजर में दो नज़म है वैसे ते रब्बा सच्चिया ओदे विच सारे शामां दा नाम है ते बाबियां दा नाम है ते उन्हां दे इश्क दे हवाले नाल गल है रंग अनोखड़ा किनू दसिए जेड़ा लहू विच रचिया रब्बा सच्चिया दिल दे काले कोठे अंदर इश्क दा भांबड़ मचिया रब्बा सच्चिया सोनी पक्के जज्बे वाली रोड़ गई घड़िया कचिया रब्बा सच्चिया ते वारिशा क्यों इश्क दा लाड़ा शावा घर समुचिया रब्बा सच्चिया ते बुल्ले शाह भी यार मनावण घुंघरू बन के नचिया रब्बा सच्चिया ते चंबड़ी ले गई शाह शमस्ती तन मन लहू विच गचिया रब्बा सच्चिया ते रमज इश्क दी जानी जिन्ना गुल फिर कुछ ना बचिया रब्बा सच्चिया बहुत शुक्रिया बहुत शुक्रिया ते बुल्ले शाह दी नजर में तीन शेर इश्क ना पूछे जात वे बुलिया इश्क ना पूछे जात वे बुलिया मनदा नहीं दिल बात वे बुलिया जीवन काली रात वे बुलिया केड़ा पावे झात वे बुलिया
ते इश्क अराइयां घुंघरू बन के शाह नहीं होए कमजात रूप दे इश्क अराइयां घुंघरू बन के शाह नहीं होए कमजात वे बुलिया ते स्टूडेंटां दी नजर एक नज़म है उड़ीक की होंदा जे तू आ जांदा की होंदा जे तू आ जांदा दिल नू जट दिलासा दिंदा अखां ठरदियां कोल जे बंदा की होंदा जे तू आ जांदा सिर ते रात गजबदी पई सी दिल विच अग जई बलदी रही सी तेरियां रावां तकदी रही सी अथरू कोई तारा बन जांदा की होंदा जे तू आ जांदा हाल दिले दा लिख गलाया ओने अगुए फरमाया दिल ही टुटा है होर ते कुछ नहीं ये कोई एडी वड्डी गल नहीं बहुत शुक्रिया ते एक गजल दे शेर ने कि अपना बन के सजना वे ना सानू इंज भराया कर अपना बन के सजना वे ना सानू इंज भराया कर छड़ के महफिल गैरां दी कुछ साडा दुख मंडाया कर ते असी नहीं तेरी कंड लवाउणी लख तू बेपरवाहियां कर असी नहीं तेरी कंड लवाउणी लख तू बेपरवाहियां कर विच शरीकां कुछ ते सजना साडा मान वधाया कर ते अपनियां पीड़ां आपे जर ले लोकां नूं क्यों दसना अपनियां पीड़ां आपे जर ले लोकां नूं क्यों दसना है टुट्टी बांह नूं छड़ना एवें सजना गल विच पाया कर अपनियां पीड़ां आपे जर ले लोकां नूं क्यों दसना है टुट्टी बांह नूं छड़ना एवें सजना गल विच पाया कर बच्चियां दा शेर है कि बहुत ही शोशां वाले बंदे अंदरों मुक्के होंदे ने बहुत ही शोशां वाले बंदे अंदरों मुक्के होंदे ने ते बहुता हसन वालियां दे तो अंदर जाती पाया बहुत ही शोशा वाले बंदे अंदरों मुक्के आउंदे ने ते बहुता हसन वालियां दे तू अंदर जाती पाया कर ते खुरच के सीना साडा की पिया दुख करोना है मलंगी साहब खुरच के सीना साडा की पिया दुख फरोलना है फट पुराना भर जाएगा प्यार का तुम्बा लाया लड़कियों उड़न वाले पंछियां होते तू की पैरे लावेगा उड़न वाले पंछियां होते तू की पैरे लावेगा दिल दे पिंजरे गुल नूं रख के प्यार दा दाना पाया कर उड़न वाले पंछियां होते तू की पैरे लावेगा दिल दे पिंजरे गुल नूं रख के प्यार दा दाना पाया कर अपना बन के सजना वे ना सानू इंज भराया कर छड़ के महफिल गैरां दी कुछ साडा दुख मंडाया कर बहुत शुक्रिया जी बहुत शुक्रिया बहुता हसन वालियां दे तो अंदर जाती पाया कर गुलपाम नकवी साडे लिए बहुत मोहतरम ने लेकिन मुंह आई बात ना कहंदी है अजे तुसी मुशायरा सुन भी रहे सी ते देख भी रहे सी ते मैं बुला रहे चरियोड़ तो मुशायरा जो शुरू होया सी दोड़े तो एक दोड़े दे बड़ा खूबसूरत रंग चरियोड़ तो तशरीफ ले आए ने साडे दोस्त खालिद इकबाल खालिद वाह जी वाह
सोशल मीडिया ਤੇ ਬੜੇ ਪਪੂਲਰ ਨੇ ਜੀ ਖਾਲਿਦ ਸਾਹਿਬ ਤੇ ਬੜਾ ਇਹਨਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੇ ਲੋਕਾਂ ਨੇ ਪੰਜਾਬੀ ਨੂੰ ਫੈਲਾਇਆ ਔਰ ਫਲਰਿਸ਼ ਕੀਤਾ ਔਰ ਆਪਣੇ ਸੁਖਨ ਰਾਹੀਂ ਬਹੁਤ ਲੱਖਾਂ ਲੋਕਾਂ ਤੱਕ ਪਹੁੰਚੇ ਉਹਨਾਂ ਚੋਂ ਖਾਲਿਦ ਇਕਬਾਲ ਖਾਲਿਦ जी मेहरबानी बिस्मिल्लाहिर्रहमानिर्रहीम। एक कते तो आगाज पहले दर्जे दा गुनहगार आमाल सहले दा जेड़ा सेठ है। पहले दर्जे दा गुनहगार आमाल सहले दा जेड़ा सेठ है। मिजाज पोते मां दे वांगू या तलखियां दा उहाड़ जेठ। अच्छा मिजाज पोते मां दे वांगू या तलखियां दा उहाड़ जेठ। बीवी बेटी मां दे रूप विच अजीम बंदियां दे पिछे हथ। मकाम जन्नत बो या अल्लाह मगर मामा दे पैरां है। पुछन आया खुद ही पूछ ले जो मेरी राते पलिया है। पुछन आया खुद ही पूछ ले जो मेरी राते पलिया है। नंगे पैरी गल नहीं चोला जुस्सा पाई नाल बलिया है। मेरी धी तमंदी बह गई सिर दे हो गए चांदी वाल। मिलदा मालिक मोड़ा सुनिया दावी हज ते चले आए। ज़ारदार नशा रंदा है अपनियां हज्जां गज्जां दा उनदे उत्ते असर नहीं हुंदा उन्होंने पाइयां लज्जां दा। बेवा घत के फूड़ी बैठी अपने लेख मुकद्दर दी। बच्चे उनदे भुखे मर गए केड़ा फायदा हज्जां दा। किसे दी सुन के लड़ पौना वो गल मनन दा आदी नहीं। मुहब्बत जो चाहिए है न सौ बनन दा आदी नहीं। किसे दी सुन के लड़ पौना वो गल मनन दा आदी नहीं। मुहब्बत जो चाहिए है न सौ बनन दा आदी नहीं। मेरी बेलौस खिदमत तू तुसा खालिद गलत जाता है। मैं हाथ अपने बढ़ा सकता मैं हाथ बनन दा आदी नहीं। हाथ बनन दा आदी नहीं। किसे दी सुन के लड़ पौना वो गल मनन दा आदी नहीं। मुहब्बत जो चाहिए है वो सौ बनन दा आदी नहीं। मेरी बेलौस खिदमत तू तुसा खालिद गलत जाता है। मैं हाथ अपने बढ़ा सकता मैं हाथ बनन दा आदी नहीं। बड़े ते मुड़ बड़े आपेन दुख गमियां ते ढेर से आपेन। तू बंदियां दे कद वेखे ने मैं बंदियां दे अंदर नापे। गरीब हो के तो किवें मैनू अजीब सदिया है। कमला शोदा निमाना होया सड़िया होया नसीब सदिया है। कम मैं सीने दी टड़ ते कीतन तू मेरे हथां दा खटिया खाना है। तू मेरे सिर ते साहिब इज्जत तो मैनू कम्मी गरीब सदिया। गरीब हो के तो किने मैनू अजीब सदिया है। कमला शोदा निमाना होया सड़िया होया नसीब सदिया है। कम मैं सीने दी टड़ ते कीते तू मेरे हथां दा खटिया खाना है। तू मेरे सिर ते साहिब इज्जत तो मैनू कम्मी गरीब सदिया है। मेहरबानी और दौड़े मेरा ख्याल जा भी मत्थे लग पिया खालिद मैं आदा लगदा है 9 दिन दा अंदर दे लिंद नू। मेरा तू बंदा सांगेदार जे हुंदू के करना हिंते सिंध नू। प्यार परी ते उल्फत दा कदी जाम पिवाया रिंद नू। सुखी समना आके वेख्या कर सुड़ा ते टंगी हुई जिंद नू।
ਜੋ ਮੈਨੂੰ ਰੋਵਣ ਦੇ, ਮੇਰੇ ਪੂਜ ਮਾਤਰੂ ਜੋ ਮੈਨੂੰ ਰੋਵਣ ਦੇ, ਐਸ ਹਾਲ ਚੂਣ ਸਕੂਨ ਮੂੰਹ ਰੱਖਣੀ ਕਰਨਾ ਹੈ ਬੰਦਿਆਂ ਦੀ, ਤੇਰੇ ਜ਼ਿਹਨ ਤੇ ਹੋਰ ਜਨੂਨ ਹੱਸੇ ਸਾਵੇਂ ਨਾਲ ਰਕੀਬਾਂ ਦੇ, ਸੱਜੇ ਜ਼ਖਮ ਤੇ ਸੱਟਣਾ ਲੂਣ ਤੇਰੇ ਵਾਦਿਆਂ ਖਾਲਿਦ ਕਰ ਛੜਿਆ ਦਿਲ ਚੀਰ ਕੇ ਵੇਖ ਪਰੂ। गजल मैं भोला भाड़ा ते सादा बंदा, मैं भोला भाला ते सादा बंदा, मैं भोला भाड़ा ते सादा बंदा, आदाब मैनू नहीं चेते आए। मैं भोला भाड़ा ते सादा बंदा, आदाब मैनू नहीं चेते आए, रहमतां दा उम्मीदवार अजाब मैनू नहीं चेते आए। बहुत अच्छा, बहुत अच्छा। मैं भोला भाला ते सादा बंदा, आदाब मैनू नहीं चेते आए, मैं रहमतां दा उम्मीदवार अजाब मैनू नहीं चेते आए। दम्मी निकला ते शाम थी के हलाल रोजी दी ढूंढ बेचा, मैं हक ते छाले गिला ते सकदा मेराब मैनू नहीं चेते। बहुत अच्छे, बहुत अच्छे। दम्मी निकला ते शाम थी के हलाल रोजी दी ढूंढ बेचा, मैं हथ छाले गिला तो सकदा मेराब मैनू नहीं चेते आए। गम ते दुख दे हालात अंदर जिन्नू डिठा पैड़ी सफ विच, गम ते दुख दे हालात अंदर जिन्नू डिठा पैड़ी सफ विच, अज खुशी दा जे मौका आया है जनाब मैनू नहीं चेते। अज खुशी दा जे मौका आया है जनाब मैनू नहीं चेते आए। तेरी नौकरी तेरी खिदमत ये नेक कोई नहीं, मैं फर्ज अपना निभा के बैठा, नाल तेरे मैं लेखा करना है हिसाब मैनू नहीं चेते आए। रब ते खालिद जे सट्टी होवे मुड़ तां नीतां दा फल भी मिलदा है। रब ते खालिद जे सट्टी होवे मुड़ तां नीतां दा फल भी मिलदा है, नाल कंडिया निभाईए जिंदगी गुलाब मैनू नहीं चेते आए। शेर आखिर शेर बहारा हैं अब्दुल साहब माशाअल्लाह, बहारा हैं खिजामा दी विचासा से। अच्छा अच्छा। बहारा हैं खिजामा दी विचासा से, पैसा में जे मंगिया ता दुआवां दी विचासा से। जिस हालत मेरे नाले तू कर वादा निभावण दा, तेरे रल्ले दी होइयां तां सजावां दी विचासा। बहुत अच्छे, बहुत अच्छे। एक अपना एक टप्पा सुना के अगले मेहमान ਨੂੰ ਬੁਲਾਉਣਾ, मैं तो पहले क्योंकि ਉਹਦੀ ਜੁੜਤ ਮੌਲਾ ਤੁਹਾਨੂੰ ਫੌਰਨ ਖੁਸ਼ ਰੱਖੇ। ਟੱਪਾ ਹੈ ਕਿ ਗੱਲ ਗੱਲਾਂ ਵਿੱਚੋਂ ਚੁਣਿਆ ਕਰ, ਗੱਲ ਚੁਣਿਆ ਕਰ, ਵੱਧ ਵੱਧ ਬੋਲਣਾ ਹੈ, ਕਦੀ ਚੁੱਪ ਨੂੰ ਵੀ ਸੁਣਿਆ। ਸੋ ਬੋਲਦੀ ਚੁੱਪ ਦੇ ਨਾਂ ਤੋਂ ਉਹਨਾਂ ਦੀ ਸ਼ਾਇਰੀ ਦੀ, ਪੰਜਾਬੀ ਸ਼ਾਇਰੀ ਦੀ ਕਿਤਾਬ ਆਈ, ਉਰਦੂ ਨਜ਼ਮ ਸ਼ਾਇਰੀ ਵੀ ਕਰਦੇ ਨੇ, ਪਰਫਾਰਮਿੰਗ ਆਰਟ ਦੇ ਨਾਲ ਜੁੜਤ ਹੈ ਔਰ ਵਾਇਸ ਓਵਰ ਆਰਟਿਸਟ ਵੀ ਨੇ, ਤੇ ਬੜਾ ਸੁਰੰਗਲਾ ਰੰਗ ਹੈ ਉਹਨਾਂ ਦਾ, ਕਿਉਂਕਿ ਉਹ ਸੁਰ ਨਾਲ ਤਰਨਮ ਨਾਲ ਵੀ ਸਾਨੂੰ ਸ਼ੇਰ ਸੁਣਾ ਸਕਦੇ ਨੇ। ਲਾਹੌਰ ਤੋਂ ਸਾਡੀ ਉਚੇਚੀ ਸ਼ਾਇਰਾ ਸਾਨੀਆ ਸ਼ੇਖ ਜੀ, ਉਹਨਾਂ ਨੂੰ ਕਹਾਂਗੇ ਕਿ ਉਹ ਪੰਜਾਬੀ ਨਜ਼ਮਾਂ ਲਿਖ ਰਹੇ ਨੇ, ਗਜ਼ਲ ਵੀ ਲਿਖ ਰਹੇ ਨੇ, ਸਾਡੇ ਰੰਗਾਂ 'ਚ ਬੋਲੀਆਂ ਵੀ, ਤੇ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਦੇ ਵਿੱਚ ਸਾਨੀਆ ਸ਼ੇਖ ਜੀ। फैसलाबादियों को सलाम के मेरा नाटक लिख दे, थोड़ा आगे खींच लो, या आप आगे हो जाइए भाई।
डाइस नो के खींच लो हो जाता होगा। और ओके एक नज़म है पहले चाइल्ड अब्यूज से बच्चियां नाल ज्यादती ते दुखदाई सारे उठ रब्बा ये हसन वाली गल नहीं नहीं ये वही बच्चे ने जिन्होंने ये बड़े होना है बहुत अच्छे ਇਹੋ ਜਿਹਾ ਬੱਚਿਆਂ ਨੂੰ ਉਠਾਣ ਕਹਿੰਦੇ ਨੇ ਬੱਚੋ ਬਚੋ तो खुदा दा खौफ करो सुबह में भी समझा करो तुसी अच्छा मेरा ख्याल है दोबारा तो ਅਸੀਂ ਸਾਨੀਆ ਜੀ ਨੂੰ ਕਹਾਂਗੇ ਕੋਲ ਸ਼ੁਰੂ ਕਰਾਂਗੇ ਬਿਸਮਿਲ੍ਲਾ उठ रब्बा जागण वालिया उठ रब्बा जागण वालिया तेरे हुंदियों होया की उठ रब्बा जागण वालिया तेरे होंदियों होया की मेरा मुंह नू आए कालजा मेरा मारे चीकां दी सब अन्ने बोले हो गए कुत्ते फिरदे गली गली सब अन्ने बोले हो गए कुत्ते फिरदे गली गली रब्बा चीर दे इन्ना जालिमा रब्बा चीर दे इन्ना जालिमा ते मार इन्हां दा बी जे होंदो औरत जात तू ते कदे ना जमदों धी और के मुश्क अवली फुट फुट पैंदी मुश्क अवली फुट फुट पैंदी डकियां वीना बस विच रहिंदी जे मैं तेरी हाणी होंदी अड़िया रात दी रानी होंदी बहुत अच्छे क्या बात और छोटी छोटी दो नज़माने के रिश्ता तन दे कपड़े वांगू तंग सी दिल दा रिश्ता नाप दा नहीं सी तन दे कपड़े वांगू तंग सी दिल दा रिश्ता नाप दा नहीं सी छिज गया पांदे पांदे और के आज पुरानी पेटी चों तेरियां यादां कढ़ के धुप्पे पाइयां ने क्या बात है भाई क्या आज पुरानी पेटी चों तेरियां यादां कढ़ के धुप्पे पाइयां ने अखां पराइयां ने और बहुत टाइम हो गया तो मैं बोलियां चुन्नी रंग दे ललारिया मेरी चुन्नी रंग दे चुन्नी रंग दे ललारिया मेरी भी कोठे कहाँ बोलिया अच्छा वाह वाह चुन्नी रंग दे ललारिया मेरी भी कोठे उत्ते कहाँ मेरे दाज च किताबां रखियां मेरे दाज च किताबां रखियां नी मेरे पढ़ने पई वे मैं चुम लवा तेरा परछावा वे मैं चुम लवा तेरा परछावा खलो जा जरा कंड करके
मत्था चुम के तेरा बेईमाना, मत्था चुम के तेरा बेईमाना ते बुलियां दा सत खिड़ पे। बस 2 टक्के में इजाजत चाहूंगी। कावा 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 मित्रां नूं दे दर्शन, ओ मित्रां नूं दे दर्शन, तेरी होवण दूर बलावा। क्या बात है। ओ मित्रां नूं दे दर्शन, तेरी होवण दूर बलावा, मित्रां नूं दे दर्शन। मुंदरा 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 मुंदरा, वे पूरन जोगिया वे पूरन जोगिया वे, मैं असला तो तेरी सुंदरा। सावा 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 सावा, और रंग तेरा उड़ जावे, और रंग तेरा उड़ जावे, जिमें उंबरा नील वखावा, रंग तेरा उड़ जावे। वाह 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 वाह, क्या कहने जी। तुसा सारा रंग बनाता जी मुशायरे दे अंदर, एक सुर वाली एक लय छेड़ दी। क्या कहने। यासर अब्बास नूं लगी मेरे मित्र प्यारे साडे, ਉਹ ਕਹਿੰਦੇ ਨੇ ਜੁਗਤਾਂ ਦੇ ਬੰਜਾਰੇ ਸਾਡੇ ਪਿਆਰੇ, ਤੇ ਉਹ ਮਹਿਫਲ 'ਚ ਬੈਠੇ ਨੇ। ਬੜੀਆਂ ਸੋਹਣੀਆਂ ਬੋਲੀਆਂ ਲਿਖਦੇ ਨੇ, ਲੇਕਿਨ ਇਹ ਸਾਈਡ ਤੇ ਹੋ ਕੇ ਸੁਣਨ ਵਾਲੀਆਂ ਨੇ। ਨਹੀਂ ਤਾਂ ਸਟੇਜ ਤੇ ਪੜਾ। ਅੱਛਾ ਮੇਰੇ ਮੈਂ ਅੱਜ ਉਹਦਾ ਦਾ ਬਾਹਰ ਜਾ ਰਿਹਾ ਹੋਵੇ ਟ੍ਰਾਂਸਮਿਸ਼ਨ ਵੀ, ਮੇਰੇ ਮਿੱਤਰ ਨੇ ਰਾਣਾ ਫਵਾਦ ਸਾਹਿਬ ਮੇਰਾ ਬੜਾ ਹੋਇਆ ਸੀ, ਮੈਂ ਇੱਕ ਗੀਤ ਵੀ ਲਿਖਿਆ ਸੀ ਲਾਹੌਰ ਕਲੰਦਰ ਵਾਸਤੇ, ਜੀਵੇ ਜੀਵੇ ਲਾਹੌਰ ਕਲੰਦਰ, ਜੋ ਰਾਣਾ ਫਵਾਦ ਨੇ ਖੁਦ ਗਾਇਆ ਸੀ। ਹਾਂ ਉਹ ਅੱਜ ਜਨਾਬ ਵੱਡੀ ਖਬਰ ਹੈ, ਲਾਹੌਰ ਕਲੰਦਰ ਬੜਾ ਬੜੀ ਉਹ ਇਸ ਜਿੱਤ ਵਾਸਤੇ ਉਹ ਬਹੁਤ ਹਾਰਿਆ ਜੇ। ਤੇ ਅੱਜ ਜਨਾਬ ਅਸੀਂ ਔਰ ਮੁਲਤਾਨ ਸੁਲਤਾਨਪੁਰ ਜਿੱਤਿਆ ਵੇਖੋ, ਤੇ ਕਿਆ ਕਹਿੰਦੇ, ਤੇ ਮੈਂ ਸਾਰੇ ਲਾਹੌਰੀਆਂ ਨੂੰ ਜਿਉਂਦੇ ਰਹੋ। ਤੇ ਇਹ ਵੱਡੀ ਖਬਰ ਸੀ, ਦਿਲ ਵਾਕਈ ਖੁਸ਼ ਸੀ। ਤੇ ਫੌਰਨ ਤੇਰਾ ਬਹੁਤ ਅੱਛਾ ਹੈ। GHQ ਤੋਂ ਆਇਆ ਹੁੰਦੇ। ਅੱਛਾ ਅੱਛਾ, ਇੱਕ ਮੇਰੀ ਨਾ ਅੱਜ ਲਾਹੌਰ ਕਲੰਦਰ ਦੀ ਪਹਿਲੀ ਜਿੱਤ ਹੈ, ਮਤਲਬ ਫਾਈਨਲ ਜਿੱਤ ਗਿਆ, ਤੇ ਉਹ PSL ਦਾ ਹੀਰੋ ਬਣ ਗਿਆ। ਹਾਂ ਇੱਕ ਜਿਹੜਾ ਨਾ, ਮੈਂ ਮੇਰੇ ਮਿੱਤਰ ਨੇ, ਉਹਨਾਂ ਦਾ ਕਦੀ ਮੈਸੇਜ ਆਉਂਦਾ ਹੈ, ਫੋਨ ਆਉਂਦਾ ਹੈ, ਤੇ ਮੈਂ ਨਾ ਕਦੇ ਉਹਨਾਂ ਦਾ ਜਵਾਬ ਨਹੀਂ ਦੇ ਪਾਉਂਦਾ, ਆਪਣੀ ਜੋਰ ਜਿਵੇਂ ਮੇਰੇ। ਤੇ ਮੈਂ ਅੱਜ ਲਾਹੌਰ ਕਲੰਦਰ ਦੇ ਜਿੱਤਣ ਤੇ ਇੱਕ ਨਿੱਕੀ ਜੀ 1 ਮਿੰਟ ਦੀ ਨਜ਼ਮ ਹੈ ਆਪਣੇ ਮਿੱਤਰ ਰਾਣਾ ਫਵਾਦ, ਲਾਹੌਰੀ ਕਲੰਦਰ ਮਿੱਤਰਮ ਰਾਣਾ ਫਵਾਦ ਦੇ ਪਿਆਰ ਦਾ ਪ੍ਰਤਾਵਾ। ਇੱਕ ਨਿੱਕੀ ਜੀ ਨਜ਼ਮ ਹੈ। ਜੀਏ ਮੇਰਾ ਮਹਾਰਾਣਾ, ਕੋਈ ਸੂਝਾ ਸੋਹਣ ਸਿਆਣਾ, ਹੈ ਜਿਸ ਦਾ ਪਿਆਰ ਮਖਾਣਾ, ਕੋਈ ਰੱਬੀ ਸੁਰ ਦਾ ਗਾਣਾ। ਉਹ ਵੇਲਾ ਜਦ ਮਾਂ ਜਾਏਗੀ ਸੁੱਖ ਸਾਂਦ ਨਹੀਂ ਪੁੱਛਣੀ, ਉਹ ਵੇਲਾ ਜਦ ਆਪਣੇ ਆਪ ਨੂੰ ਵੇਖਣ ਦੀ ਨਹੀਂ ਵੇਲ, ਉਹ ਵੇਲਾ ਜਦ ਬੱਚੀ ਦੁਨੀਆ ਖੁੱਲ ਨਾ ਸਕੇ ਖੇਲ, ਉਹ ਵੇਲਾ ਜਦ ਵਰਿਆਂ ਤੱਕ ਨਾ ਹੋਏ ਮਿੱਤਰਾਂ ਦਾ ਮੇਲ। ਤੂੰ ਕੋਈ ਪ੍ਰੀਤ ਸੁਨੇਹਾ ਬਣ ਕੇ ਆ ਜਾਣਾ ਹੈ, ਇਸ ਉਦਾਸੇ ਜੀਵਨ ਨੂੰ ਮੁਸਕਾ ਜਾਣਾ ਹੈ, ਸੁੱਖ ਦਾ ਸਾਹ ਵਰਤਾ ਜਾਣਾ ਹੈ।
मेरी दिली दुआ है बीबा शाला बख्त बुलंदी माने रूह दे सच दा भेद पछाणे रूह दे सच दा भेद पछाणे जग ते सुख दा छतर ताणे मेरी दिली दुआ है बीबा तेरा मावा वर्गा सा है तेरे विच खुदा है बीबा। ये मैं 5 नवंबर 2021 ਨੂੰ ਆਪਣੇ ਮਿੱਤਰ ਰਾਣੇ ਫਵਾਦ ਨੇ ਲਿਖੀ ਸੀ ਜੋ ਲਾਹੌਰ ਕਲੰਦਰ ਦੇ ਓਨਰ ਨੇ ਤੇ ਉਹ ਮੇਰਾ ਕਿਉਂਕਿ ਪੁਰਾਣਾ ਇੱਕ ਦਿਨ ਹੈ ਸੋ ਮੈਂ ਦਿਲੋਂ ਬੜਾ ਖੁਸ਼ ਹਾਂ। ਮੇਰੇ ਵੱਲੋਂ ਲਾਹੌਰੀਆਂ ਨੂੰ ਪੂਰੇ ਪੰਜਾਬ ਨੂੰ ਜਗਤ ਭਰ ਕੇ ਸਾਰਿਆਂ ਨੂੰ ਮੁਬਾਰਕਬਾਦ ਜੀ। ਤੇ ਹੁਣ ਅਸੀਂ ਅਗਲੇ ਬੜੇ ਚਮਕ ਖਣਕ ਵਾਲੇ ਬੜੇ ਦਮਕ ਵਾਲੇ ਬੜੇ ਰਮਕ ਵਾਲੇ ਸਾਡੇ ਇੱਥੇ ਦੇ ਗਰਾਈ ਸਾਡੇ ਮਿੱਤਰ ਪਿਆਰੇ ਬੜੇ ਸੋਹਣੇ ਸ਼ਾਇਰ जनाब ए चातफ उन्होंने कहांगे को अपना कलाम सुनान जनाब ए चातफ बस 4 शायर और रह गए ने मेरा ख्याल अद्धे पौने घंटे अद्धे घंटे चलो ठीक बहुत अच्छे तुम चले जाओ असं बुलाने जनाब सदर जाहिर साहब बिस्मिल्लाह रजन दे कुछ शेर रंजन भेज के जे कम नहीं सी तेरे वस दा मैनू दसदा जे कम नहीं सी तेरे वस दा मैनू दसदा मैं वेले दियां मुश्कां कसदा मैनू दसदा जे कम नहीं सी तेरे वस दा मैनू दसदा मैं वेले दियां मुश्कां कसदा मैनू दसदा ते 4 जुड़ी विच हाल मेरे ते जे हसना सी 4 जुड़ी विच हाल मेरे ते जे हसना सी ओ मैं भी नाल बराबर हसदा मैनू दसदा मैं भी नाल बराबर हसदा मैनू दसदा ते जे चिथ लैंदा दड़ वटदा भंडे ना जांदे अच्छा जे चिथ लैंदा दड़ वटदा भंडे ना जांदे जो भी गल सी रोंदा हसदा मैनू दसदा दड़ वटदा भंडे ना जांदे जो भी गल सी रोंदा हसदा मैनू दसदा रोंदा हसदा मैनू दसदा ते कादी ते सी जहर भी पीता धूफ ना कढ़ी कादी तेसी जहर भी पीता धूफ ना कढ़ी ओ मैं जानू सा अमृत रस दा मैनू दसदा कादी तेसी जहर भी पीता धूफ ना कढ़ी ओ मैं जानू सा अमृत रस दा मैनू दसदा ते मेरा की सी मैं सुपने चो निकल जांदा मेरा की सी मैं सुपने चो निकल जांदा मेरा की सी मैं सुपने चो निकल जांदा ओ भार सी यारां दे कड़मस दा मैनू दसदा भार सी यारां मेरा की सी मैं सुपने चो निकल जांदा भार सी यारां दे कड़मस दा मैनू दसदा ते वाह सजना गैर दी सुन के गैर दा होयो वाह सजना गैर दी सुन के गैर दा होयो हक ते सी ओ जो दसदा मैनू दसदा वाह सजना गैर दी सुन के गैर दा होयो हक ते सी ओ जो दसदा मैनू दसदा हक ते सी ओ जो दसदा मैनू दसदा ते भीड़ पई ते सिर जावन तक नाल खलोंदा भीड़ पई ते सिर जावन तक नाल खलोंदा ओ भेती से मेरी नस नस दा मैनू दसदा भेती से मेरी नस नस दा मैनू दसदा
दो नज़्मां अच्छा जाहिर साहब ये नज़्म लिखना अफजल साहब के आओ वीरो नज़्म है 32 तारा के आओ वीरो हिस्से वंडिए आओ वीरो हिस्से वंडिए उस वेड़े विच कंधा पाइए जिथे भैणां किकलियां पाइयां आओ वीरो हिस्से वंडिए उस वेड़े विच कंधा पाइए जिथे भैणां किकलियां पाइयां जिस वेड़े विच रिड़ना सिक्ख्या कूणा सिक्ख्या छिटियां दे नाल गत्ते खेडे जे भुल गए हो ते फिर आओ छिटियां दी थां नवें दौर दा असला चुकिए रिश्ते सुटिए या फिर मोए प्यो दी पग नूं लीरा करके रस्से वटिए एक दूजे नूं फाए दईए जे भुल गए हो ते फिर आओ छिटियां दी थां नवें दौर दा असला चुकिए रिश्ते सुटिए या फिर मोए प्यो दी पग नूं लीरा करके रस्से वटिए एक दूजे नूं फाए दईए जे तुहाडे लई निज समय दे 32 मरले 32 धारां तो महंगे ने बहुत अच्छे जे तुहाडे लई निज समय दे 32 मरले 32 धारां तो महंगे ने आखिरी नज़म असल च हर साल मां बोली के हवाले नाल असीं प्रोग्राम करते हैं ते आखिरी नज़म मैं मां बोली के हवाले नाल सुनावांगा ताकि बेलियां नूं पता लगे कि सिया कट कद नहीं करते हैं मां बोली दे वधा लियो दी बढ़ोतरी दी अफजल साहब नज़म देखना कि नी मां मेरी दिए बोलिए आ जावे तेथों संग नी मां मेरी दिए बोलिए आ जावे तेथों संग चेतर जै बुल्ली चाड़ ले असी उपरे उपरे रंग चेतर जै बुल्ली चाड़ ले असी उपरे उपरे रंग नी मां मेरी दिए बोलिए सानू हाकम लबे कूड़ साडी राह डक्की मदरसियों साडी जेब नूं दिता नूड़ नी मां मेरी दिए बोलिए सानू हाकम लबे कूड़ साडी राह डक्की मदरसियों साडी जेब नूं दिता नूड़ ते नी मां मेरी दिए बोलिए जदों वेड़े वजी कंध ए पंडितां ते मलवाणियां साडे अखर दिते वंड नी मां मेरी दिए बोलिए जदों वेड़े वजी कंध ए पंडितां ते मलवाणियां साडे अखर दिते वंड नी मां मेरी दिए बोलिए तेनू कीकण दसां ए सिर चाड़ के ओबड़ बोलियां सी आप उड़ाई थे सिर चाड़ के ओबड़ बोलियां असी आप उड़ाई थे ते नी मां मेरी दिए बोलिए तक निज समय दा कहर उंज बाहू बुल्ला पूजदे पर बोली दे नाल बैठ नी मां मेरी दिए बोलिए तक निज समय दा कहर उंज बाहू बुल्ला पूजदे पर बोली दे नाल वैर ते नी मां मेरी दिए बोलिए हुण लेखो निकले सूल असी लिखिए तख्तियां तेरियां तैनू पढ़िए विच स्कूल आखिर ते दो शेर ते इजाजत अंजम भाई के ते तू जो चाहना है हुण नहीं होना तू जो चाहना है हुण नहीं होना प्यार उधेड़ के हुण नहीं होना तू जो चाहना है हुण नहीं होना प्यार उधेड़ के हुण नहीं होना ते पूरे सच दे दावेदारा अद्धा सच भी सुन नहीं होना बहुत अच्छे पूरे सच दे दावेदारा अद्धा सच भी सुन नहीं होना और तेरा आखण कुन साडे लई तेरा आखण कुन साडे लई हुंदा सी पर हुण नहीं बहुत अच्छे बहुत अच्छे वाह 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 लो जी मुशायरा अपने पूरे तखलीकी दौर में दाखिल हो चुके हैं मियां चन्नू तो तशरीफ ले आए ने
ਬਹੁਤ ਹੀ ਵਧੀਆ ਸ਼ਾਇਰ। ਉਹਨਾਂ ਦੇ ਸ਼ੇਰ ਮੈਂ ਸੁਣਾ ਸਕਦਾ, ਲੇਕਿਨ ਮੈਂ ਚਾਹੁੰਦਾ ਕਿ ਉਹਨਾਂ ਦੀ ਜ਼ੁਬਾਨੀ ਕਿਉਂ ਨਾ ਸੁਣੇ ਜਾਣ। ਅਨਵਰ ਮੁਸਤਫਾ ਜੀ, ਬਹੁਤ ਮੁਹੱਬਤ, ਤੁਸੀਂ ਇੰਨਾ ਪੰਧ ਕਰਕੇ ਸਾਡਾ ਮਾਣ ਰੱਖਿਆ ਔਰ ਇੰਨੀ ਦੂਰੋਂ ਆਏ ਹੋ ਔਰ ਸਾਨੂੰ ਸਬਕ ਸਾਂਝਾ ਕੀਤਾ ਜੀ। ਬਿਸਮਿਲ੍ਲਾ। ਔਰ ਸਾਰੇ ਸੈਸ਼ਨ ਸੁਣੇ ਨੇ ਸਾਰੇ, ਔਰ ਸਾਰਾ ਦਿਨ ਸੈਸ਼ਨਸ ਵੀ ਸੁਣੇ ਔਰ ਸਾਡੇ ਨਾਲ ਆਪਣੀ ਬੜੀ ਬੜੀ ਮੁਹੱਬਤ ਵਾਲੀ ਸਾਂਝ ਪਾਈ। ਬਾਬਾ ਜੀ ਦੀ ਇਜਾਜ਼ਤ ਨਾਲ ਜੀ ਬਿਸਮਿਲ੍ਲਾ। ਲਓ ਡਾਕਟਰ ਜ਼ਰਾ ਧਿਆਨ ਵਈ। ਖੁਸ਼ਹਾਲੀ ਦਾ ਇੰਜ ਦਿਲਾਸਾ ਦਿੱਤਾ ਏ, ਖੁਸ਼ਹਾਲੀ ਦਾ ਇੰਜ ਦਿਲਾਸਾ ਦਿੱਤਾ ਏ, ਹਾਕਮ ਨੇ ਹਰ ਹੱਥ ਵਿੱਚ ਕਾਸਾ ਦਿੱਤਾ ਏ। ਖੁਸ਼ਹਾਲੀ ਦਾ ਇੰਜ ਦਿਲਾਸਾ ਦਿੱਤਾ ਏ, ਹਾਕਮ ਨੇ ਹਰ ਹੱਥ ਵਿੱਚ ਕਾਸਾ ਦਿੱਤਾ ਏ। 100 ਹੰਝੂਆਂ ਦੀ ਸਾਨੂੰ ਸਾਡੇ ਆਗੂ ਨੇ ਚੀਕਾਂ ਤੋਂ ਵੀ ਭੈੜਾ ਹਾਸਾ ਦਿੱਤਾ ਏ। 100 ਹੰਝੂਆਂ ਦੀ ਸਾਨੂੰ ਸਾਡੇ ਆਗੂ ਨੇ ਚੀਕਾਂ ਤੋਂ ਵੀ ਭੈੜਾ ਹਾਸਾ ਦਿੱਤਾ ਏ। ਬਾਹਰੋਂ ਉੱਚਾ ਰਕਬਾ ਦਿੱਤਾ ਵੀਰਾਂ ਨੇ, ਘਰ ਵੰਡਿਆ ਤੇ ਨੀਵਾਂ ਪਾਸਾ ਦਿੱਤਾ ਏ। ਬਾਹਰੋਂ ਉੱਚਾ ਰਕਬਾ ਦਿੱਤਾ ਵੀਰਾਂ ਨੇ, ਘਰ ਵੰਡਿਆ ਤੇ ਨੀਵਾਂ ਪਾਸਾ ਦਿੱਤਾ ਏ। ਤਾਂ ਉੱਠ ਬੈਠਾ ਮੁੜ ਕੇ ਫੇਰ ਧੜੱਲੇ ਨਾਲ, ਤਾਂ ਉੱਠ ਬੈਠਾ ਮੁੜ ਕੇ ਫੇਰ ਧੜੱਲੇ ਨਾਲ, ਸੁਣਿਆ ਏ ਮੈਂ ਰੱਬ ਹੁੰਦਾ ਏ ਇਕੱਲੇ ਨਾਲ। ਤਾਂ ਉੱਠ ਬੈਠਾ ਮੁੜ ਕੇ ਫੇਰ ਧੜੱਲੇ ਨਾਲ, ਸੁਣਿਆ ਏ ਮੈਂ ਰੱਬ ਹੁੰਦਾ ਏ ਇਕੱਲੇ ਨਾਲ। ਮੂਰਖ ਲੋਕੋ ਮਿੰਤਾਂ ਤਰਲੇ ਹਾੜੇ ਕਿਉਂ, ਖੱਲੇ ਵਾਲਾ ਸਿੱਧਾ ਕਰੀਏ ਖੱਲੇ ਨਾਲ। ਮੂਰਖ ਲੋਕੋ ਮਿੰਤਾਂ ਤਰਲੇ ਹਾੜੇ ਕਿਉਂ, ਖੱਲੇ ਵਾਲਾ ਸਿੱਧਾ ਕਰੀਏ ਖੱਲੇ ਨਾਲ। ਆਪਣਾ ਸਿਰ ਮੈਂ ਇਹ ਗੱਲ ਸੋਚ ਕੇ ਚੁੱਕਿਆ ਨਹੀਂ, ਆਪਣਾ ਸਿਰ ਮੈਂ ਇਹ ਗੱਲ ਸੋਚ ਕੇ ਚੁੱਕਿਆ ਨਹੀਂ, ਅਜੇ ਤੇ ਅਗਲਾ ਲਹੂ ਡਾਂਗਾਂ ਤੋਂ ਸੁੱਕਿਆ ਨਹੀਂ। ਆਪਣਾ ਸਿਰ ਮੈਂ ਇਹ ਗੱਲ ਸੋਚ ਕੇ ਚੁੱਕਿਆ ਨਹੀਂ, ਅਜੇ ਤੇ ਅਗਲਾ ਲਹੂ ਡਾਂਗਾਂ ਤੋਂ ਸੁੱਕਿਆ ਨਹੀਂ। ਉਹ ਮਰ ਗਏ ਹੋਏ ਕੀ ਕਹਿੰਦੇ, ਜ਼ਹਿਰ ਵੀ ਉਹਨੇ ਇੰਜ ਤਲੀ ਤੇ ਰੱਖਿਆ ਏ, ਚਸਕੇ ਲੈ ਲੈ ਚੱਟ ਗਿਆ ਮੈਂ ਥੁੱਕਿਆ ਨਹੀਂ। ਆਪਣਾ ਸਿਰ ਮੈਂ ਇਹ ਗੱਲ ਸੋਚ ਕੇ ਚੁੱਕਿਆ ਨਹੀਂ, ਜਿਵੇਂ ਪਿਆ ਅਜੇ ਤੇ ਅਗਲਾ ਲਹੂ ਡਾਂਗਾਂ ਤੋਂ ਸੁੱਕਿਆ ਨਹੀਂ। ਜ਼ਹਿਰ ਵੀ ਉਹਨੇ ਇੰਜ ਤਲੀ ਤੇ ਰੱਖਿਆ ਏ, ਚਸਕੇ ਲੈ ਲੈ ਚੱਟ ਗਿਆ ਮੈਂ ਥੁੱਕਿਆ ਨਹੀਂ। ਕੋਟ ਕਚਹਿਰੀ ਖਾ ਗਿਆ 7ਵੀਂ ਪੀੜੀ ਵੀ, ਕੋਟ ਕਚਹਿਰੀ ਖਾ ਗਿਆ 7ਵੀਂ ਪੀੜੀ ਵੀ, ਪੀੜੀ ਜਿੰਨੀ ਥਾਂ ਦਾ ਝਗੜਾ ਮੁੱਕਿਆ ਨਹੀਂ। ਕੋਟ ਕਚਹਿਰੀ ਖਾ ਗਿਆ 7ਵੀਂ ਪੀੜੀ ਵੀ, ਪੀੜੀ ਜਿੰਨੀ ਥਾਂ ਦਾ, ਕੋਟ ਕਚਹਿਰੀ ਖਾ ਗਿਆ 7ਵੀਂ ਪੀੜੀ ਵੀ, ਪੀੜੀ ਜਿੰਨੀ ਥਾਂ ਦਾ ਝਗੜਾ ਮੁੱਕਿਆ ਨਹੀਂ। ਤੇਰਾ ਦਿੱਤਾ ਦੁੱਖ ਵੀ ਦੁੱਧ ਪੁੱਤ ਵਰਗਾ ਏ, ਤੇਰਾ ਦਿੱਤਾ ਦੁੱਖ ਵੀ ਦੁੱਧ ਪੁੱਤ ਵਰਗਾ ਏ। ਜੱਗ ਤੋਂ ਬਹੁਤ ਲੁਕੋਇਆ ਏ ਪਰ ਲੁਕਿਆ ਨਹੀਂ, ਤੇਰਾ ਦਿੱਤਾ ਦੁੱਖ ਵੀ ਦੁੱਧ ਪੁੱਤ ਵਰਗਾ ਏ। ਜੱਗ ਤੋਂ ਬਹੁਤ ਲੁਕੋਇਆ ਏ ਪਰ ਲੁਕਿਆ ਨਹੀਂ। ਰੱਖਿਆ ਸੀ ਇੱਕ ਅਥਰੂ ਆਪਣੇ ਰੋਵਣ ਲਈ, ਰੱਖਿਆ ਸੀ ਇੱਕ ਅਥਰੂ ਆਪਣੇ ਰੋਵਣ ਲਈ, ਅਨਵਰ ਉਹ ਵੀ ਡੁੱਲ ਜਾਣਾ ਅੱਜ ਰੁਕਿਆ ਨਹੀਂ। ਆਪਣਾ ਸਿਰ ਮੈਂ ਇਹ ਗੱਲ ਸੋਚ ਕੇ ਚੁੱਕਿਆ ਨਹੀਂ, ਅਜੇ ਤੇ ਅਗਲਾ ਲਹੂ ਡਾਂਗਾਂ ਤੋਂ ਸੁੱਕਿਆ ਨਹੀਂ। ਦੋ ਦਿਨ ਬੋਲੀਆਂ ਜੀ ਬਿਸਮਿਲ੍ਲਾ ਬਿਸਮਿਲ੍ਲਾ। ਨੱਕ ਕੰਨ ਮੇਰੇ ਮਾਪਿਆਂ ਵਿਨਾਏ, ਨੱਕ ਕੰਨ ਮੇਰੇ ਮਾਪਿਆਂ ਵਿਨਾਏ, ਬੁੱਲ ਨੀ ਮੈਂ ਆਪ ਵਿੰਨ ਲੈ। ਨੱਕ ਕੰਨ ਮੇਰੇ ਮਾਪਿਆਂ ਵਿਨਾਏ, ਨੱਕ ਕੰਨ ਮੇਰੇ ਮਾਪਿਆਂ ਵਿਨਾਏ, ਬੁੱਲ ਨੀ ਮੈਂ ਆਪ ਵਿੰਨ ਲੈ। ਰੱਬ ਪੂਜਦੀ ਤੇ ਰੱਬ ਮੈਨੂੰ ਪੂਜਦਾ,
ਰੱਬ ਪੂਜਦੀ ਤੇ ਰੱਬ ਮੈਨੂੰ ਪੂਜਦਾ ਵੇ ਜਿੰਨਾ ਤੈਨੂੰ ਮੈਂ ਪੂਜਿਆ ਰੱਬ ਪੂਜਦੀ ਤੇ ਰੱਬ ਮੈਨੂੰ ਪੂਜਦਾ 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 ਵੇ ਜਿੰਨਾ ਤੈਨੂੰ ਮੈਂ ਪੂਜਿਆ ਵੇ ਜਿੰਨਾ ਤੈਨੂੰ ਮੈਂ ਪੂਜਿਆ ਨਿਤ ਜੀਣ ਦੀਆਂ ਦਿੰਦਾ ਹੈ ਦੁਆਵਾਂ ਉਂਝ ਮੇਰੇ ਸਾਹ ਗਿਣਦਾ ਨਿਤ ਜੀਣ ਦੀਆਂ ਦਿੰਦਾ ਹੈ ਦੁਆਵਾਂ ਉਂਝ ਮੇਰੇ ਸਾਹ ਗਿਣਦਾ ਨਿਤ ਜੀਣ ਦੀਆਂ ਦਿੰਦਾ ਹੈ ਦੁਆਵਾਂ ਉਂਝ ਮੇਰੇ ਸਾਹ ਗਿਣਦਾ ਉਂਝ ਮੇਰੇ ਸਾਹ ਗਿਣਦਾ ਕੀ ਬਾਤ ਹੈ ਨਿਤ ਜੀਣ ਦੀਆਂ ਦਿੰਦਾ ਹੈ ਦੁਆਵਾਂ ਤੇ ਉਂਝ ਮੇਰੇ ਸਾਹ ਗਿਣਦਾ ਕੀ ਕਹਿੰਦੇ ਬਹੁਤ ਲੈ ਵਾਹ ਜੀ ਵਾਹ ਇੱਕ ਵਾਰੀ ਬਹੁਤ ਸਾਰੀ ਜਿਹੜੀ ਸ਼ਾਇਰੀ ਇਹਨਾਂ ਨੇ ਆਪਣੀ ਮੁਹੱਬਤ ਚ ਨਹੀਂ ਸੁਣਾਈ ਉਹਦੇ ਲਈ ਵੀ ਤਾੜੀਆਂ ਵਾਹ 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 ਲਓ ਜੀ ਹੁਣ ਇੱਕ ਬੜੇ ਜੀ ਬਿਸਮਿਲ੍ਲਾ ਆਜੋ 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 ਵਾਹ ਜੀ ਵਾਹ ਇਹ ਸਾਡੇ ਸਾਬਾਂ ਦੀ ਫਰਮਾਇਸ਼ ਫੇਰ ਇਹਨਾਂ ਆਖੀ ਹਿਜਰਾਂ ਦੇ ਵਿੱਚ ਤੇਰੇ ਬੈਣ ਨਹੀਂ ਦਿੱਤੇ ਅੱਛਾ ਇਹਨਾਂ ਆਖੀ ਹਿਜਰਾਂ ਦੇ ਵਿੱਚ ਤੇਰੇ ਬੈਣ ਨਹੀਂ ਦਿੱਤੇ ਨੇ ਪਰ ਆਪਣੇ ਵੀ ਮੈਂ ਕੰਨੀ ਪੈਣ ਨਹੀਂ ਦਿੱਤੇ ਇਹਨਾਂ ਆਖੀ ਹਿਜਰਾਂ ਦੇ ਵਿੱਚ ਤੇਰੇ ਬੈਣ ਨਹੀਂ ਦਿੱਤੇ ਨੇ ਪਰ ਆਪਣੇ ਵੀ ਮੈਂ ਕੰਨੀ ਪੈਣ ਨਹੀਂ ਦਿੱਤੇ ਝੰਡੇ ਅਣਖਾਂ ਲੱਜਾਂ ਵਾਲੇ ਪੁੰਜੇ ਢਹਿਣ ਨਹੀਂ ਦਿੱਤੇ ਭਾਵੇਂ ਸਾਡੇ ਜੁੱਸਿਆਂ ਨਾਲ ਵੀ ਬਾਜ਼ੂ ਰਹਿਣ ਨਹੀਂ ਦਿੱਤੇ ਝੰਡੇ ਅਣਖਾਂ ਲੱਜਾਂ ਵਾਲੇ ਪੁੰਜੇ ਢਹਿਣ ਨਹੀਂ ਦਿੱਤੇ ਭਾਵੇਂ ਸਾਡੇ ਜੁੱਸਿਆਂ ਨਾਲ ਵੀ ਬਾਜ਼ੂ ਰਹਿਣ ਨਹੀਂ ਦਿੱਤੇ ਜਿੰਨੇ ਆਖੇ ਤੇਰੇ ਵਰਗੇ ਸੋਹਣੇ ਸਿੱਧੇ ਆਖੇ ਤੇਰੇ ਮੁਖ ਨੇ ਸ਼ੇਰ ਵੀ ਮੈਨੂੰ ਕੋਝੇ ਕਹਿਣ ਨਹੀਂ ਦਿੱਤੇ ਜਿੰਨੇ ਆਖੇ ਤੇਰੇ ਵਰਗੇ ਸੋਹਣੇ ਸਿੱਧੇ ਆਖੇ ਤੇਰੇ ਮੁਖ ਨੇ ਸ਼ੇਰ ਵੀ ਮੈਨੂੰ ਕੋਝੇ ਕਹਿਣ ਨਹੀਂ ਦਿੱਤੇ ਸਰ ਸ਼ੇਰ ਵੇਖੋ ਕਿ ਤਾਂ ਵੱਡਿਆਂ ਨੂੰ ਮੇਰਾ ਜੀਣ ਕਸਾਰਾ ਵਾਂਗੂ ਚੁੱਭਦਾ ਛੋਟੇ ਲੋਕੀ ਮੈਂ ਇਹਨਾਂ ਦੇ ਪੈਰੀ ਬਹਿਣ ਨਹੀਂ ਦਿੱਤੇ ਤਾਂ ਜਿੰਨੇ ਆਖੇ ਤੇਰੇ ਵਰਗੇ ਸੋਹਣੇ ਸਿੱਧੇ ਆਖੇ ਤਾਂ ਵੱਡਿਆਂ ਨੂੰ ਮੇਰਾ ਜੀਣ ਕਸਾਰਾ ਵਾਂਗੂ ਚੁੱਭਦਾ ਛੋਟੇ ਲੋਕੀ ਮੈਂ ਇਹਨਾਂ ਦੇ ਪੈਰੀ ਬਹਿਣ ਨਹੀਂ ਦਿੱਤੇ ਬਹੁਤ ਸ਼ੁਕਰੀਆ ਬਾਬਾ ਜੀ ਦੀ ਨਾਮ ਤੱਕ ਸੁਣੋ ਜਾਂ ਤੂੰ ਮੇਰੇ ਉੱਤੇ ਸਿੱਟ ਮੈਂ ਦਿਲ ਦੇ ਹੱਥ ਮੁਹਾਰ ਦਿਆਂ ਜਾਂ ਤੂੰ ਮੇਰੇ ਉੱਤੇ ਸਿੱਟ ਮੈਂ ਦਿਲ ਦੇ ਹੱਥ ਮੁਹਾਰ ਦਿਆਂ ਨਹੀਂ ਤੇ ਆਪਣੇ ਮੂੰਹੋਂ ਦੱਸ ਮੈਂ ਤੈਨੂੰ ਕਿੰਨਾ ਪਿਆਰ ਦਿਆਂ ਬਹੁਤ ਅੱਛੇ ਜਾਂ ਤੂੰ ਮੇਰੇ ਉੱਤੇ ਸਿੱਟ ਮੈਂ ਦਿਲ ਦੇ ਹੱਥ ਮੁਹਾਰ ਦਿਆਂ ਨਹੀਂ ਤੇ ਆਪਣੇ ਮੂੰਹੋਂ ਦੱਸ ਮੈਂ ਤੈਨੂੰ ਕਿੰਨਾ ਪਿਆਰ ਦਿਆਂ ਵੱਡਾ ਅਕਬਰ ਦੀ ਕੁਰਬਾਨੀ ਦਾ ਨਜ਼ਰਾਨਾ ਦੇ ਦੇਵਾਂ ਵੱਡਾ ਅਕਬਰ ਦੀ ਕੁਰਬਾਨੀ ਦਾ ਨਜ਼ਰਾਨਾ ਦੇ ਦੇਵਾਂ ਹੱਥਾਂ ਉੱਤੇ ਪਾ ਕੇ ਨਿਕਲਾ ਪੁੱਤ ਅਸਗਰ ਤੋਂ ਵਾਰ ਦਿਆਂ ਬਹੁਤ ਮਿਹਰਬਾਨੀ ਸਰ ਵੱਡਾ ਅਕਬਰ ਦੀ ਕੁਰਬਾਨੀ ਦਾ ਨਜ਼ਰਾਨਾ ਦੇ ਦੇਵਾਂ ਹੱਥਾਂ ਉੱਤੇ ਪਾ ਕੇ ਨਿਕਲਾ ਪੁੱਤ ਅਸਗਰ ਤੋਂ ਵਾਰ ਦਿਆਂ ਮੈਂ ਸੂਰਤ ਅਲਫੀਲ ਸੁਣਾ ਕੇ ਇਹੋ ਪਿੱਟਦਾ ਆਉਣਾ ਵਾ ਮਾੜੇ ਇਕੱਠੇ ਹੋ ਜਾਵਣ ਤੇ ਹਰ ਤਕੜੇ ਨੂੰ ਮਾਰ ਦਿਆਂ ਬਹੁਤ ਅੱਛੇ ਮੈਂ ਸੂਰਤ ਅਲਫੀਲ ਸੁਣਾ ਕੇ ਇਹੋ ਪਿੱਟਦਾ ਆਉਣਾ ਵਾ ਮਾੜੇ ਇਕੱਠੇ ਹੋ ਜਾਵਣ ਤੇ ਹਰ ਤਕੜੇ ਨੂੰ ਮਾਰ ਦਿਆਂ ਮੈਂ ਸੂਰਤ ਅਲਫੀਲ ਸੁਣਾ ਕੇ ਇਹੋ ਪਿੱਟਦਾ ਆਉਣਾ ਵਾ ਮਾੜੇ ਇਕੱਠੇ ਹੋ ਜਾਵਣ ਤੇ ਹਰ ਤਕੜੇ ਨੂੰ ਮਾਰ ਦਿਆਂ ਸਰ ਸ਼ੇਰ ਵੇਖਿਆ ਜੀ ਕਿ ਵੇਖੋ ਯਾਰੋ ਭੇਜਾ ਕੰਮ ਨਹੀਂ ਕਰਦਾ ਮੇਰੇ ਦੁਸ਼ਮਣ ਦਾ ਭੇਜਾ ਵੇਖੋ ਯਾਰੋ ਭੇਜਾ ਕੰਮ ਨਹੀਂ ਕਰਦਾ ਮੇਰੇ ਦੁਸ਼ਮਣ ਦਾ ਮੈਂ ਤੇ ਤੰਦ ਨਾ ਖਿੱਚਣ ਦੇਵਾਂ ਉਹ ਕਹਿੰਦਾ ਦਸਤਾਰ ਦਿਆਂ ਵੇਖੋ ਯਾਰੋ ਭੇਜਾ ਕੰਮ ਨਹੀਂ ਕਰਦਾ ਮੇਰੇ ਦੁਸ਼ਮਣ ਦਾ ਮੈਂ ਤੇ ਤੰਦ ਨਾ ਖਿੱਚਣ ਦੇਵਾਂ ਉਹ ਕਹਿੰਦਾ ਦਸਤਾਰ ਦਿਆਂ ਉਹਨੇ ਪਾ ਕੇ ਢਾ ਕੇ ਅਨਵਰ ਮੁੜ ਕੇ ਮਹਿਲ ਉਸਾਰੇ ਮੈਂ ਅਰਸੇ ਤੋਂ ਸੋਚੀ ਜਾਣਾ ਨੀਵੀਂ ਕੰਧ ਤੇ ਵਾਰ ਦਿਆਂ ਬਹੁਤ ਸ਼ੁਕਰੀਆ
बहुत अच्छे। वाह जी वाह। ਹੁਣ ਵਸੇਬ ਦੇ ਬੜੇ ਗੁੜੇ ਹੋਏ ਸ਼ਾਇਰ, ਗੁੜੇ ਇਨ ਸੈਂਸ ਕਿ ਉਹ ਜਿਹੜਾ ਸਾਡੇ ਲੋਕਾਂ ਨਾਲ ਬੀਤੀ ਬਲਦੀ ਦੀ ਕਥਾ ਵੀ ਹੈ, ਔਰ ਸਾਡੀ ਜਿਹੜੀ ਫਕੀਰੀ ਔਰ ਦਰਵੇਸ਼ੀ ਦੀ ਜਿਹੜੀ ਰੀਤ ਹੈ ਉਹਦੀ ਕਥਾ ਵੀ ਉਹ ਕਰਦੇ ਨੇ। ਔਰ ਬਕਾਇਦਾ ਇੱਕ ਉਹਨਾਂ ਦਾ ਇੱਕ ਮਤਲਬ ਇੱਕ ਹੋਰ ਨਵੀਂ ਜਿਹੜੀ ਸਾਡੀ ਫਕੀਰੀ ਦੀ ਰੀਤ ਦਾ ਇੱਕ ਹੈ ਨਾ ਡੇਰਾ, ਇਹਨਾਂ ਨੇ ਸਮੁੰਦਰੀ ਸ਼ਹਿਰ ਦੇ ਵਿੱਚ ਉਹ ਡੇਰਾ ਵੀ ਵਸਾਇਆ ਹੋਇਆ, ਉੱਥੇ ਮੇਲਾ ਵੀ ਲਾਉਂਦੇ ਨੇ, ਸੰਗਤ ਵੀ ਮਨਾਉਂਦੇ ਨੇ, ਧਮਾਲਾਂ ਵੀ ਪਾਉਂਦੇ ਨੇ, ਤੇ ਬੜੇ ਹੀ ਉੱਗੇ, ਬੜੇ ਸੁੱਚੇ, ਬੜੇ ਉੱਚੇ, ਬੜੇ ਪਿਆਰੇ ਸ਼ਾਇਰ ਸਾਡੇ ਬਾਬਾ ਗੁਲਾਮ ਹੁਸੈਨ ਨਦੀਮ। ਉਹਨਾਂ ਨੂੰ ਕਹਾਂਗੇ ਕਿ ਉਹ ਆਣ, ਬਾਬਾ ਜੀ ਸਾਰੀਆਂ ਮੁਹੱਬਤਾਂ ਦੇ ਨਾਲ ਉਹਨਾਂ ਦਾ ਸੁਪਨ ਸੁਣੀਏ। ਉਹ ਖੈਰ ਹੋ ਗਈ, बिस्मिल्लाह। नाच नहीं जिंदे नहीं साईं जी, बस एक गजल पीछे जी बैठे ने, सजरी एक गजल, बस आखिरी दो शायर रह गए मुशर्रफ। इस तो बस बाबा जी ने और आकम जी ने बस सीटियां दाद ये वो, मैं कुछ चौके छिक्के नहीं मारने, बस वक्त आज जिन्ना साडे कोल है बस इन्नी की साईं जी गजल सुनना। सोच गुमसुम में वक्त रुके आए, अच्छा सोच गुमसुम में वक्त रुके आए, रूप धरती तो सिर जो चुके आए, सोच गुमसुम में वक्त रुके आए, रूप धरती तो सिर जो चुके आए, सच्ची मुच्ची सदा सुहागना, सच्ची मुच्ची सदा सुहागना, इश्क लाड़ा जो बन के टुकया है, सच्ची मुच्ची सोच गुमसुम में वक्त रुके आए, रूप धरती तो सिर जो चुके आए, सच्ची मुच्ची सदा सुहागना, सच्ची मुच्ची सदा सुहागना, इश्क लाड़ा जो बन के टुकया है। बाबा जी शेर लिखियो, एक तुबका तरेल दा लबो, एक तुबका तरेल दा लबो, एक समुंदर दा संग सुकया है, एक तुबका तरेल दा लबो, एक समुंदर दा संग सुकया है, दुनियादारी ही तेनू लै बैठी, दुनियादारी ही तेनू लै बैठी, मैं ते पहलों ही इस ते थुकया है। अफजल साहब तेरे लिए शेर कहना सी, मैं इत्थे बैठ एक मिनट बैठ इत्थे। एक तुबका तरेल दा लबो, एक तुबका तरेल दा लबो, एक समुंदर दा संग सुकया है, ते दुनियादारी ही तेनू लै बैठी, मैं ते पहलों ही इस ते थुकया है। दो शेर सुना के इजाजत के कौड़ी मंदी जर ते मर, क्यों मरना नहीं है जड़ा नासा च रूह देने वाला होता है, दूसरा मरना है मरे ओ जरा कौड़ी कौड़ी मंदी जर ते मर, कौड़ी मंदी जर ते मर, मौरा शक्कर कर ते मर, शक्कर कर
कौड़ी मंदी जर ते मर मोरा शक्कर कर ते मर बर्फा हो के तपना की बर्फा हो के तपना की सूरज हो के ठार ते मर बर्फा होके तपना की सूरज होके ठार ते मर कोई इश्क द्वारा लब कोई इश्क द्वारा लब सिर सरदल ते धर कोई इश्क द्वारा लब सिर सरदल ते धर ते मर मोरा शक्कर कर ते मर मरे तो आखिरी भी शेर सुनना है तू तो आप ही नची जानते हैं मां बोली के सिलसिले जो कह रहे हो कि 2-4 बंद मैं सुना देना वा वो मां बोली नज़म दे ਇਹਨਾਂ ਤੋਂ ਬਾਅਦ ਸਿਰਫ 2 ਸ਼ਾਇਰ ਨੇ ਔਰ ਜਿੰਨਾ ਤੁਸੀਂ ਸੁਣ ਸਕਦੇ ਹੋ ਉਹਨਾਂ ਹੀ ਉਹ ਸੁਣਾਣਗੇ ਸਾਡੇ ਵੱਲੋਂ ਟਾਈਮ ਹੀ ਟਾਈਮ ਹੈ जी बिस्मिल्लाह ये तो मतलब मैं उठा नहीं सुना दो मर भी उठा हुसैना वेख लै असी बदली बैठे बेस उठा हुसैना वेख लै असी बदली बैठे भेस साडी जिंद नमाणी कूकदी असां रुल गए विच परदेस साडा हरदम जी कुरलामदा साडी नीर वगावे अख असां जिउंदी जाने मर गए साडा मद होया मख सानू सप समय दा डंगदा सानू पल पल चढ़दा जहर सानू सप समय दा डंगदा चेक करो बेटा सानू सप समय दा डंगदा सानू पल पल चढ़दा जहर साडे अंदर बेले खौफ दे साडे जंगल बन गए शहर असी शौ गमां विच डुबदे साडी रुड़ गई नौ पतवार साडे बोलण ते पाबंदियां साडे सिर लटके तलवार असी नैना दे खूह गेड़ के कीती वत्तर दिल दी भौं असी नैना दे खूह गेड़ के कीती वत्तर दिल दी भौं ए बंजर रही नमानड़ी सानू सज्जण तेरी सौं असां उतों शांत जापदे साडे अंदर लगी जंग असां उतों शांत जापदे साडे अंदर लगी जंग सानू चुप चपीता वेख के पे आखण लोग मलंग वाह वाह ते आ वेख सुखन दे वारसा तेरे जड़े आले दी खैर आ वेख सुखन दे वारसा तेरे जड़े आले दी खैर अज पुत्र बोली मां दे पे मां नाल रखण वैर अज हीर तेरी पई सैकदी अज कैदो चढ़िया रंग अज तख्त हजारे ढह गए अज उजड़िया तेरा जंग अज हीर तेरी पई सैकदी अज हीर तेरी पई सैकदी अज कैदो चढ़िया रंग अज तख्त हजारे ढह गए अज उजड़िया तेरा जंग अज टुटी वजड़ी प्रीत दी अज मुक्के सुख दे गीत बन जोगी दर दर टोलिया सानू कोई न मिलिया मीत असां अखर मोती रोल दे असां अखर मोती रोल दे असां दर दर लांदे वाज कोई लबे हीर सियालड़ी जड़ी रंगे अपना ताज साडे हथ प्याला जहर दा सां वेले दे सुकरात साडे हथ प्याला जहर दा सां वेले दे सुकरात असां खंड बनांदे खार नू साडी जग तो वखरी बात ते उठ जाग फरीदा सुत्या हुण कर कोई तदबीर उठ जाग फरीदा सुत्या हुण कर कोई तदबीर जिंद हिजर करीरे फस के अज हो गई लीरो लीर सानू जोबन रुते वेख के सब आखण बाबा लोग
सानू जोबन रुते वेख के सब आखण बाबा लोग किस खोया साडा जोबना सानू केहा लगा रोग असां पीड़ां दा वंज पा लिया सानू दुखां चाड़ी पाण सानू गम दा पेजा पिंजदा साडे तुम्बे उड़दे जान साडे तुम्बे उड़दे जान असां बीजे रुख अनार दे सानू लभे तुमे कौड़ असां बीजे रुख अनार दे सानू लभे तुमे कौड़ असां मरन दिहाड़ उडीकदे साडी वादी जावे सौड़ साडे सिर ते रुख बलौर दे साडी धुप्पों कैरी छां साडे तंबू साडे सूरजे साडी लूसे धरती मां साडी उजड़ी हालत वेख के साडी उजड़ी हालत वेख के पा रहमत दी एक झात साडे सिर तो अन्नी रात नू हुण कर साइयां शुभरा नज़म तवील है ते ओ बच्चे वास्ते एक बंद अगर तुसी कहो ते नच नहीं जिंदे नचदा मैं सुना देना क्योंकि नज़म है बहुत तवील है चल भी बच्चे नच नहीं जिंदे नच नहीं जिंदे नच नहीं जिंदे नच नच नहीं जिंदे नच नहीं जिंदे नच नहीं जिंदे नच जब तक सीत वजूदे तेरे है सावां दा मच नच नहीं जिंदे नच नहीं जिंदे नच नहीं जिंदे नच ते मी रकसम बोला हरदम मुंहों बोल मी रकसम बोला हरदम मुंहों बोल ऐसी अड्डी मार जमीने मुड़के था रत डोल पानी मिट्टी अग हवा नू एक प्याले कोल इको डीके पीजा चारे पंजवा खुले सच नच नहीं जिंदे नच नहीं जिंदे नच नहीं जिंदे नच नच नहीं जिंदे नच नहीं जिंदे नच नहीं जिंदे नच ते दस नहीं जिंदे दुनिया नू तू ए अनमुल्ला कम दस नहीं जिंदे दुनिया नू तू ए अनमुल्ला कम क्यों सूली मंसूर ने चुम्मी शम्स लिथया चम क्यों मोरा सुकरात ने पीता क्यों सी नचिया बुल्ला क्यों सी भुल्ली हीर सलेटी वेड़ा चौका चुल्ला सच्चा तेरा सच पुछाने की जाने जो खच ओ नच नहीं जिंदे नच नहीं जिंदे नच नहीं जिंदे नच ते दस नहीं जिंदे केड़ी गल्लों सरमद सीस कटाया दस नहीं जिंदे केड़ी गल्लों सरमद सीस कटाया तख्त हजारा छड़ रांझे ने कन्ना नू पड़वाया दस नहीं जिंदे केड़ी गल्लों सरमद सीस कटाया तख्त हजारा छड़ रांझे ने कन्ना नू पड़वाया ते शाह हुसैन दा केड़ी गल्लों बनया माधो लाल छड़ दौलतां अधम कास नू होया सी कंगाल इश्के दी सरदाई पी के बोल फकीरा सच नच नहीं जिंदे नच नहीं जिंदे नच नहीं जिंदे नच नच नहीं जिंदे नच नहीं जिंदे नच नहीं जिंदे नच के ये हुण जड़ी इहदे वजूद दी वंड है तसव्वुफ के रोज अलस्तों कीते सन जो खुलण कौल करार अलस्तो बिरब्बिकुम रोज अलस्तों कीते सन जो खुलण कौल करार लालच लोभां हिरस हवावां अपने अंदरों मार रोज अलस्तों कीते सन जो खुलण कौल करार लालच लोभा हिरस हमावा अपने अंदरों मार मैं तो कर ले तौबा तू विरद पुकार तू दे इस समुंदर दे विच कतरा बन के रच नच नहीं जिंदे नच नहीं जिंदे नच नहीं जिंदे नच आखिरी बंद के इस मकामे मरनों पहला मर जाना तू आपे मौतू कबल अंता मौतू इस मकामे मरनों पहला मर जाना तू आपे जमिया ने सब चा मुक जाने मोया यार से आपे इस मकामे मरनों पहला मर जाना तू आपे जमिया दे सब चा मुक जाने मोया यार से आपे ही आना आपे ही जाना खुल जानी ये गल ओ कत कत ढेर लगा दू तकला निकल गया जे वल ओए लाना परदे यार नदीमा इस दुनिया तो बच नच नहीं जिंदे नच नहीं जिंदे नच नहीं जिंदे नच नच नहीं जिंदे नच नहीं जिंदे नच नहीं हाँ हाँ क्या कहने
क्या बात है। मैं अगले शायर की जो पहली नज़म जो क्लास क्वेश्चन बड़ी अच्छी तरह मतलब एड्रेस कर रही सी, हैरानी हुई बुनतर फ्लो जो उसकी एक खास एक ट्रांस बना रही सी और गल का सीक्वेंस बना रही सी। मेरे लिए पहली बारी मैं वो नज़म सुनी सोशल मीडिया ते मेरे लिए एक ना इंज लगता सी ये नज़म किते मैं लिखनी सी जो इन्हें लिखी ते ऐसा अच्छा आया कि उन्होंने चंगा किया ते एक बार लेकिन मेरे मतलब इन्हों एक मानता है बड़ी मुहब्बत है अपने साडे जिहड़ियां देसी सुरां ने सद्दां ने जिहड़े अंग ने ਉਹਦੇ ਵਿੱਚ ਜਿਹੜੀ ਨਵੀਂ ਜੋ ਕਿ ਸੁਰਤ ਸਾਰ ਹੈ ਨਵਾਂ ਜਿਹੜਾ ਵਿਚਾਰ ਹੈ ਜਿਹੜੀ ਨਵੀਂ ਇੱਕ ਮਜ਼ਾਮਤ ਹੈ ਉਹ ਇਹਨਾਂ ਦੀ ਸ਼ਾਇਰੀ 'ਚ ਝਲਕਦੀ ਹੈ। ਮੈਂ ਇਹਨਾਂ ਨੂੰ ਸਲਾਮ ਕਰਦਿਆਂ ਬੁਲਾਵਾਂਗਾ ਸਾਡੇ ਅੱਜ ਦੇ ਉਚੇਚੇ ਪ੍ਰਵਾਣੇ ਬਹੁਤ ਹੀ ਸੁੱਚੇ ਸ਼ਾਇਰ ਆਕਿਬ ਸਤਿਆਣੀ। बिस्मिल्लाहिर्रहमानिर्रहीम। दरक आप मैं इश्क दे शौ दे विच तेरी तांग सताया ते मार दिता। माइक थोड़ा जिहा धीमा करो। हाँ। दरक आप मैं इश्क दे शौ दे विच तेरी तांग सताया ते मार दिता। दुखा नप के मेरे चूने चू चंगी रीत गुताया ते मार दिता। चाकू छुरियां नाल ता दुनिया ते बंदे अगे भी मरदे सुने आसे। चाकू छुरियां नाल ता दुनिया ते बंदे अगे भी मरदे सुने आसे। डिठा अजब तरीका कातिल दा सीने नाल चलाया ते मार दिता। चाकू छुरियां नाल ता दुनिया ते बंदे अगे भी मरदे सुने आसे। डिठा अजब तरीका कातिल दा सीने नाल चलाया ते मार दिता। और शेर भाई यासर मलंगी साहब के फट रिश्ते वेख के आकिब दे किसे मुंह वटिया किसे हाय कीती। फट रिश्ते वेख के आकिब दे किसे मुंह वटिया किसे हाय कीती। किसे समझ के मजनू लैला दा वट्टा भोए तू चाया ते मार दिता। अच्छा बाबा नदीम साहब बाबा नजमी साहब असी वासी सांदल बार दे साडा विरसा लोक विराग। असी वासी सांदल बार दे साडा विरसा लोक विराग। असी बोली बाहू दी बोल दे सानू पीर फरीद दी जाग। असी बिस्मिल्लाह साहब साहब असी बोली बाहू दी बोल दे सानू पीर फरीद दी जाग। असी वासी सांदल बार दे साडा विरसा लोक विराग। असी बोली बाहू दी बोल दे सानू पीर फरीद दी जाग। असी सच्चे कौल करार दे साडी सीधी साफ दलील। साडा कहीं नहीं झेड़ा झेड़िया असी अपने आप वकील। वाह वाह। साडा कहीं नहीं झेड़ा झेड़िया असी अपने आप वकील। और असा रातां कटियां जाग के सानू रोंदियां हो गए साल। साडे अज भी कच्चे कोठड़े साडा राह ते बजदा बाल। जी बिस्मिल्लाह सरदार जी खसूसी तुहाडी नजर के असा रातां कटियां जाग के सानू रोंदियां हो गए साल। साडे अज भी कच्चे कोठड़े साडा राह ते बजदा माल।
और अजे पी के कंगू घाटियां साडे सुते पे प्रधान, अजे पी के कंगू घाटियां साडे सुते पे प्रधान, अजे छोट छपत्तर खेडदे साडे गभरू शेर जवान। असा रोग पराया पालिया भाई अफजल साहिब साहब, असा रोग पराया पालिया, साडी कई नहीं जाती नेक, सानू उस भी सदया जंगली, असा जिसनू दित्ती टेक। बादशाह साहब जी बिस्मिल्लाह, जी बिस्मिल्लाह, बिस्मिल्लाह, जी बिस्मिल्लाह। असा रोग पराया पालिया, साडी कई नहीं जाती देख, सानू उस भी सदया जंगली, असा जिसनू दित्ती टेक। जदा सुती वसो जग सी, साडी जग ते वेखी ठाठ, साडे वैरी कमसन खौफ तू इंज बदले लैसन राठ। जिवे मार मुराद दलेल दे लिया अहमद खान दा वैर, जिवे मार मुराद दलेल दे लिया अहमद खान दा वैर। इंज बजिया जट अंग्रेज नो निसु चावण दिता पैर, इंज बजिया जट अंग्रेज नो निसु चावण दिता पैर। असा काला पानी हो गया, असा काला पानी हो गया, नहीं मुड़ भी मन्नी हार। असी पिरमी अपने देश दे, सानू रहतल नाल प्यार। असा सिख दा दीवा बालिया, बहुत शुक्रिया। असा सिख दा दीवा बालिया, असा वेखे सुख दे ख्वाब, साडी आके बझोक रंगीलड़ी, शाला वसे देश पंजाब। साडी आके बझोक रंगीलड़ी, शाला वसे देश पंजाब। शाला वक्त बुलंद हो गया जी। वाह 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 वाह। जी बिस्मिल्लाह, दो शेर गजल में जी। वाह वाह वाह, ऐतबार जी बिस्मिल्लाह। असा काला पानी हो गया, नहीं मुड़ भी मन्नी हार। असी पिरमी अपने देश दे, सानू रहतल नाल प्यार। असा सिख दा दीवा बालिया, असा वेखे सुख दे ख्वाब, साडी आके बझोक रंगीलड़ी, शाला वसे देश पंजाब। और किबला दे हुक्म दे तहत शेर गजल दे कि दिल नू भार हिजरां दा चा ले आए मैं, भार हिजरां दा चा ले आए मैं, दिल नू पत्थर बना ले आए मैं। और शेर तवज्जो करनी है साहिब साहब कि जेड़ा करके शिकार खांदा हा, जेड़ा करके शिकार खांदा हा, बाज ताने ते ला ले आए मैं। जेड़ा करके शिकार खांदा हा, बिस्मिल्लाह, बाज ताने ते ला ले आए मैं। साहिब साहब हुण तां आकिब न जंगली आखो, हुण तां आकिब न जंगली आखो, और हुण तां जंगल बसा ले आए मैं। वाह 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 जी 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 बिस्मिल्लाह। हुण तां आकिब न जंगली आखो, हुण तां जंगल बसा ले आए मैं। ते एक बोली जी बिस्मिल्लाह। हुण तां आकिब न जंगली आखो, और हुण तां जंगल बसा ले आए मैं। जी किबला बोली कि लगे बूहे तू खगूर के शरीकड़े, लगे बूहे तू खगूर के शरीकड़े, बिरावा जदा वेड़ा वंडिया। लगे बूहे तू खगूर के शरीकड़े, बिरावा जदा वेड़ा वंडिया। चार मिसरे होर बच्चे स्कूल बच्चों दे स्कूल बस एक चार मिसरे में बाबा नजमी साहब को, बाबा नदीम साहब को चार शेर।
नहीं वो आखिर में हो जाएगी। अच्छा चलो 2 शेर उस हवाले नाल के प्यो दे खान ता हाँ वो आई के गर्जा मगर कहानीकारा नगरी विचों गर्जा मगर कहानीकारा नगरी विचों वैली करके लाजदा पारेदार न कठी गर्जा मगर कहानीकारा नगरी विचों वैली करके लाजदा पारेदार न कठी हीरा रांझे मारी भावे जींदे रखी हीरा रांझे मारी भावे जींदे रखी किसे विचों कैदो दा किरदार न कठी आखिर ते साहिर साहब दे हुक्म ते नाज़ुम जल्दी पुश्ती नौकर दो सुनाओगे जी ठीक है जी दौड़े दा हुक्म एक दौड़ आई असी भी खास से सानू आम की तोई मुड़ छोड़ गयो और साडे मुल दी कहनू भुल काई नाई बेदाम की तोई मुड़ छोड़ गयो ते असा आके पत्थर मिजाजा नू पहले राम की तोई मुड़ छोड़ गयो जिंगी साज बना के बेदर्दा बदनाम की तोई मुड़ छोड़ गयो इसे दिन रलदा मिलता एक दौड़ा कि कोई दौड़ आई पूरी पूरी रात खुदा दी मेरी सिख दी पीक जुटाए मेरे सिर ते जदड़ जुटांदे हम बख्तां दे बूटे सारे नाई सिर तलू आके बड़ा कटदा अल्लाह वातो दौड़ विखावे जो चिड़िया नू आखना ना बोलो मेरा आके जाग न जावे सही आखिर ते सारे मिलावन दे हुक्म दी तामील करेंगे और तेजी नाल कसम जल्दी पुश्ती नौकर मैं आख्या अपने चौधरी नू साई सुनिया है लाल दी बस्ती विच सरकारी मकतब खुला है जिथे पढ़दे बाल गरीबां दे जिथे मुफ्त किताबां ठींदियां हैं काई फीस पढ़ाई दी नहीं लगदी मैं सुनिया इल्म खजाना है ए इल्म चानन अखियां दा 7 पीढ़ियां मेरियां हड्डियां हैं सरकार दी ताबेदारी विच इयो मगना अजर गुलामी दा सदियां दियां अन्नियां अखियां विच मैं इल्म दा सुरमा पावना है मैं अपना पुत्र पढ़ावना है अगू दड़क के चौधरी याद आए कुछ सोच समझ के बोलिया कर तेरा पुत्र स्कूले जासी ता एनु देख के पिंड दे लोकां नू रीसम सी बाल पढ़ावण दी जे रस्म पढ़ाई दी चल पई ता मेरे वक्त दा सूरज ढल जासी मेरे बाल दे पट्ठे काय करने जे रस्म पढ़ाई दी चल पई ता मेरे वक्त दा सूरज ढल जासी मेरे बाल दे पट्ठे काय करने मेरे कौन नवे सी कुत्तिया नो मैनू हुक्का कौन बखा दे सी मेरे बाल शिकार तू हट सड़ता लड़ कौन मरे सी गड्डी थे हुन तवज्जो कर दिए ओदे सुन के बोल हकारत दे चुप करके घर नू रले पियन रे अवस्था साउन अखियां दा सारी रात सुचे दे गुजर गई मेरा पुत्र नाज़ुक फुल्ला तू नहीं अग रख सकदा डफे ते नहीं गरम हवेजा चा सकदा ये सोच सुचे दे अख लग गई एक वेखिया मंजर ख्वाब दे विच मेरे पुत्र दी कंड ते बसताए ओदे हाथ च हार है फुल्ला दा उत्ता अडियां चा के गल मेरे ओ हार पवावना चाहता है अजी अख दा ख्वाब अधूरा हा इदू घर दा कुंडा खड़क पिया मैं पूछया कौन है
ਕੀ ਆਣਾ ਏ ਅੱਗੂ ਬੋਲਿਆ ਮੁਨਸ਼ੀ ਚੌਧਰੀ ਦਾ ਤੈਨੂੰ ਚੌਧਰੀ ਸਾਹਿਬ ਸਦੇਂਦੇ ਹਨ ਮੈਂ ਆਖਿਆ ਆਖੀ ਚੌਧਰੀ ਨੂੰ ਮੈਨੂੰ ਨਾ ਫਰਮਾਨੀ ਮਾਫ ਕਰੇ मेरे पैरी लज दिया बेड़ियां हिंद मेरे आके हाथ मखलूज तरई मैं अजला डेढ़ झूठ हो लईए मैं कई दी नौकरी नहीं करनी सिर देसा हेठ तगारी दे हाँ देसा चीर पहाड़ा दा रुख देसा मोड़ समुद्रा दा रुख देसा मोड़ समुद्रा दा और मन आखी अपने चौधरी नो सिखे अटकल आप बखावर दी या हुक्का पीवना छड़ दे सदियां दियां आलियां अखियां विच मैं इल्म दा सुरमा पाना है मैं अजला डेढ़ झूठ हो लईए मैं अपना पुत्र पढ़ा वाह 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 शाला जीवे प्या शाला नहीं नजर भाई बहुत क्या कहने वाह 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 क्या बात बैठो वाह वाह जैसा भी भैया जीविया लो जी क्या रंग बनने हैं जी साकब सत्यान जी बरा आकब सत्यानवी जी का मैं इंज लगता कि बड़ा गुड़िया पुत्र रही इस धरती का ते हुण ये पंजाबी जगत च बड़े धुमे हुए लोकां दे हक और पक्ष लुकाई दी आवाज बन के जेड़े इस वेले पूरी पंजाबी दुनिया च अपना एक खास नाम बनाई बैठे साडे बड़े साडे बाबे साडी अज दी महफिल मुशायरा दे अज दे मुशायरे दे प्रधान लोकां दे दिलां दे विच वसदे साडी जान बाबा जी बाबा नजमी जी तुहाडे सारियां दी ताड़ियां जी बाबा नजमी अपनी 7वीं सदारत ते आके अपना कलाम सुना रहे ने बिस्मिल्लाह बड़ी मोहब्बत साडी बड़ी खुश बड़ा प्यार होनी बाबा जी साडे को जिउंदे जागदे साडे विच मौजूद ने जिते इंडिया दे विच इन्हां दे पिंड विच इन्हां दा मुजस्समा बना के उन्होंने हां फिरोज मौके च इन्हां दे मुजस्समे बना के लोकां इन्हां दी मोहब्बत च बड़ी मोहब्बत सच्ची गल वेखे बहुत सोहना मुशायरा और बड़ी अच्छी शायरी है हकीकत और किसी ने भी कट नहीं की थी अपना पूरा जतन जोर लाया महाराज 2 मिसर बैठे हो गए कि इतना अत जरूरी हो जा 2 मिसर इतना अत जरूरी हो जा दुनिया की मजबूरी हो जा इतना अत जरूरी हो जा दुनिया दी मजबूरी हो जा हुण मैं रब दा ना नहीं लेना हुण मैं रब दा ना नहीं लेना कुछ नहीं करता ता नहीं लेना हुण मैं रब दा ना नहीं लेना कुछ नहीं करता ताने बदल गईया ने शक्ल राज पुराने ने बदल गईया ने शक्ल राज पुराने ने सदे सिर्फ नवे ने काग पुराने ने बदल गईया ने शक्ल राज पुराने ने सदे सिर्फ नवे ने काग पुराने ने ते नवी पुटारी वेख के विसर जावी ना बीना दे सुर दसन नाग पुराने ने नवी पुटारी वेख के विसर जावी ना बीना दे सुर दसन नाग पुराने ने ते चंद शेर के
ਵੇਲੇ ਦੀ ਸਰਕਾਰ ਦੇ ਉੱਤੇ ਲਿਖੀਏ ਕੀ? ਅੱਛਾ, ਵੇਲੇ ਦੀ ਸਰਕਾਰ ਦੇ ਉੱਤੇ ਲਿਖੀਏ ਕੀ? ਡਿੱਗਦੀ ਹੋਈ ਦੀਵਾਰ ਦੇ ਉੱਤੇ ਲਿਖੀਏ ਕੀ? ਵੇਲੇ ਦੀ ਸਰਕਾਰ ਦੇ ਉੱਤੇ ਲਿਖੀਏ ਕੀ? ਡਿੱਗਦੀ ਹੋਈ ਦੀਵਾਰ ਦੇ ਉੱਤੇ ਲਿਖੀਏ ਕੀ? ਤੇ ਬੱਚੇ ਜਿੱਥੇ ਮਰਦਾ ਚੱਪਾ ਟੁਕੜ ਤੋਂ, ਬੱਚੇ ਜਿੱਥੇ ਮਰਦੇ ਚੱਪਾ ਟੁਕੜ ਤੋਂ, ਉਥੋਂ ਦੇ ਮੁਰਦਾਰ ਦੇ ਉੱਤੇ ਲਿਖੇਗੀ। ਉਥੋਂ ਦੇ ਮੁਰਦਾਰ ਦੇ ਉੱਤੇ ਲਿਖੇਗੀ। ਤੇ ਸੁਖਨਵਰਾਂ ਨੇ ਪੁੱਛਿਆ ਬਾਬਾ ਨਜਮੀ ਤੋਂ, ਸੁਖਨਵਰਾਂ ਨੇ ਪੁੱਛਿਆ ਬਾਬਾ ਨਜਮੀ ਤੋਂ, ਪੱਥਰ ਜੇ ਬੁਜ਼ਦਾਰ ਦੇ ਉੱਤੇ ਲਿਖੇਗੀ। ਮਾਰਦੇ ਦਾੜੀ ਥੋੜੀ ਜੀ ਵੇਲੇ ਦੇ ਬੁਜ਼ਦਾਰ ਦੇ ਉੱਤੇ ਲਿਖੇਗੀ। ਜਾਗਣ ਵੇਲੇ ਜਿਹੜੇ ਜਾਗ ਸੁੱਤੇ ਨੇ, ਜਾਗਣ ਵੇਲੇ ਜਿਹੜੇ ਜਾਗ ਸੁੱਤੇ ਨੇ, ਲੇਖਾਂ ਉੱਤੇ ਮਿੱਟੀ ਪਾ ਕੇ ਸੁੱਤੇ ਨੇ। ਜਾਗਣ ਵੇਲੇ ਜਿਹੜੇ ਜਾਗ ਸੁੱਤੇ ਨੇ, ਲੇਖਾਂ ਉੱਤੇ ਮਿੱਟੀ ਪਾ ਕੇ ਸੁੱਤੇ ਨੇ। ਤੇ ਰੋਟੀ ਕਿਉਂ ਨਹੀਂ ਦਿੰਦੇ ਰੱਜਿਓ ਭੁੱਖਿਆਂ ਨੂੰ? ਰੋਟੀ ਕਿਉਂ ਨਹੀਂ ਦਿੰਦੇ ਰੱਜਿਓ ਭੁੱਖਿਆਂ ਨੂੰ? ਭੁੱਖੇ ਮੇਰਾ ਅਰਸ਼ ਲਾ ਕੇ ਸੁੱਤੇ ਨੇ। ਬਹੁਤ ਅੱਛੇ। ਰੋਟੀ ਕਿਉਂ ਨਹੀਂ ਦਿੰਦੇ ਰੱਜਿਓ ਭੁੱਖਿਆਂ ਨੂੰ? ਭੁੱਖੇ ਮੇਰਾ ਅਰਸ਼ ਲਾ ਕੇ ਸੁੱਤੇ ਨੇ। ਰੋਟੀ ਜਾਗਣ ਵੇਲੇ ਜਿਹੜੇ ਜਾਗ ਸੁੱਤੇ ਨੇ, ਜਾਗਣ ਵੇਲੇ ਜਿਹੜੇ ਜਾਗ ਸੁੱਤੇ ਨੇ, ਲੇਖਾਂ ਉੱਤੇ ਮਿੱਟੀ ਪਾ ਕੇ ਸੁੱਤੇ ਨੇ। ਤੇ ਰੋਟੀ ਕਿਉਂ ਨਹੀਂ ਦਿੰਦੇ ਰੱਜਿਓ ਭੁੱਖਿਆਂ ਨੂੰ? ਭੁੱਖੇ ਮੇਰਾ ਅਰਸ਼ ਲਾ ਕੇ ਸੁੱਤੇ ਨੇ। ਭੁੱਖੇ ਮੇਰਾ। ਤੇ ਰੱਬ ਸਾਡਾ, ਰੱਬ ਵੀ ਸਾਡੇ ਵੱਲੇ ਹੁਣ ਧਿਆਨ ਨਹੀਂ ਦਿੰਦਾ। ਸਾਡਾ ਰੱਬ ਵੀ ਸਾਡੇ ਵੱਲੇ ਹੁਣ ਧਿਆਨ ਨਹੀਂ ਦਿੰਦਾ। ਖਬਰੇ ਕਿਹਦੇ ਕੋਲੋਂ ਡਰਦਾ, ਕੋਈ ਬਿਆਨ ਨਹੀਂ ਦਿੰਦਾ। ਸਾਡਾ ਰੱਬ ਵੀ ਸਾਡੇ ਵੱਲੇ ਹੁਣ ਧਿਆਨ ਨਹੀਂ ਦਿੰਦਾ। ਖਬਰੇ ਕਿਹਦੇ ਕੋਲੋਂ ਡਰਦਾ, ਕੋਈ ਬਿਆਨ ਨਹੀਂ ਦਿੰਦਾ। ਤੇ ਮੈਨੂੰ ਆਪਣੇ ਨਾਲ ਖੁਦਾ ਦੇ ਗੱਲ ਕਰਨ ਦੇ ਮੁੱਲਾ, ਮੈਨੂੰ ਆਪਣੇ ਨਾਲ ਖੁਦਾ ਦੇ ਗੱਲ ਕਰਨ ਦੇ ਮੁੱਲਾ, ਤੇਰੇ ਨਾਲੋਂ ਬਹੁਤਾ ਉਹਨੂੰ ਮੈਂ ਨੁਕਸਾਨ ਨਹੀਂ ਦਿੰਦਾ। ਮੈਨੂੰ ਆਪਣੇ ਨਾਲ ਖੁਦਾ ਦੇ ਗੱਲ ਕਰਨ ਦੇ ਮੁੱਲਾ, ਤੇਰੇ ਨਾਲੋਂ ਬਹੁਤਾ ਮੈਂ ਨੁਕਸਾਨ ਨਹੀਂ ਦਿੰਦਾ। ਇਸੇ ਸੁਣੋ ਕਿ ਇੱਕੋ ਰੱਬ ਨੂੰ ਸਜਦਾ ਕਰਕੇ ਸੇਠਾ ਦੋਵੇਂ ਨਿਕਲੇ। ਇੱਕੋ ਰੱਬ ਨੂੰ ਸਜਦਾ ਕਰਕੇ ਸੇਠਾ ਦੋਵੇਂ ਨਿਕਲੇ। ਤੇਰੇ ਵਰਗੀ ਰੋਟੀ ਮੈਨੂੰ ਕਿਉਂ ਰਹਿਮਾਨ ਨਹੀਂ ਦਿੰਦਾ? ਇੱਕੋ ਰੱਬ ਨੂੰ ਸਜਦਾ ਕਰਕੇ ਸੇਠਾ ਦੋਵੇਂ ਨਿਕਲੇ। ਤੇਰੇ ਵਰਗੀ ਰੋਟੀ ਮੈਨੂੰ ਕਿਉਂ ਰਹਿਮਾਨ ਨਹੀਂ ਦਿੰਦਾ? ਤੇ ਮੇਰਾ ਰੱਬ ਇਰਾਦਾ ਮੇਰਾ ਰੱਬ ਇਰਾਦਾ ਮੇਰਾ ਉੱਚਾ ਅੰਬਰ ਨਾਲੋਂ। ਮੇਰਾ ਰੱਬ ਇਰਾਦਾ ਮੇਰਾ ਉੱਚਾ ਅੰਬਰ ਨਾਲੋਂ, ਜਿਹੜਾ ਮੈਨੂੰ ਜ਼ਾਲਮ ਅੱਗੇ ਧੌਣ ਚੁਕਾ ਨਹੀਂ ਦਿੰਦਾ। ਜਿਹੜਾ ਮੈਨੂੰ ਜ਼ਾਲਮ ਅੱਗੇ ਧੌਣ ਚੁਕਾ ਨਹੀਂ ਦਿੰਦਾ। ਤੇ ਸਾਂਝਾ ਤੋੜਨ ਵਾਲੇ ਨਾਲੇ ਗਲੀਆਂ ਵਿੱਚ ਬਾਜ਼ਾਰਾਂ, ਸਾਂਝਾ ਤੋੜਨ ਵਾਲੇ ਨਾਲੇ ਸਾਂਝਾ ਤੋੜਨ ਵਾਲੇ ਨਾਰੇ ਗਲੀਆਂ ਵਿੱਚ ਬਾਜ਼ਾਰਾਂ। ਦੁਨੀਆ ਦੇ ਸਿਰ ਜੋੜਨ ਵਾਲਾ ਕੋਈ ਅਜ਼ਾਨ ਨਹੀਂ ਦਿੰਦਾ। ਦੁਨੀਆ ਦੇ ਸਿਰ ਜੋੜਨ ਵਾਲੀ ਕੋਈ ਅਜ਼ਾਨ ਨਹੀਂ ਦਿੰਦਾ। ਤੇ ਆਪਣਾ ਤਾਜ ਮਹਿਲ ਬਣਾਇਆ, ਆਪਣਾ ਤਾਜ ਮਹਿਲ ਬਣਾਇਆ ਧਰਤੀ ਦੇ ਸੁਲਤਾਨ ਨੇ। ਆਪਣਾ ਤਾਜ ਮਹਿਲ ਬਣਾਇਆ ਧਰਤੀ ਦੇ ਸੁਲਤਾਨ ਨੇ।
सानू इहदी मिट्टी विचों चिड़ी बना नहीं दिंदा, सानू इहदी मिट्टी विचों चिड़ी बना नहीं दिंदा, ते साडा रब भी साडे वल्ले हुण ध्यान नहीं दिंदा, खबरे किहदे कोलों डरदा, कोई बयान नहीं दिंदा। ते गजल सुना के इजाजत। बेहिम्मते ने जेड़े बह के शिकवा करन मुकदरा दा, बेहिम्मते ने जेड़े बह के शिकवा करन मुकदरा दा, उगन वाले उग पैंदे ने सीना पार के पत्थरां दा, उगन वाले उग पैंदे ने ते सीना पार के पत्थरां दा, ते मंजिल दे मत्थे दे उत्ते तख्ती लगदी उन्हां दी, मंजिल दे मत्थे दे उत्ते तख्ती लगदी उन्हां दी, जेड़े घरों बना के चुनते नक्शा अपने सफरां दा, जेड़े घरों बना के चुनते नक्शा अपने सफरां दा, ते चुगियां विच भी फेरा पा के वेख लवे, चुगियां विच भी फेरा पा के वेख लवे, साडी भी तो पीड़ मना के वेख लवे। ते जिन से सुनो, जिन्ने हाले तीक समुंदर तकिया नहीं, जिन्ने हाले तीक समुंदर तकिया नहीं, ओनू आखो मैनू आके वेख लवे, जिन्ने हाले तीक समुंदर तकिया नहीं, ओनू आखो मैनू आके वेख लवे, ते मेरे मुड़के नाल खलोता ताजमहल, मेरे मुड़के नाल खलोता ताजमहल झूठा वा तो फिर बनवा के वेख लवे, मेरे मुड़के नाल खलोता ताजमहल झूठा वा तो फिर बनवा के वेख लवे, ते मेरे दम नाल गुटके वेड़ा मक्के दा, मेरे दम नाल गुटके वेड़ा मक्के दा, मैनू विचों परा हटा के वेख लवे, मेरे दम नाल गुटके वेड़ा मक्के दा, मैनू विचों परा हटा के वेख लवे, ते तेरे पुत्र वांगू पुत्र मेरा भी लंबरदारा बस्ता पा के वेख लवे, तेरे पुत्र वांगू पुत्र मेरा भी लंबरदारा बस्ता पा के वेख लवे, ते मेरा एक एक मिसरा दुख जमाने दा, मेरा एक एक मिसरा दुख जमाने दा, मेरा कोई भी शेर सुना के वेख लवे, हाँ ते मेरा कोई भी शेर सुना के वेख लवे, ते साडी एक एक चुग्गी एक मुसबदा है, साडी एक एक चुग्गी एक मुसबदा है, सुखनवरा चों कोई भी जाके वेख लवे, सुखनवरा चों कोई भी जाके वेख लवे। 405 शेर सुना के इजाजत। गजल सुनी चाहिए कि मस्जिद मेरी तू क्यों टावे, मस्जिद मेरी तू क्यों टावे, मैं क्यों तोड़ा मंदिर नू, मस्जिद मेरी तू क्यों टावे, मैं क्यों तोड़ा मंदिर नू, आजा दोवें बह के पढ़िए एक दूजे दे अंदर नू, ते सदियां वांगू अज भी कुछ नहीं जाना मस्जिद मंदिर दा, लो ते तेरा मेरा लगना तेरे मेरे खंजर नू, लो ते रब करे तू मंदिर वांगू वेखे मेरी मस्जिद नू, रब करे तू मंदिर वांगू वेखे मेरी मस्जिद नू, राम करे मैं मस्जिद वांगू वेखा तेरे मंदिर नू, ते तू बिस्मिल्लाह पढ़ के मैनू नानक दा प्रसाद फड़ा, तू बिस्मिल्लाह पढ़ के मैनू नानक दा प्रसाद फड़ा, मैं नानक दी बानी पढ़ के दिया हुसैनी लंगर नू, मैं नानक दी बानी पढ़ के दिया हुसैनी लंगर नू, ते साडे सिक्का फसया रहना खुली तैंदी रहनी है, जिन्ना तीकर नथ ना पाई नफरत वाले डंगर नू, जिन्ना तीकर नथ ना पाई नफरत वाले डंगर नू, ऐसा नहीं होना बाबा तेरा मुड़ के मेला वेखण लई, ऐसा नहीं होना बाबा तेरा मुड़ के मेला वेखण लई, शक्ला वेख के दिंदे ने वरतावे तेरे लंगर, शक्ला वेख के। वाह जी वाह, वाह जी वाह, बहुत बहुत मोहब्बत बाबा नजमी जी, और आज का बड़ा ही बहुत आला सब कितने ठहरो जरा बैठो
ਤੇ ਸਭ ਤੋਂ ਜ਼ਿਆਦਾ ਇੱਕ ਤੇ ਸਾਡੇ ਮਹਿਮਾਨਾਂ ਚੋਂ ਸ਼ਾਹਿਦ ਅਲੀ ਜੋ ਸਦਰ ਨੇ ਲਾਹੌਰ ਲੈਲਪੁਰ ਪ੍ਰੈਸ ਕਲੱਬ ਦੇ ਸਦਰ ਕਈਆਂ ਸਾਲਾਂ ਤੋਂ ਨੇ ਔਰ ਤੁਸੀਂ ਇਹ ਨਾ ਸਮਝੋ ਕਿ ਇਹ ਮੇਲਾ ਸਿਰਫ ਇਸ ਹਾਲ ਤੱਕ ਮਹਿਦੂਦ ਹੈ, ਇਹ ਪੂਰੀ ਦੁਨੀਆ 'ਚ ਇਸ ਵੇਲੇ ਲਾਈਵ ਵੀ ਦੇਖਿਆ ਜਾ ਰਿਹਾ ਹੈ, YouTube ਤੇ ਹੈ ਲਾਈਵ ਜਾ ਰਿਹਾ, ਇਸ ਤੋਂ ਬਾਅਦ ਵੀਡੀਓਜ਼ ਵੀ ਇਹਦੀਆਂ YouTube ਤੇ ਆ ਜਾਣਗੀਆਂ, ਉਹਦਾ ਲਿੰਕ ਤੁਹਾਨੂੰ ਸਭ ਨੂੰ ਮਿਲ ਜਾਏਗਾ। ਅੱਛਾ ਤੇ ਮੈਂ ਇਹਨਾਂ ਜ਼ਾਹਿਦ ਇਕਬਾਲ ਸਾਹਿਬ ਜੋ ਡਾਇਰੈਕਟਰ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹਾਂ। ਬਹੁਤ ਸਾਰੀਆਂ ਲਾਈਟਾਂ ਸਾਡੇ ਅੱਖਾਂ 'ਚ ਪੈ ਰਹੀਆਂ ਨੇ, ਬਹੁਤ ਸਾਰੇ ਅਹਿਮ ਲੋਕ ਇੱਥੇ ਬੈਠੇ ਹੋਏ ਨੇ ਜਿਹੜੇ ਅਸੀਂ ਵੇਖ ਨਹੀਂ ਪਾ ਰਹੇ, ਲੇਕਿਨ ਸ਼ਾਹਦ ਅਲੀ ਤੇ ਸਾਡੀ ਨਜ਼ਰ ਪਈ ਹੈ ਤਾਂ ਉਹਨਾਂ ਦਾ ਸ਼ੁਕਰੀਆ ਹੈ ਕਿ ਉਹ ਪਹਿਲੀ ਦਫਾ ਕਿਸੇ ਪੂਰੇ ਪ੍ਰੋਗਰਾਮ ਵਿੱਚ ਬੈਠੇ ਨੇ, ਪਰ ਦਰਮਿਆਨ ਚ ਉੱਠ ਕੇ ਨਿਕਲ ਜਾਂਦੇ ਨੇ, ਏਡੇ ਮਸਰੂਫ ਲੋਕ ਨੇ, ਉਹਨਾਂ ਦਾ ਸ਼ੁਕਰੀਆ ਤੇ ਸਭ ਦੀ ਬੜੀ ਮੁਹੱਬਤ ਸ਼ੁਕਰੀਆ ਅਦਾ ਕਰਨ ਲਈ ਫੈਸਲਾਬਾਦ ਪੰਜਾਬ ਆਰਟ ਕੌਂਸਲ ਦੇ ਡਾਇਰੈਕਟਰ ਜ਼ਾਹਿਦ ਇਕਬਾਲ ਸਾਹਿਬ ਅਗਰ ਬੈਠੇ ਨੇ, ਜ਼ਾਹਿਦ ਇਕਬਾਲ ਸਾਹਿਬ ਨੂੰ ਅਸੀਂ ਚਾਹਾਂਗੇ ਕਿ ਉਹ ਆ ਕੇ ਸਭ ਪੰਜਾਬ ਆਰਟ ਕੌਂਸਲ ਬਣਾਏ ਸੁੱਤੇ ਨੇ। ਅੱਛਾ ਸੋ ਮੈਂ ਆਪਣੇ ਵੱਲੋਂ ਤੌਹੀਦ ਚੱਠਾ ਵੱਲੋਂ ਖੋਲਾ ਚੀਮਾ ਸਾਰੇ ਜਿੰਨੇ ਇਸ ਲੇਖ ਲੈਲਪੁਰ ਲੇਖ ਮੇਲਾ ਦੇ जिन्हें आ रही है वॉलंटियर्स सर बिस्मिल्लाह सारे आने वाले मेहमानों ਨੂੰ ਸਭ ਤੋਂ ਪਹਿਲੇ अस्सलाम वालेकुम और ਜਿਹੜੇ ਸਾਡੇ ਸ਼ੋਰਾ ਹਜ਼ਰਾਤ ਆਏ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬੜੀ ਦੂਰੋਂ ਦੂਰੋਂ ਸਫ਼ਰ ਕਰਕੇ ਆਏ ਨੇ, ਸਾਡੇ ਨਾਲ ਸਵੇਰ ਤੋਂ ਜੁੜੇ ਹੋਏ ਸਨ, ਬਹੁਤ ਹੀ ਉਮਦਾ ਔਰ ਆਲਾ ਕਿਸਮ ਦਾ ਸਾਰਾ ਅਸੀਂ ਮੇਲਾ ਸਜਾਇਆ ਔਰ ਮੇਲੇ ਦੇ ਮੁੰਤਜ਼ਮੀਨ ਨੂੰ, ਮੇਰੇ ਸਟਾਫ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਸ਼ੁਕਰੀਆ, ਤੁਹਾਡੇ ਆਉਣ ਦਾ ਵੀ ਸ਼ੁਕਰੀਆ, ਸਾਰੇ ਮਹਿਮਾਨਾਂ ਦਾ ਵੀ ਸ਼ੁਕਰੀਆ, ਖੁਸੂਸੀ ਤੌਰ ਤੇ ਸਰ ਤੁਸੀਂ ਬੜੀ ਜ਼ਬਰਦਸਤ ਮਹਿਫਲ ਸਜਾਈ ਔਰ ਇਨਸ਼ਾਅੱਲਾ ਤਾਲਾ ਸਾਡੀ ਦੁਆ ਹੈ ਕਿ ਪਿਆਰ ਮੁਹੱਬਤ ਸਾਡੇ ਬਣਿਆ ਰਹੇ ਤੇ ਅਸੀਂ ਅਗਲਾ ਮੇਲਾ ਜਿਹੜਾ ਇਸ ਤੋਂ ਵਧੀਆ ਸਜਾਈਏ। ਆਮੀਨ। ਉਸਤਾਦ ਜੀ थैंक यू। बहुत शानदार भाईजान सोने हो जड़े कोई मजा नहीं सानू मजा आया बस ज्यादती है मैं अल्लाह दी कसमें प्रोफेशन बंदे हो तुसी ज्यादती जिंदगी च सानू फेर ना बुलाए है मैं तुहानू कहा चल रहा है अभी शाहिद अली साहब चले गए।